जीत सिंह संधू का नॉवल है जिंदगी दा वहन। पहला अंग, बिंदो दे कन्नां च एने रौले गौले दे बावजूद बैंड वाजे दी आवाज़ पई तो उन्हूं ऐं लगा जिवें आवाज़ां ना होके ब्रंजी मेखा होण जिहड़ियां हथौड़ी नाल उहदे कन्नां च ठोकियां जा रहियां होण, ते ढोल दे डगे दी आवाज़ जिवें उहदे कन्नां ते धरियां मेखा ते हथौड़ी दा वार होवे। कुड़ियां ने जन जा गई दा रौला पाउणा शुरू कर दित्ता। कई छोलियां तां अंदरों भज के बाहर नूं आईआं, घर च भजना सवद गई, वधदी वी क्यों ना, अक्सर विआह वाला घर सी, मखौल थोड़े सी। गली च मिलनी करा दिओ पहलां, सुके मेवियां दीआं ट्रेयां ते ठंडा लैके पहुँचो। ग्रंथी कित्थे है, अरदास वी करनी है। स्वागत वेले करनैल स्यों भी नहीं दिसदा, मामे नूं भी पालो। मैं तां कहना मिलनी तो बाद नंदा ते बहा दिओ, चाह पानी दा मगरों सही। नहीं नहीं, पहलां चाह पानी दा इंतजाम कीता, चाह तां लगी पई है टेंट च, सारी तैयारी है। बरात तो मगरों से टेंट च मेल गेल ते पिंड वालियां नूं भी पिया दिओ नाल लगमी। दियां आवाज़ां आ रहियां सन, हर कोई आपो अपनी सियाणप घोट रहा सी। बिंदू दी मां दी धरती ते अड्डी नहीं लगदी सी, कदी कोई आवाज़ मार लैंदा सी कदी कोई, पर वो अपने गोडे दी बीमारी करके भी सोटी दे आसरे घुकी फिरदी सी। मैनू पूंजी देई करा, कैले ने पेटी खोलनी सी, उन्हूं पैसियां दी लोड़ सी, पेटी चो पैसे कढ़ने सन, पर नछत्तर उन्हूं पूंजी नहीं लभ रही सी, वो पता नहीं कित्थे रख चुकी सी। कैला उत्ते अक्या पिया सी, भाली जानी आ, एक तू सिर ते खड़ा भैरमी तपाई जाना, पता नहीं कित्थे अग ला ली मैं। नछत्तर कौर कितें अपनी कुर्ती हेठ दी पाई, शमीज दी जेब फोलदी ते चुन्नी दा लड़ बहिंदी कितें होर पासे आसे। कोई नहीं, सहज नाल भाई धीरज नाल, एक मेलन बोले, पर कैले दा धीरज टुट गया सी। उन्हें कुछ थोड़िया समान लैन किसी बंदे नूं शहर भेजना सी, कुंजी सी कि लभ ही नहीं रही सी। कैले ने हथौड़ी चक ली ते वे की करदा है की करदा, मैं भाली जानी हाँ, नछत्रों दे आखद्या आखद्या कैले ने दो चार बार हथौड़ी दे कीते ते जिंदरे ने अपना मूँह खोल दिता। जे एक पासे भजना ठो रही सी तां दूजे पासे जिस वेलने च बिंदो वेली दी जा रही सी उही जानदी सी। उन्हूं कोई समझ नहीं आ रही सी कि वह अपने इस विआह ते हसे जां रोवे, जशन मनावे जां मातम। अजे कुछ दिन पहले ही उहदे विआह लई नठ भज होई सी, उहनूं वेखण आए विआह दा दिन वी बन गए सन। जिवें विआह करन लई दोवें धिरां दी दोवें धिरां ही एक दूजे तों काहलियां सन। उहदा बापू कैला जे काहली कर रिहा सी तां उहदा दर्द वी समझदा सी, तां ही उहने आखिआ सी, वेखदी ऐ तेरी हुण भलाई इस गल च ही है, चुप चाप विआह करवा लै, गुलाब नूं इक सुपना समझ, भुल जा, जो होया बीतिया उते मिट्टी पा। असीं तैनूं गलत नहीं आख्या, ना तू गलत सी, बस तेरी किस्मत। केरा सिर तो चुन्नी लै जाए, मुड़ फुलकारियां नाल वी कज्जिया सिर नंगा महसूस हुंदा है। शुकर करी गल पिंड च छुपी रही, ना ही खंभां दीआं डारां बणियां। गुलाब नूं मैं वी इस घर दा जवाई मन चुकिया सी, जे ना मन चुकिया हुंदा हो सकता सी तुहाडी इन्नी नेड़ता ना वधदी। कैला समझौतियां दिंदा रहा ते बिंदो नीवी पाई सुनी गई। उहदी मां ने तां कुछ कौड़ियां फिक्कियां आख भी दित्तियां सन, पर कैले ने धी दा दर्द समझिया सी। उह इह गल भली भांत जाणदा सी कि उह बिंदो नालों भी वध कसूरवार सी, पर फिर उह सोचदा मैं भी कसूरवार नहीं सी। धी दी खुशी लई मैं चुप सी कि जद कदे अगे बिंदो ते गुलाब दा विआह हो ही जाणा, बिंदो दा रिश्ता मैं गुलाब नूं कर ही देणा, फिर इस च बुराई भी की है, जे बच्चे रल बहिंदे आ तां उहनूं तां सगों हसदे फुदकदे सोहणे लगदे सी। बिंदो कुड़ियां दे झुरमट च घिरी बैठी सोच रही सी, बस कुछ चिर तक ही आवाज़ पैण वाली है, ते लियाओ भाई कुड़ी नूं नंदा ते, ते फिर उह चौं लावां दे गेट च बज पराई हो जाओ, अपने माँ प्यो लई भी, गुलाब लई भी, जिहदा पता ही नहीं जे कि उह कित्थे है ते किहड़े रंगां च है। रंग साढ़े तां सारे ही रंग फिक्के पै गए, जो इकट्ठियां जीउण मरन दे सुपने बुणे सी खेरू खेरू कर गया, मैथों किनारा कर। जिहनूं मैं कुछ दिन पहलां वेख्या जां विखाया गया, उस नाल मैं नरड़ दित्ती जाणी आ, जिवें हिंगू ढट्टे नाल कपला गो।
ਕਿੱਥੇ ਗੁਲਾਬ ਗੁਲਾਬ ਦੇ ਸੂਹੇ ਫੁੱਲ ਅਰਗਾ, ਕਿੱਥੇ ਦਿਓ ਕੱਦ ਆਦਮੀ। ਕਿਵੇਂ ਬਾਪੂ ਨੂੰ ਮੂੰਹ ਪਾੜ ਕੇ ਆਖਿਆ ਸੀ, ਧੀਏ ਪੂਰੀ 15 ਘੁਮਾਨ ਜ਼ਮੀਨ ਆ ਜੱਟ ਕੋਲ, ਕੱਲੀ ਤੇਰੀ ਸਾਸੀ ਆ, ਘਰੇ ਹੋਰ ਕੋਈ ਨਹੀਂ, ਮੌਜ ਕਰੇਂਗੀ। ਆਖ ਬਾਪੂ ਭਾਵੇਂ ਨੀਵੀਂ ਪਾ ਗਿਆ ਸੀ, ਉਹ ਮੇਰੇ ਦਿਲ ਦੀ ਹਾਲਤ ਜਾਣਦਾ ਸੀ, ਮੇਰੀ ਮਾਂ ਨਾਲੋਂ ਵੀ ਬਿਹਤਰ ਜਾਣਦਾ ਸੀ ਕਿ ਮੈਂ ਗੁਲਾਬ ਨਾਲ ਰੁੱਖੀ ਮਿੱਸੀ ਖਾ ਕੇ ਵੀ ਖੁਸ਼ ਰਹਿਣਾ ਸੀ, ਅਤੇ ਹੁਣ ਭਾਵੇਂ ਮਹਿਲ ਮਾੜੀਆਂ ਵੀ ਉਹ ਖੁਸ਼ੀ ਨਾ ਦੇ ਸਕਣ। ਪਰ ਬਾਪੂ ਦੀ ਆਪਣੀ ਮਜਬੂਰੀ ਸੀ, ਗੁਲਾਬ ਆਪਣਾ ਘਰ ਬਾਰ ਛੱਡ ਪਤਾ ਨਹੀਂ ਕਿੱਧਰ ਤੁਰ ਗਿਆ, ਕਿਹੜੇ ਰਾਹਾਂ ਦਾ ਰਾਹੀ ਬਣ ਗਿਆ। ਅਚਾਨਕ ਹੀ ਇੰਨੀ ਤਬਦੀਲੀ ਕਿਵੇਂ ਆ ਗਈ ਉਹਦੇ 'ਚ? ਕੀ ਹੋ ਗਿਆ ਸੀ ਜੇ ਉਹ ਕੁਛ ਦਿਨ ਥਾਣੇ ਲਾ ਆਇਆ ਸੀ? ਹੋਰ ਵੀ ਬਥੇਰੇ ਲੋਕ ਆ ਜਿਹੜੇ ਪੁਲਿਸ ਨੇ ਨਹੱਕੇ ਫੜ ਦਰੜ ਫਰੜ ਕੀਤੇ ਆ। ਉਹਦੀ ਭੈਣ ਹੀ ਤਾਂ ਮੈਨੂੰ ਦੱਸ ਕੇ ਗਈ ਸੀ, ਬਿੰਦੀਏ ਮੇਰਾ ਵੀਰ ਜ਼ਾਲਮਾਂ ਤੇਰੇ ਕਾਬਲ ਹੀ ਨਹੀਂ ਰਹਿਣ ਦਿੱਤਾ ਸੀ। ਪਰ ਗੁਲਾਬ ਨੇ ਘਰ ਥੋੜ੍ਹਾ ਛੱਡ ਜਾਣਾ ਸੀ, ਮੇਰੇ ਵੱਲ ਵੀ ਤਾਂ ਵੇਖਦਾ। ਕੁੜੇ ਕੁੜੀਓ, ਤੁਸੀਂ ਭਾਈ ਬਾਹਰ ਆ ਕੇ ਚਾਹ ਪਾਣੀ ਪੀ ਲਓ, ਬਰਾਤ ਪੀ ਚੁੱਕੀ ਆ, ਫਿਰ ਆਨੰਦ ਕਾਰਜਾਂ ਦੀ ਤਿਆਰੀ ਕਰੀਏ, ਕਿਸੇ ਨੇ ਆ ਕੇ ਆਖਿਆ ਤਾਂ। ਇੱਕ ਦੋ ਕੁੜੀਆਂ ਬਿੰਦੋ ਕੋਲ ਰਹਿ ਗਈਆਂ, ਬਾਕੀ ਚਾਹ ਪੀਣ ਤੁਰ ਗਈਆਂ। ਬਿੰਦੋ ਲਈ ਚਾਹ ਤੇ ਖਾਣ ਪੀਣ ਦਾ ਸਮਾਨ ਪਿਆਰੋ ਲੈ ਆਈ। ਪਿਆਰੋ ਵੱਲ ਵੇਖ ਬਿੰਦੋ ਅੱਖਾਂ ਭਰ ਆਈ। ਵੇਖ ਸਹੇਲੀਏ, ਮੱਥੇ ਦੀਆਂ ਲਿਖੀਆਂ ਸਮਝ, ਪਿਛਲਾ ਭੁੱਲ ਜਾ, ਆਉਣ ਵਾਲੇ ਸਮੇਂ ਵੱਲ ਝਾਕ, ਕੁਝ ਸਮੇਂ ਬਾਅਦ ਹੀ ਤੇਰੀ ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਹੈ। ਪਿਆਰੋ, ਤੂੰ ਵੀ ਮੈਨੂੰ ਮੱਤਾਂ ਦਿੰਦੀ ਹੈ, ਸਭ ਕੁਝ ਜਾਣਦੀ ਹੋਈ ਵੀ ਭੁੱਲਣਾ ਐਡਾ ਆਸਾਨ? ਮੇਰਾ ਮੇਰਾ ਘੁੱਟ ਚਾਹ ਦੀ ਵੀ ਅੰਦਰ ਨਹੀਂ ਲੰਘਣੀ ਤੇ ਤੂੰ ਪਲੇਟ ਭਰੀ ਫਿਰਦੀ ਹੈ। ਬਿੰਦੋ ਨੇ ਆਖਿਆ, ਕਿਸੇ ਕੰਮ ਮੀਕਾ ਅੰਦਰ ਵੜਿਆ ਸੀ ਤਾਂ ਚੁੱਪ ਕਰ ਗਈਆਂ ਸਨ। ਮੀਕਾ ਕੁਛ ਦਿਨਾਂ ਦੀ ਛੁੱਟੀ ਆਇਆ ਸੀ, ਤੈਨੂੰ ਕੋਈ ਤਾਂ ਇਲਮ ਹੋਊ, ਉਹ ਘਰ ਕਾਹਤੋਂ ਛੱਡ ਗਿਆ? ਖਾੜਕੂ ਤਾਂ ਨਹੀਂ ਬਣ ਗਿਆ ਕਿਤੇ? ਪਿਆਰੋ ਨੇ ਮੀਕਾ ਬਾਹਰ ਗਿਆ ਤਾਂ ਪੁੱਛਿਆ। ਉਹ ਵੀ ਹੈਰਾਨ ਸੀ ਕਿ ਗੁਲਾਬ ਆਪਣਾ ਪਿੰਡ ਘਰ ਬਾਰ ਛੱਡ ਕਿੱਧਰ ਤੁਰ ਗਿਆ ਸੀ, ਕੀ ਹੋ ਗਿਆ ਸੀ ਜੇ ਪੁਲਿਸ ਨੇ ਕੁੱਟਮਾਰ ਕੀਤੀ ਸੀ ਤਾਂ? ਬਿੰਦੋ ਵੱਲ ਤਾਂ ਵੇਖਦਾ ਨਹੀਂ। ਪਿਆਰੋ, ਮੈਨੂੰ ਕੋਈ ਇਲਮ ਨਹੀਂ। ਬਿੰਦੋ ਗੁਲਾਬ ਦੀ ਭੈਣ ਸੀਮਾ ਵੱਲੋਂ ਦੱਸੀ ਗੱਲ ਢਿੱਡ 'ਚ ਹੀ ਸਮਾ ਲੈਣਾ ਚਾਹੁੰਦੀ ਸੀ। ਬਿੰਦੋ ਨੇ ਖਾਧਾ ਤਾਂ ਕੁਛ ਨਾ, ਦੋ ਘੁੱਟਾਂ ਚਾਹ ਦੀਆਂ ਜ਼ਰੂਰ ਪੀ ਲਈਆਂ। ਹੁਣ ਉਹਨੂੰ ਇਹ ਡਰ ਵੱਟ ਵੱਟ ਖਾ ਰਿਹਾ ਸੀ ਕਿ ਜੇ ਭਲਾ ਆਨੰਦਾਂ 'ਤੇ ਉਹਦਾ ਰੋਣ ਨਿਕਲ ਗਿਆ ਤਾਂ ਠੀਕ ਨਹੀਂ ਹੋਣਾ। ਪਹਿਲਾਂ ਤਾਂ ਕੁੜੀਆਂ ਝੁੰਬਲ ਬਾਟੇ 'ਚ ਹੁੰਦੀਆਂ ਸੀ, ਦੂਰੀ ਚਾਦਰ 'ਚ, ਫਿਰ ਕੱਲੀ ਚੁੰਨੀ ਦਾ ਘੁੰਡ, ਅਤੇ ਹੁਣ ਤਾਂ ਨੰਗੇ ਮੂੰਹ। ਮਨਾ ਮੈਨੂੰ ਆਪਣੇ ਆਪ ਨੂੰ ਮਜ਼ਬੂਤ ਹੀ ਕਰਨਾ ਪਊ। ਲਿਆਓ ਕੁੜੇ, ਕੁੜੀਓ, ਕੁੜੀ ਨੂੰ ਦੀ ਆਵਾਜ਼ ਨਾਲ ਹੀ ਉਹਨੇ ਆਪਣੇ ਆਪ ਨੂੰ ਸੰਭਾਲ ਲਿਆ। ਉਹਨੂੰ ਨਹੀਂ ਪਤਾ ਲੱਗਾ ਸੀ ਕਦੋਂ ਆਨੰਦ ਕਾਰਜਾਂ ਦੀ ਰਸਮ ਹੋਈ, ਕਦੋਂ ਬਰਾਤ ਨੇ ਰੋਟੀ ਖਾਧੀ, ਕਦੋਂ ਵਿਦਿਆ ਹੋਈ। ਉਹਨੂੰ ਤਾਂ ਉਸ ਵੇਲੇ ਪਤਾ ਲੱਗਾ ਜਦੋਂ ਕਾਰ ਦੇ ਸ਼ੀਸ਼ਿਆਂ ਨਾਲ ਲੱਪ ਭਾਨ ਸਿੱਕੇ ਦੀ ਫਾੜ ਦੇਣੇ ਆ ਵੱਜੀ ਸੀ, ਅਤੇ ਕਾਰ ਦੀ ਛੱਤ ਵੀ ਗੜਿਆਂ ਨਾਲ ਖੜਕਦੀ ਟੀਨ ਦੀ ਛੱਤ ਵਾਂਗ ਖੜਕਦੀ ਰਹੀ ਸੀ। ਕਾਰ ਪਿੰਡ ਦੀ ਫਿਰਨੀ ਪੈ ਲਿੰਕ ਰੋਡ ਪੈ ਗਈ, ਅਤੇ ਜਦੋਂ ਕਾਰ GT ਰੋਡ ਪਈ ਤਾਂ ਉਹਦੇ ਚੁੰਨੀ ਦੇ ਪੱਲੇ ਵਿੱਚ ਦੀ ਸੂਰਜ ਦੀਆਂ ਕਿਰਨਾਂ ਮੱਥੇ 'ਚ ਵੱਜੀਆਂ। ਗੀਟਣ ਉਹਦੇ ਨਾਲ ਖਹਿ ਕੇ ਬੈਠਾ ਸੀ, ਅਤੇ ਉਹ ਗੀਟਣ ਵੱਲ ਚਲਾਵੀ ਜਿਹੀ ਝਾਕੀ ਸੀ ਤਾਂ ਗੀਟਣ ਨੇ ਅੰਦਰੋਂ ਸਾਹ ਐਂ ਛੱਡਿਆ ਸੀ ਜਿਵੇਂ ਕਿਸੇ ਪਸ਼ੂ ਨੇ ਫੁੰਕਾਰਾ ਮਾਰਿਆ ਹੋਵੇ। ਝੱਟ ਪਹਿਲਾਂ ਬਿੰਦੋ ਨੂੰ ਲੱਗਾ ਸੀ ਜਿਵੇਂ ਕਾਰ ਕਿਸੇ ਹੱਡਾ ਰੋੜੀ ਕੋਲੋਂ ਦੀ ਲੰਘੀ ਹੋਵੇ, ਪਰ ਜਦ ਬਿੰਦੋ ਨੂੰ ਪਤਾ ਲੱਗਾ ਸੀ ਕਿ ਮੁਸ਼ਕ ਤਾਂ ਗੀਟਣ ਦੇ ਮੂੰਹ ਦੀ ਸੜਿਆਂਦ ਮੁੱਚ ਕੇ ਗੰਢੇ ਦੀ ਭੈੜੀ ਦੁਰਗੰਧ ਵਰਗੀ ਸੜਿਆਂਦ ਥਿੰਦੋ, ਬਿੰਦੋ ਧੁਰਤੜੀ ਜਿਹੀ ਲੈ ਕੇ ਤਾਕੀ ਵੱਲ ਨੂੰ ਹੋਰ ਸੁੰਗੜ ਗਈ, ਅਤੇ ਉਹਨੇ ਹੌਲੀ ਕੇ ਦੇਣੇ ਥੋੜ੍ਹਾ ਜਿਹਾ ਸ਼ੀਸ਼ਾ ਨੀਵਾਂ ਕਰ ਲਿਆ। ਉਹਦੀ ਭੂਆ ਵਿਚੋਲਣ ਦੂਜੀ ਸਾਈਡ ਬੈਠੀ ਸੀ, ਗੀਟਣ ਵਿਚਾਲੇ ਸੀ। ਤਿੰਨ ਜਣੇ ਸੀਟ 'ਤੇ ਫਸਮੇ ਜਿਹੇ ਬੈਠੇ ਸਨ। ਫੁੱਫੜ ਵਿਚੋਲਾ ਡਰਾਈਵਰ ਨੂੰ ਕੋਈ ਚੱਕਵੀਂ ਜਿਹੀ ਰੀਲ ਪਾਉਣ ਲਈ ਆਖ ਰਿਹਾ ਸੀ। ਫਿਰ ਜਿੰਨੀ ਰਫ਼ਤਾਰ ਕਾਰ ਦੀ ਸੀ ਉਹ ਤੋਂ ਹਜ਼ਾਰਾਂ ਸੌ ਕੋਹਾਂ ਦੀ ਰਫ਼ਤਾਰ ਨਾਲ ਬਿੰਦੋ ਦੀ ਸੁਰਤੀ ਦੀ ਰਫ਼ਤਾਰ ਪਿੱਛੇ ਮੋੜਾ ਖਾ ਗਈ, ਜਿਵੇਂ ਉਹ ਇਹ ਤਾਂ ਭੁੱਲ ਹੀ ਗਈ ਕਿ ਗੀਟਣ ਉਹਨੂੰ ਵਿਆਹ ਕੇ ਲਿਜਾ ਰਿਹਾ ਸੀ, ਜਾਂ ਕੁਝ ਦੇਰ ਪਹਿਲਾਂ ਉਹਦੇ ਮੂੰਹ 'ਚੋਂ ਸੜਾਉਣ ਦਾ ਭਵਕਾ ਬੁਰੇ ਹਾਲ ਹੀ ਕਰ ਗਿਆ ਸੀ, ਜਾਂ ਕੁਝ ਘੰਟਿਆਂ 'ਚ ਉਹਨੇ ਸਹੁਰੇ ਘਰ ਹੋਣਾ ਸੀ ਜਿੱਥੇ ਉਹਦਾ ਨਵਾਂ ਸੰਸਾਰ ਹੋਣਾ ਸੀ। ਪਰ ਹੁਣ ਤਾਂ ਉਹ ਯਾਦਾਂ ਦੇ ਉੱਡਣ ਖਟੋਲੇ 'ਤੇ ਸਵਾਰ ਸੀ। ਅੰਗ ਦੂਸਰਾ। ਬਿੰਦੋ ਨੂੰ +1 ਦੇ ਅੱਧ ਵਿਚਾਲੇ ਪੜ੍ਹਾਈ ਛੱਡਣੀ ਪੈ ਗਈ ਸੀ। ਉਹਦੀ ਬੀਬੀ ਦੇ ਗੋਡੇ 'ਤੇ ਗੁੰਮੀ ਜੀ ਸੀ, ਕੋਈ ਕਹਿੰਦਾ ਏ ਗੰਭੀਰ ਰੋਗ ਆ, ਕੋਈ ਕੁਛ, ਬਥੇਰਾ ਇਲਾਜ ਕਰਾਇਆ ਪਰ ਉਹ ਠੀਕ ਨਾ ਹੋਈ, ਅਤੇ ਉਹ ਤੋਂ ਸੋਟੀ ਦੇ ਆਸਰੇ ਤੁਰ ਹੁੰਦਾ। ਘਰ ਦਾ ਕੰਮ ਕਰਨਾ ਜਦ ਉਹਨੂੰ ਮੁਸ਼ਕਿਲ ਹੋ ਗਿਆ ਤਾਂ ਬਿੰਦੋ ਨੂੰ ਪੜ੍ਹਾਈ ਛੱਡਣੀ ਮਜ਼ਬੂਰੀ ਬਣ ਗਈ। ਬਿੰਦੋ ਦਾ ਭਰਾ ਮੀਕਾ ਫੌਜ 'ਚ ਭਰਤੀ ਹੋ ਗਿਆ ਸੀ,
ਬਿੰਦੋ ਕੰਮ ਨੂੰ ਧੱਕੜ ਸੀ। ਖੇਤ ਰੋਟੀ ਲੈ ਕੇ ਜਾਂਦੀ ਤਾਂ ਆਪਣੇ ਬਾਪੂ ਕੈਲੇ ਨਾਲ ਪੂਰਾ ਹੱਥ ਵਟਾਉਂਦੀ। ਖੇਤ ਦੇ ਕੰਮ ਦਾ ਤਾਂ ਉਹਨੂੰ ਨਿੱਕੀ ਹੁੰਦੀ ਨੂੰ ਹੀ ਸ਼ੌਕ ਸੀ ਅਤੇ ਸ਼ੌਕ ਉਹਦਾ ਘੰਟਾ ਘੜੀ ਖੇਤ ਕੰਮ ਕਰ ਪੂਰਾ ਹੋ ਜਾਂਦਾ। ਬਾਪੂ ਕੈਲੇ ਦੀ ਮਦਦ ਵੀ ਹੋ ਜਾਂਦੀ। ਜਦੋਂ ਮੀਕਾ ਭਰਤੀ ਹੋਇਆ ਸੀ ਤਾਂ ਕੈਲੇ ਨੂੰ ਆਪਣੇ 5 ਘੁਮਾ ਦੇ ਖੇਤ 'ਚ ਕਲੀਂ ਖੇਤੀ ਕਰਨੀ ਪੈਂਦੀ ਸੀ। ਪਰ ਬਿੰਦੋ ਨੇ ਜਿਵੇਂ ਖੱਪਾ ਪੂਰ ਦਿੱਤਾ ਸੀ, ਉਹ ਪੂਰੇ ਦਿਨ ਦਾ ਕੰਮ 2 ਘੰਟਿਆਂ 'ਚ ਮੁਕਾ ਆਉਂਦੀ। ਆਹ ਤਾਂ ਬਈ ਕੈਲਾ ਸੀ, ਉਹਦੀ ਧੀ ਕਾਹਦੀ ਆ, ਪੋਤੀ ਆ। ਮਖਿਆ ਜ਼ਿੰਦਗੀ ਨਾਲ ਸਾਰੀਆਂ ਵੱਟਾਂ, ਜਿੰਦਰੀ ਨਾਲ ਸਾਰੀਆਂ ਵੱਟਾਂ ਪੁਆਈਆਂ ਮਾਂ ਦੀ ਬੱਚੀ ਨੇ। ਕੈਲੇ ਨੂੰ ਪੂਰਾ ਆਸਰਾ, ਨਹੀਂ ਤਾਂ ਇਕੱਲਾ ਰਹਿ ਗਿਆ ਸੀ ਜਦੋਂ ਦਾ ਮੁੰਡਾ ਭਰਤੀ ਹੋਇਆ। ਮੁੰਡਾ ਜਵਾਨ ਸੀ, ਮੀਕੇ ਦੀ ਗੱਲ ਕਰਦੇ ਹਾਂ, ਅਗਲਿਆਂ ਫੱਟ ਰੱਖ ਲਿਆ, ਨੌਕਰੀ ਵੀ ਕਿਸਮਤ ਨਾਲ ਹੀ ਮਿਲਦੀ ਹੈ। ਊਂ ਹੈ ਆਪ ਮਤਾ, ਕਿਸੇ ਨੂੰ ਬੁਲਾਉਂਦਾ ਚਲਾਉਂਦਾ ਨਹੀਂ, ਪਤਾ ਨਹੀਂ ਕਿਹਦੇ 'ਤੇ ਗਿਆ। ਆਖਣ ਵਾਲਾ ਆ ਗਿਆ, ਆਹੋ ਹੈ ਤੂੰ ਕਿਸੇ ਦਾ ਨਾ ਵਿਚਾਰੀ ਨਛੱਤਰ ਕੌਰ ਨਾਲ ਜੋੜ ਦੇ, ਫਲਾਣੇ 'ਤੇ ਗਿਆ, ਕੋਈ ਵੱਡੀ ਗੱਲ? ਕਿਉਂ ਐਵੇਂ ਭਲੀ ਮਾਨਸ ਨਾਲ ਕਿਸੇ ਦਾ ਨਾਂ ਜੋੜਦੇ ਹਾਂ? ਸਾਰਿਆਂ ਨੂੰ ਇੱਕੋ ਰੱਸੇ ਨਾਲ ਰੱਖਿਆ ਕਰੋ, ਕਿਸੇ ਦੀ ਮਿਹਰਬਾਨੀ ਵੀ ਕਰ ਦਿਆ ਕਰੋ। ਇੱਕ ਹੋਰ ਬੋਲਦਾ, ਸਿਆਣੇ ਆਦਮੀ ਕਬੀਲਦਾਰੀ ਦੀਆਂ ਗੱਲਾਂ ਕਰਦੇ, ਹਾਸਾ ਠੱਠਾ ਵੀ ਕਰ ਲੈਂਦੇ, ਪਰ ਸ਼ੋਰ ਮੱਤ ਦੀਆਂ ਗੱਲਾਂ ਹੋਰ ਹੁੰਦੀਆਂ। ਉਹ ਬਿੰਦੋ ਨੂੰ ਲੈ ਕੇ ਗੱਲਾਂ ਕਰਦੇ, ਵੇਖਿਆ ਸੀ ਪੱਠਾ ਜਾਂਦਾ ਅੱਜ ਖੇਤ ਨੂੰ, ਮੋਰਾਂਗ ਪਹਿਲਾਂ ਪੈਂਦੀਆਂ ਸੀ ਬਾਈ, ਮੋਰਾਂਗ। ਰੂਪ ਵੀ ਜੱਟੀ ਨੂੰ ਰੱਜ ਕੇ ਦਿੱਤਾ ਰੱਬ ਨੇ, ਰੀਝਾਂ ਲਾ ਕੇ ਬਣਾਈ ਆ ਸਪੈਸ਼ਲ ਕੋਟੇ 'ਚੋਂ। ਇਹੋ ਜਿਹੀਆਂ ਚੀਜ਼ਾਂ ਖੇਤਾਂ 'ਚ ਰੋਲਣ ਵਾਸਤੇ ਥੋੜ੍ਹਾ ਹੁੰਦੀਆਂ, ਡੱਬੀ 'ਚ ਬੰਦ ਕਰਕੇ ਰੱਖਣ ਵਾਲੀਆਂ ਹੁੰਦੀਆਂ ਬੰਦੇ ਦੇ। ਵੇਖ ਲਵੋ, ਟਣਕਾ ਕੇ ਕੁਮਾਰੀ ਦੇ ਭਾਂਡਿਆਂ ਨੂੰ ਜਾਂ ਸ਼ਹਿਦ ਦੀ ਛੱਲੀਆਂ ਨੂੰ, ਕੱਚੀ ਆ ਕਿ ਪੱਕੀ? ਉਹ ਸ਼ਹਿਦ ਦੀ ਮੱਖੀ ਦੇ ਡੰਗ ਨੂੰ ਵੀ ਸੁਣਿਆ ਹੋਣਾ, ਲੱਗਦਾ ਕੱਚੀ ਪੱਕੀ ਦਾ। ਇਹ ਹਾਸਾ ਠੱਠਾ ਹੈ ਸਾਲੇ ਨਾ ਹੋਣ ਦਾ, ਤਾਂ ਅੱਖਾਂ ਤੱਤੀਆਂ ਹੋ ਜਾਣ ਥੋੜ੍ਹੀਆਂ ਆਉਂਦੀ ਜਾਂਦੀ ਦੇ, ਟੇਕੇ ਮੜਕਦੇ। ਮੋੜਾਂ 'ਤੇ ਮੰਡੀਰ ਗੱਲਾਂ ਕਰਦੀ, ਪਰ ਬਿੰਦੋ ਸਭ ਜਿਵੇਂ ਸਭ ਕਾਸੇ ਤੋਂ ਬੇਖਬਰ, ਉਹਨਾਂ ਕੋਲ ਦੀ ਫਰਰ ਦੇਣੇ ਲੰਘ ਜਾਂਦੀ। ਉਦੋਂ ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ। ਕੈਲੇ ਦਾ ਖੇਤ ਦੋਹਾਂ ਪਿੰਡਾਂ ਦੀ ਹੱਦ 'ਤੇ ਸੀ। ਸੂਏ 'ਚੋਂ ਨਿਕਲਦੇ 2 ਮੋਗੇ 2 ਧੋਰੀ ਖਾਲਾਂ 'ਚ ਪੈਂਦੇ ਸਨ। ਇਹਨਾਂ ਨੂੰ ਜੋੜੇ ਖਾਲ ਵੀ ਆਖਿਆ ਜਾਂਦਾ ਸੀ। ਦੋਹਾਂ ਪਿੰਡਾਂ ਦੀ ਹੱਦ ਦੀ ਧੋਰੀ ਖਾਲ ਸਨ। ਕੈਲੇ ਦੇ ਨਾਲ ਪਾਰ ਵਾਲੇ ਪਾਸੇ ਜਗਤੇ ਦਾ ਖੇਤ ਸੀ। ਕੈਲੇ ਦਾ ਪਿੰਡ ਦਿਆਲੀ ਵਾਲਾ ਸੀ, ਜਗਤੇ ਦਾ ਬੰਦੋਵਾਲ। ਜਗਤਾ ਅਤੇ ਭਗਤਾ 2 ਭਰਾ ਸਨ। ਭਗਤੇ ਦਾ ਮੁੰਡਾ ਗੁਲਾਬ 6-7 ਸਾਲ ਦਾ ਸੀ ਜਦੋਂ ਭਗਤੇ ਦੀ ਮੌਤ ਹੋ ਗਈ। ਟੱਟੀਆਂ ਉਲਟੀਆਂ ਲੱਗੀਆਂ ਅਤੇ ਉਹ ਚੱਲ ਵਸਿਆ, ਅਤੇ ਅਗਲੇ ਸਾਲ ਹੀ ਘਰ ਵਾਲੀ ਵੀ ਚੱਲ ਵਸੀ। ਉਹ ਸਵੇਰੇ ਤੜਕੇ ਮਰੀ ਪਈ ਵੇਖੀ ਸੀ। ਵਿੱਚ ਵਿੱਚ ਲੋਕਾਂ ਨੇ ਚਰਚਾ ਜ਼ਰੂਰ ਕੀਤੀ ਸੀ ਕਿ ਜਦੋਂ ਉਹਦਾ ਅੰਤਮ ਇਸ਼ਨਾਨ ਕਰਾਇਆ ਸੀ ਤਾਂ ਉਹਦੀ ਧੌਣ 'ਤੇ ਨਿਸ਼ਾਨ ਸੀ, ਜਿਵੇਂ ਕਿਸੇ ਨੇ ਗਲਾ ਘੁੱਟਿਆ ਹੋਵੇ। ਪਰ ਇਸ ਗੱਲ ਨੂੰ ਇੰਨਾ ਤੂਲ ਨਹੀਂ ਦਿੱਤਾ ਗਿਆ ਸੀ, ਇਹ ਗੱਲ ਨੱਪੀ ਘੁੱਟੀ ਗਈ ਸੀ। ਰਿਸ਼ਤੇਦਾਰਾਂ ਅਤੇ ਸ਼ਰੀਕੇ ਕਬੀਲੇ 'ਚ ਗੁਲਾਬ ਨੂੰ ਸਾਂਭਣ ਦੀ ਗੱਲ ਚੱਲੀ ਸੀ ਤਾਂ ਜਗਤੇ ਨੇ ਹਿੱਕ ਠੋਕਰੀ ਸੀ। ਜਗਤੇ ਦਾ 1 ਮੁੰਡਾ ਅਤੇ 1 ਕੁੜੀ ਸੀ। ਗੁਲਾਬ ਨੂੰ ਆਪਣੀ ਮਾਂ ਦੀ ਮੌਤ ਤੋਂ ਬਾਅਦ ਛੇਤੀ ਚਾਚਾ ਚਾਚੀ ਅਤੇ ਕਹਿਰ ਦਾ ਸ਼ਿਕਾਰ ਹੋਣਾ ਪੈ ਗਿਆ ਸੀ। ਉਹ ਜਿਹੜੇ ਹਾਲਾਤਾਂ 'ਚ ਗੱਭਰੂ ਹੋਇਆ ਸੀ, ਸੋਚ ਹੀ ਉਹਦੀ ਰੂਹ ਫਨਾਹ ਹੋ ਜਾਂਦੀ ਸੀ। ਗੁਲਾਬ, ਓਏ ਗੁਲਾਬ, ਗੁਲਾਬ ਓਏ, ਉਹ ਆ ਜਾ, ਮੰਨੀਆਂ ਛੱਕ ਲੈ 2, ਤੇਰੀਆਂ ਪੋਲੀਆਂ ਅਜੇ ਕਦੋਂ ਆਈਆਂ? ਕੈਲੇ ਨੇ ਖਾਲ 'ਤੇ ਖੜ ਕੇ ਆਵਾਜ਼ ਦਿੱਤੀ। ਗੁਲਾਬ ਨੂੰ ਭਾਵੇਂ ਨਿੱਕਿਆਂ ਹੁੰਦਿਆਂ ਤੋਂ ਹੀ ਬਿੰਦੋ ਜਾਣਦੀ ਸੀ, ਖੇਤ ਬੰਨੇ ਨਿੱਕੇ ਹੁੰਦੇ ਖੇਡਦੇ ਵੀ ਰਹੇ ਸਨ। ਕੈਲੇ ਕੇ ਵੀ ਨਰਮਾਂ ਚੁਗ ਰਹੇ ਹੁੰਦੇ ਅਤੇ ਭਗਤੇ ਕੇ ਵੀ, ਤਾਂ ਉਹ ਇੱਕ ਥਾਂ ਖੇਡਣ ਲੱਗ ਪੈਂਦੇ। ਚੋਣੀਆਂ ਵੀ ਘੰਟਾ ਘੜੀ ਇਕੱਠੀਆਂ ਬੈਠ ਆਪੋ ਆਪਣੇ ਪਿੰਡ ਦੀਆਂ ਗੱਲਾਂ ਕਰਦੀਆਂ। ਕੈਲਾ ਅਤੇ ਭਗਤਾ ਵੀ ਕਈ ਵਾਰ ਕੰਮ ਦੇ ਕਸ਼ਟ 'ਚ ਵਿਹੜੀ ਵੀ ਕਰ ਲੈਂਦੇ। ਖਾਲਾਂ ਉੱਤੋਂ ਦੀ ਉਹਨਾਂ ਥੰਮੀਆਂ ਰੱਖ ਪੁਲੀ ਬੰਨ ਲਈ ਸੀ, ਪੱਕੇ ਖਾਲ ਤਾਂ ਬਾਅਦ 'ਚ ਬਣੇ ਸੀ। ਅੱਜ ਜਦੋਂ ਗੁਲਾਬ ਛਾਲ ਮਾਰ ਕੇ ਖਾਲ ਆਇਆ ਟੱਪ ਆਇਆ ਸੀ ਤਾਂ ਬਿੰਦੋ ਨੂੰ ਸੱਚ ਜਿਹਾ ਹੀ ਨਹੀਂ ਸੀ ਆਇਆ ਕਿ ਉਹ ਇੰਨਾ ਸੋਹਣਾ ਗੱਭਰੂ ਸੀ ਜੋ ਕੱਲ੍ਹ ਤੱਕ ਉਹਨੂੰ ਨਲੀ ਚੋਚੋ ਜਿਹਾ ਹੀ ਲੱਗਦਾ ਆਇਆ ਸੀ, ਜਿਹਦੇ ਖੁੱਲ੍ਹੀ ਜਿਹੀ ਡੋਕਲ ਨਿੱਕਰ ਪਾਈ ਹੁੰਦੀ ਸੀ ਅਤੇ ਗੋਡਿਆਂ ਤੱਕ ਝੱਗਾ ਜੋ ਹਮੇਸ਼ਾ ਹੀ ਢਾਕਾਂ ਤੋਂ ਪਾਟਿਆ ਹੁੰਦਾ ਸੀ, ਅਤੇ ਅੱਜ ਉਹੀ ਗੁਲਾਬ ਉਹਦੇ ਧੁਰ ਅੰਦਰ ਤੱਕ ਉਤਰਦਾ ਗਿਆ ਸੀ। ਪਹਿਲਾਂ ਦੀਆਂ ਤੱਕਣੀਆਂ ਅਤੇ ਅੱਜ ਦੀ ਤੱਕਣੀ 'ਚ ਫਰਕ ਸੀ। ਅੱਜ ਤਾਂ ਜਿਵੇਂ 1100 ਵੋਲਟ ਪਾਵਰ ਦਾ ਝਟਕਾ ਲੱਗਾ ਸੀ। ਗੁਲਾਬ ਦਾ ਗੋਰਾ ਰੰਗ, ਤਿੱਖੇ ਨੈਣ ਨਕਸ਼, ਗੱਠਿਆ ਹੋਇਆ ਖਿਡਾਰੀਆਂ ਵਰਗਾ ਸਰੀਰ, ਅਲੂਈਂ ਦਾੜੀ ਅਤੇ ਮੁੱਛਾਂ 'ਤੇ ਨੰਗੀਆਂ ਪਿੰਜਣੀਆਂ ਅਤੇ ਛੱਲੀਆਂ ਪੈਂਦੇ ਪੱਟ ਵੇਖ ਤਾਂ ਬਿੰਦੋ ਮੂਰਛਤ ਹੋਣ ਵਾਲੀ ਹੋ ਗਈ। ਜਿਹੜਾ ਰੰਗ ਰੂਪ ਬਿੰਦੋ ਨੂੰ ਅੱਜ ਨਜ਼ਰ ਆਇਆ ਸੀ, ਪਹਿਲਾਂ ਕਦੇ ਨਹੀਂ ਆਇਆ ਸੀ। ਆਪਣੇ ਤੇੜ ਕੱਲੀ ਨਿੱਕਰ ਹੋਣ ਦਾ ਖਿਆਲ ਆਉਂਦਿਆਂ ਹੀ ਉਹ ਉੱਨੀ ਪੈਰੀ ਆਪਣੇ ਖੇਤ ਦੀ ਵੱਟ 'ਤੇ ਪਿਆ ਚਾਦਰਾ ਬੰਨ ਆ ਗਿਆ ਸੀ।
ਬਿੰਦੋ ਖਿੜ ਖਿੜ ਕਰਕੇ ਮੱਕੀ ਦੇ ਫੁੱਲਿਆਂ ਵਾਂਗ ਖਿੜ ਗਈ ਸੀ। ਹੱਸ ਕੈਲਾ ਵੀ ਪਿਆ ਸੀ। ਬਿੰਦੋ ਨੇ ਦੋ ਰੋਟੀਆਂ, ਇੱਕ ਕੌਲੀ 'ਚ ਦਹੀਂ ਅਤੇ ਮਿਰਚ ਦਾ ਅਚਾਰ ਰੋਟੀਆਂ ਉੱਤੇ ਰੱਖ ਗੁਲਾਬ ਨੂੰ ਫੜਾਈਆਂ ਤਾਂ ਦੋਹਾਂ ਦੇ ਹੱਥ ਖਹਿਣ ਨਾਲ ਜਿਵੇਂ ਬਿਜਲੀ ਨਿਵਾਸ ਕਰ ਗਈ। ਗੁਲਾਬ ਛੇਤੀ ਸੰਭਲਿਆ ਅਤੇ ਕੈਲੇ ਨਾਲ ਫਸਲ ਵਾੜੀ ਦੀਆਂ ਗੱਲਾਂ ਛੋਹ ਲਈਆਂ ਸਨ, ਪਰ ਬਿੰਦੋ ਦੀਆਂ ਨਜ਼ਰਾਂ ਗੁਲਾਬ ਦੇ ਚਿਹਰੇ 'ਤੇ ਕੇਂਦਰਿਤ ਸਨ। ਗੁਲਾਬ ਉਹਨਾਂ ਦੇ ਸਾਹਮਣੇ ਬੈਠਾ ਹੋਣ ਕਰਕੇ ਕੈਲੇ ਤੋਂ ਝੀਂਪ ਖਾ ਰਿਹਾ ਸੀ। ਬਿੰਦੋ ਸਾਈਡ 'ਤੇ ਬੈਠੀ ਸਾਰੀਆਂ ਕਸਰਾਂ ਕੱਢ ਰਹੀ ਸੀ। ਕੈਲੇ ਨੇ ਰੋਟੀ ਖਾ ਲਈ ਸੀ ਤਾਂ ਇਹ ਆਖਦਾ ਹੋਇਆ ਉੱਠ ਖੜਾ ਸੀ, ਮੈਂ ਕਿਆਰਾ ਦੇ ਖਾਵਾਂ, ਭਰ ਗਿਆ ਹੋ, ਅਤੇ ਉਹ ਕਹੀ ਚੱਕ ਤੁਰ ਗਿਆ ਸੀ। ਬਿੰਦੋ ਐਵੇਂ ਹੱਥ ਨਾਲ ਮਿੱਟੀ ਦੀ ਡਲੀ ਭੋਰਨ ਲੱਗ ਪਈ ਸੀ। ਅੱਜ ਪਤਾ ਨਹੀਂ ਕਿਉਂ ਉਹਨਾਂ ਦੀ ਜ਼ਬਾਨ ਨੂੰ ਜੰਦਰੇ ਲੱਗ ਗਏ ਸਨ, ਪਰ ਗੁਲਾਬ ਨੇ ਤੂੰ ਆਖ ਚਾਬੀ ਪਾਈ ਸੀ। ਤੂੰ ਕੀ? ਬਿੰਦੋ ਨੇ ਹੌਲੀ ਕਿਹਦੇ ਨੇ ਪੁੱਛਿਆ ਸੀ। ਉਹ ਆਪਣੇ ਬਾਪੂ ਵੱਲ ਵੀ ਝਾਕੀ ਸੀ, ਜਿਹੜਾ ਟੁੱਟ ਚੁੱਕੀ ਵੱਟ ਬੰਨਣ ਲੱਗ ਪਿਆ ਸੀ ਖੇਤ ਦੇ ਅਗਲੇ ਸਿਰੇ। ਤੂੰ ਕਿੱਡੀ ਵੱਡੀ ਹੋ ਗਈ, ਸੱਚ ਜਿਹਾ ਨਹੀਂ ਆਉਂਦਾ ਹੈ ਕਿ ਨਹੀਂ? ਗੁਲਾਬ ਨੇ ਆਪਣੀ ਗੱਲ ਪੂਰੀ ਕੀਤੀ। ਤੂੰ ਵੀ ਤਾਂ ਵੱਡਾ ਹੋ ਗਿਆ, ਪਹਿਲਾਂ ਨਲੀ ਚੋਚੋ ਜਿਹਾ ਹੁੰਦਾ ਸੀ। ਆਖ ਬਿੰਦੋ ਹੱਸੀ ਸੀ ਤਾਂ ਜਿਵੇਂ ਕਿਸੇ ਮੰਦਰ 'ਚ ਘੜਿਆਲ ਖੜਕੇ ਸਨ। ਉਹ ਆਪਣੇ ਇੰਨਾ ਹੱਸਣ 'ਤੇ ਸੰਗ ਜੀ ਵੀ ਗਈ ਸੀ। ਤੂੰ ਮੈਨੂੰ ਅੱਜ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਲੱਗੀ ਹੈ, ਗੁਲਾਬ ਜੇਰਾ ਕਰ ਆਖਿਆ। ਮੈਂ ਚੀਜ਼ ਨਹੀਂ, ਜਿਉਂਦੀ ਜਾਗਦੀ ਕੁੜੀ ਹਾਂ। ਨਾਲੇ ਤੂੰ ਸੱਚ ਪੜ੍ਹਨੋਂ ਕਾਹਤੋਂ ਹਟ ਗਿਆ ਸੀ ਨਿੱਕਾ ਹੁੰਦਾ? ਬਿੰਦੋ ਨੇ ਪੁੱਛਿਆ। ਉਹ ਪਤਾ ਨਹੀਂ ਇਹੀ ਸਵਾਲ ਪਹਿਲਾਂ ਵੀ ਕਿੰਨੀ ਵਾਰ ਪੁੱਛ ਚੁੱਕੀ ਸੀ। ਇਹ ਤਾਂ ਗੱਲਾਂ ਬਹੁਤ ਪਿੱਛੇ ਰਹਿ ਗਈਆਂ ਬਿੰਦੀਏ, ਬਹੁਤ ਹੀ ਪਿੱਛੇ। ਜਿਨ੍ਹਾਂ ਦੇ ਮਾਂ ਬਾਪ ਨਿੱਕਿਆਂ ਹੁੰਦਿਆਂ ਦੇ ਮਰ ਜਾਂਦੇ ਆ, ਉਹਨਾਂ ਦਾ ਤਾਂ ਰੱਬ ਹੀ ਰੁੱਸ ਜਾਂਦਾ, ਪੜ੍ਹਾਈਆਂ ਕਿੱਥੇ? ਆਖ ਗੁਲਾਬ ਨੇ ਹੌਕਾ ਜਿਹਾ ਲਿਆ, ਠੰਡਾ ਸਰਦ ਹੌਕਾ। ਉਹਦੀ ਆਖੀ ਦਾ ਬਿੰਦੋ ਕੋਲ ਕੋਈ ਉੱਤਰ ਤਾਂ ਨਹੀਂ ਸੀ, ਪਰ ਫਿਰ ਵੀ ਉਹਨੇ ਗੱਲ ਅੱਗੇ ਵਧਾਉਂਦਿਆਂ ਆਖਿਆ, ਜੋ ਕਿਸਮਤ 'ਚ ਲਿਖਿਆ ਹੁੰਦਾ ਹੋਣਾ ਉਹ ਹੀ, ਝੂਰਨ ਦਾ ਕੀ ਫਾਇਦਾ ਗੁਲਾਬ? ਉਹਨਾਂ ਦੀ ਪਿਆਰ ਭਰੀ ਤੱਕਣੀ ਉਦਾਸੀਨਤਾ 'ਚ ਬਦਲ ਗਈ। ਹਾਂ, ਝੂਰਨ ਦਾ ਕੀ ਫਾਇਦਾ? ਗੁਲਾਬ ਨੇ ਵੀ ਮਗਰੀ ਆਖ ਦਿੱਤਾ ਅਤੇ ਨਾਲ ਬੇਨਤੀ ਕਰਨ ਵਾਲਿਆਂ ਵਾਂਗ ਇਹ ਵੀ ਆ ਗਿਆ, ਖੇਤ ਆਉਂਦੀ ਜਾਂਦੀ ਰਿਹਾ ਕਰਨਾ, ਪਤਾ ਨਹੀਂ ਤੂੰ ਕਿੱਥੇ ਛੁਪੀ ਰਹਿੰਦੀ ਹੈ ਮੱਸਿਆ ਦੇ ਚਾਨ ਵਾਂਗੂ। ਮੋਰਿਆ, ਮੈਂ ਤਾਂ ਹਰ ਰੋਜ਼ ਆਉਂਦੀ ਹਾਂ, ਤੂੰ ਨਹੀਂ ਖਾਲ ਉੱਤੋਂ ਦੀ ਝਾਤੀ ਮਾਰਦਾ, ਫੱਟੀ ਰੱਖੀ ਹੁੰਦੀ ਸੀ ਅੱਗੇ ਖਾਲ ਦੇ, ਉਹ ਪਤਾ ਨਹੀਂ ਕੌਣ ਲੈ ਗਿਆ। ਮੈਂ ਕੱਲ੍ਹ ਤਾਂ ਆਇਆ ਸੀ ਜਦੋਂ ਤੂੰ ਪੱਠੇ ਵੱਢੀ ਜਾਂਦੀ ਸੀ, ਐਡੀ ਛੇਤੀ ਭੁੱਲ ਗਈ? ਗੁਲਾਬ ਨੇ ਹੱਸ ਕੇ ਆਖਿਆ। ਬਿੰਦੋ ਨੇ ਹਾਂ ਸੱਚ ਆਖ ਉਹਨੂੰ ਚੇਤਾ ਕਰਾਇਆ ਕਿ ਕੱਲ੍ਹ ਨੂੰ 10 ਚੇਤ ਆ ਅਤੇ ਮੇਲਾ ਹੈ, ਆਪਾਂ ਮੇਲੇ 'ਤੇ ਮਿਲਾਂਗੇ। ਉਹਨਾਂ ਨੂੰ ਅੱਜ ਦੇ ਮਿਲਣ ਅਤੇ ਪਹਿਲਾਂ ਦੇ ਮਿਲਣ 'ਚ ਬਹੁਤ ਅੰਤਰ ਲੱਗ ਰਿਹਾ ਸੀ, ਤਾਂ ਹੀ ਤਾਂ ਪਹਿਲੀਆਂ ਮਿਲਣੀਆਂ ਭੁੱਲ ਰਹੇ ਸਨ। ਜਦੋਂ ਬਿੰਦੋ ਨੇ ਕੈਲੇ ਨੂੰ ਵੱਟ ਬੰਨ ਆਉਂਦਿਆਂ ਵੇਖਿਆ ਤਾਂ ਭਾਂਡੇ ਸਮੇਟ ਤੁਰ ਪਈ, ਪਰ ਜਾਂਦੀ ਜਾਂਦੀ ਮੇਲੇ 'ਤੇ ਮਿਲਣ ਲਈ ਫੇਰ ਆ ਗਈ। ਬਿੰਦੋ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਸੀ, ਮੇਲੇ 'ਤੇ ਜਾਣ ਦੇ ਚਾਅ 'ਚ ਅਚਵੀ ਜੀ ਲੱਗੀ ਰਹੀ ਸੀ। ਉਹ ਤਾਂ ਖਿਆਲਾਂ ਦੇ ਘੋੜੇ 'ਤੇ ਸਵਾਰ ਹੋ ਮੇਲੇ 'ਚ ਪਤਾ ਨਹੀਂ ਕਿੰਨੇ ਗੇੜੇ ਕੱਢ ਚੁੱਕੀ ਸੀ, ਪਰ ਦਿਨ ਸੀ ਕਿ ਚੜ੍ਹਨ ਦਾ ਨਾਂ ਨਹੀਂ ਸੀ ਲੈਂਦਾ। ਤਾਰੇ ਥਾਂ ਪੁਰ ਥਾਂ ਹੀ ਖੜ੍ਹੇ ਮਾਲੂਮ ਹੁੰਦੇ ਸਨ, ਛੜਿਆਂ ਦਾ ਰਾਹ ਜਿਵੇਂ ਭੋਰਾ ਵੀ ਨਹੀਂ ਸੀ ਸਰਕਿਆ, ਚੰਦ ਵੀ ਜਿਵੇਂ ਗੁਆਂਢੀਆਂ ਦੀ ਕਿੱਕਰ 'ਚ ਉਲਝ ਕੇ ਰਹਿ ਗਿਆ ਸੀ। ਫਿਰ ਪਤਾ ਨਹੀਂ ਲੱਗਾ ਸੀ ਕਦੋਂ ਵੱਡੇ ਤੜਕੇ ਅੱਖ ਲੱਗ ਗਈ ਸੀ। ਜਾਗ ਬੀਬੀ ਨਛੱਤਰ ਉਹਦੀ ਆਵਾਜ਼ ਨਾਲ ਖੁੱਲ੍ਹੀ ਸੀ, ਨੀ ਬੋਕੇ ਕੰਮ ਕਿਹੜੇ ਵੇਲੇ ਕਰੇਂਗੀ, ਚਿੱਟਾ ਦਿਨ ਚੜ੍ਹਾਇਆ। ਨਛੱਤਰੋਂ ਨੇ ਉਹਦੇ ਉੱਤੋਂ ਰਜਾਈ ਖਿੱਚ ਲਈ। ਚੇਤ ਦਾ ਮਹੀਨਾ ਸੀ, ਮੰਜੇ ਬਾਹਰ ਵਿਹੜੇ 'ਚ ਹੀ ਸਨ, ਕਿਤੇ ਦੂਰ ਨੇੜੇ ਮੀਂਹ ਪਿਆ ਹੋਣ ਕਰਕੇ ਠੰਡ ਜੀ ਬਣ ਗਈ। ਲੋਕਾਂ ਦਾ ਅਨੁਮਾਨ ਸੀ ਗੜੇ ਪਏ ਹੋਣਗੇ। ਬਿੰਦੂ ਨੇ ਉੱਠ ਕੇ ਤੱਤੀ ਤੱਤੀ ਚਾਹ ਛੇਤੀ ਛੇਤੀ ਸੜਾਕੇ ਮਾਰ ਮਾਰ ਪੀਤੀ ਅਤੇ ਆਪਣੇ ਆਪ ਨੂੰ ਵੀ ਕੋਸਿਆ। ਜੇ ਨਾ ਸੌਂਦੀ ਤਾਂ ਹੁਣ ਨੂੰ ਗੋਹਾ ਕੂੜਾ ਤਾਂ ਸੁੱਟ ਲੈਣਾ ਸੀ। ਬੋਕਰ ਚੱਕੋ ਵਿਹੜਾ ਸੰਭਰਨ ਲੱਗ ਪਈ। ਮੇਲੇ ਜਾਣ ਮੌਕੇ ਨੂੰ ਮਸਾਂ ਹੀ ਘਰ ਦੇ ਕੰਮ ਨਿਬੜਨੇ ਸਨ। ਪਤਾ ਨਹੀਂ ਕਿੰਨੀਆਂ ਸਦੀਆਂ ਤੋਂ ਬਾਬੇ ਝਿੜੀ ਵਾਲੇ ਦੀ ਸਮਾਧ 'ਤੇ ਮੇਲਾ ਲੱਗਦਾ ਆ ਰਿਹਾ ਸੀ, ਪਰ ਕਿਸੇ ਨੂੰ ਵੀ ਕੋਈ ਪੱਕਾ ਪਤਾ ਨਹੀਂ ਸੀ ਅਤੇ ਇਹ ਝਿੜੀ ਵਾਲਾ ਬਾਬਾ ਕੌਣ ਸੀ। ਬਸ ਲੋਕ ਸੁਣ ਤੋਂ ਸੁਣਤੀ ਲਕੀਰ ਦੇ ਫਕੀਰ ਹੋ ਪੀੜ੍ਹੀ ਦਰ ਪੀੜ੍ਹੀ ਮੱਥੇ ਰਗੜਦੇ ਆਏ ਸਨ। ਬਿੰਦੋ ਨੂੰ ਉਹਦਾ ਬਾਪੂ ਦੱਸਦਾ ਹੁੰਦਾ ਸੀ, ਨੀ ਕੁੜੀਏ ਤੇਰਾ ਬਾਪੂ ਤਾਂ ਕਿਤੇ ਮਿੱਟੀ ਕੱਢਣ ਗਿਆ ਨਹੀਂ, ਘੰਟਾ ਘੜੀ ਊਂ ਭਾਵੇਂ ਗੇੜਾ ਕੱਢ ਆਵੇ ਮੇਲੇ 'ਤੇ, ਤੂੰ ਦੱਸ ਕਿਹਦੇ ਨਾਲ ਜਾਏਂਗੀ? ਮੈਥੋਂ ਤਾਂ ਐਤਕੀ ਜਾ ਨਹੀਂ ਹੋਣਾ, ਨਛੱਤਰੋਂ ਨੇ ਪੁੱਛਿਆ। ਲੈ, ਮੈਂ ਨਿਆਣੀ ਹੈ ਜਿਹੜੀ ਗੁਆਚੋ? ਬਿੰਦੇ ਨੇ ਕਿਸੇ ਦਾ ਵੀ ਨਾਂ ਨਹੀਂ ਸੀ ਲਿਆ ਕਿ ਮੈਂ ਫਲਾਣੀ ਨਾਲ ਜਾਵਾਂ। ਇਸ ਵਾਰੀ ਉਹ ਇਕੱਲੀ ਜਾਣਾ ਚਾਹੁੰਦੀ ਸੀ। ਮੇਲੇ ਜਾਣ ਬਾਰੇ ਤਾਂ ਅਜੇ ਆਪਣੀ ਸਹੇਲੀ ਪਿਆਰੋ ਤੋਂ ਵੀ ਲੁਕੋ ਹੀ ਰੱਖਿਆ ਸੀ, ਉਹ ਕਿਸੇ ਨੂੰ ਦਾਲ 'ਚ ਕੋਕੜੂ ਨਹੀਂ ਬਣਾਉਣਾ ਚਾਹੁੰਦੀ ਸੀ। ਗੁਆਚਣ ਦੀ ਥੋੜ੍ਹਾ ਹੁੰਦੀ ਹੈ ਡੁੰਨਾ, ਹੁਣ ਤੂੰ ਨਿਆਣੀ ਨਹੀਂ ਰਹੀ।
तेरी ताई चली जाऊ तो तू ओदे नाल रल जी। नछत्रों ने सके सुधरिया चो ताई जल्लो का नाम लिया तो बिंदो नू जिवें चाह जिहा चढ़ गया। वो जल्लू नू की दुआल सी, जल्लू नाल कदों भी निखड़िया जा सकता सी। जल्लू ने अपने पोते पोतिया नाल जाना सी ते नछत्रों भी पहले ही सोची बैठी सी कि वह बिंदो नू जल्लू नाल कल दिओ। जल्लू तो दूर नेड़े भी पुन्या मस्या नहीं छड़दी सी, मेले जाण तो किवें रह सकती सी। झिड़ी कोई बहुती दूर नहीं सी, जे लोग ट्रैक्टर ट्रालियां ते जांदे तो 2-3 किलोमीटर वल के जाना पैंदा, पर सीधी तो वाट सारी 1 किलोमीटर की सी। लोग तुर के भी जा वड़दे, गड्डियां दे जमाने लद गए सन। बिंदो ने काम धंधा नबेड़ अपना गुलाबी सूट पा लिया सी। पहला वह किन्ना चिर पिंडा मल मल बिना छत वाले गुसलखाने च नहाउंदी रही, हाणी नूं मिलण दा चा बिन खंभां तों उडाई फिरदा सी। वह कंघी पट्टी कर हटी सी जद नूं प्यारू भी तैयार हो गई। बिंदो भाणे दाल च कोकड़ू आ गया सी। हाय हाय मैं आख्या आ बिन बरसात चीच वोटी कित्थों निकल आई, अज तक किसी बगाने पुत की शामत आई ही लो नहीं, लोग मेला वेखणगे कि तैनू, प्यारू ने जो मूँह आया आखता। बिंदू ने मन च सोचा हूँ इनू राजदार बनाए बिना गत नहीं होनी। वह मेले आईया तो मेला पूरा भर चुकया सी, सड़ रहे घ्यो की महक नसा च जलून छेड़ रही सी। जलेबियां ते पकौड़ियां पकौड़ियां दियां दुकानां ते भीड़ां सन। वंजारे गोरियां बाहां चो वंगां पा दूरी लुट कर रहे सन। बिंडियां दी किरड़ किरड़ बाजियां दी भां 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 कन्न पाई नहीं सुन दे रही सी। लोग कीड़िया वांग कुरबल कुरबल करते फिर रहे सन। बिंदु आसे पासे उसर उसर वेख रही सी। वह बुढ़ी जलों नू नाल नहीं रलन दे रही सन। जलों का पोता ते पोती जलों के नाल ही रुमक रहे सन, कुछ लैके देने लई जिद कर रहे सन, पर बुढ़ी एडी कूड़ी नहीं सी। बिंदो ने प्यारों नू नखेड़ लिया ते वह ढाडियां दे गौण कोल दी हुंदी हुई मेले तो बार बार आ गई। तू किधर बतारू वांग मूँह चक चक देखदी है, कितने किसी नाल साई वधाई तो नहीं ला बैठी। आख प्यारू ने भावें तुक्का ही चलाया सी, पर उन्हें जानती सी कि उहदा तुक्का तीर बन जाऊ। सहेलीए तैथों कहदा लुको आ तैनू वखावा, मेला तो सारा उधर फिरदा है। बिंदो ने एक कणक के खेत च टाली के मुढ़ कोल खड़ा गुलाब वेख लिया सी, उधर नू सीधी हो तुरी। प्यारू मगर मगर वह जलों नू छड़ चुकियां सी। गुलाब के चिट्टा कुड़ता मूंगिया चादरा नाभी पग बहुत फब रही सी। वह भी हाणिया चोर भलाई दे बने निकल आया से। वे तू कौन है भाई इतने खड़ा बगानिया तीवियां ताड़ी जाना, शर्म है कि नहीं पूरा, प्यारू ने आख्या। वह ताड़ गई सी कि बिंदो जिस वल मूँह चक चक वेख रही सी ही हो वह गुलाब नू जानदी नहीं सी। तू केड़ियां हलियार गांग धुसदी तो आउंदी, मैथों तो अजे तक अपनी खुरली च मूँह नहीं वजिया, बगानिया कितों, गुलाब भी घट नहीं सी। बड़ा मूँह फाटा वे, प्यारू ढाकों के हाथ रख जिमें लड़न उतारू हो गई। बिंदो मुश्किलियां हस रही सी। बाजार चो कुछ खरीद के देन का मारा इधर आ खड़ा है, वे बड़ा चतर है तू, प्यारू तो जिमें एक नहीं गिणन दे रही सी। 50 का नोट चक कुछ खरीद लिया, पर सानू गुटरगू गुटरगू करन दा मौका दे, अपनी कां कां बंद कर। गुलाब ने 50 का नोट रुमाल चो कढ उस वल वधाया तो प्यारू नोट फड़ बाजार वल तीर हो गई। जदों नू जलेबियां ते समोसे लैके आए आई किनिया निक्किया निक्किया गल्लां कर चुके सी। पानी पीना घुट, भूआ ने आख बिंदो दा ध्यान पटिया। कार मोगे बाईपास तो लंघ आई सी। बिंदो ने बारी विच दी झाक एक बोर्ड ते लिखिया पढ़िया सी मोगा बाईपास। 2 घुट्टां पानी दियां पी उहने बोतल मोड़ दित्ती, ऐं लगा जिवें सज्जे पट्ट च कुछ खुभिया होवे। उह झाकी तां गिटण दी अपने सज्जे हथ दा अंगूठा वड्डी उंगल उत्तों दी मोड़ जमूर वांग बनाई चूंडी सी। बिंदो ने कसीस वटदिआं उहदा हथ झणकिआ ते गिटण दे साहां दी सड़ाउण तों नक वट फिर अपने ख्यालां च उतर गई। अंग तीसरा। बिंदो नूं गुलाब ही दसदा हुंदा सी कि उहदी चाची उहनूं सवेरे नेरी जगा लैंदी हुंदी सी। मां दी मौत तों कुछ चिर बाद ही जद नलका खराब हो गिआ सी तां चाचे ने उहनूं ठीक कराउण दी जरूरत ही नहीं समझी सी ते मूँह नेरी गुआंढियां दे नलके तो पानी ढोण की जिम्मेवारी गुलाब दे सिर ते आ पई सी। जिन्ना चिर सारे घर दे तौड़े बठले नहीं भरदे सन उहदा खेड़ा नहीं छुटदा सी। बाल्टी वड्डी हुंदी ते उह निक्का,
ਬਾਲਟੀ ਉਹਦੇ ਗਿੱਟਿਆਂ 'ਚ ਵੱਜ ਵੱਜ ਗਿੱਟੇ ਛਿੱਲੇ ਜਾਂਦੇ। ਜੇ ਪਸ਼ੂ ਪਿਉਣ ਲੱਗਦਾ ਤਾਂ ਜਿਵੇਂ ਉਹ ਵੀ ਦੁਸ਼ਮਣ ਬਣ ਜਾਂਦੇ, ਪਾਣੀ ਪੀਣੋਂ ਹੀ ਨਾ ਹਟਦੇ। ਚਾਚਾ ਪਾਣਾ ਆਟੇ ਦਾਣੇ ਵਾਲੇ ਵਾਲਾ ਪਾਣੀ ਪਾ ਜਾਂਦਾ ਤਾਂ ਫਿਰ ਤਾਂ ਜਿਵੇਂ ਪਸ਼ੂ ਆਖਦੇ ਬਸ ਤੂੰ ਢੋਈ ਚੱਲ ਬੱਚੂ। ਸਵੇਰੇ ਪਾਣੀ ਢੋਂਦੇ ਨੂੰ ਕਵੇਲਾ ਹੋ ਜਾਂਦਾ ਤਾਂ ਸਕੂਲ ਗਏ ਨੂੰ ਮਾਸਟਰ ਝਟਕਦੇ। ਕਈ ਵਾਰ ਤਾਂ ਕੁੱਟ ਵੀ ਪੈ ਜਾਂਦੀ। ਪੰਜਵੀਂ ਅਜੇ ਪਾਸ ਵੀ ਨਹੀਂ ਸੀ ਕੀਤੀ ਜਦੋਂ ਉਹਨੂੰ ਸਕੂਲ 'ਚੋਂ ਹਟਾ ਲਿਆ ਗਿਆ। ਫਿਰ ਤਾਂ ਉਹਦੇ ਕੰਮਾਂ ਦੇ ਕਹਿਰ ਹੀ ਟੁੱਟ ਪਏ। ਜੇ ਰੋਣ ਲੱਗ ਪੈਂਦਾ ਤਾਂ ਚਾਚੀ ਹੋਰ ਕੁੱਟਦੀ। ਆਪਦਾ ਮੁੰਡਾ ਉਹਨਾਂ ਦਾ ਲਾਥੀ ਸੀ ਨਿੱਕੇ ਹੁੰਦੇ 'ਚ ਹੀ ਵਹਿਬਤਾ, ਉਹ ਵੀ ਕੁੱਟ ਘੱਤਦਾ। ਗੁਆਂਢੀ ਪਿੰਡ ਪੜ੍ਹਨ ਜਾਂਦਾ ਉਹ ਰਾਹ 'ਚ ਹੀ ਕਿਤੇ ਬੈਠ ਟਾਈਮ ਪੂਰਾ ਕਰਦਾ, ਸਿਗਰਟ ਬੱਤੀ ਵੀ ਪੀ ਲੈਂਦਾ। ਕੁੜੀ ਸੀਮਾ ਹੀ ਸੀ ਜਿਹੜੀ ਉਹਦਾ ਦਰਦ ਸਮਝਦੀ ਸੀ, ਪਰ ਉਸ ਨਿੱਕੀ ਜਿਹੀ ਜਿੰਦ ਦੀ ਕੋਈ ਪੇਸ਼ ਨਾ ਚੱਲਦੀ। ਗੁਲਾਬ ਨੂੰ ਰੋਂਦਿਆਂ ਵੇਖ ਰੋਣ ਲੱਗ ਪੈਂਦੀ। ਸਾਰੀ ਗਰਮੀ ਗੁਲਾਬ ਦੇ ਪੈਰ ਜੁੱਤੀਓਂ ਸੱਖਣੇ ਹੁੰਦੇ। ਉਹਦੇ ਪੈਰ ਮੱਚ ਮੱਚ ਇੰਨੇ ਇਕੱਠੇ ਹੋ ਗਏ ਸੀ ਕਿ ਜਿਵੇਂ ਗਰਮੀ ਸਰਦੀ ਦਾ ਅਹਿਸਾਸ ਹੁਣੋਂ ਹੀ ਹਟ ਗਿਆ ਸੀ, ਮਾਸ ਮਰ ਗਿਆ ਸੀ। ਗੁਲਾਬ ਨੂੰ ਬਕਸੂਆ ਆਪਣੇ ਝੱਗੇ ਦੀ ਜੇਬ ਨਾਲ ਲਾ ਕੇ ਰੱਖਣਾ ਪੈਂਦਾ ਸੀ। 16 ਵੱਜ ਵੱਜ ਪੈਰਾਂ 'ਚ ਮੋਰੀਆਂ ਹੋ ਜਾਂਦੀਆਂ। ਜੇ ਝੱਟ ਵੇਲ ਮਿਲਦੀ ਤਾਂ ਉਹ ਕੰਡੇ ਕੱਢਣ ਲੱਗ ਪੈਂਦਾ। ਪਸ਼ੂ ਕਿਸੇ ਦੇ ਖੇਤ 'ਚ ਪੈ ਜਾਂਦੇ ਤਾਂ ਉੱਧਰੋਂ ਵੀ ਛਾਂਗ ਛੰਗਾਈ ਹੋ ਜਾਂਦੀ। ਛੁੱਟੀਆਂ 'ਚ ਬਿੰਦੋ ਵੀ ਆਪਣੇ ਪਸ਼ੂ ਚਾਰਨ ਆਉਂਦੀ ਸੀ। ਬਿੰਦੋ ਨੂੰ ਉਹਦਾ ਪਾਟਿਆ ਝੱਗਾ ਵੇਖ ਤਰਸ ਆਉਂਦਾ। ਉਹ ਕਿੰਨਾ ਕਿੰਨਾ ਚਿਰ ਇਕੱਠੇ ਖੇਡਦੇ ਰਹਿੰਦੇ। ਗੱਭਰੂ ਹੋਇਆ ਸੀ ਤਾਂ ਉਹ ਕੁਝ ਚਾਚੇ ਚਾਚੀ ਤੋਂ ਬਾਗੀ ਵੀ ਹੋਣ ਲੱਗ ਪਿਆ ਸੀ। ਚਾਚਾ ਚਾਚੀ ਆਪਣੇ ਸੁਭਾਵਾਂ 'ਚ ਗਿਰਗਟ ਰੰਗ ਲੈ ਆਉਂਦੇ। ਭਾਵੇਂ ਚਾਚਾ ਜਾਣਦਾ ਸੀ ਕਿ ਜ਼ਮੀਨ ਉਹਨਾਂ ਦੇ ਬੁੜੇ ਦੀ ਵਸੀਅਤ ਮੁਤਾਬਕ ਛੇਤੀ ਕਿਤੇ ਗੁਲਾਬ ਨੂੰ ਮਿਲਣ ਵਾਲੀ ਨਹੀਂ ਸੀ। ਜਦੋਂ ਭਗਤਾ ਮਰਿਆ ਸੀ ਤਾਂ ਅਜੇ ਗੁਲਾਬ ਦਾ ਦਾਦਾ ਜਿਉਂਦਾ ਸੀ ਅਤੇ ਵਸੀਅਤ ਭਗਤੇ ਦੀ ਮੌਤ ਤੋਂ ਬਾਅਦ ਹੋਈ ਸੀ, ਜਿਸ ਵਿੱਚ ਜਗਤਾ ਇਹ ਲਿਖਵਾ ਗਿਆ ਸੀ ਕਿ ਆਮ ਮੁਖਤਿਆਰ ਜਗਤਾ ਹੀ ਰਹੇਗਾ। ਜੇ ਬਾਲਗ ਹੋਇਆ ਗੁਲਾਬ ਉਹਦੇ ਕਹਿਣੇ 'ਚ ਨਾ ਚੱਲੂ ਜਾਂ ਉਹ ਗਲਤ ਸੰਗਤ 'ਚ ਪਊ ਤਾਂ ਉਸ ਵੇਲੇ ਜਗਤਾ ਜੇ ਲਿਖ ਕੇ ਨਾ ਦਿਓ ਤਾਂ ਜ਼ਮੀਨ ਗੁਲਾਬ ਨੂੰ ਨਹੀਂ ਜੇ ਮਿਲਣੀ। ਬੁੜੇ ਨੇ ਇਸ ਹੇਰ ਫੇਰ ਨਾਲ ਕਰਾਈ ਵਸੀਅਤ ਅਤੇ ਅੱਖਾਂ ਮੀਟ ਅੰਗੂਠਾ ਨੱਪ ਦਿੱਤਾ ਸੀ। ਗੁਲਾਬ ਤੂੰ ਅੱਡ ਕਿਉਂ ਨਹੀਂ ਹੋ ਜਾਂਦਾ? ਇੰਨੀਆਂ ਜ਼ਿਆਦਤੀਆਂ 'ਚ ਸਹਿੰਦਾ ਆਇਆ ਅਤੇ ਸਹਿ ਵੀ ਰਿਹਾ, ਵਿਆਹ ਕਰਵਾ ਲੈ, ਆਪਦੇ ਹਿੱਸੇ ਦੀ ਜ਼ਮੀਨ ਵੰਡਾ ਕੇ ਅੱਡ ਰਿਹਾ, ਕੈਲੇ ਨੇ ਇੱਕ ਦਿਨ ਆਖਿਆ ਸੀ। ਉਹ ਕਈ ਸਾਲਾਂ ਤੋਂ ਹੀ ਗੁਲਾਬ ਨੂੰ ਬਿੰਦੋ ਦਾ ਰਿਸ਼ਤਾ ਦੇਣ ਲਈ ਮਨ ਬਣਾਈ ਬੈਠਾ ਸੀ। ਵਿਆਹ ਵਾਲੀ ਗੱਲ ਸੁਣ ਬਿੰਦੋ ਅਤੇ ਗੁਲਾਬ ਸਹਿਣਤ ਸਮੈਨੀਓ ਹੋਏ ਸਨ। ਉਹ ਦੁਪਹਿਰਾਂ ਕੱਟ ਰਹੇ ਸਨ ਤੂਤਾਂ ਦੀ ਛਾਵੇਂ ਨਰਮੇ ਗੁੱਡਦੇ। ਉਹ ਦੁਪਹਿਰ ਵੇਲੇ ਇਕੱਠੇ ਹੀ ਹੋ ਜਾਂਦੇ ਸਨ। ਬਿੰਦੋ ਵੀ ਅੱਜ ਆਪਣੇ ਬਾਪੂ ਨਾਲ ਨਰਮਾ ਗੁੱਡ ਰਹੀ ਸੀ। ਕੈਲਾ ਰਿਸ਼ਤਾ ਦੇਣਾ ਪੱਕਾ ਹੀ ਧਾਰੀ ਬੈਠਾ ਸੀ। ਉਹਨੇ ਤਾਂ ਹੀ ਕਦੇ ਬਿੰਦੋ ਨੂੰ ਗੁਲਾਬ ਨਾਲ ਫਿਰਨੋਂ ਨਹੀਂ ਸੀ ਰੋਕਿਆ ਟੋਕਿਆ। ਉਹ ਇਕੱਠੇ ਵੱਟਾਂ ਡੋਲਿਆਂ 'ਤੇ ਫਿਰਦੇ ਰਹਿੰਦੇ ਸਨ। ਮੇਲੇ 'ਤੇ ਕਰਵਾਈ ਫੋਟੋ ਗੁਲਾਬ ਆਪਣੇ ਰੁਮਾਲ ਦੀ ਤਹਿ 'ਚ ਰੱਖਦਾ। ਗੁਲਾਬ ਜੇ ਕਦੇ ਆਪਾਂ ਨੂੰ ਵੱਖ ਹੋਣਾ ਪਿਆ ਤਾਂ, ਬਿੰਦੋ ਨੇ ਇੱਕ ਦਿਨ ਖਦਸ਼ਾ ਜ਼ਾਹਰ ਕੀਤਾ। ਉਹ ਦੋਹਾਂ ਖਾਲਾਂ ਤੋਂ ਰੱਖੀ ਫੱਟੀ 'ਤੇ ਖੜ੍ਹੇ ਸਨ। ਆਪਾਂ ਨੂੰ ਵੱਖ ਹੋਣਾ ਹੀ ਕਿਉਂ ਪਊ? ਗੁਲਾਬ ਨੇ ਆਖਿਆ, ਜਿਵੇਂ ਉਹ ਇਸ ਸੱਚਾਈ ਤੋਂ ਕੋਹਾਂ ਦੂਰ ਸੀ ਕਿ ਬਥੇਰੇ ਆਸ਼ਕ ਬਿਲਕਦੇ ਵੱਖ ਹੋਏ ਆ। ਵੇਖਣਾ ਗੁਲਾਬ, ਨਹਿਰ 'ਚ ਪਾਣੀ ਇੱਕ ਸੀ, ਦੋਹਾਂ ਕਿਨਾਰਿਆਂ ਨਾਲ ਖਹਿੰਦਾ ਕਲ ਕਲ ਕਰਕੇ ਵਗਦਾ, ਪਰ ਹੁਣ ਵੇਖ ਲੈ ਇਹਨਾਂ ਖਾਲਾਂ ਦਿਆਂ ਪਾਣੀਆਂ ਨੂੰ ਇਹੋ ਨਹੀਂ ਪਤਾ ਕਿ ਪਰਲੇ ਬੰਨੇ ਕੁਛ ਵਿੱਥ 'ਤੇ ਉਸ ਨਾਲੋਂ ਵਿਛੜਿਆ ਕੋਈ ਜਾ ਰਿਹਾ। ਬਿੰਦੋ ਨੇ ਵਗਰੇ ਪਾਣੀ 'ਚ ਘਾਹ ਦੀ ਤਿੜ ਤੋੜ ਕੇ ਸੁੱਟ ਦਿੱਤੀ, ਜੋ ਵਹਿੰਦਿਆਂ ਵਹਿੰਦਿਆਂ ਕਿੰਨੀ ਦੂਰ ਨਿਕਲ ਗਈ ਅਤੇ ਫਿਰ ਦਿਸਣੋਂ ਬੰਦ ਹੋ ਗਈ। ਪਤਾ ਨਹੀਂ ਲੱਗ ਰਿਹਾ ਸੀ ਕਿ ਅੱਗੇ ਨਿਕਲ ਗਈ ਜਾਂ ਕਿਸੇ ਕਿਨਾਰੇ ਨਾਲ ਲੱਗ ਗਈ। ਬਿੰਦੋ, ਕੀ ਆਪਾਂ ਸਦਾ ਲਈ ਇੱਕ ਹੋ ਸਕਦੇ ਹਾਂ? ਗੁਲਾਬ ਵੀ ਜਿਵੇਂ ਅਸਲੀਅਤ ਵੱਲ ਮੋੜਾ ਖਾ ਗਿਆ ਸੀ। ਬਿੰਦੋ ਕੋਲ ਵੀ ਇਸ ਗੱਲ ਦਾ ਕੋਈ ਉੱਤਰ ਨਹੀਂ ਸੀ, ਪਰ ਇਹ ਉੱਤਰ ਮਿਲ ਜ਼ਰੂਰ ਗਿਆ ਸੀ। ਕੁਛ ਦਿਨਾਂ ਬਾਅਦ ਜਦ ਆਪਣੇ ਬਾਪੂ ਅਤੇ ਬੀਬੀ ਨੂੰ ਗੱਲਾਂ ਕਰਦਿਆਂ ਸੁਣਿਆ ਸੀ। ਉਹਨਾਂ ਭਾਣੇ ਬਿੰਦੋ ਸੌ ਗਈ ਸੀ, ਪਰ ਬਿੰਦੋ ਜਾਗਦੀ ਪਈ ਸੀ, ਬੋਲਦਾ ਨਹੀਂ। ਉਹਨੇ ਆਪਣੀ ਬੀਬੀ ਦੀ ਆਵਾਜ਼ ਸੁਣੀ। ਹੂੰ, ਬਾਪੂ ਨੇ ਹੂੰ ਆਖ ਹੀ ਜਿਵੇਂ ਅੱਗੋਂ ਉੱਚਰਨ ਲਈ ਝੰਡੀ ਦੇ ਦਿੱਤੀ। ਕੁੜੀ ਨੂੰ ਮੰਗਣ ਵਿਆਹੁਣ ਬਾਰੇ ਵੀ ਸੋਚਣਾ ਹੈ ਕਿ ਨਹੀਂ? ਹੁਣ ਮੁਟਿਆਰ ਆ ਸੁੱਖ ਨਾਲ, ਥਾਂ ਵਹਿੰਦਿਆਂ ਵੀ 6-7 ਮਹੀਨੇ ਲੱਗ ਹੀ ਜਾਂਦੇ ਆ, ਨਛੱਤਰ ਨੇ ਆਖਿਆ, ਪਰ ਅੱਗੋਂ ਚੁੱਪ। ਹੈਂ, ਚੁੱਪ ਕੀਤਿਆਂ ਸਰਜੂ, ਹੁਣ ਤਾਂ ਮੀਕਾ ਵੀ ਤਨਖਾਹ ਲੈਂਦਾ ਹੈ। ਨਛੱਤਰ ਨੂੰ ਕੈਲੇ ਦੀ ਚੁੱਪ ਰੜਕੀ। ਕੈਲਾ ਜਿਹੜੀ ਗੱਲ ਸੋਚ ਰਿਹਾ ਸੀ ਉਹ ਬੁੱਲਾਂ 'ਤੇ ਲੈ ਹੀ ਆਇਆ। ਜੇ ਆਪਾਂ ਗੁਲਾਬ ਬਾਰੇ ਹੀ ਸੋਚ ਲਈਏ, ਹੁਣ ਤਾਂ ਤੂੰ ਕਦੀ ਖੇਤ ਗਈ ਨਹੀਂ, ਨਿੱਕਾ ਹੁੰਦਾ ਤਾਂ ਤੇਰਾ ਵੇਖਿਆ ਹੀ ਆ, ਹੁਣ ਤਾਂ ਝੂਠ ਮਾਰਨ ਵਾਲੀ ਗੱਲ ਆ, ਇੰਨਾ ਜਵਾਨ ਨਿਕਲਿਆ, ਨਾਲੇ ਆਪਣੇ ਬਿੰਦੋ ਨਾਲ ਰਲਿਆ ਮਿਲਿਆ ਵੀ ਆ।
ਕੈਲੇ ਨੇ ਆਖਿਆ ਤਾਂ ਜਿੱਥੇ ਨਛੱਤਰੋਂ ਸੋਚਣ ਲੱਗ ਪਈ ਉੱਥੇ ਬਿੰਦੂ ਦਾ ਦਿਲ ਖੁਸ਼ੀ ਨਾਲ ਉੱਛਲਣ ਲੱਗ ਪਿਆ। ਉੱਤੋਂ ਜ਼ਮਾਨਾ ਦੇਖ, ਇੰਨੀ ਖੁੱਲ ਵੀ ਨਾ ਦੇ ਕੁੜੀ ਨੂੰ, ਖੇਤ ਬੰਨੇ ਕਹਿੰਦੇ ਹੁੰਦੇ ਆ ਮਾਰਦੇ ਦਾ ਤਾਂ ਬੰਦਾ ਹੱਥ ਫੜ ਲੂ ਅੱਗੋਂ, ਪਰ ਜ਼ਬਾਨ ਦਾ ਕੀ ਕਰੂ। ਨਛੱਤਰੋਂ ਬਿੰਦੂ ਨੂੰ ਖੇਤ ਬੰਨੇ ਇੰਨੀ ਖੁੱਲ੍ਹ ਦੇਈ ਰੱਖਣੀ ਠੀਕ ਨਹੀਂ ਸਮਝਦੀ ਸੀ। ਉਹ ਅੱਗੇ ਵੀ ਕਈ ਵਾਰੀ ਗੱਲ ਆਖ ਚੁੱਕੀ ਸੀ। ਉਹ ਜਾਣਦੀ ਸੀ ਕੈਲਾ ਭੋਲਾ ਭੰਡਾਰੀ ਆ, ਦੂਰ ਅੰਦੇਸ਼ੀ ਸੋਚ ਹੈ ਹੀ ਨਹੀਂ। ਪਹਿਲਾਂ ਤੂੰ ਮੇਰੀ ਗੱਲ ਦਾ ਉੱਤਰ ਤਾਂ ਦੇ, ਭਲਾ ਜੇ ਗੱਲ ਬਣ ਜਾਏ ਰਿਸ਼ਤੇ ਵਾਲੀ ਕਿਵੇਂ ਰਹੇ। ਨਾਲੇ ਸੱਚੀ ਦੱਸਾਂ, ਮੈਂ ਤਾਂ ਕਈ ਸਾਲਾਂ ਤੋਂ ਧਾਰੀ ਵੀ ਬੈਠਾ। ਕੈਲਾ ਗੁਲਾਬ ਨੂੰ ਹਰ ਪੱਖਾਂ ਤੋਂ ਪਸੰਦ ਕਰ ਚੁੱਕਿਆ ਸੀ, ਹੁਣ ਗੱਲ ਸੀ ਤਾਂ ਸਿਰਫ ਨਛੱਤਰੋਂ ਦੀ ਸਹਿਮਤੀ ਦੀ। ਪੁੱਛ ਵੇਖ, ਉਸ ਛੋਰ ਨੂੰ ਉਹਦੇ ਚਾਚਾ ਚਾਚੀ ਤੰਗ ਬਹੁਤ ਕਰਦੇ ਰਹੇ ਆ, ਤੇ ਜੇ ਭਲਾ ਆਪਣੀ ਬਿੰਦੂ ਨੂੰ ਵੀ ਤੰਗ ਕਰਨ ਲੱਗ ਪਿਆ ਫੇਰ। ਇਹੋ ਜਿਹੀਆਂ ਗੱਲਾਂ ਤਾਂ ਕਮਲਿਆ ਆਪਾਂ ਨੂੰ ਸੋਚਣੀਆਂ ਪੈਣਗੀਆਂ। ਨਛੱਤਰ ਉਹਨਾਂ ਗੱਲਾਂ ਤੋਂ ਸੁਚੇਤ ਸੀ ਜਿਹੜੀਆਂ ਉਹਦੇ ਭੋਲੇ ਪੰਛੀ ਦੇ ਕੰਨ ਜੰਨ ਵੀ ਨਹੀਂ ਸੀ। ਉਹ ਅੱਡ ਨਾ ਹੋਊ ਆਪਣਾ ਹਿੱਸਾ ਲੈ ਕੇ, ਨਾਲੇ ਥੋੜ੍ਹਾ ਨਾਲ ਥੋੜ੍ਹਾ ਬੱਝਿਆ ਰਹੂ ਸਾਰੀ ਉਮਰ, ਚੰਗੇ ਰਹਿਣਗੇ ਤਾਂ ਗੱਲ ਹੋਰ ਆ। ਉਹਨੇ ਕਾਹਨੂੰ ਝੇਂਬ ਚੱਕਣੀ ਆ ਚਾਚੇ ਚਾਚੀ ਦੀ, ਜੇ ਚੱਕਣੀ ਹੁੰਦੀ ਚੱਕ ਚੁੱਕਿਆ ਹੁੰਦਾ ਹੁਣ ਤਾਂ, ਨਛੱਤਰ ਉਹਨੇ ਆਖਿਆ, ਪਰ ਨਾਲ ਸਹਿਮਤੀ ਵੀ ਦੇਤੀ ਇਹ ਆਖ, ਚੱਲ ਪੁੱਛ ਵੇਖੀ, ਉਹ ਹੁਣ ਨਿਆਣਾ ਤਾਂ ਹੋਣਾ ਨਹੀਂ, ਜਦੋਂ ਵਿਆਹਿਆ ਗਿਆ ਆਪਣੇ ਘਰ ਬਾਰੇ ਸੋਚੂ ਹੀ। ਆਪਣੀ ਬੀਬੀ ਦੀ ਸਹਿਮਤੀ ਸੁਣ ਬਿੰਦੋ ਗਦਗਦ ਹੋ ਉੱਠ। ਬਿੰਦੋ ਦਾ ਧਿਆਨ ਪਲਟਿਆ ਸੀ ਤਾਂ ਕਾਰ ਬਾਗੇ ਪੁਰਾਣੀ ਖੜੀ ਸੀ, ਕਾਫੀ ਟ੍ਰੈਫਿਕ ਜਾਮ ਸੀ। ਡਰਾਈਵਰ ਨੇ ਬਾਰੀ 'ਚੋਂ ਸਿਰ ਬਾਹਰ ਕੱਢ ਕਿਸੇ ਤੋਂ ਪੁੱਛਿਆ ਸੀ ਤਾਂ ਪਤਾ ਲੱਗਾ ਕਿ ਚੌਂਕ 'ਚ ਦੋ ਮੋਟਰਸਾਈਕਲ ਸਵਾਰਾਂ ਨੇ ਵਾਹ ਫਾਇਰਿੰਗ ਕਰਕੇ ਦੋ ਸਾਈਕਲ ਸਵਾਰਾਂ ਅਤੇ ਇੱਕ ਦੁਕਾਨਦਾਰ ਨੂੰ ਗੋਲੀਆਂ ਨਾਲ ਭੁੰਨ ਗਏ ਸੀ, ਕੁਝ ਫੱਟੜ ਵੀ ਸਨ। ਫਾਇਰਿੰਗ ਇੱਕ ਪੁਲਿਸ ਅਫਸਰ 'ਤੇ ਹੋਈ ਸੀ ਜੋ ਬਚ ਨਿਕਲਿਆ ਸੀ। 5-4 ਮਿੰਟਾਂ ਵਿੱਚ ਹੀ ਸੜਕ ਚਾਲੂ ਹੋ ਗਈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਲੋਕ ਜਿਵੇਂ ਇਹ ਸਭ ਕੁਝ ਵੇਖਣ ਸੁਣਨ ਦੇ ਆਦੀ ਹੋ ਗਏ ਸਨ। ਬਿੰਦੂ ਫਿਰ ਆਪਣੇ ਖਿਆਲਾਂ 'ਚ ਉਲਝਦੀ ਤੁਰੀ ਗਈ। ਪਹਿਲਾਂ ਨਾਲੋਂ ਬਿੰਦੂ ਦਾ ਖੇਤ ਜਾਣਾ ਘੱਟ ਹੋ ਗਿਆ ਸੀ। ਉਹਨੂੰ ਚੇਤਾਵਨੀ ਉਹਦੀ ਬੀਬੀ ਨਛੱਤਰੋਂ ਨਹੀਂ ਦਿੱਤੀ ਸੀ। ਵੇਖ ਕੁੜੀਏ, ਤੇਰੇ ਨਾਲ ਮੈਂ ਖਰੀ ਗੱਲ ਕਰਦੀ ਹਾਂ, ਮੈਨੂੰ ਮਿਣ ਮਿਣ ਨਹੀਂ ਆਉਂਦੀ ਲੋਕਾਂ ਨੂੰ। ਤੇਰਾ ਬਾਪੂ ਬਦੋਵਾਲ ਵਾਲੇ ਮੁੰਡੇ ਨਾਲ ਗੱਲ ਕਰਨ ਨੂੰ ਫਿਰਦਾ ਤੇਰੇ ਰਿਸ਼ਤੇ ਦੀ, ਤੂੰ ਹੁਣ ਖੇਤਾਂ 'ਚ ਬਤਾਰੂ ਵਾਂਗ ਮੂੰਹ ਚੱਕ ਕੇ ਨਾ ਤੁਰੀ ਫਿਰਿਆ ਕਰ, ਰੋਟੀ ਪਾਣੀ ਫੜਾਇਆ ਅਤੇ ਘਰੇ। ਭਾਂਡੇ ਵੀ ਤੇਰਾ ਬਾਪੂ ਆਪੇ ਆਉਣ ਲੱਗਾ ਲੈ ਆਇਆ ਕਰੂ, ਦੋ ਦੋ ਘੰਟੇ ਉੱਥੇ ਬੈਠੇ ਰਹਿਣ ਦਾ ਕੋਈ ਕੰਮ ਨਹੀਂ ਤੇਰਾ, ਮੈਂ ਤੈਨੂੰ ਦੱਸਾਂ। ਨਛੱਤਰੋਂ ਡਰਦੀ ਸੀ, ਉਹ ਤਾਂ ਕੈਲੇ ਨੂੰ ਆਖਦੀ ਹੁੰਦੀ ਸੀ ਤੂੰ ਭੋਲਾ, ਇੰਨਾ ਭੋਲਾਪਨ ਠੀਕ ਨਹੀਂ ਹੁੰਦਾ, ਮੈਂ ਲੱਤ ਤੋਂ ਆਰੀ ਨਾ ਹੁੰਦੀ ਖੇਤ ਬੰਨੇ ਆਪੇ ਜਾਂਦੀ, ਹੁਣ ਮਜਬੂਰੀ ਹੈ, ਪਰ ਤੂੰ ਕੁੜੀ ਨੂੰ ਛੇਤੀ ਘਰ ਨੂੰ ਤੋਰ ਦਿਆ ਕਰ। ਅਤੇ ਅੱਗੋਂ ਕੈਲਾ ਕੋਈ ਨਹੀਂ ਆਖ ਛੱਡਦਾ। ਕੈਲੇ ਨੇ ਚਿੱਠੀ ਪਾ ਕੇ ਮੀਕੇ ਤੋਂ ਵੀ ਪੁੱਛ ਲਿਆ ਸੀ, ਮੀਕੇ ਨੇ ਵੀ ਸਹਿਮਤੀ ਦੇ ਦਿੱਤੀ ਸੀ। ਇਹ ਆਖਦਿਆਂ ਕਿ ਉਹਦੇ ਛੁੱਟੀ ਆਉਣ 'ਤੇ ਗੱਲ ਤੋਰ ਲਵਾਂਗੇ, ਇੱਕ ਦਿਨ ਬਿੰਦੋ ਨੇ ਰੋਟੀਆਂ ਵਾਲਾ ਪੋਣਾ ਅਤੇ ਲੱਸੀ ਵਾਲਾ ਕੁੱਜਾ ਸਿਰ 'ਤੇ ਰੱਖਿਆ ਅਤੇ ਖੇਤ ਨੂੰ ਤੁਰ ਪਈ। ਅੱਗੇ ਉਹ ਭਾਵੇਂ ਆਪਣੇ ਬਾਪੂ ਨਾਲ ਘੰਟਾ ਘੜੀ ਕੋਈ ਕੰਮ ਧੰਦਾ ਕਰਵਾ ਵੀ ਆਉਂਦੀ ਸੀ, ਪਰ ਹੁਣ ਆਪਣੀ ਬੀਬੀ ਦੇ ਕੰਨ ਖਿੱਚਣ 'ਤੇ ਉਹ ਨਹੀਂ ਪੈਰੀ ਮੁੜ ਆਉਂਦੀ। ਬਿੰਦੋ ਘਰੋਂ ਨਿਕਲੀ, ਨਿਕਲ ਫਿਰਨੀ ਤੋਂ ਖੇਤ ਨੂੰ ਜਾਂਦੀ ਪਈ ਮੁੜੀ ਸੀ ਕਿ ਜਦੋਂ ਛਿਪਦੇ ਵਾਲੇ ਪਾਸਿਓਂ ਕਾਲੀ ਘਟਾ ਚੜ੍ਹੀ ਆਉਂਦੀ ਦਿਸੀ ਤਾਂ ਉਹ ਵਗ ਪਈ। ਹੁਣ ਪਿੱਛੇ ਮੁੜਨਾ ਉਸ ਲਈ ਗਿੱਧੀ ਪੁਣਾ ਸੀ, ਸੁੱਕੇ ਅੰਬਰ ਘੱਟ ਦਾ ਕੀ ਪਤਾ ਸੀ ਸੁੱਕੀ ਲੰਘ ਜਾਵੇ ਉੱਤੋਂ ਦੀ, ਨਾਲੇ ਐਂ ਪਿੱਛੇ ਮੁੜਿਆ ਰੋਟੀ ਨੂੰ ਕਬੇਲਾ ਹੋਣਾ ਸੀ। ਅੱਜ ਕੱਲ੍ਹ ਤਾਂ ਮੀਂਹ 'ਚ ਭੇਜਣ ਦਾ ਨਜ਼ਾਰਾ ਹੀ ਵੱਖਰਾ ਹੈ, ਉਹ ਤਾਂ ਜਿਵੇਂ ਘੱਟ ਨਾਲ ਸ਼ਰਤ ਲਾ ਵਗ ਤੁਰੀ। ਮੀਂਹ ਪਹਿਲਾਂ ਆਉਂਦਾ ਜਾਂ ਪਹਿਲਾਂ ਮੈਂ ਖੇਤ ਜਾਂਦੀ ਹਾਂ, ਇੱਕ ਮੁਕਾਬਲਾ ਜਿਹਾ ਕਰ ਵਗ ਪਈ। ਹੁਣ ਠੰਡੀ ਠੰਡੀ ਹਵਾ ਦਾ ਬੁੱਲਾ ਸਰੀਰ ਨਾਲ ਟਕਰਾਇਆ ਤਾਂ ਮਨ ਘੁੰਬਰ ਜਿਹੀ ਪਾਉਣ ਨੂੰ ਕੀਤਾ। ਹਾੜ੍ਹ ਵੀ ਸੁੱਕਾ ਹੀ ਲੰਘਿਆ ਸੀ ਅਤੇ ਅੱਜ ਅੱਧਾ ਸੌਣ ਵੀ ਲੰਘ ਚੱਲਿਆ ਸੀ। ਘਟਾ ਵੇਖ ਦਿਲ ਉੱਡਣ ਖਟੋਲੇ 'ਤੇ ਸਵਾਰ ਹੋਣਾ ਕੁਦਰਤੀ ਸੀ। ਬਿੰਦੂ ਅਜੇ ਆਪਣੇ ਇੰਜਣ ਵਾਲੇ ਕੋਠੇ ਤੋਂ ਕਿੱਲਾ ਪਿੱਛੇ ਹੀ ਸੀ ਜਦੋਂ ਮੀਂਹ ਲੈ ਪਿਆ। ਬਿੰਦੂ ਦਾ ਜੀ ਕੀਤਾ ਕਿ ਉਹ ਖੁਸ਼ੀ ਨਾਲ ਚੀਕ ਮਾਰੇ, ਮੋਰ ਵਾਂਗ ਕਿਆਓ ਕਿਆਓ ਕਰੇ, ਕੋਇਲ ਵਾਂਗ ਕੂਕੇ। ਵਹਿੰਦਿਆਂ ਵਹਿੰਦਿਆਂ ਨੁੱਚੜਨ ਲੱਗ ਪਈ, ਕੋਠੇ 'ਚ ਆਉਂਦੀ ਤਾਂ ਜਮ੍ਹਾਂ ਹੀ ਭਿੱਜ ਗਈ। ਅਜੇ ਰੋਟੀਆਂ ਥੱਲੇ ਰੱਖੀਆਂ ਹੀ ਸੀ ਜਦੋਂ ਆਪਣੇ ਖੇਤ ਵੱਲੋਂ ਗੁਲਾਬ ਵੀ ਭਿੱਜਦਾ ਆ ਗਿਆ। ਵਾਹ ਦਾਤਿਆ ਤੇਰੇ ਰੰਗ, ਗੁਲਾਬ ਨੇ ਬਿੰਦੂ ਦੇ ਸਰੀਰ ਨਾਲ ਚਿਪਕੇ ਕੱਪੜੇ ਵੇਖ ਆਖਿਆ। ਉਹਨੂੰ ਮੀਂਹ ਨਾਲ ਭਿੱਜੀ ਬਿੰਦੂ ਸੋਭਾ ਸਿੰਘ ਦੀ ਕਿਰਤ ਸੋਹਣੀ ਮਹੀਵਾਲ ਵਰਗੀ ਸੋਹਣੀ ਤੋਂ ਸੋਹਣੀ ਦਿਸੀ। ਬਾਪੂ ਕਿੱਥੇ ਆ, ਬਿੰਦੂ ਨੇ ਉਹਦਾ ਧਿਆਨ ਪੱਟਣ ਲਈ ਪੁੱਛਿਆ। ਬਿੰਦੂ ਦਾ ਦਿਲ ਵੀ ਗੇਂਦ ਵਾਂਗ ਬੁੜਕਣ ਲੱਗ ਪਿਆ ਸੀ, ਬਾਹਰ ਮੀਂਹ ਦਾ ਜ਼ੋਰ ਅਤੇ ਅੰਦਰ ਦੋ ਪ੍ਰੇਮੀ ਭਿੱਜੇ ਹੋਏ ਸਰੀਰਾਂ ਨਾਲ।
ਉਹ ਤਾਂ ਇੱਥੋਂ ਸਿੱਧਾ ਹੀ ਮੱਕ ਲੈਣ ਤੁਰ ਗਿਆ ਸੀ। ਕਹਿੰਦਾ ਸੀ ਗਾਚਾ ਬੀਜਣਾ ਜ਼ਮੀਨ ਵਾਤਾ, ਗੁਲਾਬ ਦੇ ਬੁੱਲ ਕੰਬ ਰਹੇ ਸਨ। ਘਰੇ ਨਹੀਂ ਦੱਸ ਕੇ ਆਇਆ? ਨਹੀਂ, ਮੈਨੂੰ ਕੀ ਲੋੜ ਸੀ ਆਉਣ ਦੀ? ਆਖ ਬਿੰਦੂ ਨੇ ਆਪਣੇ ਭਿੱਜੇ ਸਰੀਰ ਵੱਲ ਧਿਆਨ ਮਾਰਿਆ ਤਾਂ ਸੁੰਗੜ ਦੀ ਗਈ, ਪਰ ਗੁਲਾਬ ਆਪਣਾ ਆਪਾ ਗੁਆ ਚੁੱਕਿਆ ਸੀ। ਬਾਹਰ ਮੀਂਹ ਹੋਰ ਤੇਜ਼ ਹੋ ਗਿਆ, ਛੱਤ ਜ਼ੋਰ ਦੀ ਖੜਕਣ ਲੱਗ ਪਈ, ਦੋਵੇਂ ਜਿਸਮ ਟੁੱਟੀ ਜਿਹੀ ਮੰਜੀ 'ਤੇ ਢੇਰੀ ਹੁੰਦੇ ਗਏ। ਬਿੰਦੂ ਦਾ ਧਿਆਨ ਪਲਟਿਆ, ਕਾਰ ਇੱਕ ਪਿੰਡ 'ਚ ਖੜੀ ਸੀ, ਕਾਰ ਦੁਆਲੇ ਕੁੜੀਆਂ ਚਿੜੀਆਂ ਦਾ ਝੁਰਮਟ ਸੀ। ਉਹਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਉਹਦਾ ਸਾਰਾ ਪਿੰਡ ਆ ਗਿਆ ਸੀ। ਅੰਗ ਚੌਥਾ। ਗੁਲਾਬ ਨਾਲ ਜਦ ਕੈਲੀ ਨੇ ਗੱਲ ਤੋਰੀ ਸੀ, ਜਿੱਥੇ ਉਹਦਾ ਦਿਲ ਖੁਸ਼ੀ ਨਾਲ ਸਮੁੰਦਰ ਦੀਆਂ ਲਹਿਰਾਂ ਵਾਂਗ ਉਛਾਲ ਮਾਰ ਰਿਹਾ ਸੀ, ਦੂਜੇ ਬੰਨੇ ਉਛਾਲ ਪਿੱਛੇ ਹਟਦਿਆਂ ਵੀ ਚਿਰ ਨਹੀਂ ਲਾਉਂਦਾ ਸੀ। ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹਦੇ ਚਾਚਾ ਚਾਚੀ ਨੇ ਕਿਸੇ ਸੂਰਤ 'ਤੇ ਵੀ ਨਹੀਂ ਜੇ ਮੰਨਣਾ, ਉਹਨਾਂ ਕੋਈ ਨਾ ਕੋਈ ਢੁੱਚ ਡਾਹ ਹੀ ਦੇਣੀ ਹੈ। ਪਰ ਗੁਲਾਬ ਨੇ ਸੋਚ ਲਿਆ ਸੀ ਕਿ ਜੇ ਇਹੋ ਜਿਹੀ ਨੌਬਤ ਆ ਵੀ ਗਈ ਤਾਂ ਆਪਣਾ ਹਿੱਸਾ ਲੈ ਕੇ ਵੱਖ ਹੋ ਜਾਏਗਾ, ਬਿੰਦੂ ਨੂੰ ਕਿਸੇ ਵੀ ਕੀਮਤ 'ਤੇ ਨਹੀਂ ਛੱਡੇਗਾ। ਉਹ ਇੱਕ ਦਿਨ ਇਹਨਾਂ ਸੋਚਾਂ 'ਚ ਹੀ ਗੇੜੇ ਖਾ ਰਿਹਾ ਸੀ ਕਿ ਉਸ ਕੋਲ ਸੂਏ ਵਾਲੇ ਪਾਸਿਓਂ ਖਾਲ ਦੀ ਵੱਟੇ ਵੱਟ ਆਉਂਦੇ ਦੋ ਜਣੇ ਆ ਖੜੇ। ਆਉਣ ਵਾਲਿਆਂ ਕੋਲ ਪੱਕੀਆਂ ਰਾਈਫਲਾਂ ਸਨ, ਸਿਰਾਂ 'ਤੇ ਗੋਲ ਕਰਕੇ ਬੰਨੇ ਹੋਏ ਸਾਫੇ, ਲੂਈਆਂ ਦਾੜੀਆਂ, ਦੋਵੇਂ ਲਵੀ ਜਿਹੀ ਉਮਰ ਦੇ ਸੋਹਣੇ ਸੁਨੱਖੇ ਗੱਭਰੂ ਸਨ। ਉਹਨਾਂ ਨੂੰ ਵੇਖ ਗੁਲਾਬ ਡੌਰ ਭੌਰ ਹੋ ਗਿਆ, ਬਿੱਲੀਆਂ ਅੱਖਾਂ ਵਾਲਾ ਮੁਸਕੜੀਆਂ ਹੱਸਦਾ ਬੋਲਿਆ, ਸਿਆਣਿਆਂ ਨਹੀਂ ਜੇ ਭਾ ਮੁੜ? ਨਹੀਂ, ਗੁਲਾਬ ਨੇ ਨੰਨਾ ਸਿਰ ਫੇਰਤਾ, ਸਿਆਣੀ ਖਾ ਮੁੜ ਭਾਊ, ਉਹਨੇ ਫਿਰ ਪੁੱਛਿਆ ਤਾਂ ਗੁਲਾਬ ਐਂ ਬੁੜਕਿਆ ਜਿਵੇਂ ਨੰਗੀ ਤਾਰ 'ਤੇ ਪੈਰ ਟਿੱਕ ਗਿਆ ਹੋਵੇ ਅਤੇ ਉਹਨੂੰ ਫੜਕਾ ਕੇ ਮਾਰਿਆ ਹੋਵੇ। ਇਹ ਤਾਂ ਉਹਦੇ ਮਾਮੇ ਦਾ ਪੁੱਤ ਦਾਰਾ ਸੀ, ਉਹਦੀ ਮਾਂ ਦੀ ਮੌਤ ਤੋਂ ਬਾਅਦ ਉਹਦੇ ਨਾਨਕੇ ਨਹੀਂ ਆਏ ਸੀ, ਸਕੀਰੀ ਖਤਮ ਹੀ ਹੋ ਚੁੱਕੀ ਸੀ। ਦਾਰਾ ਉਹਦਾ ਹਾਣੀ ਸੀ ਅਤੇ ਨਿੱਕਿਆ ਹੁੰਦਿਆਂ ਹੀ ਵੇਖਿਆ ਸੀ, ਨੱਕ 'ਤੇ ਨਿੱਕਾ ਜਿਹਾ ਮੌਕਾ ਸਿਆਣਨ 'ਚ ਮਦਦ ਕਰ ਗਿਆ ਸੀ। ਤੂੰ ਦਾਰਾ ਤਾਂ ਨਹੀਂ ਪੱਟੀ ਵਾਲਾ? ਹਾਂ ਭਾ ਉਹੀ ਆ। ਮੁੜ ਤੂੰ ਸੁਣਾ ਕੀ ਚਾਜਾ ਤੁਸਾਂ ਦੇ? ਦਾਰਾ ਵੱਟ 'ਤੇ ਪੈਰਾਂ ਭਾਰ ਬੈਠ ਗਿਆ, ਸੂਰਜ ਧਰਤੀ 'ਚ ਸਮਾ ਚੁੱਕਾ ਸੀ, ਉਹਦੇ ਨਾਲ ਦਾ ਐਵੇਂ ਹੀ ਖੜਾ ਰਿਹਾ, ਉਹ ਅੱਗੇ ਪਿੱਛੇ ਪੂਰੀ ਕਾਂ ਅੱਖ ਰੱਖ ਰਿਹਾ ਸੀ। ਸਾਡੀ ਹਾਲ ਤਾਂ ਠੀਕ ਆ, ਪਰ ਤੂੰ ਆਹ ਕੰਮ ਕਹਿ ਦਿਨ ਜ਼ਿੰਦਗੀ ਹੈ ਇਹਨਾਂ ਕੰਮਾਂ 'ਚ? ਗੁਲਾਬ ਨੇ ਨੋਰਾ ਜਿਹਾ ਮਾਰਿਆ, ਇਸ ਜ਼ਿੰਦਗੀ ਤੋਂ ਹੁਣ ਕਰਾਉਣਾ ਵੀ ਕੀ ਹੈ ਭਾ? ਮੇਰਾ ਭਰਾ ਪੁਲਿਸ ਨੇ ਕੋਹ ਮਾਰਿਆ ਅਤੇ ਇਹਦਾ ਪਿਓ? ਨਾਲ ਦਾ ਬੋਲਿਆ, ਮਾਮਾ ਮਾਰਤਾ ਪੁਲਿਸ ਨੇ, ਪਰ ਕਿਉਂ? ਗੁਲਾਬ ਨੇ ਗੱਲ 'ਚ ਕੱਟ ਪੁੱਛਿਆ ਕਿਉਂ ਦੇ ਜਵਾਬ ਨਾਲੋਂ ਤੂੰ ਇਹ ਸੁਣ ਕਿ ਤੇਰੀ ਮਾਮੀ ਵੀ ਨੰਗੀ ਕਰਕੇ ਪਿੰਡ 'ਚ ਘੁਮਾਈ ਸੀ ਪੁਲਿਸ ਨੇ। ਤੇਰੀ ਮਾਮੀ ਮੇਰੀ ਮਾਂ, ਮੁੜ ਕਸੂਰ ਵੀ ਦੱਸ ਦਿੰਦਾ ਕੀ ਸੀ? ਮੁੜ ਇੰਨਾ ਕਿ ਸਾਡੇ ਘਰੋਂ ਕੁਝ ਖਾੜਕੂ ਪ੍ਰਸ਼ਾਦੇ ਛੱਗ ਗਏ ਸੀ ਭਾ। ਦਾਰੇ ਦੀਆਂ ਅੱਖਾਂ 'ਚੋਂ ਦੋ ਮੋਟੇ ਮੋਟੇ ਹੰਝੂ ਧਰਤੀ 'ਚ ਜਜ਼ਬ ਹੋ ਗਏ। ਗੁਲਾਬ ਕੋਲ ਜਿਵੇਂ ਕੁਝ ਹੋਰ ਕਹਿਣ ਸੁਣਨ ਲਈ ਨਹੀਂ ਸੀ ਬਚਿਆ। ਉਹ ਸਮਝ ਹੀ ਗਿਆ ਸੀ ਕਿ ਇੰਨਾ ਕੁਝ ਸਹਿਣ ਦੇ ਬਾਵਜੂਦ ਘਰੋਂ ਭੱਜਿਆ ਬੰਦਾ ਪਿੱਛੇ ਨਹੀਂ ਮੁੜਿਆ ਕਰਦਾ, ਪਿੱਛੇ ਖੂਹ ਅੱਗੇ ਖਾਤਾ ਹੋ ਜਾਂਦਾ ਹੈ ਫਿਰ ਤਾਂ। ਉਸ ਰਾਤ ਗੁਲਾਬ ਉਹਨਾਂ ਦੀ ਰੋਟੀ ਘਰੋਂ ਲੈ ਕੇ ਆਇਆ ਸੀ, 100 ਝੂਠ ਮਾਰਨਾ ਪਿਆ ਸੀ ਘਰੇ, ਚਾਚੀ ਕਿਹੜਾ ਪਹਿਲੇ ਬੋਲੇ ਦੌੜਾਂ ਪਕਾ ਕੇ ਦੇਣ ਵਾਲੀ ਸੀ। ਇਹ ਤਾਂ ਸੀਮਾ ਨੇ ਹੀ ਹਿੰਮਤ ਕੀਤੀ ਸੀ। ਉਸ ਰਾਤ ਗੁਲਾਬ ਤਾਂ ਉਹਨਾਂ ਨੂੰ ਰੋਟੀ ਖਵਾ ਕੇ ਘਰ ਮੁੜ ਆਇਆ ਸੀ, ਪਰ ਉਹ ਪਿੰਡ 'ਚੋਂ ਚਾਰਾਂ ਘਰਾਂ ਤੋਂ ਬੰਦੂਕਾਂ ਖੋਹ ਕੇ ਲੈ ਗਏ ਸੀ। ਦੂਜੇ ਦਿਨ ਦੁਪਹਿਰ ਤੱਕ ਪੁਲਿਸ ਦੀ ਧਾੜ ਪਿੰਡ ਆ ਵੱਜੀ ਸੀ ਅਤੇ ਗੁਲਾਬ ਨੂੰ ਖੇਤੋਂ ਆ ਚੁੱਕਿਆ ਸੀ। ਸਾਰੇ ਪਿੰਡ 'ਚ ਇਹ ਗੱਲ ਘੁੰਮ ਗਈ ਸੀ ਕਿ ਰਾਤ ਬੰਦੂਕਾਂ ਖੋਹਣ ਵਾਲਿਆਂ ਨਾਲ ਗੁਲਾਬ ਵੀ ਸੀ। ਥਾਣੇਦਾਰ ਨੇ ਸੱਥ 'ਚ ਹੀ ਗੁਲਾਬ ਨੂੰ ਢਾਹ ਲਿਆ ਸੀ, ਪਰ ਲੋਕ ਸੱਚ ਨਹੀਂ ਮੰਨ ਰਹੇ ਸੀ। ਥਾਣੇਦਾਰ ਅੱਗੇ ਕੌਣ ਬੋਲਦਾ? ਉਹ ਤਾਂ ਸਾਰੇ ਪਿੰਡ ਦੀ ਧੀ ਭੈਣ ਇੱਕ ਕਰ ਰਿਹਾ ਸੀ। ਜਿਨ੍ਹਾਂ ਦੀਆਂ ਬੰਦੂਕਾਂ ਗਈਆਂ ਸੀ ਉਹਨਾਂ ਵੀ ਜ਼ਿਆਦਾ ਇਹ ਨਹੀਂ ਸੀ ਜਨਾਬ ਆਖਿਆ, ਤਾਂ ਥਾਣੇਦਾਰ ਨੇ ਉਹਨਾਂ ਦੀ ਵੀ ਧੀ ਭੈਣ ਇੱਕ ਕਰਤੀ ਸੀ। ਜਨਾਬ ਮੇਰੇ ਕੋਲ ਮੁੰਡੇ ਆਏ ਜ਼ਰੂਰ ਸੀ, ਇੱਕ ਮੁੰਡਾ ਪੱਟੀ ਤੋਂ ਸੀ, ਦਾਰਾ, ਰੋਟੀ ਖਵਾਉਣੀ ਮੇਰੀ ਮਜਬੂਰੀ ਸੀ, ਰੋਟੀ ਖਵਾਈ ਜ਼ਰੂਰ ਆ, ਇਹ ਤੋਂ ਬਾਅਦ ਮੈਂ ਕੁਛ ਨਹੀਂ ਜਾਣਦਾ। ਗੁਲਾਬ ਬਥੇਰਾ ਪਿੱਟ ਰਿਹਾ ਸੀ, ਪਰ ਥਾਣੇਦਾਰ ਨੇ ਉਹਨੂੰ ਸੱਥ 'ਚ ਹੀ ਮੂਧਾ ਪਾ ਲਿਆ ਸੀ। ਸਾਰੇ ਪਿੰਡ ਦੇ ਸਾਹਮਣੇ ਉਹ 'ਤੇ ਡਾਂਗ ਵਰਾਉਣ ਲੱਗ ਪਿਆ ਸੀ। ਜਦ ਗੁਲਾਬ ਦੀਆਂ ਮਿੰਨਤਾਂ ਤਰਲਿਆਂ ਕੁਝ ਨਹੀਂ ਕੀਤਾ ਤਾਂ ਉਹ ਵੀ ਅੱਗੋਂ ਸਿੱਧਾ ਹੋ ਗਿਆ। ਥਾਣੇਦਾਰਾ ਹੋਸ਼ ਕਰ, ਡੰਡੇ ਦੇ ਜ਼ੋਰ 'ਤੇ ਜ਼ੁਲਮ ਨਾ ਕਰ, ਮੈਂ ਬੇਗੁਨਾ, ਤੁਸੀਂ ਅੱਤਵਾਦ ਦਬਾ ਨਹੀਂ ਰਹੇ, ਪੈਦਾ ਕਰ ਰਹੇ ਹੋ, ਅੱਗੋਂ ਜ਼ਬਾਨ ਲੜਾਉਣਾ ਹੈ ਭੈਣ ਦਿਆ ਯਾਰਾ ਤੇਰੀ। ਥਾਣੇਦਾਰ ਕੁੱਟਦਾ ਹਫ ਗਿਆ ਸੀ, ਗੁਲਾਬ ਵੀ ਬਰਾਬਰ ਗਾਲਾਂ ਦੀ ਧੂੜ ਭਰਾ ਰਿਹਾ ਸੀ। ਉਹਦੀ ਪਿੰਡ 'ਚ ਬਹੁਤ ਬੇਇੱਜ਼ਤੀ ਹੋ ਗਈ ਸੀ, ਜਮਾਂ ਚੁੱਪ ਕਰਕੇ ਕੁੱਟ ਖਾਣੇ ਵੀ ਗੀਦੀ ਪਣਾ ਸੀ।
ਪਿੰਡ ਦੇ ਕਿਸੇ ਬੰਦੇ ਦੀ ਵੀ ਜੁਰਅਤ ਨਹੀਂ ਪਈ ਸੀ ਕਿ ਥਾਣੇਦਾਰ ਨੂੰ ਇਹ ਕੀ ਕਰਦੇ ਆ ਜਨਾਬ ਆਖ ਦਿੰਦਾ। ਚਾਚਾ ਚਾਚੀ ਤੇ ਘਰੋਂ ਹੀ ਨਹੀਂ ਸੀ ਆਏ। ਗੁਲਾਬ ਬੋਂਦਲ ਗਿਆ ਸੀ ਤਾਂ ਧੂ ਕੇ ਹੀ ਕੈਂਟਰ 'ਚ ਸੁੱਟਿਆ ਸੀ ਅਤੇ ਥਾਣੇ ਲਿਜਾ ਕੇ ਥਾਣੇਦਾਰ ਨੇ ਆਪਣਾ ਅਸਲੀ ਰੂਪ ਵਿਖਾਇਆ ਸੀ। ਜੰਗ ਜਬਰ ਸਿੰਘ ਆਪਣੇ ਜਲਾਦ ਪੁਣੇ 'ਚ ਮਸ਼ਹੂਰ ਸੀ। ਉਹਦੇ ਪੰਜੇ 'ਚ ਆਇਆ ਕੋਈ ਅੱਜ ਤੱਕ ਸਾਬਤਾ ਨਹੀਂ ਬਚਿਆ ਸੀ। ਜਾਂ ਤਾਂ ਮੁਕਾਬਲਾ ਬਣਾ ਕੇ ਠੋਕ ਦਿੱਤਾ ਗਿਆ ਸੀ ਜਾਂ ਅੰਗ ਭੰਗ ਕਰ ਦਿੱਤਾ ਗਿਆ ਸੀ। ਗੁਲਾਬ ਨੂੰ ਵੀ ਜਦੋਂ ਥਾਣੇ 'ਚ ਕੁੱਟਦਾ ਹੰਭ ਗਿਆ ਸੀ ਤਾਂ ਫਿਰ ਉਹ ਆਪਣੇ ਉਸ ਹਥਿਆਰ ਵੱਲ ਵਧਿਆ ਸੀ ਜਿਹਨੂੰ ਉਸ 'ਤੇ ਵਰਤਦਾ ਸੀ, ਜਿਹਨੂੰ ਗੱਡੀ ਨਹੀਂ ਚੜਾਉਣਾ ਹੁੰਦਾ ਸੀ। ਫਰਜ਼ੀ ਮੁਕਾਬਲੇ ਨੂੰ ਉਹ ਗੱਡੀ ਚੜਾਉਣਾ ਹੀ ਬੋਲਦਾ ਹੁੰਦਾ ਸੀ। ਉਹਨੇ ਦੋ ਡੰਡੇ ਮੰਗਵਾ ਲਏ, ਵੇਲਣਿਆਂ ਵਰਗੇ ਡੰਡੇ ਜੋ ਸਪੈਸ਼ਲ ਇਸ ਕੰਮ ਲਈ ਰੱਖੇ ਸਨ। ਗੁਲਾਬ ਦੇ ਤੇੜ ਕੁਝ ਵੀ ਨਹੀਂ ਸੀ, ਕੱਛਾ ਉਹ ਪਹਿਲਾਂ ਹੀ ਲਾਹ ਚੁੱਕੇ ਸੀ। ਗੁਲਾਬ ਅਲਫ ਨੰਗਾ ਸੀ ਜਿਵੇਂ ਮਾਂ ਦੇ ਪੇਟ 'ਚੋਂ ਆਉਣ ਸਮੇਂ ਬੱਚਾ। ਲੈ ਵੀ ਗੁਲਾਬ, ਅੱਜ ਤੈਨੂੰ ਆਪਾਂ ਉਸ ਸਥਿਤੀ 'ਚ ਲੈ ਆਉਣੇ ਹਾਂ ਜਿਸ 'ਚ ਤੂੰ ਖੇਡ ਹੀ ਨਾ ਸਕੇ, ਔਰਤ ਦੇ ਨਾਂ ਤੋਂ ਵੀ ਕੰਬਿਆ ਕਰੇਗਾ। ਅੱਜ ਮੈਨੂੰ ਬਰਾਬਰ ਗਾਲ ਦਿੰਦਾ ਸੀ, ਫਿਰ ਬੰਦਾ ਤਾਂ ਕੀ ਪਸ਼ੂ ਨੂੰ ਵੀ ਗਾਲ ਦੇਣ ਲੱਗਾ 100 ਵਾਰ ਸੋਚਿਆ ਕਰੇਗਾ। ਸਾਡੀ ਗੌਰਮੈਂਟ ਕੁੱਤੀ ਆ ਸਾਲੀ, ਫੈਮਿਲੀ ਪਲੈਨਿੰਗ 'ਤੇ ਲੱਖਾਂ ਰੁਪਇਆ ਖਰਚ ਕਰਦੀ ਹੈ, ਓਪਰੇਸ਼ਨ ਲੂਪ ਨਰੋਧ 100 ਟੈਂਟੇ ਕਰਦੀ ਹੈ, ਪਰ ਮੈਂ ਕਹਿੰਦਾ ਇਸ ਹਥਿਆਰ ਦੀ ਵਰਤੋਂ ਨਾਲ ਸਾਰੇ ਖਰਚੇ ਬੰਦ। ਅੱਜ ਮੈਂ ਵਿਖਾਊਂ ਤੈਨੂੰ ਇਹਨਾਂ ਡੰਡਿਆਂ ਦਾ ਕਮਾਲ, ਨਾਲੇ ਸਧਾਰਨ ਮਿਸਤਰੀ ਦੇ ਬਣਾਏ ਆ, ਕੰਮ ਕਤਾ ਦਾ ਕਰਦੇ ਆ। ਇੰਨੀ ਤੈਨੂੰ ਜਾਣਕਾਰੀ ਦੇ ਦਿੰਦਾ, ਜਦੋਂ ਮਸ਼ੀਨਾਂ ਨਹੀਂ ਸੀ ਹੁੰਦੀਆਂ ਵਹਿੜ ਕੇ ਖੱਸੀ ਕਰਨ ਵੇਲੇ ਇਹੋ ਜਿਹੇ ਡੰਡਿਆਂ ਤੋਂ ਕੰਮ ਲਿਆ ਜਾਂਦਾ ਸੀ। ਥਾਣੇਦਾਰਾ ਇੰਨਾ ਜ਼ੁਲਮ ਨਾ ਕਰ, ਮੇਰੇ ਗੋਲੀ ਮਾਰ ਦੇ, ਮਾਰ ਦੇ ਗੋਲੀ ਆਪਦੇ ਭੜੋਈਏ ਦੇ। ਗੁਲਾਬ ਗਾਲਾਂ ਦੀ ਧੂੜ ਵਰਾਉਣ ਲੱਗ ਪਿਆ, ਇਹ ਸੋਚ ਹੀ ਕਿ ਕੀ ਪਤਾ ਆਖਿਆ ਥਾਣੇਦਾਰ ਉਹਦੀ ਮੁਕਤੀ ਕਰ ਹੀ ਦੇਵੇ। ਪਰ ਥਾਣੇਦਾਰ ਜਬਰ ਜੰਗ ਵੀ ਇੰਨਾ ਕੱਚਾ ਨਹੀਂ ਸੀ, ਉਹ ਸਭ ਜਾਣਦਾ ਸੀ ਕਿ ਗੁਲਾਬ ਕੀ ਚਾਹੁੰਦਾ ਹੈ। ਜੇ ਉਹਨੇ ਗੋਲੀ ਮਾਰਨੀ ਹੁੰਦੀ ਡੰਡਿਆਂ ਤੋਂ ਕੀ ਕਰਾਉਣਾ ਸੀ। ਗੁਲਾਬ ਦੇ ਨਾਲ ਦੋ ਡੰਡਿਆਂ ਦੇ ਵਿੱਚ ਸਨ ਅਤੇ ਡੰਡੇ ਕੁਲਾੜੀ ਦੇ ਵੇਲਣਿਆਂ ਵਾਂਗ ਘੁੰਮ ਰਹੇ ਸਨ। ਗੁਲਾਬ ਨੂੰ ਚਾਰਾਂ ਜਣਿਆਂ ਨੇ ਕਾਬੂ ਕੀਤਾ ਸੀ। ਗੁਲਾਬ ਦੀਆਂ ਚੀਕਾਂ ਅਸਮਾਨ ਕੰਬਣ ਲਾ ਦਿੱਤਾ, ਪਰ ਥਾਣੇਦਾਰ ਦਾ ਹਾਸਾ ਚੀਕਾਂ ਨੂੰ ਵੀ ਦਬਾ ਰਿਹਾ ਸੀ, ਭਿਆਨਕ ਹਾਸਾ ਜਿਵੇਂ ਕੋਈ ਦੈਂਤ ਹੱਸ ਰਿਹਾ ਹੋਵੇ। ਡੰਡਿਆਂ ਨੇ ਗੁਲਾਬ ਦੀਆਂ ਨਲਾਂ ਵਾਲੀਆਂ ਨਾੜਾਂ ਦਾ ਮਲੀਦਾ ਕੱਢ ਦਿੱਤਾ, ਨਾੜਾਂ ਪ੍ਰੈਸ ਹੋ ਗਈਆਂ। ਗੁਲਾਬ ਬੇਸੁਰਤ ਹੋ ਗਿਆ, ਹੋਸ਼ ਆਇਆ ਸੀ ਤਾਂ ਉਹ ਇੱਕ ਜਲਨ ਭਰੀ ਕੋਠੜੀ 'ਚ ਸੀ। ਦਰਦਾਂ ਨਾਲ ਉਹਦਾ ਬੁਰਾ ਹਾਲ ਸੀ, ਉਹਨੂੰ ਸਮਝਦਿਆਂ ਚਿਰ ਨਾ ਲੱਗਾ ਕਿ ਉਹ ਨਾਮਰਦ ਬਣਾ ਦਿੱਤਾ ਗਿਆ। ਉਸ ਫਿਰ ਉੱਚੀ ਉੱਚੀ ਗੰਦ ਬਕਣਾ ਸ਼ੁਰੂ ਕਰਤਾ, ਉਹ ਥਾਣੇਦਾਰਾ ਤੇਰੀ ਭੈਣ ਦੇ ਓਏ, ਉਹ ਕੰਮ ਤਾਂ ਤੇਰਾ ਬੱਲਿਆ ਜਮਾਂ ਹੀ ਖਤਮ ਹੋ ਗਿਆ, ਜਮਾਂ ਹੀ। ਮੇਰੇ ਕੀਤੇ ਆਪਰੇਸ਼ਨ ਨੂੰ ਤਾਂ ਸਾਲਾ ਕੋਈ ਡਾਕਟਰ ਵੀ ਨਹੀਂ ਜੋੜ ਸਕਦਾ, ਬਸ ਮੂਤਿਆ ਹੀ ਕਰੇਗਾ ਪੁੱਤ ਇਸ ਮੂਤਰੀ ਨਾਲ, ਬਾਕੀ ਕੰਮ ਖਤਮ। ਹਾ ਹਾ ਹਾ, ਥਾਣੇਦਾਰ ਉੱਚੀ ਉੱਚੀ ਹੱਸਿਆ ਸੀ। ਇੱਕ ਸਿਪਾਹੀ ਨੇ ਚਾਹ ਦਾ ਕੱਪ ਅਤੇ ਇੱਕ ਡਬਲ ਰੋਟੀ ਲਿਆ ਰੱਖੀ ਸੀ, ਪਰ ਗੁਲਾਬ ਚਾਹ ਵੱਲ ਝਾਕਿਆ ਹੀ ਨਹੀਂ ਸੀ। ਗਾਲਾਂ ਹੀ ਕੱਢੀ ਗਿਆ ਸੀ ਕਿ ਖਬਰੇ ਥਾਣੇਦਾਰ ਗੋਲੀ ਮਾਰ ਦੇਵੇ, ਪਰ ਉਹ ਤਾਂ ਹੱਸ ਰਿਹਾ ਸੀ। ਗੁਲਾਬ ਨੂੰ 8-10 ਦਿਨ ਉਸ ਹਨੇਰ ਕੋਠੜੀ 'ਚ ਰੱਖਿਆ ਗਿਆ ਸੀ। ਇੱਕ ਪ੍ਰਾਈਵੇਟ ਡਾਕਟਰ ਆ ਕੇ ਗੁਲਾਬ ਦੇ ਟੀਕੇ ਟੱਲੇ ਲਾਉਂਦਾ ਰਿਹਾ ਸੀ ਗੁਲਾਬ, ਮਗਰ ਉਹਦੇ ਪਿੰਡ ਦਾ ਕੋਈ ਬੰਦਾ ਨਹੀਂ ਆਇਆ ਸੀ। ਜੇ ਚਾਚਾ ਆਉਂਦਾ ਤਾਂ ਹੋਰ ਕੋਈ ਆਉਂਦਾ, ਐਵੇਂ ਕਿਸੇ ਨੂੰ ਮੱਚਦੀ ਅੱਗ 'ਚ ਛਾਲ ਮਾਰਨ ਦੀ ਕੀ ਲੋੜ ਸੀ। ਜਿਨ੍ਹਾਂ ਘਰਾਂ ਦੀਆਂ ਬੰਦੂਕਾਂ ਗਈਆਂ ਸਨ ਉਹਨਾਂ ਦੇ ਮੂੰਹ 'ਤੇ ਗੁਲਾਬ ਦਾ ਨਾਂ ਨਹੀਂ ਆਇਆ ਸੀ। ਸਿੱਧੀ ਗੱਲ ਮੁਕਾਤੀ ਸੀ ਕਿ ਅਸੀਂ ਤਾਂ ਬੰਦੇ ਸਿਆਣੇ ਨਹੀਂ। ਜਬਰ ਜੰਗ ਸਿੰਘ ਪਿੰਡ ਵਾਲਿਆਂ ਨੂੰ ਗਾਲਾਂ ਬਕਦਾ ਇੱਕ ਦਿਨ ਸੱਥ 'ਚ ਫਿਰ ਖੋਰੂ ਪੱਟਣ ਲੱਗ ਪਿਆ ਸੀ। ਭੈਣ ਦਿਓ ਖਸਮੋ, ਪੱਟੀ ਵਾਲਾ ਦਾਰਾ ਸੀ ਉਹ, 15 ਕਤਲ ਅਤੇ 10 ਡਕੈਤੀਆਂ 'ਚ ਸਿੱਧਾ ਸੰਬੰਧ ਹੈ ਉਹਦਾ। ਤੁਹਾਡੇ ਪਿੰਡ ਫਿਰ ਆਇਆ ਤਾਂ ਫੜਾਉਣ ਦੀ ਜ਼ਿੰਮੇਵਾਰੀ ਲਓ, ਥਾਣੇਦਾਰ ਨੇ ਆਖਿਆ ਸੀ। ਨਾ ਤਾਂ ਕਿਸੇ ਨੇ ਪੁੱਛਣ ਦੀ ਖੇਚਲ ਹੀ ਕੀਤੀ ਕਿ ਗੁਲਾਬ ਕਿੱਥੇ ਆ ਜਿਹਨੂੰ ਤੁਸੀਂ ਫੜ ਕੇ ਲੈ ਗਏ ਸੀ, ਨਾ ਹੀ ਥਾਣੇਦਾਰ ਨੇ ਕੁਝ ਦੱਸਿਆ ਸੀ। ਉਹਨੂੰ ਦੱਸਣ ਦੀ ਲੋੜ ਵੀ ਕੀ ਸੀ, ਜਗਤੇ ਨੂੰ ਥਾਣੇਦਾਰ ਨੇ ਧਰਿਆ ਸੀ ਤਾਂ ਉਹ ਨਕਦਊ ਦੇ ਆਪਣਾ ਖਹਿੜਾ ਛਡਾ ਗਿਆ ਸੀ। ਬੱਚਿਆਂ ਵਾਲਿਓ, ਮੇਰਾ ਕੀ ਕਸੂਰ, ਮੇਰੇ ਵੱਲੋਂ ਤਾਂ ਹੁਣ ਗੋਲੀ ਮਾਰ ਦਿਓ ਸਾਲੇ ਦੇ। ਜਗਤੇ ਨੇ ਨਾਵਾਂ ਝੋਕਿਆ ਸੀ, ਨਹੀਂ ਪੁੱਛ ਦੱਸ ਉਹਦੀ ਵੀ ਜ਼ਰੂਰ ਹੋਣੀ ਸੀ। ਇਹ ਗੱਲ ਪਿੰਡ ਤੋਂ ਲੁਕੀ ਛੁਪੀ ਨਹੀਂ ਸੀ, ਇੱਕ ਵਿਚਾਰੀ ਸੀਮਾ ਹੀ ਸੀ ਜਿਹੜੀ ਰੋ ਰੋ ਪਾਗਲ ਹੋ ਰਹੀ ਸੀ। ਉਹਨੇ ਤਾਂ ਇੱਕ ਦਿਨ ਆਪਣੇ ਬਾਪੂ ਅਤੇ ਬੇਜੀ ਨੂੰ ਗੱਲਾਂ ਕਰਦਿਆਂ ਵੀ ਸੁਣਿਆ, ਜੇ ਹੁਣ ਪੁਲਿਸ ਤੋਂ ਬਚ ਕੇ ਆ ਵੀ ਗਿਆ ਤਾਂ ਆਪਾਂ ਨੂੰ ਹੁਣ ਬਿੱਲੇ ਲਾਉਣਾ ਆਸਾਨ ਹੋਊਗਾ, ਹੁਣ ਤਾਂ ਜਾਂ ਸਿੰਘਾਂ ਦੇ ਖਾਤੇ ਪਊ ਜਾਂ ਪੁਲਿਸ ਦੇ। ਇਹ ਸੋਹਣੀ ਸੀਮਾ ਦੀ ਖਾਨਿਓਂ ਗਈ ਸੀ, ਉਹ ਤਾਂ ਸੋਚ ਵੀ ਨਹੀਂ ਸਕਦੀ ਸੀ ਕਿ ਉਹਦੇ ਮਾਂ ਪਿਓ ਦਾ ਇੱਕ ਇਹ ਰੂਪ ਵੀ ਆ। ਕੈਲਾ ਜਿੰਨੀ ਜੋਕਰਾ ਸੀ, ਆਪਣੇ ਪਿੰਡ ਦੇ 2-4 ਬੰਦੇ ਥਾਣੇ ਲਿਜਾ ਪੁੱਛ ਪੜਤਾਲ ਕਰ ਆਇਆ ਸੀ।
ਪਰ ਉਹਨੂੰ ਕਿਹਨੇ ਨਿਆਂ ਦੇਣਾ ਸੀ। ਪੁਲਿਸ ਤਾਂ ਵੱਡੇ ਵੱਡਿਆਂ ਦੇ ਪੌੜ ਚੁਕਾਈ ਫਿਰਦੀ ਸੀ। ਬਿੰਦੋ ਰੋ ਰੋ ਕਮਲੀ ਹੋ ਰਹੀ ਸੀ। ਉਸ ਭਾਣੇ ਵੀ ਗੁਲਾਬ ਦਾ ਜਿਉਂਦਿਆਂ ਆਉਣਾ ਮੁਸ਼ਕਲ ਸੀ। ਪੁਲਿਸ ਆਏ ਦਿਨ ਤਾਂ ਪੁਲਿਸ ਮੁਕਾਬਲਿਆਂ 'ਚ ਮੁੰਡੇ ਮਾਰ ਰਹੀ ਸੀ। ਗੁਲਾਬ 10 ਦਿਨਾਂ ਬਾਅਦ ਪੁਲਿਸ ਨੇ ਛੱਡਿਆ ਸੀ। ਘਰ ਆਇਆ ਸੀ ਤਾਂ ਉਹ ਤੋਂ ਢੰਗ ਨਾਲ ਤੁਰ ਵੀ ਨਹੀਂ ਹੁੰਦਾ ਸੀ। ਲੱਤਾਂ ਚੌੜੀਆਂ ਕਰਕੇ ਤੁਰਦਾ ਸੀ। ਚਾਚੇ ਚਾਚੀ ਨੇ ਤਾਂ ਉਹਨੂੰ ਬੁਲਾਇਆ ਵੀ ਨਹੀਂ ਸੀ। ਉਹ ਤਾਂ ਆਪਣੀ ਜਾਨ ਬਖਸ਼ੀ ਲਈ ਦਿੱਤਾ। ਪੁਲਿਸ ਨੂੰ ਪੈਸਾ ਵੀ ਆਖ ਰਹੇ ਸਨ ਕਿ ਉਹਨਾਂ ਉਹਦੇ ਪਿੱਛੇ ਲਾਇਆ ਸੀ, ਜੇ ਨਾ ਲਾਇਆ ਹੁੰਦਾ ਉਹ ਲੰਘਾ ਦੇਣਾ ਸੀ। ਪਰ ਇਹ ਗੱਲ ਤਾਂ ਸੀਮਾ ਹੀ ਜਾਣਦੀ ਸੀ ਕਿ ਉਹ ਤਾਂ ਖੂਹ 'ਚੋਂ ਨਿਕਲ ਖਾਤੇ 'ਚ ਆ ਪਿਆ ਸੀ। ਉਹਦੇ ਖਾਣ ਪੀਣ 'ਚ ਪੂਰੀ ਨਿਗਾਹ ਰੱਖ ਰਹੀ ਸੀ, ਰਸੋਈ 'ਚ ਪੂਰਾ ਧਿਆਨ ਰੱਖਦੀ ਸੀ। ਹੁਣ ਉਹਨੂੰ ਆਪਣੇ ਮਾਂ ਪਿਓ 'ਤੇ ਭੋਰਾ ਭਰ ਵਸਾਹ ਨਹੀਂ ਸੀ। ਉਸ ਭਾਣੇ ਕਦੋਂ ਵੀ ਕੁਛ ਵੀ ਹੋ ਸਕਦਾ ਸੀ। ਪਿੰਡ 'ਚ ਜਦੋਂ ਕੋਈ ਪਤਾ ਲੈਣ ਆਉਂਦਾ ਤਾਂ ਉਹ ਹੂੰ ਹਾਂ ਕਰੀ ਜਾਂਦਾ। ਉਸ ਕੋਲ ਕਿਸੇ ਦੀ ਵੀ ਕਿਸੇ ਗੱਲ ਦਾ ਉੱਤਰ ਨਹੀਂ ਸੀ। ਉਹ ਤਾਂ ਵੇਲਣੇ 'ਚ ਪਿੰਜੀ ਰੂੰ ਵਾਂਗ ਪਿੰਜੀ ਦਾ ਜਾ ਰਿਹਾ ਸੀ। ਕੈਲਾ ਪਤਾ ਲੈਣ ਆਇਆ ਤਾਂ ਉਹਨੂੰ ਵੇਖ ਗੁਲਾਬ ਅੱਖਾਂ ਭਰ ਆਇਆ ਸੀ। ਕੋਈ ਨਹੀਂ ਤਕੜਾ ਹੋ, ਮੈਂ ਫੜਾ ਕੇ ਜਾਊਂ 5-7 ਕਿਲੋ ਘਿਓ ਘਰੇ ਪਿਆ ਦੇਸੀ, ਖਾ ਕੇ 4 ਦਿਨਾਂ 'ਚ ਸਰੀਰ ਵੱਲ ਹੋ ਜਾਓ। ਸਰਕਾਰ ਦੇ ਝਿੜਕੇ ਅਤੇ ਮੀਂਹ 'ਚ ਤਿਲਕੇ ਦਾ ਕਾਹਦਾ ਗੁੱਸਾ, ਕਾਇਮ ਹੋ ਤੂੰ, ਕੈਲੇ ਨੇ ਆਖਿਆ ਸੀ। ਪਰ ਉਹ ਕੀ ਜਾਣਦਾ ਸੀ ਕਿ ਗੁਲਾਬ ਕਿਹੜੇ ਹਾਲੀ ਸੀ। ਥੋਰ ਤੋਂ ਭੈੜੇ ਕੰਡਿਆਂ ਨਾਲ ਵਾਲ ਵਾਲ ਬੰਨਿਆ ਪਿਆ ਸੀ। ਗੁਲਾਬ ਤਾਂ ਇਹ ਸੋਚ ਸੋਚ ਹੀ ਕੰਬ ਰਿਹਾ ਸੀ ਕਿ ਬਿੰਦੋ ਦੇ ਮੱਥੇ ਕਿਵੇਂ ਲੱਗਿਆ ਜਾਊ, ਕਿਵੇਂ ਦੱਸਿਆ ਜਾਊ ਕਿ ਉਹ ਹੁਣ ਉਹਦੇ ਕਾਬਲ ਨਹੀਂ ਸੀ ਰਿਹਾ। ਵੀਰੇ, ਆਸੇ ਪਾਸੇ ਵੇਖ, ਸੀਮਾ ਨੇ ਆਣਾ ਆਖਿਆ। ਗੁਲਾਬ ਬੈਠਕ 'ਚ ਇਕੱਲਾ ਪਿਆ ਸੀ। ਸਿਰ 'ਤੇ ਛੱਤ ਵਾਲਾ ਪੱਖਾ ਘੁੰਮ ਰਿਹਾ ਸੀ ਅਤੇ ਪੱਖੇ ਵਾਂਗ ਹੀ ਉਹਦਾ ਦਿਮਾਗ ਘੁੰਮ ਰਿਹਾ ਸੀ। ਸੀਮਾ ਦੀਆਂ ਵੀਰੇ ਆਖ ਹੀ ਅੱਖਾਂ ਭਰ ਆਈਆਂ ਸਨ। ਉਹ ਪਤਾ ਨਹੀਂ 2 ਦਿਨ ਦੀ ਆਪਣਾ ਰੋਣ ਕਿਵੇਂ ਥੰਮੀ ਫਿਰਦੀ ਸੀ, ਅੱਖਾਂ ਦਾ ਝਨਾ ਕਿਵੇਂ ਬੰਨ ਲਿਆ ਸੀ। ਐਵੇਂ ਮਨ ਭਰ ਆਈ ਕਮਲੀ ਨਾ ਹੋਵੇ ਤਾਂ, ਮੁਸੀਬਤਾਂ ਬੰਦਿਆਂ 'ਤੇ ਹੀ ਪੈਂਦੀਆਂ। ਗੁਲਾਬ ਨੇ ਬੁੱਕਲ 'ਚ ਲੈ ਲਿਆ ਸੀਮਾ ਨੂੰ, ਪਿਆਰ ਨਾਲ ਸਿਰ 'ਤੇ ਹੱਥ ਫੇਰਿਆ। ਸੀਮਾ ਨੂੰ ਰੋਂਦਿਆਂ ਨਹੀਂ ਵੇਖ ਸਕਦਾ ਸੀ। ਇਸ ਘਰ 'ਚ ਜੇ ਕੋਈ ਉਹਦਾ ਸੀ ਤਾਂ ਸੀਮਾ ਹੀ ਸੀ। ਹਰਮੇਲ ਤਾਂ ਉਹਦੇ ਕੋਲ ਹੀ ਨਹੀਂ ਆਇਆ ਸੀ। ਇਸ ਮੁਸੀਬਤ ਨਾਲੋਂ ਕਮਲਿਆ ਵੀਰਾ, ਜਿਹੜੀ ਤੇਰੇ ਸਿਰ ਪੈਣ ਵਾਲੀ ਹੈ ਉਹਦਾ ਕੀ ਕਰੀਏ। ਸੀਮਾ ਨੇ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝੀਆਂ। ਮੁਸੀਬਤ ਉਹ ਕਿਹੜੀ? ਗੁਲਾਬ ਨੂੰ ਤਾਂ ਆਪਣੇ 'ਤੇ ਪੈ ਚੁੱਕੀ ਮੁਸੀਬਤ ਨਾਲੋਂ ਹੋਰ ਕੋਈ ਮੁਸੀਬਤ ਭਾਰੀ ਲੱਗ ਹੀ ਨਹੀਂ ਸੀ ਰਹੀ। ਉਹ ਤਾਂ ਇਸ ਵੇਲੇ ਆਪਣੇ ਆਪ ਨੂੰ ਸਾਰੀ ਦੁਨੀਆ ਤੋਂ ਦੁਖੀ ਇਨਸਾਨ ਸਮਝ ਰਿਹਾ ਸੀ। ਉਹ ਸਰੀਰਕ ਪੀੜ ਨਾਲੋਂ ਮਾਨਸਿਕ ਪੀੜ ਨਾਲ ਜੂਝ ਰਿਹਾ ਸੀ। ਦਿਮਾਗ ਦੀਆਂ ਨਾੜਾਂ ਫਟਣ ਵਾਲੀਆਂ ਹੋ ਜਾਂਦੀਆਂ ਸਨ। ਸੀਮਾ ਨੇ ਆਸੇ ਪਾਸੇ ਧਿਆਨ ਮਾਰਿਆ ਅਤੇ ਫਿਰ ਅੱਖਾਂ ਭਰਦੀ ਬੋਲੀ। ਆਵਾਜ਼ ਮਸਾਂ ਹੀ ਨਿਕਲ ਰਹੀ ਸੀ ਜਿਵੇਂ ਕੋਈ ਸੰਘੀ ਘੁੱਟ ਰਿਹਾ ਹੋਵੇ। ਵੀਰਿਆ, ਜੋ ਹੋਣ ਵਾਲਾ ਹੈ ਸੋਚ ਹੀ ਮੈਨੂੰ ਆਪਣੇ ਆਪ ਤੋਂ ਗਿਲਾਨੀ ਹੋਣ ਲੱਗ ਪਈ ਆ ਕਿ ਮੈਂ ਉਸ ਮਾਂ ਪਿਓ ਦੀ ਧੀ ਹਾਂ ਜਿਹੜੀ ਤੇਰੀ ਮੌਤ ਵੇਖਣ ਲਈ ਤਰਲੋ ਮੱਛੀ ਹੋ ਰਹੀ ਆ। ਆਪਣੇ ਮਾਂ ਬਾਪ ਨੂੰ ਤੇਰੀ ਮੌਤ ਦੀਆਂ ਸਕੀਮਾਂ ਘੜਦਿਆਂ ਵੇਖ, ਜੋ ਮੇਰੇ ਮਨ 'ਤੇ ਗੁਜ਼ਰੀ ਹੋਏਗੀ ਮੈਂ ਹੀ ਜਾਣਦੀ ਹਾਂ। ਕਾਸ਼ ਇਹ ਸਕੀਮਾਂ ਉਹਨਾਂ ਦੇ ਮੂੰਹ 'ਚੋਂ ਸੁਣਨ ਤੋਂ ਪਹਿਲਾਂ ਮੈਂ ਧਰਤੀ 'ਚ ਸਮਾ ਜਾਂਦੀ। ਪਾਟ ਕੇ ਉਹ ਨਾ ਗਈ ਧਰਤੀ, ਫਟ ਕੇ ਉਹ ਨਾ ਗਿਆ ਅੰਬਰ। ਸੀਮਾ ਨੇ ਪਰਲ ਪਰਲ ਆਪਣੀਆਂ ਅੱਖਾਂ 'ਚੋਂ ਪਾਣੀ ਡੋਲਦਿਆਂ ਸਾਰੀ ਆਪਣੀ ਕੰਨੀ ਸੁਣੀ ਗੱਲ ਦੱਸੀ ਤਾਂ ਗੁਲਾਬ ਨੂੰ ਐਂ ਲੱਗਾ ਜਿਵੇਂ ਉਹਦੇ ਸਿਰ 'ਚ ਐਟਮ ਬੰਬ ਫਟ ਗਿਆ ਹੋਵੇ। ਧਮਾਕਾ ਹੋਇਆ, ਸਿਰ ਦੀਆਂ ਨਾੜਾਂ ਜਿਵੇਂ ਤਿੜਕਦੀਆਂ ਤਿੜਕਦੀਆਂ ਬਚੀਆਂ। ਨਹੀਂ, ਇਹ ਨਹੀਂ ਹੋ ਸਕਦਾ, ਉਹਦੀ ਚੀਕ ਨਿਕਲ ਗਈ। ਸੀਮਾ ਆਪਣੀਆਂ ਅੱਖਾਂ ਪੂੰਝ ਚੁੱਕੀ ਸੀ। ਉਹਨੇ ਉੱਠ ਕੇ ਫਿਰ ਆਸਾ ਪਾਸਾ ਵੇਖਿਆ। ਉਹ ਨਹੀਂ ਚਾਹੁੰਦੀ ਸੀ ਉਹਨਾਂ ਦੀਆਂ ਕੀਤੀਆਂ ਗੱਲਾਂ ਕਿਸੇ ਤੀਜੇ ਕੰਨ 'ਚ ਪੈਣ। ਉਹਦੀ ਬੀਜੀ ਅਤੇ ਬਾਪੂ ਭਾਵੇਂ ਘਰ ਨਹੀਂ ਸੀ। ਬਿੰਦੂ ਨਹੀਂ ਆਈ ਆਪਣੇ ਬਾਪੂ ਨਾਲ? ਸੀਮਾ ਨੇ ਗੱਲ ਨੂੰ ਪਲਟਾ ਮਾਰਿਆ। ਸੀਮਾ ਨੂੰ ਉਹਨਾਂ ਦਾ ਪਿਆਰ ਦਾ ਪਤਾ ਸੀ। ਸੀਮਾ ਨੇ ਗੁਲਾਬ ਦੇ ਬਟੂਏ 'ਚੋਂ ਸੀਮਾ ਦੀ ਫੋਟੋ ਕੱਢ ਇੱਕ ਦਿਨ ਵੇਖ ਲਈ ਸੀ। ਪਹਿਲਾਂ ਗੁਲਾਬ ਫੋਟੋ ਰੁਮਾਲ 'ਚ ਹੀ ਲਪੇਟੀ ਰੱਖਦਾ ਸੀ, ਫਿਰ ਖਰਾਬ ਹੋਣ ਦੇ ਡਰੋਂ ਹੀ ਬਟੂਆ ਲਿਆ ਸੀ। ਗੁਲਾਬ ਨੇ ਸੀਮਾ ਨੂੰ ਆਪਣੇ ਪਿਆਰ ਬਾਰੇ ਦੱਸਤਾ ਸੀ। ਹੁਣ ਸੀਮਾ ਕੋਲੋਂ ਬਿੰਦੋ ਦਾ ਨਾਂ ਸੁਣ ਤੜਪ ਗਿਆ ਸੀ। ਸੀਮੇ ਮੇਰੀ ਭੈਣੇ, ਮੈਨੂੰ ਇਕੱਲਿਆਂ ਰਹਿਣ ਦੇ, ਇਕੱਲਿਆਂ। ਆਹ, ਗੁਲਾਬ ਨੇ ਆਪਣਾ ਸਿਰ ਦੋਵਾਂ ਹੱਥਾਂ ਨਾਲ ਘੁੱਟ ਲਿਆ। ਨਹੀਂ ਵੀਰੇ, ਨਹੀਂ, ਤੂੰ ਮੈਨੂੰ ਤਾਂ ਨਾ ਪਰੇ ਧਕੇਲ ਕੇ ਸੁੱਟ। ਮੈਂ ਤੇਰਾ ਦੁੱਖ ਸਮਝਦੀ ਹਾਂ। ਜੋ ਤੇਰੇ 'ਤੇ ਬੀਤ ਰਹੀ ਹੈ ਉਹੀ ਮੇਰੇ 'ਤੇ ਬੀਤ ਰਹੀ ਹੈ। ਜਿਸ ਆਰੀ ਨਾਲ ਤੇਰਾ ਕਾਲਜਾ ਕੁਤਰਿਆ ਜਾ ਰਿਹਾ ਉਹਦੇ ਨਾਲ ਹੀ ਮੇਰਾ। ਤੇਰੇ ਸਾਹਾਂ 'ਚ ਤਾਂ ਮੇਰੇ ਸਾਹ ਨੇ ਵੀਰਿਆ। ਗਲਤ ਕਿਉਂ ਸਮਝਦੀ ਹੈ ਭੈਣ, ਮੈਨੂੰ ਕੁਛ ਸਮੇਂ ਲਈ ਇਕੱਲਿਆਂ ਰਹਿਣ ਦੀ। ਨਹੀਂ ਵੀਰੇ, ਤੂੰ ਇਕੱਲਾ ਰਹਿਣ ਦੀ ਸਥਿਤੀ 'ਚ ਨਹੀਂ। ਤੂੰ ਮੇਰਾ ਫਿਕਰ ਨਾ ਕਰ ਭੈਣ, ਮੈਂ ਠੀਕ ਹਾਂ, ਕੁਛ ਨਹੀਂ ਹੁੰਦਾ ਮੈਨੂੰ। ਮੈਂ ਇੰਨੀ ਭੋਲੀ ਮਿੱਟੀ ਦਾ ਨਹੀਂ। ਤੂੰ ਕਿਹੜਾ ਮੈਨੂੰ ਇਕੱਲਿਆਂ ਛੱਡ ਦੇ, ਤੈਨੂੰ ਮੇਰੀ ਸਹੁੰ ਲੱਗੇ ਜੇ ਮੇਰੇ ਕੋਲੋਂ ਨਾ ਜਾਵੇਂ। ਗੁਲਾਬ ਨੇ ਆਖਿਆ ਤਾਂ ਸੀਮਾ ਬੈਠਕ 'ਚੋਂ ਬਾਹਰ ਆ ਗਈ। ਗੁਲਾਬ ਨੂੰ ਕੋਈ ਸਮਝ ਨਹੀਂ ਆਉਂਦੀ ਸੀ
ਕਿ ਉਹ ਆਪਣੇ ਤੇ ਬਣ ਆਈ ਨਾਲ ਕਿਵੇਂ ਨਜਿੱਠੇ। ਇੱਕ ਪਾਸੇ ਉਹਦਾ ਔਰਤ ਦੇ ਕਾਬਲ ਨਾ ਰਹਿ ਜਾਣਾ ਤੇ ਉਸ ਸਥਿਤੀ 'ਚ ਬਿੰਦੋ ਦੀਆਂ ਨਜ਼ਰਾਂ ਦਾ ਸਾਹਮਣਾ ਕਰਨਾ ਤੇ ਵਿਆਹ ਨੂੰ ਜਵਾਬ ਦੇਣਾ ਤੇ ਚਾਚਾ ਚਾਚੀ ਦਾ ਮਸਲਾ ਵੱਖ ਆਣ ਪਿਆ ਸੀ ਜਿਹੜਾ ਉਹਦੇ ਕਤਲ ਦੀਆਂ ਸਕੀਮਾਂ ਘੜੀ ਜਾ ਰਹੇ ਸਨ। ਉਹਨੂੰ ਪਤਾ ਹੀ ਨਾ ਲੱਗਾ ਕਦ ਉਹਦੇ ਚਾਚਾ ਚਾਚੀ ਬਾਹਰੋਂ ਆਏ, ਕਦ ਰਾਤ ਪਈ। ਉਹਨੂੰ ਤਾਂ ਉਸ ਵੇਲੇ ਪਤਾ ਲੱਗਾ ਜਦ ਸੀਮਾ ਰਾਤ ਦੀ ਰੋਟੀ ਲੈ ਆਈ। ਉਹ ਵੀ ਨਾ ਆਖ ਸਕਿਆ ਕਿ ਭੁੱਖ ਨਹੀਂ, ਜਿੰਨੀ ਕੁ ਚਿਥਲੀ ਗਈ ਅਣਮੰਨੇ ਮਨ ਨਾਲ ਚਿਥਲ ਲਈ। ਅੰਦਰ ਤਾਂ ਗਰਮੀ ਆ, ਮੰਜਾ ਬਾਹਰ ਵਿਹੜੇ 'ਚ ਖਿੱਚ ਲਿਆ ਵੀਰੇ, ਲਿਆ ਮੈਂ ਕੱਢ ਦਿੰਦੀ ਹਾਂ ਬਾਹਰ, ਸੀਮਾ ਨੇ ਆਖਿਆ, ਪਰ ਉਹ ਅੰਦਰ ਹੀ ਪਿਆ ਰਿਹਾ। ਸੀਮਾ ਨੇ ਵੀ ਜ਼ਿਆਦਾ ਜ਼ਿੱਦ ਨਾ ਕੀਤੀ, ਗੁਲਾਬ ਆਪਣੇ ਆਪ ਨਾਲ ਵੱਡੀ ਰਾਤ ਤੱਕ ਜੱਦੋ ਜਹਿਦ ਕਰਦਾ ਰਿਹਾ। ਫਿਰ ਜਿਵੇਂ ਉਹ ਕੋਈ ਬਹੁਤ ਵੱਡਾ ਫੈਸਲਾ ਕਰ ਮੰਜੇ ਤੋਂ ਉੱਠਿਆ ਤੇ ਬੈਠਕ ਵਿੱਚੋਂ ਇੱਕ ਪੈਨ ਤੇ ਇੱਕ ਕਾਗਜ਼ ਚੁੱਕ ਆਪਣੀ ਵਿੰਗੀ ਟੇਢੀ ਲਿਖਤ 'ਚ ਕੁਝ ਸ਼ਬਦ ਝਰੀਟਣ ਲੱਗ ਪਿਆ। ਸੀਮੇ ਭੈਣ, ਚਿੱਠੀ ਪੜ੍ਹ, ਤੈਨੂੰ ਧੱਕਾ ਤਾਂ ਜ਼ਰੂਰ ਲੱਗੂ, ਪਰ ਮੇਰੇ ਕੋਲ ਜੋ ਮੈਂ ਫੈਸਲਾ ਕੀਤਾ ਉਹ ਤੋਂ ਬਿਨਾਂ ਹੋਰ ਕੋਈ ਇਸ ਵੇਲੇ ਚਾਰਾ ਨਹੀਂ। ਮੈਂ ਇਹ ਫੈਸਲਾ ਕੀਤਾ ਕਿ ਇਸ ਘਰ ਅਤੇ ਇਸ ਪਿੰਡ 'ਚ ਰਹਿਣਾ ਮੇਰੇ ਹਿੱਤ ਵਿੱਚ ਨਹੀਂ, ਇਸ ਲਈ ਮੈਂ ਇਹ ਘਰ ਸਦਾ ਲਈ ਛੱਡ ਚੱਲਿਆ। ਮੈਂ ਆਤਮ ਹੱਤਿਆ ਨਹੀਂ ਕਰਦਾ, ਇੰਨਾ ਮੇਰਾ ਵਿਸ਼ਵਾਸ ਕਰੀ। ਇੰਨਾ ਤਾਂ ਹੁਣ ਤੈਨੂੰ ਪਤਾ ਹੀ ਹੈ ਕਿ ਮੈਂ ਅਤੇ ਬਿੰਦੋ ਪਿਆਰ ਕਰਦੇ ਹਾਂ। ਬਿੰਦੋ ਦਾ ਬਾਪੂ ਕੈਲਾ ਆਪਣੇ ਘਰ ਆ ਕੇ ਸਾਡੇ ਰਿਸ਼ਤੇ ਦੀ ਗੱਲ ਕਰਨ ਹੀ ਵਾਲਾ ਸੀ ਕਿ ਮੇਰੇ 'ਤੇ ਆਹ ਗਾਜ ਆ ਡਿੱਗੀ। ਸ਼ਰਾਬ ਨਾਲ ਅੰਨੇ ਹੋਏ ਥਾਣੇਦਾਰ ਨੇ ਮੈਨੂੰ ਵਿਆਹ ਕਰਾਉਣ ਦੇ ਕਾਬਲ ਹੀ ਨਹੀਂ ਛੱਡਿਆ। ਮੈਂ ਤਾਂ ਬਿੰਦੋ ਨੂੰ ਮੂੰਹ ਵਿਖਾਉਣ ਜੋਗਾ ਵੀ ਨਹੀਂ, ਮੈਂ ਉਸ ਸਥਿਤੀ 'ਚ ਹਾਂ। ਬਸ ਭੈਣ, ਅੱਗੇ ਲਿਖ ਨਹੀਂ ਹੁੰਦਾ, ਇਸ ਗੱਲ ਦੀ ਹੋਰ ਕਿਸੇ ਕੋਲ ਭਾਫ ਨਾ ਨਿਕਲੇ। ਬਿੰਦੋ ਨੂੰ ਦੱਸ ਦਈ, ਉਸ ਛਲੀ ਨੂੰ ਆਖੀ ਅੱਡ ਵਿਆਹ ਕਰਵਾ ਲਵੇ ਜਿੱਥੇ ਉਹਦੇ ਮਾਪੇ ਚਾਹੁਣ, ਮੈਨੂੰ ਭੁੱਲ ਜਾਵੇ। ਇੰਨਾ ਮੇਰਾ ਯਕੀਨ ਕਰਿਓ, ਮੈਂ ਆਤਮ ਹੱਤਿਆ ਨਹੀਂ ਕਰਦਾ, ਕਿਉਂਕਿ ਮਰਿਆ ਆਦਮੀ ਕਿਸੇ ਤੋਂ ਬਦਲਾ ਨਹੀਂ ਲੈ ਸਕਦਾ, ਅਤੇ ਮੈਂ ਜਬਰ ਜੰਗ ਸਿੰਘ ਥਾਣੇਦਾਰ ਤੋਂ ਬਦਲਾ ਲੈਣਾ। ਚੰਗਾ ਭੈਣ, ਰੱਬ ਰਾਜੀ। ਪਰ ਭੈਣ, ਇੱਕ ਗੱਲ ਤੈਨੂੰ ਮੈਂ ਕਹਿਣੀ ਭੁੱਲ ਗਿਆ, ਕਿਤੇ ਰੋ ਰੋ ਆਪਣਾ ਆਪ ਨਾ ਗਾਲ ਲਈ। ਐਂ ਸੋਚ ਲਈ, ਜੇ ਘਰ ਰਹਿੰਦਾ ਮੇਰੀ ਜਾਨ ਨੂੰ ਤਾਂ ਫਿਰ ਵੀ ਖਤਰਾ ਸੀ, ਹੁਣ ਉਸ ਖਤਰੇ ਤੋਂ ਤਾਂ ਦੂਰ ਹਾਂ। ਤੇਰਾ ਵੀਰ ਗੁਲਾਬ। ਲਿਖ ਕੇ ਗੁਲਾਬ ਨੇ ਕਾਗਜ਼ ਦੀ ਤਹਿ ਮਾਰੀ ਅਤੇ ਵਿਹੜੇ 'ਚ ਧਿਆਨ ਮਾਰਿਆ। ਸਾਰੇ ਘੂਕ ਸੁੱਤੇ ਪਏ ਸੀ। ਮੇਲ ਦਾ ਮੰਜਾ ਛੱਤ 'ਤੇ ਸੀ, ਤੇਜੋ ਅਤੇ ਜਗਤਾ ਵਿਹੜੇ 'ਚ ਸਨ ਅਤੇ ਨਾਲ ਹੀ ਮੰਜੀ ਸੀਮਾ ਦੀ ਸੀ। ਜਗਤਾ ਤਾਂ ਪਊਆ ਸ਼ਰਾਬ ਦਾ ਪੀ ਕੇ ਸੁੱਤਾ ਹੁੰਦਾ ਸੀ, ਤੇਜੋ ਜਦੋਂ ਸੌਂਦੀ ਸੀ ਘੋੜੇ ਵੇਚ ਕੇ ਹੀ ਸੌਂਦੀ ਸੀ। ਰਹਿ ਗਈ ਸੀ ਸੀਮਾ, ਜੋ ਕੁਝ ਦੇਰ ਪਹਿਲਾਂ ਹੀ ਸੁੱਤੀ ਸੀ। ਪਹਿਲਾਂ ਤਾਂ ਬਿਟਰ ਬਿਟਰ ਦਰਵਾਜ਼ੇ ਵਿਚਲੀ ਬੈਠਕ ਵਾਲੀ ਵੇਖੀ ਗਈ ਸੀ। ਗੁਲਾਬ ਦੀ ਹਾਲਤ ਵੇਖ ਮਨ ਨੂੰ ਡੋਬੂ ਪੈ ਰਹੇ ਸਨ। ਜਦੋਂ ਸੀਮਾ ਸੌਂ ਗਈ ਤਾਂ ਗੁਲਾਬ ਨੂੰ ਅਹਿਸਾਸ ਹੋ ਗਿਆ, ਤਾਂ ਉੱਠਿਆ ਅਤੇ ਹੌਲੀ ਹੌਲੀ ਸੀਮਾ ਦੇ ਮੰਜੇ ਕੋਲ ਜਾ ਕੇ ਉਹਦੀ ਚੁੰਨੀ ਲੜ ਲਿਖੇ ਕਾਗਜ਼ ਨੂੰ ਬੰਨ੍ਹ ਦਿੱਤਾ। ਉਹ ਜਾਣਦਾ ਸੀ ਕਿ ਸੀਮਾ ਨੂੰ ਚੁੰਨੀ ਦਾ ਲੜ ਉਂਗਲ 'ਤੇ ਲਪੇਟਣ ਦੀ ਆਦਤ ਸੀ ਅਤੇ ਕਾਗਜ਼ ਛੇਤੀ ਉਹਦੇ ਹੱਥ ਆ ਜਾਣਾ ਸੀ। ਗੁਲਾਬ ਨੇ ਭਰੇ ਜੇ ਮਨ ਨਾਲ ਸਾਰੇ ਘਰ 'ਤੇ ਨਿਗਾਹ ਮਾਰੀ। ਜਿਸ ਘਰ 'ਚ ਉਹਨੇ ਜਨਮ ਲਿਆ ਸੀ, ਉਹਦੀ ਮਾਂ ਨੇ ਜਨਮ ਪੀੜਾਂ ਝੱਲੀਆਂ ਸਨ ਅਤੇ ਦਾਈ ਨੇ ਵਧਾਈਆਂ ਭਗਤ ਸਿੰਘ ਕਾਕਾ ਹੋਇਆ ਆਖਿਆ ਸੀ, ਅੱਜ ਉਹ ਘਰ ਛੱਡਣ ਲੱਗਿਆਂ ਦਿਲ ਨੂੰ ਵਾਢ ਪੈ ਰਹੀ ਸੀ। ਉਹ ਘਰ ਉਹਨੂੰ ਐਂ ਲੱਗ ਰਿਹਾ ਸੀ ਜਿਵੇਂ ਕੋਈ ਮਾਂ ਆਪਣੇ ਬੱਚੇ ਦੇ ਮੂੰਹ 'ਚੋਂ ਥਣ ਬਾਹਰ ਕੱਢ ਧੱਕਾ ਮਾਰ ਦੇ। ਉਹਦੀ ਉੱਚੀ ਦੇਣੇ ਭੁੱਬ ਨਿਕਲਦੀ, ਉਹ ਆਪਣੇ ਆਪ ਨੂੰ ਸੰਭਾਲਦਾ ਜਿੰਨੀ ਛੇਤੀ ਹੋ ਸਕਿਆ ਘਰੋਂ ਬਾਹਰ ਨਿਕਲ ਗਿਆ ਅਤੇ ਹਨੇਰੇ 'ਚ ਲੋਪ ਹੁੰਦਾ ਗਿਆ। ਚੜ੍ਹਦੇ 'ਚ ਲਾਲੀ ਦੀ ਭਾਅ ਚੰਦ ਚੜ੍ਹਨ ਦੀ ਸੂਚਨਾ ਦੇ ਰਹੀ ਸੀ। ਅੰਗ ਪੰਜਵਾਂ। ਚੜ੍ਹ ਰਹੇ ਚੰਦ ਦੀ ਲਾਲੀ ਨੇ ਘੁੱਪ ਹਨੇਰੇ ਤੋਂ ਜਿਵੇਂ ਚਾਦਰ ਦੀ ਕੰਨੀ ਥੋੜ੍ਹੀ ਜਿਹੀ ਸਰਕਾਈ ਸੀ। ਗੁਲਾਬ ਤੁਰਦਾ ਜਾ ਰਿਹਾ ਸੀ, ਪਿੰਡ ਪਿੱਛੇ ਰਹਿੰਦਾ ਜਾ ਰਿਹਾ ਸੀ। ਉਹਨੂੰ ਪਤਾ ਹੀ ਨਹੀਂ ਲੱਗਾ ਸੀ ਉਹ ਕਦ ਸਟੇਸ਼ਨ 'ਤੇ ਆ ਬੈਠਾ ਸੀ। ਬੈਠਾ ਨਹੀਂ, ਇੱਕ ਬੈਂਚ 'ਤੇ ਢੇਰੀ ਹੋ ਗਿਆ ਸੀ। ਤੁਰਨ ਨਾਲ ਉਹਦੇ ਗੁਪਤ ਅੰਗ 'ਚ ਦਰਦਾਂ ਵੱਧ ਗਈਆਂ ਸਨ, ਪਰ ਉਹਨੂੰ ਤਾਂ ਜਿਵੇਂ ਦਰਦ ਦਾ ਵੀ ਅਹਿਸਾਸ ਨਹੀਂ ਸੀ, ਸੋਚਾਂ ਉਸ 'ਤੇ ਭਾਰੂ ਸਨ। ਉਹਨੂੰ ਉਹ ਦਿਨ ਵੀ ਯਾਦ ਆ ਰਿਹਾ ਸੀ ਜਦੋਂ ਉਹਦੇ ਦਾਦੇ ਦੀ ਮੌਤ ਤੋਂ ਬਾਅਦ ਚਾਚੀ ਉਹਦੇ ਚਾਚੇ ਨੂੰ ਆਖ ਰਹੀ ਸੀ। ਉਸ ਵੇਲੇ ਗੁਲਾਬ ਨੂੰ ਉਹਨਾਂ ਗੱਲਾਂ ਦੀ ਪੂਰੀ ਸਮਝ ਨਹੀਂ ਸੀ, ਪਰ ਬਾਅਦ 'ਚ ਇਹ ਗੱਲਾਂ ਬਰੰਜੀਆਂ ਬਣ ਸਿਰ 'ਚ ਠੁੱਕਦੀਆਂ ਰਹੀਆਂ ਸਨ। ਪਰ ਹੁਣ ਉਹਨਾਂ ਜ਼ਖਮਾਂ 'ਚੋਂ ਪੀਕ ਵਗਣੀ ਸ਼ੁਰੂ ਹੋ ਗਈ ਸੀ। ਇਹਨੂੰ ਹੁਣ ਮਗਰੋਂ ਲਾਉਣ ਦੀ ਸੋਚ, ਐਂ ਥੋੜ੍ਹੋ ਹੋਈ ਕਿਤੇ ਚੜ੍ਹਾਈ ਬੈਠੇ ਰਹਾਂਗੇ, ਹੋਰ 4 ਸਾਲਾਂ ਨੂੰ ਅੱਧ ਵੰਡਾ ਕੇ ਆਉ ਜਾਓ, ਸਕੂਲੋਂ ਹਟਾ ਕੇ ਕੰਮ 'ਤੇ ਲਾਉਣੇ ਆ, ਮਜ਼ਬੀਆਂ ਦੇ ਵਿਹੜੇ 'ਚੋਂ ਸਾਲ ਭਰ 'ਤੇ ਐਡਾ ਜਵਾਕ ਭਾਲੀਏ, ਸੱਤਰੀ ਨੋਟਾਂ ਦੀ ਜਾਂਦੀ ਆ, ਆਪਾਂ ਨੂੰ ਮੁਫਤੋਂ ਮੁਫਤੀ ਕੀ ਮਾੜਾ, ਪਾਗਲ ਕਿਸੇ ਥਾਂ ਦੀ।
ਮੈਨੂੰ ਮੱਤਾਂ ਦਿੰਦੀ ਹੈ, ਚਾਚਾ ਬੋਲਿਆ ਸੀ। ਹੌਲੀ ਹੌਲੀ ਚਾਚੇ ਅਤੇ ਚਾਚੀ ਦੇ ਸੁਭਾਅ 'ਚ ਦੋਗਲਾਪਣ ਆਉਂਦਾ ਗਿਆ ਸੀ। ਜਿਵੇਂ ਜਿਵੇਂ ਉਹ ਵੱਡਾ ਹੁੰਦਾ ਗਿਆ ਸੀ, ਉਹ ਮੋਮੋ ਠਗੜੇ ਬਣਦੇ ਆ ਰਹੇ ਸਨ। ਪਰ ਗੁਲਾਬ ਸਹਿਣ ਦਾ ਆਦੀ ਹੋ ਗਿਆ ਸੀ। ਗੁਲਾਬ ਸੋਚ ਰਿਹਾ ਸੀ ਕਿ ਉਹਨੂੰ ਕਤਲ ਕਰਨ ਦੀਆਂ ਸਕੀਮਾਂ ਤਾਂ ਬਹੁਤ ਪੁਰਾਣੀਆਂ ਸਨ, ਉਹੀ ਭੁੱਲ ਗਿਆ ਸੀ। ਉਹ ਤਾਂ ਸੁੱਖ ਦੇ ਬੱਕਰੇ ਵਾਂਗੂ ਪਾਲਦੇ ਆ ਰਹੇ ਸਨ। ਗੁਲਾਬ ਸਹਿੰਦਾ ਸਹਿੰਦਾ ਇੰਨਾ ਢੀਠ ਹੋ ਗਿਆ ਸੀ ਕਿ ਜਿਵੇਂ ਉਸ ਵਾਸਤੇ ਇਹ ਗੱਲਾਂ ਨੋਰਮਲ ਹੀ ਹੋ ਗਈਆਂ ਸਨ। ਉਹਨੇ ਖੇਤਾਂ ਨਾਲ ਇੰਨਾ ਮੋਹ ਪਾ ਲਿਆ ਸੀ ਕਿ ਸਾਰੀਆਂ ਜ਼ਿਆਦਤੀਆਂ ਭੁੱਲਣ ਲੱਗ ਪਈਆਂ ਸਨ। ਖੇਤ ਅਤੇ ਖੇਤੋਂ ਘਰ ਅਤੇ ਚਾਚਾ ਚਾਚੀ ਨੂੰ ਵੀ ਮੁਫ਼ਤ 'ਚ ਮਿਲਿਆ ਸੀਰੀ, ਬਿੱਲੇ ਲਗਾ ਦੇਣਾ, ਸੋਨੇ ਦਾ ਅੰਡਾ ਦੇਣ ਵਾਲੀ ਕੁੱਕੜੀ ਦਾ ਗਲਾ ਮਰੋੜਨ ਵਾਲੀ ਗੱਲ ਸੀ। ਪਰ ਹੁਣ ਉਹਨਾਂ ਨੂੰ ਆਪਣਾ ਕੰਮ ਜਿਵੇਂ ਮੁਫ਼ਤ 'ਚ ਹੀ ਸੌਰਦਾ ਲੱਗ ਰਿਹਾ ਸੀ। ਗੁਲਾਬ ਨੂੰ ਕੁਝ ਵੀ ਹੋ ਜਾਂਦਾ, ਖਰਾਬ ਹਾਲਤਾਂ ਦੇ ਖਾਤੇ ਪੈ ਹੀ ਜਾਣਾ ਸੀ। ਗੁਲਾਬ ਦੇ ਇਹ ਗੱਲਾਂ ਸਮਝ ਤੋਂ ਬਾਹਰੀਆਂ ਨਹੀਂ ਸਨ ਰਹਿ ਗਈਆਂ। ਕਦੋਂ ਗੱਡੀ ਆਈ, ਕਦੋਂ ਉਸ 'ਚ ਚੜ੍ਹ ਗਿਆ, ਉਹਨੂੰ ਪਤਾ ਹੀ ਨਾ ਲੱਗਾ। ਉਹ ਜਿਸ ਸੀਟ 'ਤੇ ਬੈਠਾ ਸੀ, ਉਹਦੇ ਸਾਹਮਣੇ ਵਾਲੀ ਸੀਟ 'ਤੇ ਭਗਵਿਆਂ ਕੱਪੜਿਆਂ 'ਚ ਇੱਕ ਸਾਧੂ ਰੂਪ ਆਦਮੀ ਬੈਠਾ ਸੀ। ਭਗਵਾਂ ਖੁੱਲ੍ਹਾ ਜਿਹਾ ਕੁੜਤਾ ਪਜਾਮਾ, ਭਗਵੀਂ ਸਲੀਕੇ ਨਾਲ ਬੰਨ੍ਹੀ ਸਿਰ 'ਤੇ ਪੱਗ, ਪਾਸੇ 'ਤੇ ਪਿਆ ਇੱਕ ਛੋਟਾ ਜਿਹਾ ਬੈਗ, ਇੱਕ ਚੰਗੀ ਕੀਮਤੀ ਖੂੰਡੀ ਜਿਸ 'ਤੇ ਕਾਫੀ ਪਿੱਤਲ ਜੜਿਆ ਸੀ। ਫਿਰ ਗੁਲਾਬ ਦਾ ਧਿਆਨ ਉਸ ਪਾਸਿਓਂ ਪਲਟ ਸਾਹਮਣੇ ਲਿਖੀਆਂ ਹਦਾਇਤਾਂ 'ਤੇ ਗਿਆ। ਬਗੈਰ ਟਿਕਟ ਸਫ਼ਰ ਕਰਨ ਵਾਲੇ ਨੂੰ 3 ਮਹੀਨੇ ਦੀ ਕੈਦ ਜਾਂ ਜੁਰਮਾਨਾ। ਗੁਲਾਬ ਦਾ ਪੜ ਹਾਸਾ ਨਿਕਲ ਗਿਆ। ਕਿਰਾਇਆ ਉਸ ਕੋਲ ਹੈ ਨਹੀਂ ਸੀ, ਜੁਰਮਾਨੇ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। 3 ਮਹੀਨੇ ਦੀ ਕੈਦ ਸਗੋਂ ਉਹਦਾ 3 ਮਹੀਨੇ ਲਈ ਰੋਟੀ ਪਾਣੀ ਦਾ ਜੁਗਾੜ ਕਰ ਸਕਦੀ ਸੀ। ਕਿੱਥੇ ਜਾਣਾ ਬੇਟਾ, ਸਾਹਮਣੇ ਬੈਠੇ ਸਾਧੂ ਨੇ ਪੁੱਛਿਆ। ਉਹਦੀ ਉਮਰ 40-45 ਕੁ ਸਾਲ ਦੇ ਆਸ ਪਾਸ ਸੀ। ਟੂਰਿਸਟ ਪੁਸ਼ਟ ਸੀ। ਗੱਡੀ ਹਨੇਰੇ ਨੂੰ ਚੀਰਦੀ ਹੋਈ ਜਾ ਰਹੀ ਸੀ, ਪਰ ਚੰਦ ਵੀ ਕੁਝ ਹਨੇਰਾ ਚੀਰ ਆਪਣੀ ਹਾਜ਼ਰੀ ਲਵਾ ਰਿਹਾ ਸੀ। ਦਰਖਤ ਪਰਛਾਵਿਆਂ ਵਾਂਗ ਦਿਸ ਰਹੇ ਸਨ। ਕੋਈ ਮੰਜ਼ਿਲ ਨਹੀਂ ਬਾਬਾ, ਅੰਨ ਜਲ ਦੀ ਖੇਡ ਆ, ਕਿੱਥੇ ਲੈ ਕੇ ਜਾਂਦਾ ਹੈ। ਗੁਲਾਬ ਨੇ ਸੱਚ ਉਗ ਲਿਆ। ਸਾਧੂ ਉਸ ਵੱਲ ਨੀਝ ਨਾਲ ਵੇਖਣ ਲੱਗ ਪਿਆ। ਉਹਦੀਆਂ ਅੱਖਾਂ ਜਿਵੇਂ ਗੁਲਾਬ ਦਾ ਐਕਸਰੇ ਕਰਨ ਲੱਗ ਪਈਆਂ ਅਤੇ ਦਿਲ 'ਚ ਸੋਚਣ ਲੱਗ ਪਿਆ ਕਿ ਸੋਹਣਾ ਜਵਾਨ ਹੈ ਘੜੀ ਵਰਗਾ, ਜਿਹਦੀ ਕੋਈ ਮੰਜ਼ਿਲ ਹੀ ਨਹੀਂ। ਟਿਕਟ ਵੀ ਕਾਹਦੀ ਹੋਣੀ ਆ ਇਹਦੇ ਕੋਲ, ਅਤੇ ਉਦੋਂ ਹੀ ਡੱਬੇ 'ਚ ਟੀਟੀ ਵੀ ਆ ਗਿਆ। ਉਹਨੇ ਭਾਵੇਂ ਅਜੇ ਕਿਸੇ ਵੀ ਸਵਾਰੀ ਤੋਂ ਟਿਕਟ ਦੀ ਮੰਗ ਨਹੀਂ ਸੀ ਕੀਤੀ, ਜ਼ਿਆਦਾਤਰ ਸਵਾਰੀਆਂ ਤਾਂ ਉਂਗਲਾ ਆ ਹੀ ਰਹੀਆਂ ਸਨ। ਸਾਧੂ ਨੇ ਟਿਕਟ ਮੰਗਣ ਤੋਂ ਪਹਿਲਾਂ ਹੀ ਟੀਟੀ ਨੂੰ ਆਖਿਆ, ਪਿਛਲੇ ਸਟੇਸ਼ਨ ਤੋਂ ਇੱਕ ਕੋਟਕਪੁਰੇ ਦੀ ਟਿਕਟ ਬਣਾ ਦਿਓ, ਮੇਰਾ ਸਾਥੀ ਪਿਛਲੇ ਸਟੇਸ਼ਨ ਤੋਂ ਚੜ੍ਹਿਆ। ਆਖਿਆ ਤਾਂ ਟੀਟੀ ਨੇ ਇਹ ਆਖਦਿਆਂ ਟਿਕਟ ਬਣਾ ਦਿੱਤੀ। ਇਹ ਤਾਂ ਸਾਡੇ ਡਰਾਈਵਰ ਦਾ ਇੱਕ ਰਿਸ਼ਤੇਦਾਰ ਉਤਰਨਾ ਸੀ ਪਿਛਲੇ ਸਟੇਸ਼ਨ 'ਤੇ, ਤਾਂ ਝੱਟ ਰੋਕ ਲਈ ਸੀ। ਉਂਝ ਰਾਤ ਦੀ ਗੱਡੀ ਇੱਥੇ ਕੋਈ ਨਹੀਂ ਖੜ੍ਹਦੀ, ਤੁਸੀਂ ਆਪਣੀ ਟਿਕਟ ਦਿਖਾਉਣ ਨੂੰ ਰਹਿਣ ਦਿਓ, ਆਖੋ ਬਾਕੀ ਸਵਾਰੀਆਂ ਕੋਲ ਦੀ ਅੱਗੇ ਲੰਘ ਗਿਆ। ਉਹਨੇ ਕਿਸੇ ਦੀ ਵੀ ਟਿਕਟ ਨਾ ਵੇਖੀ, ਨਾ ਹੀ ਗੁਲਾਬ ਤੋਂ ਸਾਧੂ ਨੇ ਕੁਝ ਪੁੱਛਿਆ, ਨਾ ਹੀ ਗੁਲਾਬ ਨੇ ਕੁਝ ਦੱਸਿਆ। ਗੱਡੀ ਫਿਰੋਜ਼ਪੁਰ ਆ ਕੇ ਕਾਫੀ ਚਿਰ ਖੜ੍ਹੀ ਰਹੀ ਸੀ ਅਤੇ ਜਦ ਕੋਟਕਪੁਰੇ ਆਈ ਸੀ ਤਾਂ ਦਿਨ ਚੜ੍ਹ ਚੁੱਕਿਆ ਸੀ। ਆਓ ਉਤਰੋ, ਸਾਧੂ ਨੇ ਆਖਿਆ ਤਾਂ ਗੁਲਾਬ ਬਿਨਾਂ ਕਿਸੇ ਹੀਲ ਹੁਲਤ ਦੇ ਰਿਮੋਟ ਵਾਲੇ ਖਿਡੌਣੇ ਵਾਂਗ ਮਗਰ ਲੱਗ ਤੁਰਿਆ ਸੀ। ਉਹਨਾਂ ਸਟੇਸ਼ਨ ਤੋਂ ਬਾਹਰ ਆ ਕੇ ਇੱਕ ਦੁਕਾਨ ਤੋਂ ਚਾਹ ਪੀਤੀ, ਨਾਲ ਬ੍ਰੈਡ ਦੇ ਕੁਝ ਪੀਸ ਵੀ ਖਾਧੇ ਅਤੇ ਫਿਰ ਸਾਧੂ ਨੇ ਦੁਕਾਨ ਦੇ ਇੱਕ ਮੁੰਡੂ ਨੂੰ ਆਪਣਾ ਸਾਈਕਲ ਲਿਆਉਣ ਲਈ ਆਖਿਆ ਜੋ ਇੱਥੇ ਖਲਿਆਰ ਗਏ ਹੋਣਗੇ। ਇੱਥੋਂ ਆਪਾਂ 7-8 ਕਿਲੋਮੀਟਰ ਜਾਣਾ ਹੈ ਸਾਈਕਲ 'ਤੇ। ਸਾਈਕਲ ਮੈਂ ਪਰਸੋਂ ਗੱਡੀ ਫੜਨ ਲੱਗਾ ਠੱਲ ਗਿਆ ਸੀ, ਤੂੰ ਚਲਾਏਂਗਾ ਜਾਂ ਨਹੀਂ? ਬਾਬਾ ਜੀ ਮੈਥੋਂ ਚਲਾ ਨਹੀਂ ਹੋਣਾ, ਮੇਰੀ ਸਿਹਤ ਨਹੀਂ ਵੱਲ, ਗੁਲਾਬ ਨੇ ਆਖਿਆ ਤਾਂ ਸਾਧੂ ਨੇ ਖੂੰਡੀ 'ਤੇ ਬੈਗ ਗੁਲਾਬ ਨੂੰ ਫੜਾ ਸਾਈਕਲ 'ਤੇ ਲੱਤ ਦੇ ਦਿੱਤੀ। ਮਗਰ ਕੈਰੀਅਰ 'ਤੇ ਬੈਠਣ ਲੱਗਿਆਂ ਗੁਲਾਬ ਦੇ ਮੂੰਹੋਂ ਹਾਏ ਮਾਂ ਨਿਕਲ ਗਿਆ। ਸਾਈਕਲ ਸ਼ਹਿਰੋਂ ਬਾਹਰ ਆ ਲਿੰਕ ਰੋਡ ਪੈ ਗਿਆ ਸੀ ਤਾਂ ਸੂਰਜ ਨੇ ਵੀ ਆਪਣੀਆਂ ਕਿਰਨਾਂ ਬਖੇਰਤੀਆਂ ਸੀ। ਟੁੱਟਵੀਂ ਜੀ ਬੱਦਲਵਾਈ ਸੀ, ਸੂਰਜ ਝਾਤੀ ਆ ਫਿਰ ਲੋਪ ਹੋ ਗਿਆ ਸੀ। ਘਰੋਂ ਝਗੜਾ ਕਰਕੇ ਤਾਂ ਨਹੀਂ ਆਏ, ਸ਼ਾਦੀਸ਼ੁਦਾ ਹੋ ਜਾਂ? ਸਾਧੂ ਨੇ ਪੁੱਛਿਆ ਸੀ। ਪੰਜਾਬ ਦੇ ਹਾਲਾਤ ਖਰਾਬ ਸਨ, ਭਾਵੇਂ ਕੋਈ ਕਿਸੇ ਦਾ ਵਿਸ਼ਵਾਸ ਨਹੀਂ ਕਰ ਰਿਹਾ ਸੀ, ਪਰ ਸਾਧੂ ਨੂੰ ਹਰ ਪਾਸਿਓਂ ਗੁਲਾਬ ਦਾ ਚਿਹਰਾ ਭੋਲਾ ਲੱਗ ਰਿਹਾ ਸੀ। ਜੀ ਨਹੀਂ ਬਾਬਾ ਜੀ, ਘਰੋਂ ਝਗੜਾ ਵੀ ਨਹੀਂ ਕਰਕੇ ਆਇਆ, ਸ਼ਾਦੀਸ਼ੁਦਾ ਵੀ ਨਹੀਂ, ਮੇਰਾ ਨਾਂ ਗੁਲਾਬ ਹੈ, ਗੁਲਾਬ ਸਿੰਘ। ਆਖ ਗੁਲਾਬ ਚੁੱਪ ਕਰ ਗਿਆ, ਸਮਝ ਨਹੀਂ ਲੱਗ ਰਹੀ ਸੀ ਆਪਣੇ ਬਾਰੇ ਕਿੰਨਾ ਕੁਛ ਸੱਚ ਦੱਸੇ। ਫਿਰ ਮਨ 'ਚ ਸੋਚਿਆ ਪੁੱਛਣ 'ਤੇ ਉਹ ਕੁਝ ਵੀ ਨਹੀਂ ਲੁਕੋਏਗਾ, ਸੱਚ ਹੀ ਦੱਸਦੇਗਾ। ਸਾਧੂ ਰੂਪ ਇਨਸਾਨ ਅੱਗੇ ਝੂਠ ਬੋਲਣਾ ਵੀ ਕਾਹਤੋਂ, ਨਾ ਹੀ ਉਹਦੇ ਸੱਚ 'ਚ ਕੋਈ ਬਦਨਾਮੀ ਵਾਲੀ ਗੱਲ ਹੈ। ਚੱਲ ਕੋਈ ਗੱਲ ਨਹੀਂ, ਮੈਂ ਕੁਝ ਵੀ ਨਹੀਂ ਪੁੱਛਣਾ,
ਮੇਰਾ ਕੋਈ ਹੱਕ ਨਹੀਂ ਤੇਰੇ ਕਿਸੇ ਜ਼ਖਮ ਤੇ ਨੌਂਦਰ ਮਾਰਨ ਦਾ। ਜਦ ਦੱਸਣਾ ਹੋਵੇ ਰਮਾਨ ਨਾਲ ਦੱਸ ਦੇ, ਨਾ ਦੱਸੇਗਾ ਫਿਰ ਵੀ ਕੋਈ ਗੱਲ ਨਹੀਂ। ਮੇਰਾ ਨਾਮ ਮਹੰਤ ਦਾਸ ਹੈ, ਗੁਲਾਬ ਨੂੰ ਆਖ। ਮਹੰਤ ਦਾਸ ਚੁੱਪ ਕਰ ਗਿਆ। ਜਦੋਂ ਹਰੀ ਨੌਂ ਪਿੰਡ ਆਏ ਤਾਂ ਸੂਰਜ ਕਾਫੀ ਉੱਚਾ ਆ ਗਿਆ ਸੀ, ਗਰਮੀ ਬਹੁਤ ਸੀ। ਦੋਹਾਂ ਦੇ ਕੱਪੜੇ ਮੁੜਕੇ ਨਾਲ ਗੜੋਚੇ ਸਨ। ਉਹ ਪਿੰਡ ਦੇ ਅੱਡੇ ਕੋਲ ਦੇ ਲੰਘਣ ਲੱਗੇ ਸਨ ਤਾਂ ਇੱਕ ਅਖਬਾਰ ਵਿਕਰੇਤਾ ਨੇ ਆਵਾਜ਼ ਦਿੱਤੀ ਸੀ, ਬਾਬਾ ਜੀ ਡੇਰੇ ਦਾ ਅਖਬਾਰ ਲੈ ਜਾਇਆ ਜੀ। ਕਈ ਜਣੇ ਬੈਠੇ ਅਖਬਾਰ ਪੜ੍ਹ ਰਹੇ ਸਨ। ਮਹੰਤ ਦਾਸ ਨੇ ਅਖਬਾਰ ਫੜ ਲਿਆ ਸੀ। ਉਹਨਾਂ ਫਿਰ ਸਾਈਕਲ ਪਿੰਡ ਦੀ ਫਿਰਨੀ ਤੋਂ ਪਿੰਡ ਦੇ ਵਿੱਚ ਆਉਂਦੀ ਜਾਂਦੀ ਸੜਕ ਪਾ ਲਿਆ ਸੀ। ਪਿੰਡ ਦੇ ਵਿਚਾਲੇ ਗੁਰਦੁਆਰਾ ਸਾਹਿਬ ਅਤੇ ਇੱਕ ਡੇਰਾ ਕੋਲੋ ਕੋਲ ਹੀ ਹਨ ਅਤੇ ਇੱਕ ਸੱਤ ਘਰ ਦੀ ਚੁਗਾਠ ਦੇ ਵਿੱਚ ਬਣਿਆ ਹੈ। 20x20 ਦਾ ਖੁੱਲ੍ਹਾ ਵਰਾਂਡਾ ਹੈ ਜਿਹਦੇ ਚਾਰੇ ਪਾਸੇ ਬੈਂਚ ਬਣੇ ਹਨ। ਵਰਾਂਡੇ ਦੇ ਕਿਸੇ ਪਾਸੇ ਕੰਧ ਨਾ ਹੋਣ ਕਰਕੇ ਸਾਰੇ ਪਾਸਿਆਂ ਤੋਂ ਆਉਂਦੇ ਜਾਂਦੇ ਅਤੇ ਨਜ਼ਰ ਪੈਂਦੀ ਹੈ। ਵਿਚਾਲੇ ਤਖ਼ਤ ਪੋਸ਼ ਦੇ ਨਾਲ ਇੱਕ ਬੋਰਡ ਦਾ ਕਾਫੀ ਭਾਰੀ ਦਰਖਤ ਜਿਹਦੇ ਦੁਆਲੇ ਖੜ੍ਹਾ ਹੈ। ਜ਼ਿਆਦਾਤਰ ਬਜ਼ੁਰਗਾਂ ਅਤੇ ਹੋਰ ਵਿਹਲੜਾਂ ਦੀ ਦਿਹਾੜੀ ਇੱਥੇ ਹੀ ਲੰਘਦੀ ਹੈ। ਡੇਰੇ 'ਚ ਇੱਕ ਸਮਾਧੀ ਹੈ ਜਿਹਨੂੰ ਬਾਬੇ ਠਿੱਕਰਦਾਸ ਦੀ ਸਮਾਧੀ ਆਖਿਆ ਜਾਂਦਾ ਹੈ। ਦੋ ਕਮਰੇ ਹਨ, ਇੱਕ 'ਚ ਮਹੰਤ ਦਾਸ ਦਾ ਬਸੇਰਾ ਅਤੇ ਇੱਕ 'ਚ ਕੁਝ ਸਮਾਨ ਹੀ ਹੈ। ਅੱਗੇ ਵਰਾਂਡੇ 'ਤੇ ਇੱਕ ਵਰਾਂਡਾ ਅਤੇ ਇੱਕ ਰਸੋਈ ਹੈ। ਵਿਹੜੇ 'ਚ ਦੋ ਨਿੰਮਾਂ ਹਨ। ਸਮਾਧੀ ਗੁਮਟੀ ਨੁਮਾ ਹੈ। ਇਹ ਥਾਂ 15-16 ਮਰਲੇ ਹੈ। ਇੱਕ ਪਾਸੇ ਗੁਰਦੁਆਰਾ ਸਾਹਿਬ ਦੀ ਕੰਧ ਲੱਗਦੀ ਹੈ। ਡੇਰੇ ਦਾ ਗੇਟ ਫੜਕ ਨੁਮਾ ਹੈ। ਡੇਰੇ 'ਚ ਲੋਕ ਸਮਾਧੀ ਨੂੰ ਮੱਥਾ ਟੇਕਣ ਆਉਂਦੇ ਹਨ। ਬਦਾਣੇ ਜਾਂ ਚੂਰਮੇ ਦਾ ਪ੍ਰਸ਼ਾਦ ਚੜ੍ਹਦਾ ਹੈ। ਸ਼ਰਧਾ ਅਨੁਸਾਰ ਲੋਕ ਮਾਇਆ ਵੀ ਮੱਥਾ ਟੇਕ ਜਾਂਦੇ ਹਨ। ਮੱਥਾ ਟਿਕਾਈ ਨਾਲ ਹੀ ਮਹੰਤ ਦਾ ਹੱਥ ਚੱਲਦਾ ਹੈ। ਉਂਝ ਰੋਟੀ ਦੁੱਧ ਗਜ਼ਾ ਦੇ ਤੌਰ 'ਤੇ ਪਿੰਡ 'ਚੋਂ ਲਿਆਂਦੀ ਜਾਂਦੀ ਹੈ। ਗਜ਼ਾ ਦਾ ਕੰਮ ਨੰਜੂ ਅਮਲੀ ਨੇ ਹੀ ਸੰਭਾਲ ਰੱਖਿਆ ਹੈ। ਗੁਰਦੁਆਰੇ ਦੀ ਗਜ਼ਾ ਨੂੰ ਵੀ ਉਹੀ ਜਾ ਵੜਦਾ ਹੈ। ਡੇਰੇ ਦੀ ਗਜ਼ਾ ਨੂੰ ਜਾਵੇ ਤਾਂ ਮੈਂ ਜੈ ਬਾਬੇ ਠਿੱਕਰਦਾਸ ਦੀ ਭਾਈ ਬੋਲ ਦਿੰਦਾ। ਜੇ ਗੁਰਦੁਆਰਾ ਸਾਹਿਬ ਲਈ ਗਜ਼ਾ ਲੈਣ ਜਾਏ ਤਾਂ ਪ੍ਰਸ਼ਾਦਾ ਰਾਮ ਭਾਈ ਦਾ ਆਵਾਜ਼ਾਂ ਦਿੰਦਾ ਹੈ। ਘਰ ਵਾਲੇ ਨੂੰ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਗਜ਼ਾ ਕਿਹੜੇ ਪਾਸੇ ਜਾਣੀ ਹੈ। ਮਹੰਤ ਦਾਸ ਜੀ ਦਾ ਡੇਰੇ 'ਚ ਚੰਗਾ ਸਤਿਕਾਰ ਕਰਦੇ ਹਨ ਲੋਕ। ਮਹੰਤ ਦਾਸ ਜੀ ਨੇ ਸਾਈਕਲ ਇੱਕ ਪਾਸੇ ਖੜਾ ਕੀਤਾ। ਵਰਾਂਡਿਆਂ 'ਚ ਪਏ ਤਖ਼ਤ ਪੋਸ਼ ਵੱਲ ਹੱਥ ਕਰਕੇ ਬੈਠੋ, ਗੁਲਾਬ ਨੂੰ ਆਖ, ਆਪ ਕਮਰੇ ਦਾ ਜਿੰਦਰਾ ਜਾ ਖੋਲਿਆ। ਗੁਲਾਬ ਨੇ ਸਹਿਜ ਹੀ ਅਖਬਾਰ ਸਿੱਧਾ ਕੀਤਾ। ਉਹਦੀ ਨਿਗਾਹ ਸਿੱਧੀ ਉਸ ਖਬਰ 'ਤੇ ਪਈ ਜਿਹਦੀ ਹੈਡਿੰਗ ਸੀ, ਦਿਨ ਦਿਹਾੜੇ ਥਾਣੇਦਾਰ ਜਬਰਜੰਗ ਸਿੰਘ ਦੀ ਹੱਤਿਆ। ਜਿਹਨੂੰ ਪੜ੍ਹ ਕੇ ਉਹ ਬੁੜਕਿਆ ਜਿਵੇਂ ਠੂਏ ਨੇ ਕੱਟ ਲਿਆ ਹੋਵੇ। ਜਬਰਜੰਗ ਸਿੰਘ ਨੂੰ ਥਾਣੇ 'ਚੋਂ ਨਿਕਲਦਿਆਂ ਗੋਲੀ ਮਾਰੀ ਗਈ ਸੀ ਅਤੇ ਗੋਲੀ ਮਾਰਨ ਵਾਲਾ ਵੀ ਨਹੀਂ ਬਚਿਆ ਸੀ। ਤੇਜ਼ੀ ਨਾਲ ਮੋਟਰਸਾਈਕਲ ਮੋੜਨ ਲੱਗਾ, ਸਾਹਮਣੇ ਤੋਂ ਆ ਰਹੇ ਇੱਕ ਟਰੱਕ 'ਚ ਠੋਕਿਆ ਸੀ। ਖਬਰ ਪੜ੍ਹ ਗੁਲਾਬ ਨੂੰ ਐਂ ਲੱਗਾ ਜਿਵੇਂ ਉਸ ਨਾਲ ਬੇਇਨਸਾਫੀ ਹੋਈ ਹੋਵੇ। ਦੇਰ ਸਵੇਰ ਉਹ ਆਪਣੇ ਆਪ ਨੂੰ ਸੰਭਾਲ ਥਾਣੇਦਾਰ ਦਾ ਕਤਲ ਕਰਨ ਦੀ ਸੋਚੀ ਬੈਠਾ ਸੀ, ਪਰ ਕੋਈ ਉਹ ਤੋਂ ਵੀ ਕਾਲਾ ਨਿਕਲ ਗਿਆ ਸੀ। ਨੰਜੂ ਗਜ਼ਾ ਕਰਕੇ ਦੁੱਧ ਅਤੇ ਪ੍ਰਸ਼ਾਦੇ ਰਸੋਈ 'ਚ ਰੱਖ ਗਿਆ ਸੀ ਜੋ ਉਹਨਾਂ ਛੱਕ ਲਏ। ਫਿਰ ਕੁਝ ਚਿਰ ਆਰਾਮ ਕਰਨ ਤੋਂ ਬਾਅਦ ਮਹੰਤ ਦਾਸ ਨੇ ਪੁੱਛਿਆ ਸੀ, ਹੁਣ ਦੱਸ ਆਪਣੇ ਬਾਰੇ ਬਿਨਾਂ ਕਿਸੇ ਲੁੱਕ ਲਪੇਟ ਤੋਂ, ਤੂੰ ਕੌਣ ਹੈ? ਗੱਡੀ 'ਚ ਤੂੰ ਆਖਿਆ ਸੀ ਮੇਰੀ ਕੋਈ ਮੰਜ਼ਿਲ ਨਹੀਂ। ਤੇਰੇ ਮੂੰਹ ਇਹ ਸੁਣ ਤਾਂ ਸਾਈਆਂ ਮੈਂ ਸਮਝ ਹੀ ਗਿਆ ਸੀ ਕਿ ਤੂੰ ਕਿਸੇ ਸੰਕਟ 'ਚ ਹੈ। ਉਹ ਕਿਹੜਾ ਸੰਕਟ ਹੈ ਬੇਖੌਫ ਮੈਨੂੰ ਦੱਸ, ਜੇ ਸਾਈਆਂ ਮੇਰੇ ਕੋਲ ਕੋਈ ਹੱਲ ਹੋਇਆ ਤਾਂ ਜ਼ਰੂਰ ਕਰਾਂਗਾ। ਆਖ ਮਹੰਤ ਦਾਸ ਉਹਦੇ ਮੂੰਹ ਵੱਲ ਝਾਕਿਆ ਤਾਂ ਗੁਲਾਬ ਦਾਸ ਨੇ ਕੁਝ ਵੀ ਨਹੀਂ ਲੁਕੋਇਆ ਸੀ। ਅਖਬਾਰ ਦੀ ਖਬਰ ਤੱਕ ਦੱਸਦੀ ਸੀ ਅਤੇ ਇਹ ਵੀ ਆਖਦਾ ਸੀ ਕਿ ਉਹਦੀ ਘਰ ਵਾਪਸੀ ਤਾਂ ਕਿਸੇ ਵੀ ਸੂਰਤ 'ਚ ਨਹੀਂ ਹੋ ਸਕਦੀ, ਅਗਲੀ ਮੰਜ਼ਿਲ ਬਾਰੇ ਕੋਈ ਗਿਆਤ ਨਹੀਂ। ਮਹੰਤ ਦਾਸ ਜੀ ਕਿੰਨਾ ਚਿਰ ਸੋਚਾਂ 'ਚ ਪਏ ਰਹੇ, ਫਿਰ ਉੱਠ ਕੇ ਅੰਦਰ ਗਏ। ਇੱਕ ਭਗਵੇਂ ਰੰਗ ਦਾ ਕੁੜਤਾ ਪਜਾਮਾ ਅਤੇ ਇੱਕ ਪਟਕਾ ਲੈ ਆਏ ਅਤੇ ਗੁਲਾਬ ਦਾਸ ਨੂੰ ਇਸ਼ਨਾਨ ਘਰ ਵੱਲ ਹੱਥ ਕਰਕੇ ਆਖਿਆ, ਗੁਲਾਬ ਗੁਲਾਬ ਤੋਂ ਗੁਲਾਬ ਦਾਸ ਬਣਨ ਲਈ ਇਹ ਜ਼ਰੂਰੀ ਹੈ। ਮੇਰਾ ਵੀ ਕੋਈ ਨਹੀਂ ਸਾਈਆਂ, ਅਤੇ ਅੱਜ ਤੋਂ ਤੂੰ ਮੇਰਾ ਸਭ ਕੁਛ ਹੈ। ਇਸ਼ਨਾਨ ਕਰਕੇ ਬਸਤਰ ਪਹਿਨ ਲੈ। ਅਤੇ ਗੁਲਾਬ ਦਾਸ ਬਸਤਰ ਫੜ ਮਹੰਤ ਦਾਸ ਦੇ ਪੈਰੀ ਹੱਥ ਲਾ ਇਸ਼ਨਾਨ ਘਰ ਵੱਲ ਤੁਰ ਗਿਆ। ਅੰਗ 6 ਜਿਸ ਵੇਲੇ ਕੈਲੇ ਕਿਆਂ ਨੂੰ ਗੁਲਾਬ ਦੇ ਘਰ ਛੱਡ ਜਾਣ ਦਾ ਪਤਾ ਲੱਗਾ ਸੀ ਤਾਂ ਘਰ 'ਚ ਮਾਤਮ ਛਾ ਗਿਆ ਸੀ। ਅਜੇ ਕੁਝ ਦਿਨ ਪਹਿਲਾਂ ਦੀ ਗੱਲ ਸੀ ਜਦੋਂ ਨਛੱਤਰੋਂ ਨੇ ਬਿੰਦੋ ਨੂੰ ਉਲਟੀਆਂ ਕਰਦਿਆਂ ਵੇਖਿਆ ਸੀ। ਉਹਨੂੰ ਸ਼ੱਕ ਤਾਂ ਉਸ ਦਿਨ ਹੀ ਪੈ ਗਿਆ ਸੀ ਜਦ ਬਿੰਦੋ ਨੇ ਰੋਟੀ ਦੇਣ ਗਈ ਨੇ ਮੀਂਹ ਖੇਤ ਹੀ ਵਿਰਾਇਆ ਸੀ, ਜਦੋਂ ਕਿ ਉਹਦਾ ਪਿਓ ਤਾਂ ਖੇਤ ਹੀ ਨਹੀਂ ਸੀ ਅਤੇ ਬਿੰਦੋ ਨੇ ਹੀ ਦੱਸਿਆ ਸੀ ਕਿ ਰੋਟੀ ਤਾਂ ਗੁਲਾਬ ਨੂੰ ਖੁਆਈ ਸੀ। ਬਿੰਦੋ ਦੇ ਸਹਿਜ ਹੀ ਮੂੰਹ 'ਚੋਂ ਨਿਕਲ ਗਿਆ ਸੀ,
ਨਛੱਤਰੋਂ ਕਾਲੀ ਕਾਂ ਸੀ, ਉਹ ਕਾਫੀ ਕੁਝ ਸਮਝ ਗਈ ਸੀ। ਇਹ ਸੋਚ ਹੀ ਚੁੱਪ ਕਰ ਗਈ ਸੀ ਕਿ ਮੀਕਾ 2-4 ਦਿਨਾਂ 'ਚ ਛੁੱਟੀ ਆਉਣ ਵਾਲਾ ਹੈ। ਗੁਲਾਬਕਿਆਂ ਨਾਲ ਗੱਲ ਕਰਕੇ ਭੰਬਾਲੀਆਂ ਦੇ ਦਿਆਂਗੇ। ਪੈਰਾਂ ਹੇਠੋਂ ਧਰਤੀ ਤਾਂ ਉਸ ਵੇਲੇ ਨਿਕਲੀ ਜਦੋਂ ਪਤਾ ਲੱਗਾ ਕਿ ਗੁਲਾਬ ਦੀ ਤਾਂ ਕੋਈ ਉਗ ਸੁੱਗ ਹੀ ਨਹੀਂ ਕਿੱਥੇ ਆ। ਅਤੇ ਦੂਜੀ ਸੱਟ ਸੀ ਜਦੋਂ ਬਿੰਦੋ ਨੂੰ ਗਲੱਚੂ ਲੈਂਦਿਆਂ ਵੇਖਿਆ ਸੀ। ਬਿੰਦੀਏ ਭਰਾਵਾਂ ਪਿੱਟੀਏ ਨਾ ਟਲੀ, ਮੈਂ ਤੈਨੂੰ ਇਸੇ ਗੱਲੋਂ ਹੀ ਖੇਤ ਜਾਣੋਂ ਵਰਜਦੀ ਸੀ, ਹੁਣ ਦੱਸ ਕਲੱਛਣੀਏ ਕੀ ਬਣੂ। ਨਛੱਤਰੋਂ ਪਿੱਟਣ ਲੱਗ ਪਈ ਸੀ, ਇਹ ਧਿਆਨ ਰੱਖ ਕੇ ਕਿ ਕੋਈ ਸੁਣ ਵੀ ਨਾ ਰਿਹਾ ਹੋਵੇ। ਜੀ ਤਾਂ ਕਰਦਾ ਸੀ ਹਥਲੀ ਸੋਟੀ ਨਾਲ ਬਿੰਦੋ 'ਤੇ ਕਟੱਪਾ ਚਾੜਨਾ ਸ਼ੁਰੂ ਕਰ ਦੇ, ਪਰ ਉਹਨੂੰ ਪਤਾ ਸੀ ਕਿ ਅਣ ਸੁਣਦਿਆਂ ਨੂੰ ਸੁਣਾਉਣ ਵਾਲੀ ਗੱਲ ਤਾਂ ਗੱਲ ਹੀ ਹੋਣੀ ਸੀ। ਇੱਕ ਬਿੰਦੋ ਨਾਲ ਬਿੰਦੋ ਦਾ ਬਾਪੂ ਵੱਧ ਕਸੂਰਵਾਰ ਲੱਗਦਾ ਸੀ। ਕਿੰਨਾ ਚਿਰ ਹੋ ਗਿਆ, ਨਛੱਤਰ ਨੇ ਪੁੱਛਿਆ ਤਾਂ ਅੱਗੋਂ 1.5 ਮਹੀਨਾ ਆਖਦਿਆਂ ਬਿੰਦੋ ਨੇ ਨੀਵੀਂ ਪਾ ਲਈ। ਉਸ ਦਿਨ ਤੋਂ ਦੂਜੇ ਤੀਜੇ ਦਿਨ ਹੀ ਗੁਲਾਬ ਨੂੰ ਪੁਲਿਸ ਫੜ ਕੇ ਲੈ ਗਈ ਸੀ। 10 ਕੁ ਦਿਨ ਹੀ ਘਰੇ ਆਇਆ ਅਤੇ 4-5 ਦਿਨ ਹੀ ਤਾਂ ਘਰੇ ਰਿਹਾ ਸੀ। ਜਾਲਮਾ ਅੱਖਾਂ ਮੂਹਰੇ ਤਾਂ ਰਹਿੰਦਾ, ਵਿਆਹ ਤੋਂ ਬਾਅਦ ਕੋਈ ਹਾਦਸਾ ਵਾਪਰ ਜਾਂਦਾ ਫਿਰ ਵੀ ਤਾਂ ਜਰਦਾ ਹੀ। ਐਂ ਘਰ ਥੋੜ੍ਹੇ ਛੱਡ ਜਾਣਾ ਸੀ, ਮੇਰੇ ਨਾਲ ਇਹ ਨਹੀਂ ਕਰਨੀ ਸੀ ਤੂੰ। ਬਿੰਦੋ ਪਲਾਂ 'ਚ ਹੀ ਕਈ ਕੁਝ ਸੋਚ ਗਈ। ਸੀਮਾ ਗੁਲਾਬ ਦੇ ਜਾਣ ਤੋਂ ਕੁਝ ਦਿਨ ਬਾਅਦ ਹੀ ਬਿੰਦੋ ਨੂੰ ਸਾਰੀ ਕਹਾਣੀ ਦੱਸ ਗਈ ਸੀ। ਬਿੰਦੋ ਦਾ ਜੀ ਤਾਂ ਕਰਦਾ ਸੀ ਉਹ ਦੁਹੱਥੜੀ ਪਿੱਟੇ, ਪਰ ਬਾਹਰ ਫਿਰਦੀ ਆਪਣੀ ਮਾਂ ਵੱਲ ਮਾਂ ਵੇਖ ਸਾਹ ਹੀ ਘੁੱਟ ਗਈ ਸੀ। ਜਦੋਂ ਗੁਲਾਬ ਬਾਰੇ ਕੈਲੇ ਨੂੰ ਪਤਾ ਲੱਗਾ ਸੀ ਤਾਂ ਉਹਨੇ ਵੀ ਜਗਤੇ ਵੱਲੋਂ ਅਖਬਾਰ 'ਚ ਗੁੰਮਸ਼ੁਦਾ ਦੇ ਦਿੱਤੇ ਇਸ਼ਤਿਹਾਰ ਦੀ ਕਟਿੰਗ ਵੀ ਬਿੰਦੋ ਨੂੰ ਲਿਆ ਕੇ ਵਿਖਾਈ ਸੀ, ਪਰ ਅਸਲੀ ਕਹਾਣੀ ਤਾਂ ਬਿੰਦੋ ਨੂੰ ਸੀਮਾ ਦੱਸ ਹੀ ਗਈ ਸੀ। ਉਹ ਜਿੱਥੇ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਉੱਥੇ ਗੁਲਾਬ ਨੂੰ ਵੀ ਕੋਸ ਰਹੀ ਸੀ, ਜਿਹਨੇ ਘਰੋਂ ਪੈਰ ਪੱਟਣ ਤੋਂ ਪਹਿਲਾਂ ਕੁਛ ਵੀ ਨਹੀਂ ਸੋਚਿਆ ਸੀ। ਉਹ ਨਖਾਫਣਾ ਤਾਂ ਇਹ ਵੀ ਨਹੀਂ ਜਾਣਦਾ ਸੀ ਕਿ ਉਹਦਾ ਬੀਜਿਆ ਬੀ ਢੰਗੂਰ ਮਾਰਨ ਲੱਗ ਪਿਆ ਸੀ। ਫਿਰ ਉਸ ਦਿਨ ਨੂੰ ਵੀ ਖਰੀਆਂ ਖਰੀਆਂ ਸੁਣਾਉਣ ਲੱਗ ਪੈਂਦੀ ਅਤੇ ਉਸ ਚੰਦਰੀ ਘੜੀ ਨੂੰ ਵੀ ਜਦੋਂ ਰੋਟੀ ਲੈ ਕੇ ਘਰੋਂ ਤੁਰੀ ਸੀ। ਰੱਬ ਨੇ ਵੀ ਜਿਵੇਂ ਉੱਥੇ ਕਹਿਰ ਢਾਉਣ ਲਈ ਸਾਰੇ ਬੰਨ ਨੂੰ ਬੰਨੇ ਸੀ, ਮੀਂਹ ਨੇ ਵੀ ਕਹਿਰ ਬਣ ਕੇ ਉਸ ਦਿਨ ਹੀ ਆਉਣਾ ਸੀ। ਸਾਰੀਆਂ ਵਿਧਾਂ ਕਿਵੇਂ ਬਣਾਈਆਂ ਰੱਬ ਨੇ। ਕੈਲੇ ਕੋਲ ਨਛੱਤਰੋਂ ਨੂੰ ਗੱਲ ਛੇੜਨੀ ਹੀ ਪਈ ਸੀ, ਗੱਲ ਦੱਬਿਆਂ ਘੁੱਟਿਆਂ ਰਹਿਣੀ ਨਹੀਂ ਸੀ। ਬੋਲਦਾ ਨਹੀਂ, ਮੇਰੀ ਗੱਲ ਸੁਣ, ਸੁਣ ਕੇ ਭਾਵੁਕ ਵੀ ਨਾ ਪਈ। ਗੱਲ ਤਾਂ ਦੱਸ, ਇੱਕ ਸਾਰਾ ਗੁਲਾਬ ਜਵਾਕਾਂ ਵਾਲੀ ਗੱਲ ਕਰ ਗਿਆ, ਛੋਰਾਂ ਵਾਲੀ ਮਤ? ਲੋਕਾਂ ਨੂੰ ਕਿਹੜਾ ਪੁਲਿਸ ਨਹੀਂ ਫੜ ਕੇ ਲਿਜਾਂਦੀ? ਲੋਕੀ ਘਰੇ ਥੋੜ੍ਹਾ ਛੱਡ ਜਾਂਦੇ ਆ, ਲੋਕੀ ਘਰ ਥੋੜ੍ਹਾ ਛੱਡ ਜਾਂਦੇ ਆ। ਉਹ ਤਾਂ ਅਜੇ ਵੀ ਥਾਣੇਦਾਰ ਚੰਗਾ ਸੀ ਜਿਹਨੇ ਕੋਈ ਕੇਸ ਜੰਮੇ ਨਹੀਂ ਪਾਇਆ, 4 ਜੁੱਤੀਆਂ ਮਾਰ ਕੇ ਛੱਡਤਾ, ਨਹੀਂ ਤਾਂ ਭਾਫ ਨਹੀਂ ਨਿਕਲਦੀ ਇਹਨਾਂ ਦਿਨਾਂ 'ਚ। ਕੈਲੇ ਨੂੰ ਜਿੱਥੇ ਗੁਲਾਬ 'ਤੇ ਗਿਲਾ ਸੀ, ਦੂਜੇ ਬੰਨੇ ਜਗਤੇ 'ਤੇ ਵੀ ਪੂਰਾ ਰੋਸਾ ਸੀ, ਜਿਹੜਾ ਪੁੱਛਣ 'ਤੇ ਸਿੱਧੇ ਮੂੰਹ ਨਹੀਂ ਬੋਲਿਆ ਸੀ। ਜਿਹੜਾ ਆਉਂਦਾ ਸਾਡਾ ਸਿਰ ਖਾਣ ਲੱਗ ਪੈਂਦਾ, ਸਾਨੂੰ ਕੀ ਪਤਾ ਕੀ ਕਰਦਾ ਫਿਰਦਾ। 2 ਗੇੜੇ ਤਾਂ ਪੁਲਿਸ ਸਾਡੇ ਘਰੇ ਹੀ ਮਾਰ ਗਈ ਆ, ਉਸ ਥਾਣੇਦਾਰ ਦਾ ਵੀ ਕਤਲ ਹੋ ਗਿਆ ਜਿਹਨੇ ਫੜਿਆ ਸੀ, ਸਾਨੂੰ ਕੀ ਪੁੱਛਦਾ। ਜਗਤ ਤਾਂ ਗਾਲੀ ਪੈ ਗਿਆ। ਜਗਤ ਸਿਆਂ, ਪੁੱਛਣਾ ਤਾਂ ਹੋਇਆ ਹੀ, ਕੀ ਪੁੱਛਣਾ ਹੋਇਆ? ਮੇਰੇ ਵੱਲੋਂ ਤਾਂ ਉਹ ਬੇਦਖਲ ਆ, ਮੈਂ ਬੇਦਖਲ ਲਿਖਾਤਾ, ਅਖਬਾਰ 'ਚ ਵੀ ਕਢਾਇਆ, ਨਾਲ ਗੁਆਚੇ ਬਾਰੇ ਵੀ ਕਰਦੇ ਹਾਂ ਗੱਲਾਂ। ਬੇਦਖਲ ਤੂੰ ਕਿਵੇਂ ਲਿਖਵਾਤਾ? ਉਹ ਭਗਤ ਦਾ ਮੁੰਡਾ, ਬਾਲਗ ਆ ਉਹ, ਹੁਣ ਜ਼ਮੀਨ ਦਾ ਖੁਦ ਮੁਖਤਾਰ, ਤੇਰਾ ਕੀ ਲੱਲਾ ਖੱਖਾ। ਕੈਲੇ ਨੂੰ ਵੀ ਗੁੱਸਾ ਆਇਆ, ਪਰ ਜਗਤਾ ਉਹਦੇ ਪੈਰਾਂ ਥੱਲਿਓਂ ਮਿੱਟੀ ਇਹ ਆਖ ਕੱਢ ਗਿਆ, ਬਾਪੂ ਭਗਤੇ ਦੀ ਮੌਤ ਤੋਂ ਮਗਰੋਂ ਮਰਿਆ, ਜ਼ਮੀਨ ਦੀ ਵਸੀਅਤ ਬਾਪੂ ਨੇ ਮਗਰੋਂ ਕਰਾਈ ਸੀ ਉਹਦੀ ਮੌਤ ਦਿਓ, ਮੁਖਤਿਆਰਨਾਮਾ ਮੇਰੇ ਕੋਲ ਹੈ। ਵਸੀਅਤ 'ਚ ਸਾਫ਼ ਲਿਖਿਆ ਜੇ ਬਾਲਗ ਹੋ ਕੇ ਗੁਲਾਬ ਕੁਰਾਹੇ ਪੈਂਦਾ ਤਾਂ ਜਗਤੇ ਦੇ ਲਿਖ ਕੇ ਦਿੱਤੇ ਬਿਨਾਂ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ। ਲੱਗੀ ਸਮਝ? ਕਰਦਾ ਗੱਲਾਂ, ਆਖਿਆ ਸੀ ਤਾਂ ਸੁਣ। ਕੈਲੇ ਦੀ ਚੱਕਰੀ ਭੌਂ ਗਈ। ਉਹ ਤਾਂ ਸੋਚ ਰਿਹਾ ਸੀ ਜੇ ਬਿੰਦੋ ਦਾ ਵਿਆਹ ਗੁਲਾਬ ਨਾਲ ਤੈਅ ਹੋ ਜਾਂਦਾ ਤਾਂ ਬਾਅਦ 'ਚ ਜਗਤਾ ਜ਼ਮੀਨ ਮੁੱਕਰ ਜਾਂਦਾ, ਕੁਝ ਵੀ ਨਹੀਂ ਬਣਨਾ ਸੀ। ਚੰਗਾ ਹੀ ਹੋ ਗਿਆ, ਅੱਜ ਇਹ ਭੇਤ ਤਾਂ ਖੁੱਲ੍ਹ ਗਿਆ। ਇਹਨਾਂ ਗੱਲਾਂ ਦਾ ਤਾਂ ਗੁਲਾਬ ਨੂੰ ਵੀ ਨਹੀਂ ਪਤਾ ਹੋਣਾ। ਉਹਨੇ ਘਰੇ ਆ ਕੇ ਇਹ ਗੱਲ ਨਛੱਤਰੋਂ ਨੂੰ ਦੱਸੀ ਤਾਂ ਗਲੋਟਿਆਂ ਗੁੱਦੜਦੀ ਗਈ ਸੀ, ਤਾਂ ਕੈਲਾ ਭੁਆਟਣੀ ਖਾ ਗਿਆ। ਜ਼ਮੀਨ ਖਾਵੇ ਖਸਮਾਂ ਨੂੰ, ਜਿਹੜੇ ਆਪਣੇ 'ਤੇ ਆ ਬਣੀ ਆ ਉਹਦੇ ਨਾਲ ਨਜਿੱਠ ਕਿਵੇਂ ਨਾ ਕਿਵੇਂ। ਮੈਂ ਤੈਨੂੰ ਪਿੱਟ ਰਹੀ ਸੀ, ਕੁੜੀ ਨੂੰ ਖੇਤ ਨਾ ਬਿਠਾਈ ਰੱਖਿਆ ਕਰ, ਕੰਮ ਦੇ ਲਾਲਚ 'ਚ ਘਰ ਨੂੰ ਘੱਲ ਦਿਆ ਕਰ ਵੇਲੇ ਨਾਲ, ਪਰ ਤੇਰੇ ਕੰਨ 'ਤੇ ਜੂੰ ਨਾ ਸਰਕੇ, ਰੱਬ ਦਿਆ ਬੰਦਾ ਜੂੰ। ਹੁਣ ਤਾਂ ਵੇਖ ਕਿਤੇ ਨਾ ਕਿਤੇ ਸਿਆਪਾ ਨਿਬੇੜੇ ਦਾ। ਗੱਲ ਵੀ ਦੱਸ, ਆਪਾਂ ਕਿਹੜੀ ਅਜੇ ਮੰਗੀ ਸੀ, ਗੱਲ ਹੀ ਚਲਾਈ ਸੀ, ਸਮਝਾ ਦੇਵਾਂਗੇ ਬਿੰਦੂ ਨੂੰ। ਕੀ ਸਮਝਾਏਗਾ ਬਿੰਦੂ ਨੂੰ, ਉਹ ਮਾਂ ਬਣਨ ਵਾਲੀ ਆ। ਉਹ ਜਿਸ ਦਿਨ ਤੂੰ ਸ਼ਹਿਰੋਂ ਗਾਚੇ ਦਾ ਬੀ ਲੈਣ ਉੱਜੜਿਆ ਸੀ, ਮੀਂਹ ਆਇਆ ਜਿਸ ਦਿਨ ਪਹਿਲਾਂ, ਉਸ ਦਿਨ ਰੋਟੀ ਲੈ ਕੇ ਗਈ ਸੀ ਤੇਰੀ ਖੇਤ, ਸਾਰਾ ਮੀਂਹ ਉੱਥੇ ਵਰਾਇਆ ਸੀ ਕੋਠੇ 'ਚ।
ਆਖਿਰ ਨਛੱਤਰੋਂ ਨੇ ਜਿਵੇਂ ਟੋਪੀ ਵਾਲੀ ਮੇਕ ਕੈਲੇ ਦੀ ਖੋਪੜੀ 'ਚ ਗਾਡੀ ਦਿੱਤੀ। ਪਹਿਲਾਂ ਤੋਂ ਮੱਥਾ ਫੜ ਕੇ ਬੈਠਾ ਰਿਹਾ, ਫਿਰ ਭਬੂਕੇ ਵਾਂਗ ਉੱਠਿਆ। ਉਹਦਾ ਜੱਟ ਜਾਗ ਪਿਆ ਜਿਵੇਂ। ਮੈਂ ਵੱਢਦਾ ਸਿਰ ਉਹਦਾ, ਕਿੱਥੇ ਆ ਹੁਣ ਤੂੰ? ਹੁਣ ਸੁਣਿਆ ਨੂੰ ਨਾ ਸੁਣਾ, ਝੱਜੂ ਪਾ ਕੇ ਗੱਲ ਨਾ ਖਿਲਾਰ। ਮੁੰਡਾ ਆਜੂ ਅੱਜ ਭਲਕ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਥਾਂ ਵੇਖ ਛੱਡ ਚੰਗਾ ਮਾੜਾ। ਤੋਰ ਦੇ ਇਹਨੂੰ ਫਸਤਾ ਵੱਢੇ ਦਾ। ਨਾਲੇ ਮੈਂ ਤੈਨੂੰ ਦੱਸਾਂ, ਕੁੜੀ ਨਾਲੋਂ ਵੱਧ ਕਸੂਰ ਤੇਰਾ ਹੈ। ਮੈਂ ਤੈਨੂੰ ਪਿੱਟੀ ਜਾਂਦੀ ਸੀ ਦਿਨ ਰਾਤ, ਪਰ ਤੂੰ ਗੱਲ ਨਹੀਂ ਨਾ ਗੋਲੀ ਖੁੱਲ੍ਹ ਦੇ ਹੀ ਰੱਖੀ। ਹੁਣ ਚੰਗਾ ਮਾੜਾ ਥਾਂ ਵੇਖ ਕੇ ਸਿਆਪਾ ਨਿਬੇੜ, ਜੇ ਕਿਸੇ ਦਵਾਈ ਦੱਪੇ ਨਾਲ ਓਏ ਤੂੰ ਮੇਰੇ 'ਤੇ ਛੱਡ, ਨਛੱਤਰ ਨੇ ਆਖਿਆ। ਤੇ ਅਗਲੇ ਦਿਨ ਹੀ ਉਹਨੇ ਕਿਸੇ ਜਾਣੂ ਦਾਈ ਤੋਂ 2 ਗੋਲੀਆਂ ਲਿਆ ਬਿੰਦੋ ਨੂੰ ਖਾਣ ਲਈ ਦਿੰਦਿਆਂ ਆਖਿਆ, ਵੇਖਦੀ ਹੈ ਜੇ ਖਬਰ ਕਿਸੇ ਤੀਜੇ ਕੰਨ ਪੈ ਗਈ ਇੱਜ਼ਤ ਦੀਆਂ ਧੱਜੀਆਂ ਉੱਡ ਜਾਣਗੀਆਂ। ਬਸ ਜਿਵੇਂ ਮੈਂ ਕਹਿੰਦੀ ਉਵੇਂ ਕਰ, ਇੱਥੋਂ ਛੁਟਕਾਰਾ ਪਾਉਣਾ। ਨਹੀਂ ਬੀਬੀ, ਮੈਥੋਂ ਇਹ ਨਹੀਂ ਹੋਣਾ। ਉਹਦੀ ਕੋਈ ਮਜਬੂਰੀ ਸੀ, ਨਹੀਂ ਕਿਹਦਾ ਜੀ ਕਰਦਾ ਘਰ ਬਾਰ ਛੱਡ ਕੇ ਜਾਣ ਨੂੰ। ਇਹ ਉਹਦੀ ਨਿਸ਼ਾਨੀ, ਢੇਕੀ ਨਿਸ਼ਾਨੇ ਦੀ। ਜੇ ਕੋਈ ਇੱਕ ਲਫ਼ਜ਼ ਵੀ ਬੋਲੀ, ਮਾਰ ਮਾਰ ਥੱਪੜ ਮੂੰਹ ਪਾਉਂਦੇ ਹੋ। ਇਹ ਨਹੀਂ ਕਿਸੇ ਰਾਜੇ ਰਾਣੀ ਵਾਲੀ ਬਾਤ ਸਮਝ ਰੱਖੀ ਹੈ, ਲੱਗੀ ਹੈ ਅੱਗੋਂ ਜ਼ਬਾਨ ਚਲਾਉਣ। ਜਿੱਥੇ ਹੁਣ ਤੇਰਾ ਸਿਆਪਾ ਕੀਤਾ ਆਪਣੇ, ਜੇ ਉੱਥੇ ਪਤਾ ਲੱਗ ਗਿਆ ਤੇਰੀ ਸਾਰੀ ਜ਼ਿੰਦਗੀ ਬਰਬਾਦ ਹੋ ਜੂ। ਮੈਂ ਹਾਂ, ਮੈਂ ਮਾਂ ਹਾਂ, ਕੋਈ ਤੇਰੀ ਦੁਸ਼ਮਣ ਨਹੀਂ। ਨਾਲੇ ਜੇ ਹੁਣ ਗੁਲਾਬ ਆ ਵੀ ਜਾਵੇ, ਤੇਰੇ ਬਾਪੂ ਨੇ ਫਿਰ ਵੀ ਨਹੀਂ ਮੰਨਣਾ। ਉਹਦੇ ਚਾਚੇ ਨੇ ਪਹਿਲੀ ਨੂੰ ਕਦੋਂ ਲਵੇ ਲੱਗਣ ਦਿੱਤਾ, ਬਿਨ ਜ਼ਮੀਨ ਦੇ ਤੇਰਾ ਬਾਪੂ ਕਿਵੇਂ ਮੰਨੂ ਹੁਣ ਜੇ ਉਹ ਆ ਵੀ ਗਿਆ। ਨਛੱਤਰੋਂ ਨੇ ਆਖ 2 ਗੋਲੀਆਂ ਉਹਦੇ ਹੱਥ ਧਰੀਆਂ, ਪਰ ਬਿੰਦੋ ਨੇ ਗੋਲੀਆਂ ਖਾਧੀਆਂ ਨਹੀਂ ਸਨ। ਖਾਣ ਦਾ ਨਾਟਕ ਜ਼ਰੂਰ ਕਰ ਲਿਆ ਸੀ। ਫਿਰ ਕੁਛ ਦਿਨਾਂ ਬਾਅਦ ਹੀ ਕੈਲੇ ਨੇ ਬਿੰਦੋ ਦਾ ਰਿਸ਼ਤਾ ਕਰ, ਹਫ਼ਤੇ ਦੇ ਵਿੱਚ ਵਿੱਚ ਹੀ ਵਿਆਹ ਬੰਨਤਾ ਸੀ। ਮੀਕਾ ਛੁੱਟੀ ਆ ਗਿਆ ਸੀ, ਇਹ ਰਿਸ਼ਤਾ ਕੈਲੋ ਦੀ ਭੈਣ ਦੇ ਜਿਹੜੇ ਬਹਿਣੀ ਸੀ ਉਹ ਕੁੜੀ ਲੈ ਗਈ ਸੀ। ਐਡੀ ਕੀ ਕਾਹਲ ਸੀ, ਕੈਲਾ ਸਿਆਂ ਖੜ ਜਾਂਦਾ 2 ਸਾਲ, ਕਈਆਂ ਰਿਸ਼ਤੇਦਾਰਾਂ ਆਖਿਆ, ਪਰ ਕੈਲਾ ਇੱਕੋ ਗੱਲ ਲੱਗਦਾ, ਭਾਈ 15 ਘੁਮਾਣ ਜ਼ਮੀਨ ਆ, ਮੈਂ ਦੇ ਸਿਰ ਅੜਗੀ। ਨਿੱਤ ਨਿੱਤ ਥੋੜ੍ਹੇ ਇਹੋ ਜਿਹੇ ਰਿਸ਼ਤੇ ਟੱਕਰਦੇ ਆ, ਅਤੇ ਬਿੰਦੋ ਨੂੰ ਤੋਰ ਦੋਹਾਂ ਜੀਆਂ ਨੇ ਸ਼ੁਕਰ ਮਨਾਇਆ ਸੀ। ਗੱਲ ਮੀਕੇ ਤੋਂ ਵੀ ਗੁੱਝੀ ਨਹੀਂ ਰਹੀ ਸੀ, ਉਹ ਕੌੜੀ ਘੁੱਟ ਭਰ ਕੇ ਰਹਿ ਗਿਆ। ਨਾ ਬਿੰਦੋ ਨਾਲ ਹੀ ਗੱਲ ਕੀਤੀ, ਨਾ ਆਪਣੇ ਮਾਂ ਪਿਓ ਨਾਲ, ਛੁੱਟੀ ਖਤਮ ਹੋਈ, ਤੁਰਦਾ ਬਣਿਆ। ਅੰਗ 7 ਬਿੰਦੋ ਤੇ ਗੀਟਣ ਉੱਤੋਂ ਦੀ। ਬਿੰਦੋ ਦੀ ਸੱਸ ਨੇ ਪਾਣੀ ਵਾਰ ਕੇ ਪੀਤਾ ਸੀ, ਕੁੜੀਆਂ ਚਿੜੀਆਂ ਨੇ ਗੀਤ ਗਾਏ ਸੀ। ਜ਼ਿਆਦਾ ਭਾਵੇਂ ਇਕੱਠ ਨਹੀਂ ਸੀ, ਪਰ ਫਿਰ ਵੀ ਸੀ। ਸ਼ਰਾਬੀ ਇੱਕ ਦੂਜੇ ਦੇ 'ਚ ਵੱਜਦੇ ਫਿਰ ਰਹੇ ਸਨ। ਗੀਟਣ ਦੀ ਬੇਬੇ ਬਲਵੀਰੋ ਨੂੰ ਵਧਾਈਆਂ ਮਿਲ ਰਹੀਆਂ ਸੀ। ਬਿੰਦੋ ਨੇ ਘੁੰਡ ਦਾ ਰਿਵਾਜ਼ ਨਾ ਹੋਣ 'ਤੇ ਵੀ ਪਤਲਾ ਜਿਹਾ ਘੁੰਡ ਕੱਢ ਰੱਖਿਆ ਸੀ, ਅਤੇ ਉਹਨੇ ਘੁੰਡ ਵਿੱਚ ਦੀ ਪਤਲੀ ਜਿਹੀ ਨਜ਼ਰ ਵਿਹੜੇ ਵੱਲ ਮਾਰੀ ਸੀ। ਚੰਗਾ ਖੁੱਲ੍ਹਾ ਵਿਹੜਾ ਸੀ, ਘਰ ਵੀ ਚੰਗਾ ਪਾਇਆ ਲੱਗਿਆ ਸੀ, ਪਰ ਪਤਾ ਨਹੀਂ ਕਿਉਂ ਆਪਣੀ ਸੱਸ ਦੇ ਚਿਹਰੇ 'ਤੇ ਪੀੜਾ ਦੇ ਚਿੰਨ੍ਹ ਜਿਹੇ ਵੀ ਨਜ਼ਰ ਆਏ ਸੀ। ਘਰ ਦੇ ਕਿਸੇ ਖੂੰਜੇ 'ਚੋਂ ਇੱਕ ਸ਼ਰਾਬੀ ਦਾ ਬੋਲ ਗੂੰਜਿਆ ਸੀ, ਉਹ ਕਈਆਂ ਨੂੰ ਇੱਕ ਨਹੀਂ ਜੁੜਦੀ, ਇਸ ਮੇਰੇ ਸਾਲੇ ਵੱਢ ਖਾਣੇ ਨੂੰ ਤੀਜੀ ਜੁੜੀ ਹੈ, ਉਹ ਵੀ ਪਟਾਕੇ ਅਰਗੀ। ਇਹ ਆਵਾਜ਼ ਬਿੰਦੋ ਦੇ ਪੈਰਾਂ ਹੇਠੋਂ ਧਰਤੀ ਖਸਕਾ ਗਈ ਸੀ। 1 ਵੀ ਨਹੀਂ 2 ਵੀ ਨਹੀਂ 3 ਵਿਆਹ, ਇਹ ਕਿਵੇਂ ਹੋ ਗਿਆ? ਬਾਪੂ ਅੰਨਾ ਥੋੜ੍ਹੇ ਸੀ। ਨਹੀਂ ਨਹੀਂ ਇਹ ਝੂਠ ਆ, ਇਹ ਤਾਂ ਕੋਈ ਸ਼ਰਾਬੀ ਬਵਾੜ ਕਰ ਰਿਹਾ। ਉਹਨੇ ਆਪਣੇ ਆਪ ਨੂੰ ਤੋਲ ਦਿੱਤੀ, ਹੋੜਾ ਲਾਇਆ, ਉਹਨੂੰ ਅੰਦਰ ਲਿਜਾ ਕੇ ਬਿਠਾਇਆ ਗਿਆ। ਚੰਗਾ ਸੋਹਣ ਸਜਿਆ ਹੋਇਆ ਕਮਰਾ ਸੀ। ਉਹਦੀ ਭੂਆ ਵਿਚੋਲਣ ਨੇ ਉਸ ਵੇਲੇ ਅੱਖ ਚੁਰਾਈ ਸੀ ਜਦ ਇੱਕ ਜਨਾਨੀ ਨੇ ਇਹ ਆਖਿਆ ਸੀ, ਭਾਈ ਵਹੁਟੀ ਤਾਂ ਆਏ ਹਾਂ ਜਿਵੇਂ ਅਗਲਿਆਂ ਰੂਹ ਚੁੱਲ ਭੇਟੀ ਅੱਜ ਹੀ ਕੱਢ ਕੇ ਦਿੱਤੀ ਹੋਵੇ, ਉਮਰ ਵੀ ਥੋੜ੍ਹੀ ਹੈ। ਜਦੋਂ ਗੀਟਣ ਜੀਤੋ ਨੂੰ ਵਿਆਹ ਕੇ ਲਿਆਇਆ ਸੀ ਉਹ ਵੀ ਐਂ ਸੀ, ਇੰਨੀ ਕੁ ਉਮਰ ਸੀ ਉਹਦੀ ਮਸਾਂ। ਨਿਰੰਜਨ ਕੁਰ ਵੀ ਕਿਹੜਾ ਘੱਟ ਸੀ, 3 ਸਾਲ ਹੋ ਗਏ ਵਿਚਾਰੀ ਨੂੰ ਘਰੋਂ ਗਿਆ। ਦੱਸਦੇ ਆ ਉਹ ਤਾਂ ਵਿਆਹ 'ਤੀ ਸੀ ਅਗਲਿਆਂ। ਜੀਤੋ ਦੇ ਤਾਂ ਥੋੜ੍ਹੀ ਵੱਜ ਗਈ ਸੀ ਪੁਰਪੜੀ 'ਚ, ਤਰੌਂਜੇ ਤਾਂ ਆਈ ਸੀ ਅਜੇ, ਜਾਣੀ ਕੱਲ੍ਹ ਦੀ ਗੱਲ ਆ। ਜਦੋਂ ਇਹਨਾਂ ਗੱਲਾਂ ਦੀ ਕਾਨਾਫੂਸੀ ਹੋ ਰਹੀ ਸੀ ਤਾਂ ਭੂਆ ਉਹ ਤੋਂ ਅੱਖ ਚੁਰਾ ਰਹੀ ਸੀ, ਕੁੜੀ ਅੰਦਰਲੀ ਲਾਈਟ ਤਾਂ ਜਗਾ ਦਿਓ, ਭੂਆ ਨੇ ਆਖਿਆ ਸੀ। ਪਤਾ ਨਹੀਂ ਉਹਨੇ ਲਾਈਟ ਦੀ ਜ਼ਰੂਰਤ ਮਹਿਸੂਸ ਕੀਤੀ ਸੀ ਜਾਂ ਬੋਲਣ ਵਾਲੀਆਂ ਦਾ ਧਿਆਨ ਪਾਸੇ ਪੱਟਿਆ ਸੀ, ਪਰ ਜਦ ਪਟੱਕ ਦੀ ਆਵਾਜ਼ ਨਾਲ ਚਾਨਣ ਦੀ ਝੋਲੀ ਡੁੱਲੀ ਸੀ ਤਾਂ ਮੋਤੀਆਂ ਅਤੇ ਮਣਕਿਆਂ ਵਾਂਗ ਖਿਲਰਦੀ ਗਈ ਸੀ ਅਤੇ ਠਹਿਰ ਗਈ ਸੀ। ਬਿੰਦੋ ਦੇ ਦੁਧੀਆ ਚਿਹਰੇ 'ਤੇ ਜੋ ਮੱਖਣ 'ਚ ਸੰਧੂਰ ਰਲੇ ਵਰਗਾ ਚਿਹਰਾ ਪੀਲਾ ਪੈ ਰਿਹਾ ਸੀ। ਬਿੰਦੋ ਨੂੰ ਦੁੱਧ ਅਤੇ ਬਰਫੀ ਦੀ ਪਲੇਟ ਲਿਆ ਕੇ ਦਿੱਤੀ, ਪਰ ਉਹਨੇ ਦੁੱਧ ਦੀਆਂ 2 ਘੁੱਟਾਂ ਭਰ ਗਲਾਸ ਰੱਖਤਾ। ਭਾਈ ਮੂੰਹ ਤਾਂ ਜੂਠਾ, ਇੱਕ ਜਣੀ ਨੇ ਆਖਿਆ ਤਾਂ ਉਹਦੀ ਸੱਸ ਨੇ ਬਰਫੀ ਦੀ ਟੁਕੜੀ ਮੂੰਹ ਨੂੰ ਲਾਈ ਸੀ ਅਤੇ 2 ਘੁੱਟਾਂ ਦੁੱਧ ਹੋਰ ਪਿਆ ਗਈ ਸੀ।
ਬਿੰਦੋ ਨੂੰ ਐਂ ਲੱਗਾ ਜਿਵੇਂ ਮੂੰਹ ਚੋਂ ਅੱਕ ਚੋ ਗਈ ਹੋਵੇ। ਕੁੜੀਆਂ ਚਿੜੀਆਂ ਜੋ ਗੁਆਂਢ ਚੋਂ ਆਈਆਂ ਸਨ ਖਿਲਰਦੀਆਂ ਗਈਆਂ ਸਨ, ਇੱਕ ਦੋ ਜਣੀਆਂ ਹੀ ਰਹਿ ਗਈਆਂ ਸੀ ਜਾਂ ਬਾਹਰ ਸ਼ਰਾਬੀਆਂ ਦਾ ਰੌਲ ਘਚੋਲਾ। ਉਹਦੀ ਭੂਆ ਵੀ ਖਿਸਕ ਗਈ ਸੀ। ਬਿੰਦੋ ਦਾ ਜੀ ਤਾਂ ਕਰਦਾ ਸੀ ਭੂਆ ਨੂੰ ਧੋਣੋ, ਕਿਉਂ ਨਾ ਫੜਿਆ। ਮਨਾ ਜੇ ਸਕੀ ਭੂਆ ਹੁੰਦੀ ਇਹ ਉਹ ਨਹੀਂ ਕਰਦੀ ਜਿਵੇਂ ਇਸ ਭੂਆ ਨੇ ਕੀਤੀ। ਬਿੰਦੋ ਦੀ ਸਕੀ ਭੂਆ ਮਰਨ ਤੋਂ ਬਾਅਦ ਫੁੱਫੜ ਨੇ ਦੂਜਾ ਵਿਆਹ ਕਰਵਾਇਆ ਸੀ। ਬਿੰਦੋ ਇਹ ਤਾਂ ਸਮਝ ਹੀ ਗਈ ਸੀ ਕਿ ਉਹਦੇ ਪਿਓ ਵੱਲੋਂ ਕੀਤੀ ਕਾਹਲੀ ਸੀ ਅਤੇ ਇਹ ਕਾਹਲੀ ਉਹਦੀ ਮਜਬੂਰੀ ਸੀ, ਇਹ ਵੀ ਭੁੱਲਣੀ ਸੀ ਬਿੰਦੋ ਤੋਂ। ਬਾਹਰੋਂ ਸ਼ਰਾਬੀਆਂ ਦੀਆਂ ਆਵਾਜ਼ਾਂ ਵੀ ਬੰਦ ਹੋ ਗਈਆਂ ਸੀ। ਬਿੰਦੋ ਦੀ ਸੱਸ ਦੁੱਧ ਦਾ ਗੜਵਾ ਸਰਾਣੇ ਪਏ ਟੇਬਲ 'ਤੇ ਰੱਖ ਕੇ ਕਹਿੰਦੀ ਤੁਰ ਗਈ ਸੀ, ਵਧੋ ਫੁੱਲੋ ਧੀਏ। ਬਿੰਦੋ ਨੂੰ ਪਤਾ ਨਹੀਂ ਸੀ ਲੱਗਾ ਇਹ ਅਸੀਸ ਸੀ ਜਾਂ ਦੁਰਅਸੀਸ। ਬਾਹਰ ਜਿਵੇਂ ਜਿਵੇਂ ਹਨੇਰਾ ਫੈਲ ਰਿਹਾ ਸੀ, ਬਿੰਦੋ ਆਪਣੇ ਆਪ ਨੂੰ ਜਿਵੇਂ ਉਸ ਹਨੇਰੇ ਦਾ ਮੁਕਾਬਲਾ ਕਰਨ ਲਈ ਤਿਆਰ ਕਰ ਰਹੀ ਸੀ। ਭੂਹੇ ਨੇ ਚੀਂ ਚੀਂ ਕੀਤੀ ਅਤੇ ਫਿਰ ਘੜੇ 'ਚ ਕੁੰਡੀ ਲੱਗਣ ਦੀ ਆਵਾਜ਼ ਬਿੰਦੋ ਦੇ ਕੰਨਾਂ 'ਚ ਪਈ ਅਤੇ ਨਾਲ ਹੀ ਆਇਆ ਉਸ ਸੜਾਉਣ ਦਾ ਭਬਕਾ ਜਿਹਦਾ ਸਾਹਮਣਾ ਉਹ ਕਾਰਜ ਕਰ ਚੁੱਕੀ ਸੀ। ਹੈ ਤਾਂ ਜਮ੍ਹਾਂ ਨਹੀਂ ਸਰਨਾ ਲੱਚੀਏ, ਘੁੰਡ ਚੱਕ ਜਲਵਾ ਵਿਖਾ ਕੇ ਰਾਂ। ਤੇਰੀ ਭੂਆ ਤਾਂ ਕਹਿੰਦੀ ਸੀ ਕੁੜੀ ਬਹੁਤ ਸੀਲ ਆ, ਪਰ ਕਾਰ 'ਚ ਤਾਂ ਹੱਥ ਤੋੜ ਤੋੜ ਸਿੱਟਦੀ ਸੀ। ਹੁਣ ਦੱਸ, ਮੇਰੇ ਅੱਗੇ ਤਾਂ ਪਹਿਲੀਆਂ ਵੀ ਸੀਲ ਹੀ ਰਹੀਆਂ ਸੀ, ਸੀਲ ਕੁੱਕੜੀ ਵਾਂਗੂ ਜਦੋਂ ਮਰਜ਼ੀ ਮਰੋੜ ਦੇਈ ਦੀਆਂ ਸੀ। ਇਹ ਖੂੰ ਸਾਲੀ ਮਰ ਗਈ, ਮੈਥੋਂ ਇਹ ਖੂੰ ਭੱਜ ਗਈ। ਇਹ ਆਪਣਾ ਟਾਂਕਾ ਤਾਂ ਤੇਰੀ ਭੂਆ ਨੇ ਪੜਾਇਆ, ਚੰਗਾ ਕੀਤਾ ਉਹਨੇ, ਨਹੀਂ ਵੇਲੇ ਕੁ ਵੇਲੇ ਉਹਨੂੰ ਹੀ ਊਂ ਮੈਨੂੰ ਹੋਰ ਵੀ ਘਾਟਾ ਨਹੀਂ। ਚੱਲ ਹੁਣ ਤੂੰ ਬਹੁਤੇ ਨਖਰੇ ਜੇ ਨਾ ਕਰ, ਟਿਚਨ ਹੋ ਟਿਚਨ। ਗੀਟਨ ਦੇ ਬੋਲ ਬਿੰਦੋ ਦੇ ਸਿਰ 'ਚ ਮਧਾਣੀ ਚੀਰਾ ਪਾਉਂਦੇ ਗਏ ਰਹੇ ਸਨ। ਜੀਭ ਹੈ ਕਿ ਨਹੀਂ ਮੂੰਹ 'ਚ? ਚੱਲ ਚੰਗਾ, ਜੇ ਨਹੀਂ ਤਾਂ ਮੈਨੂੰ ਲੁੱਤਰ ਲੁੱਤਰ ਚੱਲਦੀ ਜ਼ਬਾਨ ਪਸੰਦ ਵੀ ਨਹੀਂ। ਹੁਣ ਕੁੰਜ ਲਾਹ ਦੇ ਡਲੀ ਅਰਗੀ ਹੋ ਕੇ ਲੇਟਾ ਮਾਰ। ਆਖੋ ਆਪਣੇ ਕੱਪੜੇ ਉਤਾਰਨ ਲੱਗ ਪਿਆ। ਬਿੰਦੋ ਉਵੇਂ ਬੈਠੀ ਰਹੀ ਡੁੰਨ ਮੁੰਨ। ਉਹ ਇਹ ਵੀ ਨਹੀਂ ਜਾਣਦੀ ਸੀ ਕਿ ਉਹਦੀ ਚੁੱਪ ਵੀ ਉਹਨੂੰ ਨਹੀਂ ਝੱਲਣੀ, ਉਹਨੇ ਨਹੀਂ ਝੱਲਣੀ। ਪਤਾ ਉਸ ਵੇਲੇ ਲੱਗਾ ਜਦੋਂ ਬਿੰਦੋ ਦੇ ਕੰਨ 'ਤੇ ਵਦਾਨ ਅਰਗਾ ਹੱਥ ਪਿਆ ਅਤੇ ਨਾਲ ਹੀ ਭਾਫ਼ ਵਾਲੇ ਇੰਜਣ ਦੀ ਲਾਟ ਅਰਗੀ ਆਵਾਜ਼। ਪਹਿਲੇ ਦਿਨ ਹੀ ਹੁਕਮ ਅਦੂਲੀ ਕੁੱਤੀ ਸਾਲੀ ਸਾਲੀ ਤੋਂ ਅੱਗੇ ਇਹੋ ਜਿਹੇ ਸ਼ਬਦ ਸਨ ਜਿਨ੍ਹਾਂ ਦੀ ਸੱਟ ਬਿੰਦੋ ਦੀਆਂ ਪੁੜਪੁੜੀਆਂ ਦਾ ਕਚੁੰਬਰ ਕੱਢ ਗਈ ਸੀ। ਫਿਰ ਉਹ ਬਿੰਦੋ 'ਤੇ ਐਨ ਝਪਟਿਆ ਜਿਵੇਂ ਭੁੱਖਾ ਬਗਿਆੜ ਭਟੋਰੇ 'ਤੇ। ਫਿਰ ਛੇਤੀ ਉਹਦੇ ਘਰਵਾੜਿਆਂ ਦੀ ਆਵਾਜ਼ ਐਂ ਚੱਲਣ ਲੱਗ ਪਈ ਜਿਵੇਂ ਕ੍ਰੈਸ਼ਰ ਮਿਕਸ ਕਰਨ ਵਾਲੀ ਮਸ਼ੀਨ ਚੱਲ ਪਈ ਹੋਵੇ। ਸੜੇ ਗੰਢੇ ਦੇ ਮੁਸ਼ਕ ਵਾਲੀ ਸੜਾਂਦ ਨੇ ਤਾਂ ਹੱਦ ਹੀ ਮੁਕਾਤੀ। ਬਿੰਦੋ ਦਾ ਸਾਹ ਘੁੱਟਣ ਲੱਗ ਪਿਆ। ਪਹਿਲਾਂ ਬਿੰਦੋ ਨੇ ਆਪਣਾ ਸਰੀਰ ਢੱਕਿਆ, ਕੱਪੜੇ ਪਾਏ, ਫਿਰ ਰਾਹ ਵਾਲੀ ਬਾਰੀ ਖੋਲ੍ਹਤੀ। ਤਾਜ਼ੀ ਹਵਾ ਦਾ ਫਰਾਟਾ ਦਿਲ ਨੂੰ ਕੁਝ ਸਕੂਨ ਦੇ ਗਿਆ। ਉਹਦਾ ਸਰੀਰ ਟੁੱਟਿਆ ਪਿਆ ਸੀ, ਐਂ ਹੋਇਆ ਪਿਆ ਸੀ ਜਿਵੇਂ ਵੇਲਣੇ 'ਚੋਂ ਦੀ ਨਿਕਲਿਆ ਹੋਵੇ। ਲਾਈਟ ਬਿੰਦੋ ਨੇ ਬੁਝਾਤੀ ਸੀ। ਖੁੱਲ੍ਹੀ ਬਾਰੀ 'ਚੋਂ ਚੰਦ ਨੇ ਝਾਤੀ ਮਾਰੀ, ਮਿੰਨੀਆਂ ਮਿੰਨੀਆਂ ਕਿਰਨਾਂ ਦਾ ਅੰਦਰ ਛਾਣਾ ਵੱਜਿਆ। ਬਿੰਦੋ ਨੂੰ ਐਂ ਲੱਗਾ ਜਿਵੇਂ ਚੰਦ ਨਾ ਹੋ ਕੇ ਗੁਲਾਬ ਹੋਵੇ ਅਤੇ ਉਹਨੂੰ ਕਿਸੇ ਬਾਤ ਵਾਲੇ ਰਾਜਕੁਮਾਰ ਵਾਂਗ ਮੋਢਿਆਂ 'ਤੇ ਚੱਕ ਕੇ ਲੈ ਜਾਣਾ ਚਾਹੁੰਦਾ ਹੋਵੇ। ਰਾਜਕੁਮਾਰ ਨੇ ਇਉਂ ਹੀ ਰਾਜੇ ਦੀ ਕੁੜੀ ਨੂੰ ਦਿਓ ਦੀ ਕੈਦ 'ਚੋਂ ਕੱਢਿਆ ਸੀ ਅਤੇ ਫਿਰ ਉਸ ਨਾਲ ਵਿਆਹ ਕਰਵਾ ਲਿਆ ਸੀ। ਉਹਨੂੰ ਪਤਾ ਵੀ ਨਾ ਲੱਗਾ ਚੰਨ ਕਦ ਤੱਕ ਹੀ ਉਹਲੇ ਹੋ ਗਿਆ। ਫਿਰ ਉਹ ਗੁਲਾਬ 'ਤੇ ਗਿਲਾ ਕਰਦੀ ਕਰਦੀ ਆਪਣੇ ਬਾਪੂ ਵੱਲ ਭੌਂ ਪਈ, ਜਿਹਨੇ 15 ਕਿੱਲੇ ਤਾਂ ਵੇਖ ਲਏ ਪਰ ਆਪਣੀ ਸਿਹੇੜ ਦੇ ਕਲਫ਼ ਕੀਤੀ ਦਾੜੀ ਹੇਠ ਲੁਕੀ ਸਫੇਦੀ ਨਹੀਂ ਵੇਖੀ। ਜੇ ਦਿਸੀ ਵੀ ਹੋਊ ਤਾਂ 15 ਕਿੱਲਿਆਂ 'ਚ ਲੁੱਕ ਗਈ ਹੋਊ। ਭੂਆ ਨੇ ਭਰਮਾ ਲਿਆ ਹੋਊ ਬਾਪੂ ਨੂੰ, ਭੂਆ ਦੇ ਨਾਂ ਤੋਂ ਹੀ ਉਹਦਾ ਮੂੰਹ ਖਾਧੀ ਕੁਨੀਨ ਵਰਗਾ ਹੋ ਗਿਆ। ਗੀਟਨ ਭੂਆ ਨਾਲ ਰਿਸ਼ਤਾ ਆਪਣੇ ਮੂੰਹੋਂ ਬਾਕੀ ਚੁੱਕਿਆ ਸੀ। ਗੀਟਨ 'ਚੋਂ ਕੁਝ ਵੀ ਨਹੀਂ ਸੀ ਜਿਹਨੂੰ ਵੇਖ ਭੂਆ ਫੁੜਕੀ ਹੋ। ਬਿਨਾਂ ਚੂੰਡੀਆਂ ਨਾਲ ਮਾਸ ਪੁੱਟਣ ਤੋਂ ਤਾਂ ਗੀਟਨ ਕੋਲ ਕੁਝ ਵੀ ਨਹੀਂ ਸੀ। ਦੁੱਧ ਦਾ ਉਬਾਲ ਸੀ ਜੋ ਮਾੜੇ ਜਿਹੇ ਸੇਕ ਨਾਲ ਹੀ ਬਾਹਰ ਜਾ ਪੈਂਦਾ ਸੀ, ਪਰ ਜਿਹੜੀਆਂ ਉਹਦੀਆਂ ਹਰਕਤਾਂ ਫਿਰ ਸ਼ੁਰੂ ਹੁੰਦੀਆਂ ਸੀ ਉਹ ਤਾਂ ਕੋਈ ਪਸ਼ੂ ਵੀ ਨਹੀਂ ਸੀ ਸਹਿ ਸਕਦਾ। ਕੈਲਾ ਚੌਥੇ ਦਿਨ ਬਿੰਦੋ ਨੂੰ ਲੈਣ ਆਇਆ ਸੀ ਤਾਂ ਗਿੱਟਣ ਨੇ ਆਪਣਾ ਜਲਵਾ ਉਹਨੂੰ ਇਹ ਕਹਿੰਦਿਆਂ ਵਿਖਾਈ ਦਿੱਤਾ ਸੀ। ਬੋਤੇ ਅਰਗੀ ਹੋ ਕੇ ਉੱਥੋਂ ਹੀ ਆਈ ਆ, ਅਜੇ ਇਹਨਾਂ ਦੋਹਾਂ ਦਿਨਾਂ 'ਚ ਲੂਣ ਨਹੀਂ ਢਿਲਕ ਗਿਆ, 20 ਦਿਨਾਂ ਨੂੰ ਲੈ ਜਾਈਂ। ਜੇ ਡੰਗ ਦਿਹਾੜੀ ਲਿਜਾਣੀ ਹੋਈ ਤਾਂ ਉਹ ਵੀ ਇਸ ਸ਼ਰਤ 'ਤੇ ਕਿ ਛੱਡ ਕੇ ਵੀ ਤੈਨੂੰ ਜਾਣੀ ਪਊ ਬਿਰਦਾ, ਗਿੱਟਣ ਨੇ ਆਖਿਆ ਸੀ ਤਾਂ ਕੈਲੇ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਉਹਨੂੰ ਸਮਝਦਿਆਂ ਦੇਰ ਨਹੀਂ ਲੱਗੀ ਸੀ ਕਿ ਬਿੰਦੋ ਨੂੰ ਉਹ ਖੂਹ 'ਚ ਧੱਕਾ ਦੇ ਚੁੱਕਿਆ। ਬਿੰਦੋ ਦੀ ਸੱਸ ਤਾਂ ਕੈਲੇ ਨੂੰ ਸਤਿ ਸ਼੍ਰੀ ਅਕਾਲ ਆਖ ਉੱਥੋਂ ਖਿਸਕੀ ਗਈ ਸੀ। ਮਨ 'ਚ ਜ਼ਰੂਰ ਕੈਲੇ ਲਈ ਆਖਿਆ ਸੀ, ਕਾਹਦਾ ਪਿਓ ਆ ਤੂੰ ਜਿਹੜਾ ਹੱਥੀ ਨਰਕ 'ਚ ਸੁੱਟ ਬੈਠਾ। ਵਾਹਗਰੂ ਵਾਹਗਰੂ ਕਰਦੀ ਤੁਰ ਪਈ ਸੀ। ਬਿੰਦੋ ਆਪਣੇ ਅੱਖਾਂ ਦੇ ਦਰਿਆ ਨੂੰ ਪਤਾ ਨਹੀਂ ਕਿਵੇਂ ਬੰਨ ਮਾਰੀ ਬੈਠੀ ਸੀ। ਉਹ ਮਸਾਂ ਇੰਨਾ ਹੀ ਆਖ ਸਕੀ, ਬਾਪੂ ਤੂੰ ਜਾ, ਮੈਂ ਠੀਕ ਹਾਂ, ਮੈਂ ਆਉਣਾ ਤੇਰੀ ਭੂਆ ਕੇ ਜਾ ਆਵਾਂ।
ਉਹ ਭਰਿਆ ਪਿਤਾ ਹੀ ਉੱਠ ਗਿਆ ਤੇ ਗੀਟਣ ਵੱਲ ਝਾਕ ਆਖ ਵੀ ਗਿਆ, ਠੱਗੀ ਜ਼ਰੂਰ ਖਾਧੀ ਹੈ ਕਾਕਾ, ਕੁੜੀ ਵੇਚੀ ਨਹੀਂ ਮੈਂ। ਕਾਕਾ ਕਹਿੰਦੇ ਆ ਵੀ ਜਿਵੇਂ ਸ਼ਰਮ ਆਈ ਸੀ, ਦਾੜੀ ਦੇ ਮੁੱਢ ਵੇਖ। ਇਹ ਤਾਂ ਜਾ ਕੇ ਆਪਣੀ ਭੈਣ ਨੂੰ ਪੁੱਛੀ, ਇਸ ਰਿਸ਼ਤੇ ਵੱਟੇ 30,000 ਤੇ ਕਾਟੀ ਮਰਵਾਈ ਹੈ ਮੈਥੋਂ ਉਹਨਾਂ। ਆਖ ਜਿਵੇਂ ਗਿੱਟਣ ਨੇ ਕੈਲੇ ਦੇ ਮੱਥੇ ਤੇ ਟੋਪੀ ਵਾਲੀ ਮੇਖ ਰੱਖ ਸੱਟ ਮਾਰੀ, ਬਿੰਦੋ ਦੇ ਰਹਿਣ ਦੇ ਬਾਪੂ ਰਹਿਣ ਦੇ, ਕੋਈ ਕਲੇਸ਼ ਨਾ ਖੜਾ ਕਰ ਮਾਰੀ। ਆਖਦਿਆਂ ਵੀ ਕੈਲਾ ਆਉਣਾ ਮੈਂ ਘਰੋਂ ਬਾਹਰ ਆ ਗਿਆ। ਮਲਕੀਤ ਸਿਉਂ ਆਪ ਤਾਂ ਘਰੇ ਨਹੀਂ ਸੀ, ਪਰ ਬਿੰਦੋ ਦੀ ਭੂਆ ਘਰ ਹੀ ਸੀ ਤੇ ਸੀ ਵੀ ਇਕੱਲੀ, ਜਾਂ ਉਹਦਾ ਭਤੀਜਾ ਸੀ 10-12 ਸਾਲਾਂ ਦਾ। ਮਲਕੀਤ ਦੂਰੀ ਵਾਰ ਆਪਣੇ ਪਿੰਡ ਦੇ ਗੁਆਂਢ ਹਰੀ ਨੌਂ ਹੀ ਵਿਆਹਿਆ ਸੀ। ਕੈਲੇ ਦੀ ਭੈਣ ਦੇ ਵੀ ਕੋਈ ਜਵਾਕ ਨਹੀਂ ਸੀ ਹੋਇਆ ਤੇ ਹੁਣ ਵਾਲੀ ਗੈਬੋ ਦੇ ਵੀ ਨਹੀਂ ਸੀ, ਉਹ ਪਿੱਛੇ ਇੱਕ ਜਵਾਕ ਛੱਡ ਕੇ ਆਈ ਸੀ। ਕੁੜੀਏ ਇਹ ਤੂੰ ਕੀ ਕੀਤੀ? ਕੈਲਾ ਖੜਾ ਖੜੋਤਾ ਹੀ ਬੰਬ ਵਾਂਗ ਫਟਿਆ, ਕਿਉਂ ਵੀਰ? ਆਖ ਗੈਬੋ ਅੱਖਾਂ ਚੁਰਾ ਗਈ, ਚਾਹ ਧਰਨ ਲਈ ਪਤੀਲੀ ਨੂੰ ਹੱਥ ਪਾ ਗਿਆ। ਚਾਹ ਵੱਲਿਓ ਮੈਂ ਰੱਜਿਆ ਤੇ ਆਇਆ, ਇੰਨਾ ਝੂਠ ਸੋਰੀਏ, ਮੇਰੀ ਸਕੀ ਭੈਣ ਹੁੰਦੀ ਤਾਂ ਲਾਈ ਇਉਂ ਕਰਦੀ? ਮੈਂ ਕਾਹਲੀ ਕੀਤੀ, ਦਾੜੀ ਹੇਠ ਉਮਰ ਨਾ ਵੇਖ ਸਕਿਆ, ਤੈਨੂੰ ਨਹੀਂ ਪਤਾ ਸੀ ਬਚਣਾ ਅਰਗਾ ਬੰਦਾ, ਨਾ ਬੋਲਣ ਦੀ ਅਕਲ ਨਾਲ, ਨਾ ਲੈਣਾ ਨਾ ਦੇਣਾ। ਇੱਕ ਆਪਦਾ ਪਰਨੋਟ ਪੜਾਉਣ ਦੀ ਮਾਰੀ ਨੇ ਡੋਬ ਦਿੱਤੀ ਤੂੰ ਮੇਰੀ ਧੀ। ਕੈਲਾ ਫਿੱਸੀ ਪਿਆ, ਅਜੇ ਤਾਂ ਉਹਨੂੰ ਇਹ ਨਹੀਂ ਸੀ ਪਤਾ ਕਿ ਉਹਦੀ ਸਿਹੇੜ ਪਹਿਲਾਂ ਵੀ 2 ਵਾਰੀ ਸਿਹਰੇ ਬੰਨ ਚੁੱਕੀ ਹੈ। ਜਾ ਆਵੇ ਜੱਸਿਆ ਆਪਦੇ ਫੁੱਫੜ ਨੂੰ ਲਿਆ ਵੇਖ ਕੇ, ਪਰ ਰਹਿਣ ਦੇ, ਉਹ ਤਾਂ ਖੇਤ ਹੋਣਾ, ਤੈਨੂੰ ਪਤਾ ਵੀ ਨਹੀਂ ਲੱਗਣਾ ਖੇਤ ਦਾ। ਵੀਰਾ ਗਰਮ ਨਾ ਹੋ, ਮੈਂ ਮਾੜਾ ਨਹੀਂ ਸੋਚਿਆ, 15 ਕਿੱਲੇ ਆ ਮੈਂ ਦੇ ਸਿਰ ਅਰਗੇ, ਜੇ 2-4 ਸਾਲ ਉਮਰ ਵੱਡੀ ਆ, ਆਫਤ ਨਹੀਂ ਆ ਗਈ। ਰਹੀ ਅੜਬ ਦੀ ਗੱਲ, ਮੈਂ ਕਿਹੜਾ ਉਹਨਾਂ ਦੀ ਹਰ ਵੇਲੇ ਘਰ ਬੈਠੀ ਰਹਿੰਦੀ, ਇੰਨਾ ਤਾਂ 19-21 ਹੋ ਹੀ ਜਾਂਦੀ ਹੈ, ਗੈਬੋ ਨੇ ਆਖਿਆ। ਕੈਲਾ ਹੁਣ ਕਰ ਵੀ ਕੀ ਸਕਦਾ ਸੀ, ਇਹ ਤਾਂ ਲੁਧਿਆਣੇ ਕਿਸੇ ਕੰਮ ਆਈ। ਗੈਬੋ ਕੈਲੇ ਕੇ ਪਿੰਡ ਰਾਤ ਕੱਟਣ ਰੁੱਕ ਗਈ ਸੀ, ਤੇ ਜਦ ਰਾਤ ਨੂੰ ਕੈਲੇ ਤੇ ਨਛੱਤਰੋ ਨੇ ਬਿੰਦੋ ਦਾ ਕਿਤੇ ਰਿਸ਼ਤਾ ਕਰਨ ਦੀ ਗੱਲ ਤੋਰੀ ਸੀ, ਤਾਂ ਗੈਬੋ ਦੂਜੇ ਦਿਨ ਹੀ ਕੈਲੇ ਨੂੰ ਨਾਲ ਲੈਂਦੀ ਆਈ ਸੀ ਤੇ ਗੀਟਣ ਵਿਖਾ ਦਿੱਤਾ ਸੀ। ਪਹਿਲਾਂ ਕਿਹੜਾ ਕੈਲੇ ਕਿਆਂ ਨਾਲ ਮਲਕੀਤ ਸਿਉਂ ਜਾਂ ਗੈਬੋ ਦਾ ਕੋਈ ਵਰਤ ਵਰਤਾਵਾ ਸੀ? ਕੈਲੇ ਦੀ ਭੈਣ ਮਰਨ ਤੋਂ ਬਾਅਦ ਇਸ਼ਕੀਰੀ ਨਿਬੜ ਗਈ ਸੀ। ਕੈਲਾ ਚੌਂ ਚੌਂ ਜੀ ਕਰਦਾ ਫਿਰ ਬਿੰਦੋ ਕੇ ਆ ਗਿਆ। 15 ਕੁ ਦਿਨਾਂ ਬਾਅਦ ਹੀ ਬਿੰਦੋ ਨੇ ਆਪਣੀ ਸੱਸ ਨੂੰ ਵੇਖ ਗਲੱਚੂ ਜਿਹਾ ਲਿਆ ਸੀ। ਉਹਨੇ ਵਿਖਾ ਵਿਖਾ ਨਹੀਂ ਬਹਾਨੀ, ਜੇ ਅੰਬ ਦਾ ਅਚਾਰ ਚੂਸਿਆ ਸੀ ਤਾਂ ਬਲਵੀਰੋ ਨੇ ਅੱਗੇ ਵੱਧ ਬਿੰਦੋ ਨੂੰ ਆਪਣੀ ਹਿੱਕ ਨਾਲ ਲਾ ਲਿਆ ਸੀ। ਪੋਤਾ ਜਾਂ ਪੋਤੀ ਖਿਡਾਉਣ ਦੀ ਤਾਂਘ ਪੂਰੀ ਹੁੰਦੀ ਦਿਸੀ ਸੀ। ਬਿੰਦੋ ਆਪਣੀ ਚੁਸਤੀ ਨਾਲ ਗੁਲਾਬ ਦੀ ਨਿਸ਼ਾਨੀ ਗੀਟਣ ਦੇ ਖਾਤੇ ਪਾ ਚੁੱਕੀ ਸੀ। ਗੈਬੋ ਗੀਟਣ ਦੇ ਘਰ ਜਾਂਦੀ ਤਾਂ ਬਿੰਦੋ ਉਹਨੂੰ ਭਾਵੇਂ ਬੁਲਾਉਂਦੀ ਚਲਾਉਂਦੀ ਨਾ, ਕਲਾਮ ਨਾ ਕਰਦੀ, ਪਰ ਗੈਬੋ ਵੀ ਪਰਵਾਹ ਨਾ ਕਰਦੀ, ਨੱਕ ਚੜਾ ਚੜਾ ਗੱਲਾਂ ਕਰਦੀ। ਜਦ ਕਦੇ 1-2 ਛੁੱਟੀਆਂ ਹੁੰਦੀਆਂ ਤਾਂ ਗੈਬੋ ਆਪਣਾ ਸਾਗਰ ਭਰਾ ਦਾ ਮੁੰਡਾ ਜੱਸਾ 1-2 ਦਿਨ ਲੈ ਆਉਂਦੇ, ਜਾਂ ਉਹ ਆਪ ਸਾਈਕਲ ਦੀਆਂ ਡੰਡਿਆਂ 'ਚ ਲੱਤਾਂ ਜਿਹੀਆਂ ਫਸਾ ਕੇ ਆ ਜਾਂਦਾ। ਗੈਬੋ ਦੀ ਸਾਗਰ ਨਾਲ ਹੀ ਆਉਣੀ ਜਾਣੀ ਸੀ ਅਤੇ ਆਪਣੇ ਭਰਾ ਮਲਾਗਰ ਨਾਲ ਬੋਲ ਬੁਲਾਰਾ ਵੀ ਨਹੀਂ ਸੀ। ਗੈਬੋ ਦੇ ਸੁਰਖੀ ਪਾਊਡਰ ਲੱਗਿਆ ਵੇਖ ਕਈ ਵਾਰ ਬਿੰਦੋ ਆਪਣੇ ਮਨ 'ਚ ਹੱਸਦੀ, ਬੁੱਢੀ ਘੋੜੀ ਲਾਲ ਲਗਾਮ ਜੇ ਮੁਹਾਵਰੇ ਵਰਤਦੀ। ਐਂ ਬਿੰਦੋ ਵਿਆਹੀ ਨੂੰ 1 ਮਹੀਨਾ ਹੋ ਗਿਆ। ਅੰਗ 8 ਬਿੰਦੇ ਨੂੰ ਕੈਲਾ 20 ਕੁ ਦਿਨਾਂ ਬਾਅਦ ਆ ਕੇ ਲੈ ਗਿਆ ਸੀ ਅਤੇ 7 ਕੁ ਦਿਨਾਂ ਬਾਅਦ ਛੱਡ ਵੀ ਗਿਆ ਸੀ। ਗੀਟਣ ਦੇ ਪਹਿਲੇ ਵਿਆਹਾਂ ਦਾ ਪਤਾ ਲੱਗਾ ਸੀ ਤਾਂ ਦੋਹਾਂ ਜੀਆਂ ਨੇ ਰੋ ਰੋ ਬੁਰਾ ਹਾਲ ਕਰ ਲਿਆ ਸੀ। ਕੈਲਾ ਆਪਣੇ ਹੱਥੀਂ ਧੀ ਨੂੰ ਖੂਹ 'ਚ ਧੱਕਾ ਦੇ ਚੁੱਕਿਆ ਸੀ, ਪਰ ਉਹ ਫਿਰ ਵੀ ਧੀਏ ਤੇਰੀ ਕਿਸਮਤ ਆਖ ਦਿਲ ਨੂੰ ਧਰਵਾਸੇ ਦਿੰਦਾ, ਪਰ ਹੁਣ ਰੋਇਆ ਕੁਝ ਵੀ ਨਹੀਂ ਬਣਦਾ ਸੀ। ਉਹ ਵੀ ਜਾਣਦੇ ਸਨ, ਬਿੰਦੋ ਵੀ ਜਾਣਦੀ ਸੀ, ਤੇਰੀ ਕਿਸਮਤ ਧੀਏ ਆਖਣ ਤੋਂ ਬਿਨਾਂ ਕੋਈ ਚਾਰਾ ਵੀ ਨਹੀਂ ਸੀ। ਨਛੱਤਰੋ ਤਾਂ ਇਹ ਆਖਣੋਂ ਵੀ ਨਹੀਂ ਟਲੀ ਸੀ ਕਿ ਤੇਰੀਆਂ ਆਪ ਹੁਦਰੀਆਂ ਕਰਕੇ ਧੀਏ ਛੇਤੀ ਕਰਨੀ ਪਈ, ਨਹੀਂ ਕੀ ਲੋੜ ਸੀ, 100 ਥਾਂ ਵਹਿੰਦੇ ਆ ਮਾਪੇ, ਪਰ ਕਾਹਲੀ ਅੱਗੇ ਟੋਏ ਐਵੇਂ ਤਾਂ ਨਹੀਂ ਨਾ ਕਿਸੇ ਨੇ ਆਖਿਆ। ਉਹਨੇ ਸਿੱਧੀ ਸਪਾਟ ਗੱਲ ਕੀਤੀ ਸੀ, ਉਹਨੇ ਗੱਲ ਕਰਨ ਲੱਗਿਆਂ ਕਦੇ ਵੀ ਵਲ ਵਿੰਗ ਨਹੀਂ ਪਾਇਆ ਸੀ, ਸੱਚੀ ਮੂੰਹ 'ਤੇ ਮਾਰੀ ਸੀ। ਬਿੰਦੋ ਨੂੰ ਗੀਟਣ ਦੇ ਧੰਦੇ ਦਾ ਵੀ ਛੇਤੀ ਪਤਾ ਲੱਗ ਗਿਆ, ਜਿਹੜੇ ਉਹ ਕਰਦਾ ਫਿਰਦਾ ਸੀ। ਖੇਤੀ ਦਾ ਕੰਮ ਤਾਂ ਭਈਏ ਸਿਰ 'ਤੇ ਸੀ, ਆਪ ਗੀਟਣ ਖੇਤ ਨਹੀਂ ਜਾਂਦਾ ਸੀ, ਆਪ ਤਾਂ ਅਫੀਮ ਦਾ ਧੰਦਾ ਕਰਦਾ ਸੀ। ਜਦੋਂ ਦਾ ਅੱਤਵਾਦ ਉੱਠਿਆ ਸੀ ਉਹਨੇ ਪੁਲਿਸ ਨਾਲ ਯਾਰੀ ਗੰਢ ਲਈ ਸੀ, ਸੱਜੇ ਖੱਬੇ ਕੋਈ ਮੁੰਡਾ ਵਹਿੰਦਾ ਸੀ ਤਾਂ ਚੁਕਵਾ ਦਿੰਦਾ ਸੀ, ਉਹ ਖਾੜਕੂਆਂ ਨੂੰ ਪਨਾਹ ਵੀ ਦਿੰਦਾ ਸੀ, ਦੋਹੀ ਹੱਥੋਂ ਹੱਥੀਂ ਲੱਡੂ ਰੱਖਦਾ ਸੀ, ਜਿਹੜੇ ਹੱਥ ਲੋਟ ਪੈਂਦਾ ਸੀ ਬੁਰਕ ਮਾਰ ਜਾਂਦਾ ਸੀ। ਉਹਨੇ ਪੈਸੇ ਲੈ ਕੇ 2 ਕਤਲ ਵੀ ਕੀਤੇ ਸਨ, ਪਿੰਡ ਵਾਲੇ ਤਾਂ ਗਿੱਟਣ ਤੋਂ ਟਾਲਾ ਹੀ ਰੱਖਦੇ ਸਨ, ਮੁਫਤ ਦੀ ਸ਼ਰਾਬ ਅਤੇ ਅਫੀਮ ਦੇ ਸ਼ੌਕੀਨ ਜ਼ਰੂਰ ਗੇੜਾ ਰੱਖਦੇ। ਥਾਣੇ ਦੇ ਥਾਣੇਦਾਰ ਨੇ 2 ਮੁੰਡੇ ਮਾਰੇ ਸਨ,
ਝੂਠਾ ਪੁਲਿਸ ਮੁਕਾਬਲਾ ਬਣਾ ਕੇ ਗੋਲੀ ਮਾਰਨ ਦਾ ਸ਼੍ਰੀ ਗਣੇਸ਼ ਉਹਨੇ ਗੀਟਨ ਤੋਂ ਹੀ ਕਰਵਾਇਆ ਸੀ। ਇਹੋ ਜਿਹੀਆਂ ਗੱਲਾਂ ਪਿੰਡ 'ਚ ਗੁੱਝੀਆਂ ਨਹੀਂ ਸਨ। ਜਲਾ ਦਾ ਸਾਲਾ, ਲੋਕ ਪਿੱਠ ਪਿੱਛੇ ਆਖਦੇ। ਵੱਢ ਖਾਣਾ ਨਾਂ ਤਾਂ ਪ੍ਰਚਲਿਤ ਹੀ ਸੀ, ਗੀਟਣ ਦਾ ਕੋਈ ਕਹਿੰਦਾ ਸੀ, ਵੱਢ ਖਾਣਾ ਹੀ ਚੱਲਦਾ ਸੀ। ਜਿਵੇਂ ਜਿਵੇਂ ਰਾਤ ਨੇੜੇ ਆਉਂਦੀ ਜਾਂਦੀ, ਬਿੰਦੋ ਨੂੰ ਡਰ ਲੱਗਣ ਲੱਗ ਪੈਂਦਾ। ਗੀਟਣ ਉਸ ਨਾਲ ਪਸ਼ੂ ਪੁਣੇ ਨਾਲੋਂ ਵੀ ਭੈੜਾ ਸਲੂਕ ਕਰਦਾ ਸੀ। ਪਹਿਲਾਂ ਤਾਂ ਬਿੰਦੋ ਕੋਲ ਆਉਣ ਸਾਰ ਹੀ ਆਪਣੀ ਝੋਲੀ ਖਾਲੀ ਕਰ ਦਿੰਦਾ ਅਤੇ ਫਿਰ ਉਹ ਆਪਣੀ ਖਿਝ ਉਤਾਰਦਾ ਕਮੀਨੀਆਂ ਹਰਕਤਾਂ ਕਰਕੇ। ਬਿੰਦੋ ਦੀਆਂ ਦੂਦੀਆਂ ਫੜ ਕੇ ਗੇੜੇ ਪਾ ਦਿੰਦਾ, ਬਿੰਦੋ ਦੀਆਂ ਚੀਕਾਂ ਨਿਕਲ ਜਾਂਦੀਆਂ। ਉਹ ਆਪਣੇ ਕੁਹਾੜੇ ਵਰਗੇ ਦੰਦਾਂ ਨਾਲ ਸਰੀਰ 'ਤੇ ਬੁਰਕ ਮਾਰਦਾ। ਮਾਂ ਜੀ, ਇੱਕ ਦਿਨ ਬਿੰਦੋ ਨੇ ਆਪਣੀ ਸੱਸ ਅੱਗੇ ਢਿੱਡ ਤੋਂ ਕੁੜਤੀ ਚੱਕ ਦਿੱਤੀ। ਦੰਦਾਂ ਦੇ ਨਿਸ਼ਾਨ ਵੇਖ ਬੁੜੀ ਤਰਹਿ ਗਈ। ਉਹਨੂੰ ਅੱਜ ਪਤਾ ਲੱਗਾ ਬਿੰਦੋ ਹਰ ਵੇਲੇ ਚੁੰਨੀ ਨਾਲ ਮੂੰਹ ਕਿਉਂ ਲਪੇਟੀ ਰੱਖਦੀ ਹੈ। ਮਾਰੇ ਬੁਰਕਾਂ ਨਾਲ ਨੰਗੇ ਮੂੰਹ ਲੋਕਾਂ ਦਾ ਸਾਹਮਣਾ ਕਰਨਾ ਕਿੰਨਾ ਔਖਾ ਸੀ, ਜਿਲਤ ਭਰਿਆ। ਵੇਖਦੀ ਏ, ਮੈਂ ਕੁਛ ਨਹੀਂ ਕਰ ਸਕਦੀ, ਜਿਵੇਂ ਕੱਟ ਸਕਦੀ ਹਾਂ ਕੱਟ। ਇਹਦੀ ਅੜਵਾਈ ਤਾਂ ਜੱਗ ਜਾ ਰਹਾ। ਮੈਂ ਘੇਰਾਂ ਚਾਹ ਦਾ ਗਲਾਸ ਰੱਖਿਆ ਸੀ, ਗਲਾਸ ਡਿੱਗ ਪਿਆ, ਚਾਹ ਡੁੱਲ ਗਈ। ਇਹਨੇ ਉਹ ਗਲਾਸ ਮਿਸਤਰੀ ਤੋਂ ਛੈਣੀ ਲਿਆ, ਥੌੜੀਆਂ ਮਾਰ ਮਾਰ ਕੁਤਰਾ ਕੀਤਾ ਸੀ, ਨਾਲੇ ਆਖੇ ਹੁਣ ਡਿੱਗ। ਇੱਕ ਵਾਰੀ ਇਹਦੇ ਮੱਝ ਨੇ ਪੂਛ ਮਾਰੀ ਸੀ, ਚੰਦਰੇ ਨੇ ਮੇਰੇ ਸਾਹਮਣੇ ਪੂਛ ਭੋਰਾ ਭੋਰਾ ਕਰਕੇ ਵੱਢੀ ਸੀ। ਇੱਕ ਵਾਰੀ ਕਿਸੇ ਦੀ ਵੱਟ 'ਤੇ ਤਿਲਕ ਕੇ ਡਿੱਗ ਪਿਆ, ਕਹੀ ਨਾਲ ਅਗਲਿਆਂ ਦੀ ਸਾਰੀ ਵੱਟ ਢਾਹ ਆਇਆ ਸੀ। ਪਹਿਲੇ ਵਿਆਹ ਵਾਲੀ ਜੀਤੋ ਵੀ ਇਹ ਤੋਂ ਹੀ ਮਰੀ ਸੀ। ਉਹ ਕਿਤੇ ਇਹਦੇ ਅੱਗੇ ਬੋਲ ਬੈਠੀ, ਬਸ ਬੋਲਣਾ ਹੀ ਭਾਰੀ ਪਿਆ, ਥੋੜ੍ਹੀ ਚੁੱਕ ਫੁਰਪੜੀ 'ਚ ਮਾਰੀ। ਦੂਜੇ ਵਿਆਹ ਵਾਲੀ ਨਿਰੰਜਣ ਕੌਰ ਵੀ 3 ਸਾਲ ਹੀ ਰਹੀ ਸੀ, ਕੋਈ ਜਵਾਕ ਜੱਲਾ ਨਾ ਹੋਇਆ। ਜੇ ਹੋ ਜਾਂਦਾ ਖਬਰੇ ਪੈਰ ਲਾਈ ਜਾਂਦੀ, ਨਿੱਤ ਕੁੱਟੋ ਖਾਂਦੀ ਸੀ, ਛੱਡ ਛਡਾਈ ਵੀ ਹੋ ਗਈ। ਫਿਰ ਸੁਣਦਿਆਂ ਅਗਲਿਆਂ ਅੱਡ ਤੋਰਤੀ, ਹੋਰ ਕਰਦੇ ਵੀ ਕੀ, ਹੁਣ ਪੁੱਤ ਤੇਰੀ ਕਿਸਮਤ ਤੈਨੂੰ ਇੱਥੇ ਲਿਆਈ। ਮੈਂ ਕਦੋਂ ਚਾਹੁੰਦੀ ਸੀ ਹੋਰ ਵਿਆਹ ਕਰਵਾਵੇ, ਮੈਨੂੰ ਪਤਾ ਸੀ ਐਂ ਹੋਊ। ਪਰ ਧੀਏ, ਤੇਰੀ ਭੂਆ ਨੇ ਤੈਨੂੰ ਲਿਆ ਫਸਾਇਆ, ਮੈਂ ਤਾਂ ਬੱਚੀਏ ਤੈਥੋਂ ਵੀ ਔਖੀ ਹਾਂ। ਪਹਿਲਾਂ ਇਹਦਾ ਪਿਓ ਹੱਡ ਬੰਨਦਾ ਸੀ, ਫਿਰ ਇਹ ਵੀ ਕੁੱਟ ਧਰਦਾ ਸੀ, ਮੈਨੂੰ ਕਿਹੜਾ ਬਖਸ਼ਦਾ ਸੀ। ਤੇਰੇ ਹੁਣ ਬੱਚਾ ਬੱਚੀ ਹੋ ਜਾਊ ਤਾਂ ਖਬਰੇ ਦਿਨ ਫੇਰੇ ਜਾਣਗੇ। ਇੱਕ ਗੱਲ ਹੋਰ ਸੁਣ ਲੈ ਧੀਏ, ਇਹ ਨਾ ਸਮਝੀ ਮੈਂ ਅਣਭੋਲ ਹਾਂ, ਮੈਨੂੰ ਤੇਰੇ ਪੇਟ ਵਿਚਲੇ ਦਾ ਪਤਾ ਕਿ ਪਿੱਛੋਂ ਆਇਆ। ਜਦੋਂ ਤੂੰ ਖੱਟੀਆਂ ਚੀਜ਼ਾਂ ਖਾਣ ਦੇ ਡਰਾਮੇ ਕਰਦੀ ਸੀ, ਮੈਂ ਉਦੋਂ ਹੀ ਸਮਝ ਗਈ ਸੀ, 15 ਦਿਨੀ ਗਲੱਚੂ ਨਹੀਂ ਆਉਂਦੇ ਹੁੰਦੇ ਕਮਲੋ, ਤੂੰ ਮੈਨੂੰ ਮੂਰਖ ਬਣਾਉਂਦੀ ਸੀ। ਪਰ ਮੈਨੂੰ ਕੋਈ ਗਿਲਾ ਨਹੀਂ, ਤੇਰੇ 'ਤੇ ਤੂੰ ਜਵਾਕ ਜੰਮ, ਮੈਂ ਆਖਦੀ ਹੂੰ ਸਤਮਾਇਆ, ਸਤਮਾਏ ਵੀ ਤਾਂ ਹੁੰਦੇ ਹੀ ਆ। ਤੇਰਾ ਬਾਬਾ ਵੀ ਸਹੁਰਾ ਇਸ ਕੰਜਰਾਂ ਨੂੰ ਅੜਬ ਸੀ, ਇਹ ਉਹ ਤੋਂ ਵੀ ਚਾਹੁੰਦਾ, ਖਬਰੇ ਤੇਰੀ ਕੁੱਖ ਹੀ ਖੂਨ ਬਦਲ ਦੇਵੇ। ਮੈਂ ਖੁਸ਼ ਹਾਂ ਜੇ ਇਹਦਾ ਹੁੰਦਾ ਸੱਪ ਦਾ ਸਪੋਲੀਆ ਹੀ ਹੋਣਾ ਸੀ। ਬਲਵੀਰੋ ਨੇ ਆਖ ਬਿੰਦੋ ਦੇ ਦੰਦ ਹੀ ਜੋੜਤੇ। ਉਹ ਸੱਸ ਦੇ ਗਲ ਲੱਗ ਰੋਣ ਲੱਗ ਪਈ, ਜਿਹੜੀ ਕੱਲ੍ਹ ਤੱਕ ਸੱਸ ਮੋਠਗਣੀ ਲੱਗਦੀ ਸੀ, ਉਹ ਆਪਣੀ ਸਕੀ ਮਾਂ ਤੋਂ ਵੀ ਵੱਧ ਲੱਗਣ ਲੱਗ ਪਈ। ਬਿੰਦੋ ਨੇ ਜਣੇਪਾ ਆਪਣੇ ਮਾਪੀ ਜਾ ਕੱਟਿਆ ਅਤੇ ਉਹਨੇ ਗੋਲੂ ਵਰਗੇ ਮੁੰਡੇ ਨੂੰ ਜਨਮ ਦਿੱਤਾ। ਮੁੰਡਾ ਸਾਵਾਂ ਹੀ ਗੁਲਾਬ ਸੀ। ਨਛੱਤਰੋਂ ਤਾਂ ਮੁੰਡੇ ਦੀ ਸ਼ਕਲ ਵੇਖ ਹੀ ਸਮਝ ਗਈ ਸੀ ਕਿ ਬਿੰਦੋ ਰਿਸ਼ਕ ਲੈ ਗਈ ਸੀ। ਸਤਮਾਏ ਵਾਲਾ ਬਲੱਫ ਸੀ, ਪਰ ਹੁਣ ਉਹ ਵੀ ਬੇਫਿਕਰ ਸੀ। ਬਲਵੀਰ ਕੌਰ 10 ਕੁ ਦਿਨਾਂ ਬਾਅਦ ਹੀ ਆਈ ਸੀ, ਨਾਲੇ ਪੰਜੀਰੀ ਦੀ ਵਲਟੋਈ ਲੈਂਦੀ ਆਈ ਸੀ, ਨਾਲੇ ਲੀੜਾ ਕੱਪੜਾ। ਉਹ ਬਹੁਤ ਖੁਸ਼ ਸੀ, ਪੋਤੇ ਦਾ ਮੂੰਹ ਉਹਨੇ ਬਾਰ ਬਾਰ ਚੁੰਮਿਆ। ਜੜ ਲੱਗ ਗਈ, 1.25 ਮਹੀਨੇ ਬਾਅਦ ਉਹ ਫਿਰ ਆਈ ਸੀ ਅਤੇ ਬਿੰਦੋ ਅਤੇ ਪੋਤੇ ਨੂੰ ਲੈ ਗਈ ਸੀ। ਗਿੱਟਣ ਜਦ ਕਦੀ ਰਾਜ ਨਾਲ ਲਾਡ ਲਡਾਉਂਦਾ ਤਾਂ ਬਿੰਦੋ ਦੇ ਮਨ ਨੂੰ ਸਕੂਨ ਜਿਹਾ ਮਿਲਦਾ। ਉਹ ਮਨ 'ਚ ਕਹਿੰਦੀ, ਕੰਜਰਾ ਤੇਰੇ ਪੱਲੇ ਕੀ ਸੀ ਮੇਰੇ ਪੱਲੇ। ਉਹਨੂੰ ਗੁਲਾਬ ਦੀ ਯਾਦ ਵੱਧ ਸਤਾਉਂਦੀ, ਫਿਰ ਉਹਨੂੰ ਕੋਸਣ ਲੱਗ ਪੈਂਦੀ। ਗੁਲਾਬ ਬੰਦਿਆ ਸੱਸੀ ਦਾ ਕੁਝ ਦਿਨ ਬਾਅਦ ਹੀ ਪੁੰਨੂ ਪੁੰਨੂ ਕਰਦੀ ਥਲਾਂ 'ਚ ਭੁੱਜ ਮਰੀ ਸੀ। ਪਰ ਜਿਹੜੀ ਭੱਠੀ 'ਚ ਮੈਨੂੰ ਸੜਨ ਲਈ ਤੂੰ ਛੱਡ ਗਿਆ, ਥਲ ਤਾਂ ਉਹਦੇ ਪਾਸਕ ਵੀ ਨਹੀਂ ਹੋਣੇ, ਤੂੰ ਐਂ ਹੀ ਘਰ ਛੱਡਿਆ। ਉਹ ਨਾ, ਤੂੰ ਮੇਰੇ ਕਾਬਲ ਨਹੀਂ ਰਿਹਾ ਸੀ, ਇਹੀ ਦੱਸਿਆ ਸੀ ਸੀਮਾ ਨੇ। ਤੂੰ ਦੇਖ ਮੈਂ ਜਿਹੜੇ ਬੰਦੇ 'ਤੇ ਲੜ ਲਈ ਹਾਂ, ਉਹ ਤਾਂ ਰਬੜ ਦੀ ਗੁੱਡੀ ਰੱਖਣ ਦੇ ਕਾਬਲ ਵੀ ਨਹੀਂ, ਮੈਂ ਤਾਂ ਫਿਰ ਵੀ ਹੱਡ ਮਾਸ ਦੀ ਤੀਵੀਂ ਹਾਂ। ਕੁਦਰਤ ਨੇ ਸ਼ਾਇਦ ਇਹ ਬਹੁਤ ਪਹਿਲੇ ਹੀ ਤੈਅ ਕਰ ਲਿਆ ਸੀ, ਤਾਂ ਹੀ ਤਾਂ ਉਹ ਰਾਜ ਵੱਲ ਝਾਕਦੀ। ਐਂ ਦਿਨ ਬੀਤਦੇ ਗਏ, ਬਲਵੀਰੋ ਨੂੰ ਇਹੋ ਜਿਹਾ ਅਧਰੰਗ ਦਾ ਦੌਰਾ ਪਿਆ, ਉਹ ਇਸ ਦੁਨੀਆ ਤੋਂ ਕੂਚ ਕਰ ਗਈ। ਬਿੰਦੋ ਦੇ ਤਾਂ ਫਿਰ ਜਿਵੇਂ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ ਸੀ, ਜਿਸ ਨਾਲ ਦਿਲ ਸਾਂਝਾ ਕਰ ਲੈਂਦੀ ਸੀ ਉਹ ਵੀ ਚੱਲ ਵਸੀ। ਬਿੰਦੋ ਨੂੰ ਬਲਵੀਰੋ ਦੀ ਮੌਤ ਝੰਝੋੜ ਕੇ ਰੱਖ ਗਈ। ਮਾਪੀ ਹੁਣ ਕੈਲਾ ਵੀ ਦੁਖੀ ਸੀ, ਮੀਕੇ ਦਾ ਵਿਆਹ ਕੀਤਾ ਸੀ ਤਾਂ ਉਹ ਘਰ ਵਾਲੀ ਮਗਰ ਲੱਗ ਅੱਖਾਂ ਹੀ ਫੇਰ ਗਿਆ, ਉਹ ਤਾਂ ਆਪਣੀ ਛੁੱਟੀ ਵੀ ਸਹੁਰੀ ਕੱਟਦਾ ਸੀ। ਪਿੰਡ ਤਾਂ ਦੋਵੇਂ ਜੀ ਡੰਗ ਦਿਹਾੜੀ ਕਰ ਰਹਿੰਦੇ, ਬਿੰਦੋ ਦੇ ਵਿਆਹ ਵਾਲਾ ਕਰਜ਼ਾ ਤਾਂ ਅਜੇ ਵਿੱਚ ਹੀ ਤੁਰਿਆ ਫਿਰਦਾ ਸੀ, ਉਲਟਾ ਮੀਕੇ ਦੇ ਵਿਆਹ ਵਾਸਤੇ ਲਿਆ ਕਰਜ਼ਾ ਵੀ ਕੈਲੇ ਨੂੰ ਚੁਕਾਉਣਾ ਪੈ ਰਿਹਾ ਸੀ। ਮੀਕਾ ਦਾ ਕਰਜ਼ਾ ਮੋੜਨ ਤੋਂ ਵੀ ਇਨਕਾਰੀ ਹੋ ਗਿਆ ਸੀ।
ਬਿੰਦੂ ਨੂੰ ਕਦੀ ਮਿਲਣ ਨਹੀਂ ਆਇਆ ਸੀ। ਮਨ 'ਚ ਬਿੰਦੂ ਨਾਲ ਵੱਟ ਰੱਖਦਾ ਸੀ। ਪੰਜਾਬ 'ਚ ਹਾਲਾਤ ਸੁਧਰਨ ਦੀ ਬਜਾਏ ਜ਼ਿਆਦਾ ਖਰਾਬ ਹੋ ਰਹੇ ਸਨ। ਖੇਤ ਗਏ ਆਦਮੀ ਦਾ ਭਰੋਸਾ ਨਹੀਂ ਹੁੰਦਾ ਸੀ ਕਿ ਘਰੇ ਜਿਉਂਦਾ ਆਊ ਵੀ ਜਾਂ ਨਾ, ਪਰ ਫਿਰ ਵੀ ਲੋਕ ਸਦਾ ਇੱਕੋ ਜਿਹੇ ਦਿਨ ਨਹੀਂ ਰਹਿੰਦੇ, ਸੋਚ ਜੂਨ ਘੜੀਸ ਰਹੇ ਸਨ। ਅੰਗ 9 ਡੇਰੇ 'ਚ ਕਾਫੀ ਇਕੱਠ ਸੀ, ਹੁੰਦਾ ਵੀ ਕਿਉਂ ਨਾ। ਪਿੰਡ ਲਈ ਮਹੰਤ ਦਾਸ ਦੀ ਮੌਤ ਹੋ ਜਾਣੀ ਆਮ ਬੰਦੇ ਦੀ ਮੌਤ ਨਹੀਂ ਸੀ। ਇੱਕ ਤਾਂ ਸੰਤ ਕੋਈ ਬਿਰਧ ਨਹੀਂ ਸੀ, 50 ਕੁ ਸਾਲ ਦੀ ਕੁੱਲ ਉਮਰ, ਇੱਕ ਪਿੰਡ 'ਚ ਸਤਿਕਾਰ, ਹਰ ਕਿਸੇ ਦੇ ਦੁੱਖ ਸੁੱਖ 'ਚ ਸ਼ਰੀਕ ਹੋਣਾ ਮਹੰਤ ਦਾਸ ਲਈ ਲਾਜ਼ਮੀ ਹੁੰਦਾ ਸੀ। ਕਿਸੇ ਵੀ ਮੱਝ ਨੂੰ ਟਪਾਰ ਹੋ ਜਾਂਦੀ ਮਹੰਤ ਦਾਸ ਵੱਲ ਭੱਜਦਾ, ਭਾਵੇਂ ਕਿਸੇ ਦਾ ਜਵਾਕ ਰੋਂਦਾ ਹੁੰਦਾ, ਭਾਵੇਂ ਕਿਸੇ ਸਿਆਣੇ ਦੇ ਧਰਨ ਪਈ ਹੁੰਦੀ ਜਾਂ ਵਿਹਲਾ ਉੱਠਦਾ, ਕਿਸੇ ਦੇ ਜਵਾਕ ਦਾ ਗਲ ਹੋਇਆ ਹੁੰਦਾ, ਕਿਸੇ ਦੇ ਦੀਆਂ ਵੱਖੀਆਂ ਗੱਲ ਕੀ, ਹਰ ਨਿੱਕੀ ਮੋਟੀ ਬਿਮਾਰੀ ਦਾ ਵੈਦ ਸੀ। ਕਿਸੇ ਨੂੰ ਧਾਗਾ ਕਰ ਦਿੰਦਾ, ਕਿਸੇ ਨੂੰ ਪਾਣੀ ਕਰ ਦਿੰਦਾ, ਕਿਸੇ ਦੀ ਫੂਕਾਂ ਜੀਆਂ ਮਾਰ ਧਾਗਾ ਬੰਨ੍ਹ ਦਿੰਦਾ। ਨਿਰਾਸ਼ ਕਿਸੇ ਨੂੰ ਨਾ ਮੋੜਦਾ, ਉਹ ਕਿਸੇ ਦਾ ਵਿਸ਼ਵਾਸ ਨਾ ਤੋੜਦਾ। ਉਹ ਤਾਂ ਸੋਚਦਾ ਹੁੰਦਾ ਸੀ ਕਿ ਜੇ ਲੋਕਾਂ ਨੂੰ ਮੇਰੇ 'ਤੇ ਵਿਸ਼ਵਾਸ ਹੈ ਫਿਰ ਫੂਕਾਂ ਮਾਰਦੇ ਦਾ ਕੀ ਕੱਸਦਾ, ਡੇਰੇ ਦਾ ਵਿਸ਼ਵਾਸ ਅਤੇ ਮੇਰੀਆਂ ਫੂਕਾਂ ਹੀ ਮੈਨੂੰ ਇੱਥੇ ਰੱਖੀ ਰੱਖਿਆ, ਨਹੀਂ ਮੈਂ ਕੌਣ ਵਿਚਾਰਾ। ਉਹਨੇ ਗੁਲਾਬ ਦਾਸ ਨੂੰ ਵੀ ਇਹ ਗੱਲਾਂ ਕਈ ਵਾਰ ਦੱਸੀਆਂ ਸੀ, ਵੇਖ ਗੁਲਾਬ, ਨਾ ਮੇਰੀਆਂ ਫੂਕਾਂ 'ਚ ਕੁਛ ਹੈ ਨਾ ਸਮਾਧ ਵਿੱਚ, ਗੱਲ ਉਹਨਾਂ ਦੇ ਵਿਸ਼ਵਾਸ ਦੀ ਹੈ। ਹੁਣ ਤੂੰ ਇਹੋ ਜਿਹੇ ਨੁਕਤੇ ਸਿੱਖ, ਕੋਈ ਕੁਝ ਵੀ ਕਹਿੰਦਾ ਇਹ ਨਾ ਆਖੀ ਮੈਨੂੰ ਕੁਝ ਨਹੀਂ ਆਉਂਦਾ, ਬਸ ਮਿਣ ਮਿਣ ਜਿਹੀ ਕਰ ਅਗਲੇ ਨੂੰ ਤੋਰ ਦੇਈਂ, ਹੋਰ ਨਹੀਂ ਕੋਈ ਹੱਲ, ਇਹੋ ਹੀ ਹੱਲ ਆ। ਲੋਕਾਂ ਦਾ ਅੰਧ ਵਿਸ਼ਵਾਸ ਹੀ ਆਪਣੀ ਰੋਟੀ ਰੋਜ਼ੀ ਦਾ ਜ਼ਰੀਆ ਹੈ, ਇਹ ਨਾ ਤੋੜੀ ਪੱਲੇ, ਬੰਨ ਲੈ ਮੇਰੀ ਗੱਲ, ਜੇ ਤੋੜੇਗਾ ਤੈਨੂੰ ਇਹਨਾਂ ਲੋਕਾਂ ਇੱਥੇ ਰਹਿਣ ਨਹੀਂ ਦੇਣਾ, ਕੀ ਕਰਾਉਣਾ ਫਿਰ ਤੈਥੋਂ ਇਹਨਾਂ ਇਹਨਾਂ ਲੋਕਾਂ ਨੂੰ ਤਾਂ ਬਸ ਫੂਕਾਂ ਵਾਲਾ ਚਾਹੀਦਾ। ਅਤੇ ਹੁਣ ਜਦ ਵੀ ਕੋਈ ਧਾਗੇ ਤਵੀਤ ਵਾਲਾ ਆਉਂਦਾ, ਮਹੰਤ ਦਾਸ ਗੁਲਾਬ ਦਾਸ ਵੱਲ ਹੱਥ ਕਰ ਦਿੰਦਾ, ਸਾਡੀ ਸਾਰੀ ਕਲਾ ਸਾਈਆਂ ਇਸ ਬਾਲਕੇ 'ਚ ਆ, ਹੁਣ ਇਹ ਤੋਂ ਆਰਾਮ ਆਇਆ ਕਰੋ। ਅਤੇ ਹੁਣ ਗੁਲਾਬ ਦਾਸ ਹੀ 5 ਸਾਲ ਹੋ ਗਏ ਸੀ, ਇਹ ਸਾਰੀਆਂ ਜ਼ਿੰਮੇਵਾਰੀਆਂ ਚੁੱਕੀ ਫਿਰਦਾ ਸੀ। ਬਿਮਾਰੀ ਵੀ ਕੋਈ ਖਾਸ ਨਹੀਂ ਸੀ, ਬੁਖਾਰ ਹੀ ਸੀ ਮਾੜਾ ਮੋਟਾ। ਪਿੰਡ ਦੇ ਡਾਕਟਰ ਨੂੰ ਗੁਲਾਬ ਦਾਸ ਲੈ ਆਇਆ ਸੀ ਤਾਂ ਉਹਨੇ ਟੀਕਾ ਲਾ ਕੇ ਆਖਿਆ ਸੀ ਆਮ ਨੋਰਮਲ ਬੁਖਾਰ ਆ, ਰਾਤ ਤੱਕ ਲੈ ਜਾਓ, ਕੋਈ ਫਿਕਰ ਵਾਲੀ ਗੱਲ ਹੀ ਨਹੀਂ। ਪਰ ਜਦ ਰਾਤ ਨੂੰ ਮਹੰਤ ਦਾਸ ਨੇ ਆਖਿਆ ਸੀ ਗੁਲਾਬ ਸਾਈਆਂ ਮੈਨੂੰ ਲੱਗਦਾ ਸੀ ਅੱਜ ਚਾਲੇ ਪਾਵਾਂਗੇ, ਡੇਰੇ ਦੀ ਸਾਂਭ ਸੰਭਾਲ ਹੁਣ ਤੂੰ ਹੀ ਕਰਨੀ ਆ, ਲੋਕਾਂ ਦਾ ਤੇਰੇ 'ਤੇ ਵਿਸ਼ਵਾਸ ਆ, ਇਹ ਬਣਿਆ ਰਹਿਣ ਦੇਈਂ, ਪਿੰਡ 'ਚ ਕਿਸੇ ਨਾਲ ਵੀ ਵਿਗਾੜੀ ਨਾ। ਬਾਬਾ ਜੀ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ, ਬੁਖਾਰ ਹੀ ਆ ਨਾ, ਹੋ ਜਾਊਂਗੇ ਠੀਕ, ਦਿਨ ਚੜ੍ਹੇ ਸ਼ਹਿਰੋਂ ਦਵਾਈ ਲੈ ਆਵਾਂਗੇ। ਗੁਲਾਬ ਦਾਸ ਅੱਖਾਂ ਭਰ ਆਇਆ ਸੀ, ਡੇਰੇ 'ਚ ਮਹੰਤ ਦਾਸ ਗੁਲਾਬ ਨੂੰ ਆਸਰਾ ਨਾ ਦਿੰਦਾ ਤਾਂ ਪਤਾ ਨਹੀਂ ਸੀ ਹੁਣ ਨੂੰ ਉਹਨੇ ਕਿੱਥੇ ਹੋਣਾ ਸੀ, ਹੋਣਾ ਵੀ ਸੀ ਜਾਂ ਨਹੀਂ। ਗੁਲਾਬ ਦਾਸ ਨੂੰ ਸਦਾ ਹੀ ਉਹਨੇ ਆਪਣੇ ਬੱਚੇ ਵਾਂਗ ਸਮਝਿਆ ਸੀ। ਮਹੰਤ ਦਾਸ ਨੇ ਡੇਰੇ ਦੀ ਆਮਦਨ ਨਾਲ ਜੋ ਕੁਝ ਜੋੜਿਆ ਜੜਾਇਆ ਸੀ ਸਭ ਗੁਲਾਬ ਦਾਸ ਨੂੰ ਦੱਸ ਦਿੱਤਾ ਸੀ। ਆਖਿਆ ਸੀ ਮੇਰੀ ਅਲਮਾਰੀ 'ਚ ਇੱਕ ਡਾਇਰੀ ਆ, ਕੱਪੜੇ 'ਚ ਲਪੇਟ ਕੇ ਰੱਖੀ, ਮੇਰੇ ਮਗਰੋਂ ਉਹ ਵੀ ਜ਼ਰੂਰ ਪੜ੍ਹ ਲਈ। ਬਾਬਾ ਜੀ ਤੁਸੀਂ ਤਾਂ ਹੋਰ ਹੀ ਗੱਲਾਂ ਕਰਨ ਲੱਗ ਪਏ, ਮੈਂ ਕਿਸੇ ਦਾ ਟਰੈਕਟਰ ਜਾਂ ਜੀਪ ਲੈ ਕੇ ਆਉਣਾ, ਤੁਹਾਨੂੰ ਹੁਣੇ ਸ਼ਹਿਰ ਲੈ ਜਾਵਾਂਗੇ, ਗੁਲਾਬ ਦਾਸ ਨੇ ਭਰੇ ਮਨ ਨਾਲ ਆਖਿਆ। ਮਹੰਤ ਦਾਸ ਦੀਆਂ ਗੱਲਾਂ ਉਹਦੇ ਡੋਬੂ ਪਾ ਰਹੀਆਂ ਸੀ। ਨਹੀਂ ਗੁਲਾਬ, ਮੇਰੀ ਆਖਰੀ ਘੜੀ ਆ ਗਈ ਆ, ਮੈਂ ਤੈਨੂੰ ਇੱਕ ਗੱਲ ਕਹਿਣੀ ਸੀ, ਉਹ ਜ਼ਰੂਰ ਪੂਰੀ ਕਰੇ, ਆਪਣੀ ਭੈਣ ਨੂੰ ਜ਼ਰੂਰ ਮਿਲ ਕੇ ਆਏ। ਭੈਣ ਭਰਾ ਦਾ ਰਿਸ਼ਤਾ ਧਰਿਆ ਨਹੀਂ ਪਿਆ, ਕਮਲਿਆ ਕਿੰਨੇ ਸਾਲ ਹੋ ਗਏ ਤੈਨੂੰ ਘਰ ਛੱਡਿਆ, ਆਖ ਮਹੰਤ ਦਾਸ ਨੇ ਹੌਕਾ ਲਿਆ, ਬਹੁਤ ਬਹੁਤ ਠੰਡਾ ਸਰਦ ਹੌਕਾ, ਅਤੇ ਫਿਰ ਆਖਿਆ ਮੇਰੇ 'ਤੇ ਸਿਆਸਤਦਾਨਾਂ ਦੀ ਵਾਹੀ ਲਕੀਰ ਨੇ ਬਹੁਤ ਕਹਿਰ ਵਰਤਾਏ ਆ, ਉਸ ਡੈਰੀ 'ਚ ਬੰਦਾ ਮਹੰਤ ਦਾਸ ਸਾਈਆਂ ਆਪਣੇ ਢਿੱਡ 'ਚ ਕਿੰਨੇ ਦੁੱਖ ਸਾਂਭੀ ਫਿਰਦਾ ਸੀ, ਡੈਰੀ ਦੱਸੋ। ਠੀਕ ਆ ਬਾਬਾ ਜੀ, 1 ਸਾਲ ਪਹਿਲਾਂ ਮੈਂ ਆਪਣੀ ਭੈਣ ਨੂੰ ਮਿਲਾਇਆ ਸੀ, ਉਦੋਂ ਹੀ ਜਦੋਂ ਆਪਾਂ ਅਖਬਾਰ 'ਤੇ ਸਾਡੇ ਘਰ ਬਾਰੇ ਖਬਰ ਪੜ੍ਹੀ ਸੀ, ਉਦੋਂ 6 ਮਹੀਨੇ ਬਾਅਦ ਮੈਂ ਹੋ ਆਇਆ ਸੀ। ਮੈਂ ਤਾਂ ਤੈਨੂੰ ਉਦੋਂ ਵੀ ਵਰਜਿਆ ਨਹੀਂ ਸੀ, ਚੋਰੀ ਗਿਆ ਸੀ ਮੈਥੋਂ, ਚੱਲ ਕੋਈ ਗੱਲ ਨਹੀਂ, ਮੈਨੂੰ ਪਤਾ ਆਨੰਦਪੁਰ ਗਿਆ ਸੀ ਘੇਰਾਂ, ਉਦੋਂ ਗਿਆ ਹੋਏਗਾ ਬਹਾਨਾ ਬਣਾ ਕੇ। ਮਹੰਤ ਦਾਸ ਗੱਲਾਂ ਕਰਦੇ ਕਰਦੇ ਸਵਾਸ ਤਿਆਗ ਗਏ। ਛੋਟੇ ਮਹੰਤ ਜੀ ਅੰਤਮ ਸੰਸਕਾਰ ਕਰਨ ਦੀ ਸੋਚੀਏ ਆਪਾਂ, ਕਫਨ ਦੱਸ ਦਿਓ ਕਿਵੇਂ ਬਣਾਉਣਾ, ਸ਼ਹਿਰ ਬੰਦੇ ਘੱਲ ਦਿੰਦੇ ਹਾਂ, ਉੱਥੇ ਹੀ ਸੁਭਾਅ ਵੀ ਲਿਆਉਣਗੇ। ਗੁਰਾਂ ਸਿਉਹ ਨੇ ਗੁਲਾਬ ਦਾਸ ਨੂੰ ਆਖਿਆ, ਪਿੰਡ ਵਾਲੇ ਕੀ ਵੱਡੇ ਕੀ ਛੋਟੇ ਗੁਲਾਬ ਨੂੰ ਸਾਰੇ ਛੋਟਾ ਮਹੰਤ ਹੀ ਕਹਿੰਦੇ ਸੀ। ਗੁਲਾਬ ਦਾਸ ਤਾਂ ਮਹੰਤ ਦਾਸ ਹੀ ਕਹਿੰਦਾ ਹੁੰਦਾ ਸੀ। ਗੁਲਾਬ ਦਾਸ ਦਾ ਚਿਹਰਾ ਸੂਰਜ ਵਾਂਗ ਦਗਦਾ ਸੀ, ਦਾੜਾ ਸਲੀਕੇ ਨਾਲ ਕੰਘਾ ਕੀਤਾ ਹੁੰਦਾ, ਜਦੋਂ ਡੇਰੇ ਆਇਆ ਸੀ ਉਦੋਂ ਨਾਲੋਂ ਰੰਗ ਰੂਪ ਹੋਰ ਵੀ ਨਿਖਰ ਆਇਆ ਸੀ, ਭਾਵੇਂ ਪਹਿਲਾਂ ਵੀ ਘੱਟ ਨਹੀਂ ਸੀ। ਭਗਵੇਂ ਰੰਗ ਦੇ ਬਸਤਰ ਬਣਾ ਲਿਆ ਜੋ ਭਾਈ, ਕੁੜਤਾ ਪਜਾਮਾ ਅਤੇ ਕਚਹਿਰਾ,
ਇੱਕ ਪਰਨਾ, ਇੱਕ ਪੱਗ, ਇੱਕ ਉੱਪਰਲੀ ਚੰਗੀ ਕੀਮਤੀ ਚਾਦਰ, ਚੰਦਨ ਦੇ ਸਿੱਕੇ, ਇਹ ਸਮੱਗਰੀ ਵੀ ਲੈਂਦੇ ਆਉਣਾ, ਪੈਸੇ ਮੈਂ ਦਿੰਦਾ। ਨਾ ਨਾ ਛੋਟੇ ਮਹੰਤ ਜੀ, ਐਂ ਕਿਵੇਂ ਹੋ ਜਾਓ, ਇਹ ਨਗਰ ਦਾ ਕੰਮ ਆ, ਸਾਨੂੰ ਕਰਨ ਦਿਓ, ਗੁਰੇ ਨੇ ਆਖਿਆ ਤਾਂ ਗੁਲਾਬ ਅੱਗੋਂ ਕੁਛ ਨਾ ਬੋਲਿਆ। ਹੌਲੀ ਹੌਲੀ ਭੀੜ ਵੱਧਦੀ ਜਾ ਰਹੀ ਸੀ, ਪਤਾ ਲੱਗਣ 'ਤੇ ਆਸੇ ਪਾਸਿਓਂ ਵੀ ਲੋਕ ਆ ਰਹੇ ਸੀ। ਚਾਹ ਪਾਣੀ ਦਾ ਇੰਤਜ਼ਾਮ ਗੁਰਦੁਆਰਾ ਸਾਹਿਬ 'ਚ ਰੱਖ ਦਿੱਤਾ ਗਿਆ ਸੀ। ਡੇਰੇ 'ਚ ਲੋਕ ਮਿਉਂ ਨਹੀਂ ਸੀ ਰਹੇ, ਜਨਤਾ ਬਾਹਰ ਸੱਥ 'ਚ ਵੀ ਬੈਠ ਗਈ ਸੀ। ਭਾਂਤ ਭਾਂਤ ਦੀਆਂ ਗੱਲਾਂ ਚੱਲ ਪਈਆਂ। ਗੁਰਾਂ ਸੀ ਉਹ ਹੀ ਦੱਸ ਰਿਹਾ ਸੀ ਕਿ ਜਦੋਂ ਮਹੰਤ ਦਾਸ ਇਸ ਪਿੰਡ ਆਇਆ ਸੀ ਤਾਂ ਭਰ ਜਵਾਨ ਸੀ। ਪਹਿਲਾਂ ਇੱਥੇ ਇੱਕ ਹੋਰ ਬਾਬਾ ਲੱਕੜ ਦੱਸ ਰਹਿੰਦਾ ਸੀ। ਉਹਦਾ ਲੱਕੜ ਵਰਗਾ ਹੀ ਪਤਲਾ ਸਰੀਰ ਸੀ, ਚਿਲਮਾ ਪੀ ਪੀ ਉਹਦਾ ਮੂੰਹ ਵੀ ਚਿਲਮ ਵਰਗਾ ਹੀ ਨਿਕਲ ਆਇਆ ਸੀ। ਗੁਰਦੁਆਰਾ ਨਾਲ ਕਰਕੇ ਜਿੱਥੇ ਉਹਨੂੰ ਗ੍ਰੰਥੀ ਸਿੰਘ ਨਫ਼ਰਤ ਕਰਦਾ ਸੀ, ਉੱਥੇ ਪਿੰਡ ਵਾਲੇ ਵੀ ਕਰਦੇ ਸੀ। ਪਰ ਜਦੋਂ ਉਹਨੂੰ ਡੇਰੇ 'ਚੋਂ ਕੱਢਣ ਦੀ ਗੱਲ ਚੱਲਦੀ ਤਾਂ ਪਿੰਡ ਦੀ ਚਿਲਮਾ ਪੀਣੀ ਮੰਡੀਰ ਹੀ ਉਹਦੇ ਪੱਖ 'ਚ ਆ ਖੜਦੀ। ਉਹ ਤਾਂ ਡੇਰੇ 'ਚ ਹੀ ਦੋ ਤੌੜੇ ਦਾਰੂ ਦੇ ਵੀ ਪਾ ਲੈਂਦਾ ਅਤੇ ਵੇਲਾ ਕੁ ਵੇਲਾ ਵੇਖ ਕਸੀਦ ਵੀ ਲੈਂਦਾ। ਫਿਰ ਉਹਨੂੰ ਕਾਲੇ ਬਾਬੇ ਨੇ ਚਿਮਟੇ ਮਾਰ ਮਾਰ ਕੱਢਿਆ ਸੀ। ਪਿੰਡ ਦੀ ਇਕੱਲੀ ਕਹਿਰੀ ਬੁੜੀ ਡੇਰੇ 'ਚੋਂ ਜਾਣੋਂ ਹਟ ਗਈ ਸੀ। ਹਨੇਰੇ ਸਵੇਰੇ ਤਾਂ ਕੋਈ ਗੁਰਦੁਆਰੇ ਵੀ ਨਹੀਂ ਜਾਂਦੀ ਸੀ। ਗੱਲਾਂ ਤਾਂ ਇਹ ਵੀ ਹੁੰਦੀਆਂ ਸੀ ਕਿ ਮਾੜੀਆਂ ਬੁੜੀਆਂ ਡੇਰੇ 'ਚ ਉਸ ਕੋਲ ਆ ਵੀ ਜਾਂਦੀਆਂ ਸੀ। ਇਹ ਗੱਲਾਂ ਕਿੰਨੀਆਂ ਕੁ ਸੱਚੀਆਂ ਕਰਨ ਵਾਲੇ ਹੀ ਜਾਣਦੇ ਸੀ। ਉਹਦੇ ਜਾਣ ਮਗਰੋਂ ਕਈ ਮਹੀਨੇ ਡੇਰਾ ਖਾਲੀ ਰਿਹਾ ਸੀ, ਪਰ ਡੇਰਾ ਬਾਬਾ ਮਹੰਤ ਦਾਸ ਜੀ ਅੱਟ ਗਿਆ। ਉਹਦੇ ਆਉਂਦੀਆਂ ਹੀ ਡੇਰੇ ਦੀ ਨੁਹਾਰ ਬਦਲ ਗਈ। ਪਹਿਲਾਂ ਇੱਕ ਕੁਟੀਆ ਹੁੰਦੀ ਸੀ, ਪਾਸੀਂ ਕੱਚੀਆਂ ਕੰਧਾਂ, ਉੱਪਰ ਕਾਨਿਆਂ ਦੀ ਢਲਾਣ ਵਾਲੀ ਛੱਤ, ਫਿਰ ਛੋਟਾ ਜਿਹਾ ਕੋਠਾ ਛੱਤ ਲਿਆ ਸੀ, ਫਿਰ ਮੱਟੀ ਤੋਂ ਸਮਾਧ ਬਣ ਗਈ। ਗੁਰਦੁਆਰਾ ਸਾਹਿਬ ਬਣਿਆ ਤਾਂ ਇੱਥੇ ਵੀ ਦੋ ਕਮਰੇ ਅੱਗੇ ਵਰਾਂਡੇ ਰਸੋਈ ਪਾ ਲਏ। ਗੁਰੇ ਨਹੀਂ ਦੱਸਿਆ ਸੀ, ਫਿਰ ਮਲਾਗਰ ਨੇ ਗੱਲ ਆਪਣੇ ਪਾਲੇ 'ਚ ਲਿਆਂਦੀ ਸੀ। ਗੁਰਾ ਅੰਦਰ ਡੇਰੇ 'ਚ ਜਾ ਵੜਿਆ ਸੀ, ਕਿਸੇ ਨੇ ਹਾਕ ਮਾਰ ਲਈ ਸੀ, ਪਰ ਮਲਾਗਰ ਨੇ ਗੱਲ ਚਾਲੂ ਰੱਖੀ। ਦੱਸਣ ਲੱਗ ਪਿਆ ਕਿ ਜੇ ਗ੍ਰੰਥੀ ਗੁਰਦੁਆਰੇ 'ਚ ਨਹੀਂ ਵੀ ਹੁੰਦਾ ਸੀ ਤਾਂ ਮਹੰਤ ਦਾਸ ਗੁਰਦੁਆਰਾ ਸਾਹਿਬ ਵੀ ਖੋਲ੍ਹ ਲੈਂਦਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉਹ ਕਰਦਾ ਦੋਹੀ ਵੇਲੇ, ਰਾਹੀ ਪਾਉਂਦੇ ਵੀ ਰਾਤ ਕੱਟ ਜਾਂਦੇ, ਦੁਪਹਿਰਾਂ ਤਾਂ ਆਮ ਹੀ ਕੱਟਦੇ। ਡੇਰੇ 'ਚ ਲੰਗਰ ਨਾ ਹੁੰਦਾ ਤਾਂ ਪ੍ਰਸ਼ਾਦੇ ਗੁਰਦੁਆਰੇ ਸਾਹਿਬ 'ਚੋਂ ਮਿਲ ਜਾਂਦੇ। ਹੁਣ ਤਾਂ ਨਾ ਕੋਈ ਰਾਹੀ ਪਾਉਂਦੀ ਆਉਂਦੇ ਆ, ਨਾ ਹੀ ਬਾਬੇ ਸਾਰੇ ਪਿੰਡ 'ਚੋਂ ਪ੍ਰਸ਼ਾਦੇ ਮੰਗਦੇ ਆ। ਉਹਨਾਂ ਘਰਾਂ 'ਚ ਹੀ ਜਾਂਦੇ ਆ ਜਿਹੜੇ ਘਰਾਂ ਤੋਂ ਦੁੱਧ ਮੱਖਣ ਵੀ ਮਿਲਦਾ, ਚੰਗੀ ਚੋਖੀ ਤੜਕਿਆਂ ਛੜਕਿਆਂ ਵਾਲੀ ਦਾਲ ਸਬਜ਼ੀ ਹੁੰਦੀ ਆ। ਇਕੱਲੇ ਪ੍ਰਸ਼ਾਦਿਆਂ ਵਾਲੇ ਘਰੇ ਨਹੀਂ ਜਾਂਦੇ, ਜਾਣ ਵੀ ਕਿਉਂ, ਉਹਨਾਂ ਨੂੰ ਤਾਂ ਦੁੱਧ ਘਿਓ ਦੀ ਲੋੜ ਹੁੰਦੀ ਆ। ਸੁੱਕੀਆਂ ਰੋਟੀਆਂ ਤੋਂ ਉਹਨਾਂ ਕੀ ਕਰਾਉਣਾ, ਸੁੱਕੀਆਂ ਰੋਟੀਆਂ ਤਾਂ ਉਹਨਾਂ ਦੇ ਚਾਟ 'ਤੇ ਲਾਏ ਕੁੱਤੇ ਨਹੀਂ ਖਾਂਦੇ। ਬਾਈ ਮਲਾਗਰ ਸਿਆਂ ਤੈਨੂੰ ਨਹੀਂ ਪਤਾ ਹੋਊ, ਤੈਨੂੰ ਤਾਂ ਪਤਾ ਹੋਊ, ਠਿੱਕਰਦਾਸ ਕੌਣ ਸੀ ਜਿਹਦੇ ਨਾਂ 'ਤੇ ਇਹ ਡੇਰਾ, ਇੱਕ ਜਣੇ ਨੇ ਪੁੱਛਿਆ। ਪੁੱਛਣ ਵਾਲੇ ਨੇ ਮੌਕੇ ਦਾ ਸਵਾਲ ਵਧੀਆ ਪੁੱਛਿਆ ਸੀ, ਇਹੋ ਜਿਹੇ ਮੌਕੇ ਇਹੋ ਜਿਹੀਆਂ ਗੱਲਾਂ ਹੀ ਕੀਤੀਆਂ ਜਾ ਸਕਦੀਆਂ ਸੀ। ਉਹ ਠਿੱਕਰਦਾਸ ਭਲੂਰ ਪਿੰਡ ਤੋਂ ਸੀ, ਸੀਰ ਛੱਡ ਕੇ ਸਾਧ ਹੋਇਆ ਸੀ। ਉਹ ਭਾਦੋਂ ਦੇ ਮਹੀਨੇ ਇੱਥੇ ਆ ਡੇਰੇ ਲਾਏ ਉਹਨੇ। ਇਹ ਜਗ੍ਹਾ ਵਿਹਲੀ ਪਈ ਹੁੰਦੀ ਸੀ, ਜਿਹੜੀ ਜਗ੍ਹਾ ਗੁਰਦੁਆਰੇ ਦੇ ਪਰਲੇ ਬੰਨੇ ਧਰਮਸ਼ਾਲਾ ਵਾਲੀ ਆ ਉੱਥੇ ਮਸੀਤ ਹੁੰਦੀ ਸੀ। ਗੁਰਦੁਆਰਾ ਤਾਂ ਬਾਅਦ 'ਚ ਬਣਿਆ, ਇੱਕ ਇੱਥੇ ਖੂਹ ਵੀ ਹੁੰਦਾ ਸੀ ਜਿਸ ਤੋਂ ਸਾਰਾ ਪਿੰਡ ਪਾਣੀ ਭਰਦਾ ਸੀ। ਖੂਹ ਤਾਂ ਰੌਲੇ ਤੋਂ ਬਾਅਦ 'ਚ ਬੰਦ ਹੋਇਆ ਜਦੋਂ ਨਲਕੇ ਲੱਗ ਗਏ। ਸਾਰਾ ਪਿੰਡ ਖੂਹ ਤੋਂ ਪਾਣੀ ਭਰਦਾ ਸੀ, ਪਾਣੀ ਬੋਕੇ ਨਾਲ ਕੱਢਦੇ ਸੀ, ਮੱਛੀ ਦੱਸਦੇ ਹੁੰਦੇ ਸੀ। ਪੋਹ ਅਜੇ ਚੜਿਆ ਨਹੀਂ ਸੀ, ਅੱਧ ਮੱਘਰ ਹੀ ਸੀ ਜਦੋਂ ਇੱਥੇ ਆ ਠਿੱਕਰਦਾਸ ਨੇ ਧੂਣੀ ਲਾਈ। ਉਹਦੇ ਆਲੇ ਦੁਆਲੇ ਵਿਹਲੜਾ ਬੈਠਦੇ ਲੋਕਾਂ ਨੇ ਦੋ ਚਾਰ ਦਿਨਾਂ 'ਚ ਹਿੰਮਤ ਕਰ ਛੱਪਰ ਪਾ ਦਿੱਤਾ। ਕੁਛ ਦਿਨ ਤਾਂ ਉਹ ਧੂਣੇ 'ਤੇ ਬੈਠਾ ਰਿਹਾ, ਫਿਰ ਉਹਨੇ ਆਖਿਆ ਕਿ ਮੈਂ ਜਲ ਧਾਰਾ ਕਰਨਾ, ਇੱਕ ਤੌੜੇ ਦੇ ਥੱਲੇ ਚਮੋਰੀ ਕੱਢ, ਘੜੇਸਣੀ ਬਣਾ, ਤੌੜਾ ਘੜੇਸਣੀ 'ਤੇ ਰੱਖਿਆ ਜਾਣਾ ਸੀ, ਸਾਧ ਨੇ ਘੜੇਸਣੀ ਹੇਠ ਬਹਿ ਜਾਇਆ ਕਰਨਾ ਸੀ, ਮੋਰੀ 'ਚ ਦੀ ਸਿੱਧੀ ਪਾਣੀ ਦੀ ਧਾਰ ਚੌਂਕਣੀ ਮਾਰੀ ਬੈਠੇ ਠਿੱਕਰਦਾਸ ਦੇ ਸਿਰ 'ਚ ਪੈਣੀ ਸੀ। ਇੱਕ ਤੌੜੇ ਤੋਂ ਕੰਮ ਸ਼ੁਰੂ ਹੋ ਕੇ 100 ਤੌੜੇ ਤੱਕ ਜਾਣਾ ਸੀ। ਪਹਿਲੇ ਦਿਨ ਇੱਕ ਤੌੜਾ, ਦੂਜੇ ਦਿਨ 2, ਹਰ ਦਿਨ ਤੌੜਿਆਂ ਦੀ ਗਿਣਤੀ ਵੱਧਦੀ ਜਾਣੀ ਸੀ। ਤਮਾਸ਼ਾ ਵੇਖਣ ਵਾਲਿਆਂ ਨੇ ਕੋਰੇ ਤੌੜਿਆਂ ਦਾ ਇੰਤਜ਼ਾਮ ਕੀਤਾ, ਮਿਸਤਰੀ ਨੇ ਘੜੇਸਣੀ ਵੀ ਬਣਾ ਦਿੱਤੀ। ਘੜੇਸਣੀ ਇਸ ਹਿਸਾਬ ਨਾਲ ਬਣਾਈ ਕਿ ਉਹਦੇ ਹੇਠ ਆਰਾਮ ਨਾਲ ਚੌਂਕੜੀ ਮਾਰ ਬੈਠਿਆ ਜਾ ਸਕੇ। ਪਹਿਲੀ ਰਾਤ ਹੀ ਖੂਹ ਤੋਂ ਵੱਡਾ ਚਵੱਚਾ ਪਾਣੀ ਦਾ ਭਰ ਕੇ ਰੱਖ ਲਿਆ ਜਾਂਦਾ ਸੀ, ਮਗਰਲੀ ਰਾਤ 12 ਵਜੇ ਤੋਂ ਜਲ ਧਾਰਾ ਚਾਲੂ ਹੋ ਜਾਂਦੀ। ਜਿਵੇਂ ਜਿਵੇਂ ਠੰਡ ਵੱਧਦੀ ਜਾਂਦੀ, ਗਲੀ ਵਾਲੇ ਤੌੜੇ 'ਚ ਇੱਕ ਇੱਕ ਕਰਕੇ ਤੌੜੇ ਮਧਿਆਈ ਜਾਂਦੇ। ਠੰਡ ਨਾਲ ਸਾਧ ਆਕੜ ਜਾਂਦਾ, ਬੇਸੁਰਤ ਹੋ ਜਾਂਦਾ, ਅੱਗ ਸੁਕਾ ਕੰਬਲਾਂ 'ਚ ਲਪੇਟ ਉਹਨੂੰ ਸਾਵਾਂ ਕੀਤਾ ਜਾਂਦਾ। ਇੱਕ ਦਿਨ ਇਹੋ ਜਿਹਾ ਆਕੜਿਆ ਆਕੜਿਆ ਸਰੀਰ ਹੀ ਛੱਡ ਗਿਆ। ਉਦੋਂ ਤੋਂ ਇੱਥੇ ਕੋਈ ਨਾ ਕੋਈ ਸਾਧ ਟਿਕਿਆ ਹੁੰਦਾ। ਮਹੰਤ ਦਾਸ ਨੇ ਡੇਰੇ ਨੂੰ ਚੰਗਾ ਰੂਪ ਦੇ ਦਿੱਤਾ। ਬਸ ਠਿੱਕਰਦਾਸ ਦੀ ਤਾਂ ਇੰਨੀ ਕੁ ਕਹਾਣੀ ਆ, ਲੋਕ ਤੋਤਕੜੇ ਜਿੰਨੇ ਮਰਜ਼ੀ ਜੋੜੀ ਫਿਰਨ। ਮਲਾਗਰ ਨੇ ਦੱਸਿਆ ਤਾਂ ਇੱਕ ਜਣੇ ਨੇ ਟਕੋਰ ਕੀਤੀ, ਉਹ ਮਜ਼ਬੀ ਗਰਮੀ ਦਾ ਮਾਰਿਆ ਸਾਧ ਹੋਇਆ, ਠੰਡ ਨੇ ਲੱਕੋਂ ਲੈ ਲਿਆ, ਮੂਸਾ ਭੱਜਿਆ ਮੌਤ ਤੋਂ ਅੱਗੇ ਮੌਤ ਖੜੀ, ਠੰਡ 'ਚ ਪੰਗਾ ਲੈ ਬੈਠਾ, ਲਾਚੜਿਆ
ਟੇਕਾ ਜਲਧਾਰੇ ਦਾ ਕੁਝ ਵੀ ਸੀ ਭਾਵੇਂ ਨਾਂ ਰਹੂ ਉਹਦਾ ਜਿੰਨਾ ਚਿਰ ਆਪਣਾ ਪਿੰਡ ਰਹੂ ਇੱਕ ਆਵਾਜ਼ ਆਈ ਉਹ ਨਾਂ ਵੀ ਤਾਂ ਆਪਾਂ ਹੀ ਰੱਖਣਾ ਹੁੰਦਾ ਹੈ ਆਪਦੇ ਮਾਂ ਪਿਓ ਦੀ ਭਾਵੇਂ ਬਾਤ ਨਾ ਪੁੱਛੀਏ ਠਿੱਕਰ ਦਾਸਾਂ ਦੀਆਂ ਸਮਾਧਾਂ ਜਿੰਦਾਬਾਦ ਇੱਕ ਜਣਾ ਹੋਰ ਬੋਲਿਆ ਆਪਾਂ ਕਿਉਂ ਮੰਦਾ ਬੋਲਣਾ ਉਹ ਗੱਲਾਂ ਤਾਂ ਕਰਨੀਆਂ ਹੀ ਹੋਈਆਂ ਇੱਕ ਹੋਰ ਆਵਾਜ਼ ਆਈ ਜਾਬਾਂ ਦਾ ਭੇਟ ਸ਼ੁਰੂ ਹੋ ਗਿਆ ਸੀ ਮਲਾਗਰ ਉੱਠ ਕੇ ਡੇਰੇ 'ਚ ਜਾ ਵੜਿਆ ਸੀ ਕਫਨ ਬਣਾਉਣ ਗਏ ਸੀ ਜਿਹੜੇ ਉਹ ਵੀ ਆ ਗਏ ਸੀ ਇਸ਼ਨਾਨ ਕਰਾਉਣ ਵਾਸਤੇ ਇੱਕ ਨਵੀਂ ਪਿੱਤਲ ਦੀ ਗਾਗਰ ਵੀ ਲੈਂਦੇ ਆਏ ਸੀ ਜਿਸ ਕੱਪੜੇ ਦੀ ਦੁਕਾਨ ਤੋਂ ਕਫਨ ਖਰੀਦਿਆ ਸੀ ਇਹ ਰਾਏ ਦੀ ਇਹ ਰਾਏ ਵੀ ਉਹਨੇ ਹੀ ਦਿੱਤੀ ਸੀ ਕਿ ਸੰਤਾਂ ਦਾ ਅੰਤਮ ਇਸ਼ਨਾਨ ਨਵੇਂ ਭਾਂਡੇ 'ਚ ਪਾਣੀ ਪਾ ਕੇ ਹੋਣਾ ਚਾਹੀਦਾ ਅਤੇ ਉਹਨਾਂ ਗਾਗਰ ਵੀ ਖਰੀਦ ਲਈ ਸੀ ਉਹਨਾਂ ਦੀ ਆਉਂਦੀਆਂ ਹੀ ਸੰਸਕਾਰ ਦੀ ਤਿਆਰੀ ਹੋਣ ਲੱਗ ਪਈ ਸੰਸਕਾਰ ਡੇਰੇ 'ਚ ਹੀ ਕੀਤਾ ਜਾਣਾ ਸੀ ਅਤੇ ਅਸਥੀਆਂ ਰਾਖ ਸਮੇਤ ਨਹਿਰ 'ਚ ਵਹਾ ਦੇਣੀਆਂ ਸੀ ਇਹਦਾ ਕੋਈ ਪਿੰਡ ਤਾਂ ਹੋਊ ਯਾਰ ਪਤਾ ਨਹੀਂ ਲੱਗਾ ਹੁਣ ਤੱਕ ਸਾਧਾਂ ਸੰਤਾਂ ਦੇ ਕਾਹਦੇ ਪਿੰਡ ਹੁੰਦੇ ਆ ਸਾਈਆਂ ਜਿੱਥੇ ਠਾਰ ਬਣਾ ਲਈ ਉਹ ਪਿੰਡ ਨਾ ਬਣਾਈ ਧਰਮ 'ਤੇ ਜੇ ਕੋਈ ਪੁੱਛਦਾ ਸੀ ਤਾਂ ਇਹ ਆਖੀ ਗੱਲ ਨਿਬੇੜ ਦਿੰਦਾ ਸੀ ਪਹਿਲਾਂ ਪਹਿਲਾਂ ਇੰਨਾ ਕੁ ਪਤਾ ਲੱਗਾ ਸੀ ਕਿ ਰੌਲੇ ਰੱਪੇ ਵੇਲੇ ਆਪਣੇ ਮਾਂ ਪਿਓ ਨਾਲੋਂ ਵਿਛੜਿਆ ਸੀ ਰੁਲ ਖੁਲ ਕੇ ਹੀ ਵੱਡਾ ਹੋਇਆ ਫਿਰ ਸਾਧ ਹੋ ਗਿਆ ਹੋਰ ਨਹੀਂ ਜ਼ਿਆਦਾ ਕਿਸੇ ਨੂੰ ਪਤਾ ਮਲਾਗਰ ਬੋਲਿਆ ਅੰਤਮ ਇਸ਼ਨਾਨ ਵੀ ਕਰਾਇਆ ਜਾ ਰਿਹਾ ਸੀ ਅਤੇ ਗੱਲਾਂ ਵੀ ਹੋ ਰਹੀਆਂ ਸੀ ਬੰਦਾ ਚੰਗਾ ਸੀ ਕਿੰਨਾ ਸਮਾਂ ਗੁਜ਼ਾਰਿਆ ਆਪਣੇ ਪਿੰਡ 'ਚ ਉਮਰ ਹੀ ਕੱਢਤੀ ਕੋਈ ਮੜੱਪਣ ਨਹੀਂ ਵੇਖਿਆ ਆਪਾਂ ਜੇ ਗੁਰਦੁਆਰੇ ਦੇ ਗ੍ਰੰਥੀਆਂ ਦੀ ਗਿਣਤੀ ਕਰੀਏ ਪਤਾ ਨਹੀਂ ਕਿੰਨੇ ਬਦਲੇ ਬਦਲ ਬਦਲ ਤੁਰੇ ਗਏ ਕੋਈ ਖੜਾ ਕੋਈ ਨਹੀਂ ਖੜਾ ਮੇਰਾ ਤਾਂ ਖਿਆਲ ਆ 2-4 ਸਾਲ ਤਾਂ ਕਿਸੇ ਨੇ ਕੱਟੇ ਹੀ ਨਹੀਂ ਕੋਈ ਸਾਲ ਕੱਟਦਾ ਕੋਈ 2 ਸਾਲ ਆਹ ਹੁਣ ਵਾਲਾ ਟਿਕਿਆ ਕੁਝ ਜੇ ਉਂਗਲਾਂ ਵਾਲੇ ਟਿਕਣ ਵੀ ਦੇਣਗੇ ਬੁਰਾਸਿਆਂ ਇੱਕ ਗੱਲ ਹੋਰ ਵੀ ਆ ਨਾਲ ਲੱਗਣੀ ਇਹ ਸੀ ਇਕੱਲਾ ਕਹਿ ਰਿਹਾ ਬੰਦਾ ਛੋਟੇ ਮਹੰਤਾ ਇਹਨੂੰ ਤਾਂ ਥੋੜ੍ਹੇ ਸਾਲ ਹੀ ਹੋਏ ਆਪਣੀ ਰੋਟੀ ਤੱਕ ਸੀਮਤ ਜੋ ਆਇਆ ਖਾ ਲਿਆ ਨਾ ਆਇਆ ਸਤ ਕਰਤਾਰ ਕੋਈ ਗਿਲਾ ਨਹੀਂ ਥੋੜ੍ਹਾ ਆਵੇ ਬਹੁਤਾ ਆਵੇ ਗੁਰਦੁਆਰੇ ਦੀ ਆਮਦਨ ਆ ਥੋੜ੍ਹੀ 25-80 ਤੋਂ ਵੱਧ ਕੋਈ ਮੱਥਾ ਨਹੀਂ ਟੇਕਦਾ ਸੰਗਰਾਂਦ ਵਾਲੇ ਦਿਨ ਵੀ 2.5 ਟੋਟਰੂ ਆਹ ਗੱਲ ਆ ਵਿੱਚੋਂ ਮਲਾਗਰ ਨੇ ਕਿਹਾ ਮਲਾਗਰ ਨਗੌਰੀ ਹੀ ਸੀ ਵੱਡਾ ਮਲਾਗਰ ਤੋਂ ਸਾਗਰ ਵਿਆਹਿਆ ਸੀ ਮਲਾਗਰ ਤੋਂ ਕਾਫ਼ੀ ਵੱਡਾ ਸੀ ਉਹਦਾ ਤਾਂ ਹੁਣ ਮੁੰਡਾ ਵੀ ਗੱਭਰੂ ਸੀ ਮਲਾਗਰ ਦੀ ਪਹਿਲਾਂ ਤੋਂ ਹੀ ਨਾ ਭਰਾ ਨਾਲ ਬਣੀ ਅਤੇ ਨਾ ਹੀ ਭਰਜਾਈ ਨਾਲ ਇੱਕ ਭੈਣ ਸੀ ਉਹਦੇ ਨਾਲ ਵੀ ਨਾ ਬਣੀ ਉਹ ਤਾਂ ਵੱਖਰਾ ਰਹਿ ਰਿਹਾ ਸੀ ਆਪਦੀ ਪਕਾਉਣੀ ਆਪਦੀ ਖਾਣੀ ਘਰ ਉਹਨੇ ਵਾੜੇ ਵਾਲੀ ਥਾਂ 'ਚ ਬਣਾ ਲਿਆ ਸੀ ਜ਼ਮੀਨ ਠੇਕੇ 'ਤੇ ਦਿੰਦਾ ਇਹੋ ਜਿਹਾ ਅੱਡ ਹੋਇਆ ਫਿਰ ਨਹੀਂ ਕਿਸੇ ਨੂੰ ਲਵੇ ਲੱਗਣ ਦਿੱਤਾ ਬੋਲ ਬਾਣੀ ਵੀ ਨਾ ਰੱਖੀ ਉਹ ਤਾਂ ਆਪਣੇ ਹਾਣੀ ਛੜਿਆਂ ਨੂੰ ਵੀ ਆਖਦਾ ਹੁੰਦਾ ਸੀ ਸਾਲਿਓ ਕਿਉਂ ਜੁੱਤੀਆਂ ਖਾਈ ਜਾਂਦੇ ਹੋ ਆਪ 2 ਰੋਟੀਆਂ ਨਹੀਂ ਥੱਪ ਹੁੰਦੀਆਂ ਪਰ ਸਾਰਿਆਂ ਦੀ ਉਸ ਵਰਗੀ ਨਾ ਤਾਂ ਜੁਰਤ ਸੀ ਨਾ ਹੀ ਸੋਚ ਹਰ ਘਰਾਂ ਦੇ ਆਪੋ ਆਪਣੇ ਮਸਲੇ ਪਰ ਕੋਈ ਕਈ ਵਾਰ ਗੁਰਾਂ ਉਹਦੀਆਂ ਗੱਲਾਂ ਨੂੰ ਕੱਟ ਕੇ ਆਖਦਾ ਉਹਨੂੰ ਤਾਂ 1 ਲੱਖ ਰੁਪਈਏ ਦੀ ਗੱਲ ਆ ਤੇਰੀ ਮਲਗਾਰ ਸਿਆ ਪਰ ਇੱਕ ਗੱਲ ਨਾਲ ਲਗਮੀ ਇਹ ਵੀ ਆ ਅੰਤ ਵੇਲੇ ਭਰਾ ਭਤੀਜੇ ਕੰਮ ਆਉਂਦੇ ਆ ਤੂੰ ਅਜੇ ਤਾਂ ਕਹਿੰਦਾ ਗੋਡੇ ਗਿੱਟੇ ਕਾਇਮ ਆ ਗੱਭਰੂਆ ਵਰਗਾ ਪਿਆ ਪਰ ਜਦੋਂ ਤੁਰਨੋਂ ਰਹਿ ਗਿਆ ਭਤੀਜੇ ਅਤੇ ਭਤੀਜੇ ਨੂੰ ਉਹਦੇ ਵਾਸੀ ਪੈਣਾ ਠੀਕ ਆ ਤੇਰੀ ਗੱਲ ਗੁਰਾ ਸਿਆ ਪਰ ਤੂੰ ਚੰਗਾ ਭਲਾ ਜਾਣਦਾ ਜਿਹੜੀ ਕੁੱਤੇ ਖਾਣੀ ਮੇਰੇ ਨਾਲ ਹੁੰਦੀ ਸੀ ਭਤੀਜੇ ਦੇ ਵਸ ਪੈਣ ਨਾਲੋਂ ਕਿਸੇ ਆਸ਼ਰਮ 'ਚ ਨਾ ਜਾ ਬੈਠੂੰ ਜ਼ਮੀਨ ਬੈ ਕਰਕੇ ਕਰੂੰ ਹੱਥ ਹੇਠ ਪੈਸੇ ਭੋਰ ਭੋਰ ਖਾਊਂ ਭਤੀਜੇ ਦੀ ਐਸੀ ਤੈਸੀ ਨਾਲੇ ਭਤੀਜੇ 'ਤੇ ਤਾਂ ਅਜੇ ਪੂਰੀ ਜਵਾਨੀ ਆਈ ਵੀ ਨਹੀਂ ਧਰਤੀ 'ਤੇ ਪੈਰ ਨਹੀਂ ਲਾਉਂਦਾ ਫਿਰ ਕਿੱਥੋਂ ਇਹ ਤਾਂ ਵੇਲਾ ਹੀ ਦੱਸੂ ਮਲਾਗਰ ਸਿਆਂ ਗੁਰਾ ਆਖਦਾ ਠਿੱਕਰ ਦਾਸ ਦੀ ਸਮਾਧ ਦੇ ਨਾਲ ਹੀ ਚਿਖਾ ਬਣਾਈ ਗਈ ਸੀ ਡੇਰੇ 'ਚ ਤਿਲ ਸੁੱਟਣ ਨੂੰ ਥਾਂ ਨਹੀਂ ਸੀ ਸਾਰਾ ਪਿੰਡ ਹਾਜ਼ਰ ਸੀ ਘਰੇ ਉਹੀ ਰਿਹਾ ਸੀ ਜਾਂ ਤਾਂ ਜਿਹੜਾ ਬੁੱਢਾ ਠੇਰਾ ਸੀ ਜਾਂ ਮੁੱਲੋਂ ਬੱਚਾ ਛੋਟੇ ਮਹੰਤ ਜੀ ਦੋਵੇਂ ਦਿਓ ਚਿਖਾ ਨੂੰ ਅੱਗ ਗ੍ਰੰਥੀ ਸਿੰਘ ਦੇ ਅਰਦਾਸ ਕਰਨ ਉਪਰੰਤ ਗੁਲਾਬਦਾਸ ਨੇ ਚਿਖਾ ਨੂੰ ਅੱਗ ਵਿਖਾ ਦਿੱਤੀ ਕੇ ਰਾਹੀਂ ਅੱਗ ਦਾ ਭਾਂਬੜ ਨਿਕਲਿਆ ਲੋਕ ਪਿੱਛੇ ਹਟ ਗਏ ਸਿਰ 'ਤੇ ਛਿੱਟੀਆਂ ਮੱਚਣ ਲੱਗ ਬਾਅਦ ਅੱਗ ਲੱਕੜਾਂ ਨੂੰ ਪੈ ਗਈ ਤੜਿਕ ਤੜਿਕ ਦੀ ਆਵਾਜ਼ ਆਉਣ ਲੱਗ ਪਈ ਤਾਂ ਸਾਰੀ ਸੰਗਤ ਬਣੀ ਤਣੀ ਗੁਰਦੁਆਰਾ ਸਾਹਿਬ ਵਿਖੇ ਆ ਗਈ ਇਕੱਠ ਜ਼ਿਆਦਾ ਕਰਕੇ ਗੁਰਦੁਆਰੇ 'ਚ ਕਿਹੜਾ ਇੰਨੀ ਜਗ੍ਹਾ ਸੀ ਕਈ ਡੇਰੇ 'ਚ ਰਹਿ ਗਏ ਕਈ ਸੱਥ 'ਚ ਬੈਠ ਗਏ ਲਾਣੀਆਂ ਦਾ ਪਾਠ ਕਰ ਆਨੰਦ ਸਾਹਿਬ ਪੜ੍ਹ ਅਰਦਾਸ ਕਰਤੀ ਚਾਹ ਦਾ ਲੰਗਰ ਵੀ ਨਾਲ ਨਾਲ ਹੀ ਚੱਲ ਰਿਹਾ ਸੀ ਦੇਗ ਵਰਤਣ ਤੋਂ ਬਾਅਦ ਲੋਕ ਖਿੰਡ ਦੇ ਤੁਰੇ ਗਏ ਮਹੰਤ ਦਾਸ ਦੀਆਂ ਹੀ ਗੱਲਾਂ ਹੋ ਰਹੀਆਂ ਸੀ ਜਨਾਨੀਆਂ 'ਚ ਵੀ ਇਹੋ ਚਰਚਾ ਸੀ ਮਹੰਤ ਦਾਸ ਸਭ ਦਾ ਸਾਂਝਾ ਸੀ ਉਸ ਰਾਤ ਗੁਲਾਬ ਦਾਸ ਕੋਲ 3-4 ਆਦਮੀ ਆਪਣੇ ਘਰਾਂ ਤੋਂ ਬਿਸਤਰੇ ਲਿਆ ਕੇ ਪੈ ਗਏ ਮਲਾਗਰ ਆ ਗਿਆ ਸੀ ਗੁਰਾ ਨਹੀਂ ਆਇਆ ਸੀ ਉਹਨੂੰ ਘੁੱਟ ਦਾਰੂ ਪੀਤੀ ਬਿਨਾਂ ਨੀਂਦ ਨਹੀਂ ਸੀ ਆਉਂਦੀ ਅਤੇ ਸ਼ਰਾਬ ਪੀ ਕੇ ਆਉਣਾ ਠੀਕ ਨਹੀਂ ਸੀ ਕਾਫ਼ੀ ਵੱਡੀ ਰਾਤ ਤੱਕ ਮਲਾਗਰ ਹੁਣੀ ਗੱਲਾਂ ਕਰੀ ਗਏ
ਫਿਰ ਹੋਰ ਤਾਂ ਸਾਰਿਆਂ ਨੂੰ ਨੀਂਦ ਨੇ ਦਬੋਚ ਲਿਆ ਸੀ। ਉਹਨਾਂ ਦੀ ਨੀਂਦ ਛੇਤੀ ਘਰਾੜਿਆਂ 'ਚ ਬਦਲ ਗਈ, ਪਰ ਗੁਲਾਬ ਦਾਸ ਦੀ ਨੀਂਦ ਉਹ ਤੋਂ ਕੋਹਾਂ ਦੂਰ ਸੀ। ਉਹ ਤਾਂ ਚਿਖਾ ਵੱਲ ਵੇਖ ਰਿਹਾ ਸੀ ਜੋ ਸਵਾਹ ਦੇ ਢੇਰ 'ਚ ਬਦਲ ਚੁੱਕੀ ਸੀ, ਅਤੇ ਉਹ ਸਵਾਹ 'ਚ ਰਹਿ ਗਈ ਸੀ ਹੱਡੀਆਂ ਦੀ ਮੁੱਠ। ਮੱਘਰ ਦਾ ਮਹੀਨਾ ਸੀ ਅਤੇ ਉਹਨਾਂ ਦੇ ਬਿਸਤਰੇ ਵਰਾਂਡੇ ਦੇ ਫਰਸ਼ 'ਤੇ ਵਿਛਾਏ ਸਨ। ਮਲਾਗਰ ਨੇ ਤਾਂ ਗੁਲਾਬ ਦਾਸ ਨੂੰ ਆਖਿਆ ਸੀ, ਛੋਟੇ ਮਹੰਤ ਜੀ ਤੁਸੀਂ ਤਾਂ ਭਾਵੇਂ ਆਪਣੇ ਆਸਣ 'ਤੇ ਹੀ ਜਾ ਸੋਵੋ, ਪਰ ਗੁਲਾਬ ਦਾਸ ਵੀ ਵਰਾਂਡੇ 'ਚ ਹੀ ਆ ਗਿਆ ਸੀ। ਗੁਲਾਬ ਦਾਸ ਨੇ ਜਦ ਵੇਖਿਆ ਮਲਾਗਰ ਹੋਣਾ ਦੀ ਨੀਂਦ ਪੱਕ ਚੁੱਕੀ ਆ, ਤਾਂ ਉਹ ਕਮਰੇ 'ਚ ਗਿਆ, ਅਲਮਾਰੀ ਖੋਲ੍ਹੋ, ਡੈਰੀ ਕੱਢ ਲਈ ਜੋ ਮਹੰਤ ਦਾਸ ਜੀ ਅੰਤ ਵੇਲੇ ਦੱਸ ਗਏ ਸੀ। ਗੁਲਾਬ ਦਾਸ ਉਹ ਡੈਰੀ ਖੋਲ੍ਹ ਪੜ੍ਹਨ ਲੱਗ ਪਿਆ ਅਤੇ ਪੜ੍ਹਦਾ ਹੀ ਗਿਆ। ਹੁਣ ਉਹਨੂੰ ਮਲਾਗਰ ਹੋਣਾ ਦੇ ਘਰਾੜੇ ਨਹੀਂ ਸੁਣ ਰਹੇ ਸੀ, ਉਹ ਤਾਂ ਜਿਵੇਂ ਮਹੰਤ ਦਾਸ ਦੀ ਜ਼ਿੰਦਗੀ ਦੇ ਨਾਲ ਨਾਲ ਤੁਰ ਰਿਹਾ ਸੀ। ਅੰਗ ਦਸਵਾਂ। ਬੋਗੀ ਵਿਚਾਰਾ ਕੀ ਜਾਣਦਾ ਸੀ ਕਿ ਭਾਰਤ ਦੇ ਨਕਸ਼ੇ 'ਤੇ ਖਿੱਚੀ ਇੱਕ ਲਕੀਰ ਉਸ ਨਿੱਕੀ ਜਿਹੀ ਜਿੰਦ ਦੇ ਕਹਿਰ ਦੀ ਕਹਿਰ ਹੀ ਢਾ ਜਾਊ। ਉਹ ਤਾਂ ਆਪਣੀ ਮਾਂ ਨਾਲ ਪਿੰਡ ਮਸੀਤਾਂ ਤੋਂ, ਜਿਹੜਾ ਹੁਣ ਪਾਕਿਸਤਾਨ 'ਚ ਵਿਆਹ ਆਇਆ ਸੀ, ਉਹ ਰੇਲ 'ਤੇ ਆਏ ਸਨ ਅਤੇ ਗੋਲੇਵਾਲੇ ਦੇ ਸਟੇਸ਼ਨ 'ਤੇ ਉੱਤਰ ਪੈਦਲ ਹੀ ਤੁਰ ਪਏ ਸੀ। ਉਹਦੀ ਮਾਂ ਨੇ ਉਹਨੂੰ ਕੁੱਛੜ ਚੁੱਕ ਲਿਆ ਸੀ। ਉਹਦੀ ਮਾਂ ਉਹਨੂੰ ਸੁਣਿਆ ਰਾਹਾਂ ਵਿੱਚ ਦੀ ਲੈ ਕੇ ਤੁਰੀ ਗਈ ਸੀ। ਉਹਦੀ ਮਾਂ ਦੇ ਮਾਮੇ ਦੇ ਪੁੱਤ ਦਾ ਵਿਆਹ ਸੀ, ਕਾਫੀ ਵਾਟ ਤੁਰ ਕੇ ਜਾਣਾ ਪਿਆ ਸੀ, ਟਿੱਬਿਆਂ ਵਿੱਚ ਦੀ ਇੱਕ ਪਿੰਡ ਵੀ ਲੰਘਣਾ ਪਿਆ ਸੀ। ਮਾਮੇ ਨੇ ਪੂਰੀ ਤਕੀਦ ਨਾਲ ਰੁੱਕਾ ਘੱਲਿਆ ਸੀ ਕਿ ਉਹ ਜਵਾਕਾਂ ਨੂੰ ਲੈ ਕੇ ਵਿਆਹ ਜ਼ਰੂਰ ਆਵੇ, ਬੂੜ ਸਿਉਂ ਵੀ ਨਾ ਰਹੇ। ਸਾਰੇ ਟੱਬਰ ਨੂੰ ਤਕੀਦ ਸੀ। ਬੂੜ ਸਿਉਂ ਅਤੇ ਗੁੱਡੀ ਸਚਿਆਰੋ ਨਹੀਂ ਸੀ ਆਏ, ਪਰ ਭੂੰਡੀ ਬੋਗੀ ਨੂੰ ਲੈ ਕੇ ਆ ਗਈ ਸੀ। ਸਚਿਆਰੋ ਬੋਗੀ ਤੋਂ 2 ਸਾਲ ਵੱਡੀ ਸੀ। ਬੋਗੀ ਨੂੰ ਇੰਨਾ ਯਾਦ ਸੀ ਕਿ ਉਹਦੇ ਪਿਓ ਦਾ ਨਾਮ ਬੂੜ ਸਿਉਂ ਸੀ, ਮਾਂ ਦਾ ਨਾਮ ਭੂੰਡੀ ਸੀ। ਇੱਕ ਦੋ ਗੁਆਂਢੀਆਂ ਦੇ ਨਾਂ ਵੀ ਧੁੰਦਲੇ ਧੁੰਦਲੇ ਯਾਦ ਸੀ, ਹੋਰ ਕੁਛ ਨਹੀਂ ਯਾਦ ਸੀ। ਕਦੇ ਕਿਸੇ ਨਾ ਕਿਸੇ ਗੱਲ ਦਾ ਝੌਲਾ ਵੀ ਪੈ ਜਾਂਦਾ ਸੀ, ਵੇਖੋ ਸੁਪਨੇ ਵਾਂਗ। ਕਈ ਦਿਨ ਵਿਆਹ ਵਾਲੇ ਘਰ ਰਹੇ ਸੀ। ਮਾਮੇ ਨੇ ਮਾਂ ਨੂੰ ਆਖਿਆ ਸੀ ਧੁੰਦਲਾ ਧੁੰਦਲਾ ਯਾਦ ਆ, ਸ਼ਾਇਦ ਐਂ ਆਖਿਆ ਸੀ, ਵੇਖਦੀਏ ਹਾਲਾਤ ਬਹੁਤ ਖਰਾਬ ਹੋ ਗਏ, ਹਵਾ 'ਚ ਜ਼ਹਿਰ ਘੁਲ ਗਈ ਹੈ, ਸਾਥੋਂ ਗਲਤੀ ਹੋ ਗਈ, ਇਹੋ ਜਿਹੇ ਦਿਨਾਂ 'ਚ ਕਾਹਨੂੰ ਵਿਆਹ ਰੱਸਦਣਾ ਸੀ ਤੁਹਾਨੂੰ, ਚਲੋ ਜੋ ਹੋ ਗਿਆ ਸੋ ਹੋ ਗਿਆ, ਹੁਣ ਤੂੰ ਐਂ ਕਰ, ਕੇਰਾਂ ਜਵਾਕਾਂ ਨੂੰ ਲੈ ਕੇ ਉੱਧਰ ਅੱਪੜ ਜਾ, ਹਿੱਲ ਜੁੱਲ ਵੱਧ ਗਈ ਤਾਂ ਮੁਸ਼ਕਲ ਹੋ ਜਾਊ, ਅੱਜ ਰਾਤ ਨੂੰ ਗੱਡੀ ਚੜ੍ਹ ਜਾ, ਆਖਿਰ ਤੁਹਾਨੂੰ ਆਉਣਾ ਤਾਂ ਇੱਧਰ ਹੀ ਪੈਣਾ, ਪਰ ਹੁਣ ਜਾਣਾ ਤਾਂ ਪਊ ਹੀ ਕੇਰਾਂ ਪਿੰਡ। ਅਤੇ ਆਪਣੇ ਮਾਮੇ ਦੇ ਆਖੇ ਲੱਗ ਤੁਰ ਪਈ ਸੀ। ਆਥਣ ਦਾ ਵੇਲਾ ਸੀ, ਗੱਡੀ ਰਾਤ ਨੂੰ ਜਾਂਦੀ ਸੀ, ਉਹਦੇ ਮਾਮੇ ਨੇ ਆਖਿਆ ਸੀ ਗੋਲੇ ਵਾਲੇ ਗੱਡੀ ਰਾਤ ਨੂੰ ਖੜ੍ਹਦੀ ਆ, ਦਿਨ ਅਜੇ ਕਾਫੀ ਖੜ੍ਹਾ ਸੀ, ਪਰ ਉਹ ਬੋਗੀ ਨੂੰ ਚੁੱਕੀ ਵਗੀ ਤੁਰੀ ਆ ਰਹੀ ਸੀ। ਭਾਦੋਂ ਦਾ ਤਾਅ ਵੀ ਲੱਗਾ ਸੀ, ਆਉਣ ਵਾਲੇ ਭਾਵੀ ਤੋਂ ਬੇਖਬਰ ਉਹ ਆਪਣੀ ਵਾਟ ਵੱਢ ਰਹੀ ਸੀ। ਮਾਮੇ ਤੋਂ ਕਿੱਡੀ ਗਲਤੀ ਹੋਈ ਸੀ, ਉਹਦਾ ਗੱਡੀ ਚੜ੍ਹਾ ਕੇ ਜਾਣ ਦਾ ਫਰਜ਼ ਤਾਂ ਬਣਦਾ ਸੀ, ਉਹ ਮਨ 'ਚ ਸੋਚ ਗਈ ਸੀ। ਰਾਹ 'ਚ ਉਹਨਾਂ ਨੂੰ ਮੁਸਲਮਾਨਾਂ ਦਾ ਇੱਕ ਕਾਫਲਾ ਟੱਕਰ ਪਿਆ ਸੀ। ਉਸ ਕਾਫਲੇ ਨਾਲ ਪਿਛਲੇ ਪਿੰਡ ਲੁੱਟ ਸੁੱਟ ਹੋਈ ਸੀ, ਉਹਨਾਂ ਆਪਣਾ ਬਦਲਾ ਭੂੰਡੀ ਨੂੰ ਵੱਢ ਟੁੱਕ ਲੈਣਾ ਸ਼ੁਰੂ ਕਰਤਾ। ਭੂੰਡੀ ਨੇ ਬਥੇਰੀ ਕੌਂ ਕਰਲਾਟ ਕੀਤੀ, ਪਰ ਉਸ ਕਾਫਲੇ ਵਾਲਿਆਂ 'ਤੇ ਹੈਵਾਨ ਸਵਾਰ ਸੀ, ਉਹਨਾਂ 'ਤੇ ਕੋਈ ਅਸਰ ਨਾ ਹੋਇਆ। ਅਸਲ 'ਚ ਕਾਫਲੇ ਵਾਲੇ ਗੱਡੇ ਤਾਂ ਕਾਫੀ ਅੱਗੇ ਨਿਕਲ ਗਏ ਸੀ, ਇਹ ਤਾਂ ਕਾਫਲੇ ਵਾਲਿਆਂ ਦੇ ਉਹ ਆਦਮੀ ਸੀ ਜਿਹੜੇ ਪਿੱਛੇ ਲੋਟੂ ਟੋਲੇ ਦਾ ਮੁਕਾਬਲਾ ਕਰਦੇ ਆਏ ਸੀ। ਜੇ ਕਾਫਲੇ ਦੇ ਨਾਲ ਹੁੰਦੇ ਖਬਰੇ ਨਾ ਭਾਣਾ ਵਰਤਦਾ, ਸਿਆਣੇ ਤੀਵੀਆਂ ਮਰਦ ਇੱਕ ਇਕੱਲੀ ਕਹਿਰੀ ਜਨਾਨੀ 'ਤੇ ਨਾ ਧਾਵਾ ਬੋਲਣ ਦਿੰਦੇ। ਬੋਗੀ ਭੂੰਡੀ ਤੋਂ ਖੋ ਕੇ ਇੱਕ ਪਾਸੇ ਚਲਾ ਕੇ ਮਾਰਿਆ। ਬੋਗੀ ਖੂਹ ਦੀ ਆੜ 'ਚ ਚੁਫਾਲ ਡਿੱਗਿਆ ਸੀ। ਬੋਗੀ ਨੇ ਮਾਂ ਦੀ ਹੁੰਦੀ ਦੁਰਦਸ਼ਾ ਵੇਖ ਸਾਹ ਨਹੀਂ ਕੱਢਿਆ ਸੀ, ਨਿੱਕੀ ਜਿਹੀ ਜਿੰਦ ਸਾਹ ਹੀ ਘੁੱਟ ਗਈ ਸੀ। ਉਹਦੇ ਵਹਿੰਦਿਆਂ ਵਹਿੰਦਿਆਂ ਭੂੰਡੀ ਵੱਢੀ ਟੁੱਕੀ ਗਈ ਸੀ। ਬੋਗੀ ਰਿਸ਼ਕਦਾ ਰਿਸ਼ਕਦਾ ਚਰੀ ਗੁਆਰੇ ਦੇ ਖੇਤ 'ਚ ਵੜ ਗਿਆ ਸੀ। ਉਸ ਵੱਲ ਹੈਵਾਨਾਂ ਦਾ ਧਿਆਨ ਹੀ ਨਹੀਂ ਗਿਆ ਸੀ। ਬੋਗੀ ਕਾਫੀ ਦੇਰ ਬਾਅਦ ਆਪਣੇ ਨਿੱਕੇ ਨਿੱਕੇ ਕਦਮਾਂ ਨਾਲ ਚਰੀ 'ਚੋਂ ਬਾਹਰ ਨਿਕਲਿਆ ਸੀ। ਸੂਰਜ ਸ਼ੈਤਾਨਾਂ ਦੀ ਸ਼ੈਤਾਨੀਅਤ 'ਤੇ ਸ਼ਰਮਸਾਰ ਹੁੰਦਾ ਆਪਣਾ ਮੂੰਹ ਲੁਕਾ ਗਿਆ ਸੀ। ਬੋਗੀ ਆਪਣੀ ਮਾਂ ਨੂੰ ਵੱਢੀ ਟੁੱਕੀ ਵੇਖ ਕੇ ਚੰਗਿਆੜਾ ਮਾਰਨ ਲੱਗ ਪਿਆ, ਪੈਰੋਂ ਪੈਰ ਹਨੇਰਾ ਵੱਧ ਰਿਹਾ ਸੀ। ਭੂੰਡੀ ਨੇ ਅਸਲ 'ਚ ਜੋ ਰਾਹ ਚੁਣਿਆ ਸੀ ਉਹ ਸੀ ਗਲਤ, ਉਹ ਤਾਂ ਗਲਤ ਰਾਹ ਪੈ ਗਈ ਸੀ। ਉਹਨੇ ਤੂਤਾਂ ਵਿੱਚ ਦੀ ਗੋਲੇ ਵਾਲੇ ਆਉਣਾ ਸੀ, ਉਹ ਪੁੱਠੇ ਰਾਹ ਪੈ ਗਈ, ਉਹਦੀ ਹੋਣੀ ਨੇ ਰਾਹ ਭੁਲਾ ਦਿੱਤਾ ਸੀ। ਇਸ ਰਾਹ ਤਾਂ ਲੋਕ ਵਿਰਲੇ ਵਿਰਲੇ ਹੀ ਆਉਂਦੇ ਸੀ, ਹੁਣ ਇਸ ਵੇਲੇ ਕਿਹਨੇ ਆਉਣਾ ਸੀ। ਬੋਗੀ ਰੋਂਦਾ ਰੋਂਦਾ ਬੇਹੋਸ਼ ਹੋ ਗਿਆ, ਪਿਆਸ ਨਾਲ ਅਤੇ ਰੋਂਦਿਆਂ ਰੋਂਦਿਆਂ ਸੰਘ ਸੁੱਕ ਗਿਆ, ਜ਼ਬਾਨ ਤਾਲੂ ਨਾਲ ਲੱਗ ਗਈ। ਹੋਸ਼ ਆਈ ਤਾਂ ਰਾਤ ਸੀ, ਚੰਦ ਚਾਨਣੀ ਰਾਤ, ਜੋ ਉਹਨੇ ਵੇਖਿਆ ਵੇਖ ਕਾਲਜਾ ਮੂੰਹ ਨੂੰ ਆ ਗਿਆ। ਦੋ ਕੁੱਤੇ ਉਹਦੀ ਮਾਂ ਨੂੰ ਤੋੜ ਤੋੜ ਖਾ ਰਹੇ ਸੀ। ਉਹਦਾ ਫਿਰ ਰੋਣ ਨਿਕਲ ਗਿਆ, ਉਹਨੂੰ ਰੋਂਦਿਆਂ ਵੇਖ ਕੁੱਤਿਆਂ ਘੁਰ ਘੁਰ ਜੀ ਕੀਤੀ, ਉਹ ਫਿਰ ਸਾਹ ਘੁੱਟ ਗਿਆ। ਨਿੱਕੀ ਜਿਹੀ ਜਿੰਦ ਸੋਚ ਰਹੀ ਸੀ ਕਿ ਉਹਦੀ ਮਾਂ ਤੋਂ ਮਗਰੋਂ ਉਹਦੀ ਵਾਰੀ ਆਊ, ਫਿਰ ਉਹਨੇ ਉਹਦੇ ਸਾਹ ਹੌਂਕਣੇ 'ਚ ਬਦਲ ਗਏ।
ਉਹਦੀ ਨਜ਼ਰ ਘੁੰਮੀ, ਪਤਾ ਲੱਗਾ ਕਿ ਉਹ ਜਿੱਥੇ ਖੜਾ ਸੀ ਨਾਲ ਹੀ ਖੂਹ ਸੀ। ਉਹ ਹੌਲੀ ਹੌਲੀ ਖੇਲ ਤੇ ਜਾ ਵੜਿਆ ਸੀ। ਪਾਣੀ ਚਮਕਿਆ, ਖੇਲ 'ਚ ਪਾਣੀ ਖੜਾ ਸੀ। ਉਹਨੇ ਹੌਲੀ ਹੌਲੀ ਥੱਲੇ ਉੱਤਰ ਪਾਣੀ ਪੀਤਾ ਆਪਣੇ ਨਿੱਕੇ ਨਿੱਕੇ ਬੁੱਕਾਂ ਨਾਲ। ਪਤਾ ਨਹੀਂ ਇੰਨੀ ਸ਼ਕਤੀ ਉਸ 'ਚ ਕਿੱਥੋਂ ਆ ਗਈ। ਫਿਰ ਉੱਥੇ ਹੀ ਖੜਾ ਰਿਹਾ, ਕੁੱਤਿਆਂ ਵੱਲ ਵੇਖਦਾ ਜੋ ਉਹਦੀ ਮਾਂ ਨੂੰ ਖਾ ਰਹੇ ਸੀ। ਉਸ 'ਤੇ ਬੈਟਰੀ ਦੀ ਲਾਈਟ ਪਈ ਤਾਂ ਪਤਾ ਲੱਗਾ ਕੋਈ ਉਸ ਵੱਲ ਆ ਰਿਹਾ ਸੀ। ਕੋਲ ਬੋਤਾ ਸੀ ਜਿਹਦੀ ਮੁਹਾਰ ਮੋਢੇ 'ਚ ਪਾਈ ਸੀ। ਉਹਨੇ ਰਾਤ ਨੂੰ ਖੂਹ ਜੋਤਣਾ ਹੋ। ਕੌਣ ਕੌਣ ਹੈ ਤੂੰ? ਆਉਣ ਵਾਲਾ ਵੀ ਡਰ ਗਿਆ। ਉਸ ਭਾਣੇ ਕੋਈ ਛਲੇਡਾ ਸੀ। ਉਹ ਆਪਣੇ ਵੱਡੇ ਵਡੇਰਿਆਂ ਤੋਂ ਛਲੇਡਿਆਂ ਬਾਰੇ ਸੁਣਦਾ ਆਇਆ ਸੀ, ਪਰ ਉਹਨੂੰ ਵੇਖ ਬੋਗੀ ਦੀਆਂ ਡਾਡਾਂ ਨਿਕਲ ਗਈਆਂ ਸੀ। ਆਪਣਾ ਹੱਥ ਉਸ ਪਾਸੇ ਕੀਤਾ ਜਿਸ ਪਾਸੇ ਕੁੱਤੇ ਉਹਦੀਆਂ ਮਾਂ ਦੀਆਂ ਬੂਟੀਆਂ ਤੋੜ ਰਹੇ ਸੀ। ਆਉਣ ਵਾਲੇ ਦੇ ਉੱਧਰ ਝਾਕ ਹੋਸ਼ ਹੀ ਉੱਡ ਪੁੱਡ ਗਏ। ਕੁੱਤਿਆਂ ਭੂੰਡੀ ਦਾ ਸਾਰਾ ਸਰੀਰ ਨੋਚ ਖਾਧਾ ਸੀ। ਇੱਕ ਕੁੱਤੇ ਦਾ ਪਿੰਜਰ 'ਚ ਮੂੰਹ ਸੀ। ਮੇਰੀ ਮਾਂ, ਬੋਗੀ ਹੌਂਕਣ ਲੱਗ ਪਿਆ ਸੀ। ਆਉਣ ਵਾਲੇ ਨੇ ਲਲਕਾਰਾ ਮਾਰਿਆ ਤਾਂ ਕੁੱਤੇ ਪਿੱਛੇ ਹਟ ਗਏ। ਬਸ ਬੇਟੇ ਬਸ, ਇਹ ਦਿਨ ਵੀ ਵੇਖਣੇ ਪੈਣੇ ਸੀ। ਬਸ ਮੇਰਾ ਪੁੱਤ, ਆਉਣ ਵਾਲੇ ਨੇ ਬੋਗੀ ਨੂੰ ਗੱਲ ਨਾਲ ਲਾ ਲਿਆ। ਉਹ ਬਿਨ ਦੱਸਿਆਂ ਹੀ ਕਾਫ਼ੀ ਕੁਝ ਸਮਝ ਗਿਆ ਸੀ। ਉਹਨੇ ਕੁੱਤਿਆਂ ਨੂੰ ਦੁਬਾਰਾ ਫੇਰ ਲਲਕਾਰਿਆ, ਜਿਹੜੇ ਘੁਰ ਘੁਰ ਕਰਦੇ ਫੇਰ ਨੇੜੇ ਨੂੰ ਆ ਰਹੇ ਸੀ। ਫਿਰ ਕੁੱਤੇ ਟਾਲਾ ਵੱਟ ਗਏ, ਸ਼ਾਇਦ ਉਹਨਾਂ ਦੇ ਢਿੱਡ ਭਰ ਗਏ ਸਨ। ਆਉਣ ਵਾਲੇ ਦਾ ਨਾਂ ਮੇਰੀ ਸੀ। ਉਹ ਬੋਗੀ ਨੂੰ ਵੀ ਸੰਭਾਲ ਰਿਹਾ ਸੀ, ਬਾਕੀ ਰਹਿੰਦੀ ਰਾਤ ਭੂੰਡੀ ਦੇ ਬੱਚੇ ਸਰੀਰ ਦੀ ਰਾਖੀ ਵੀ ਕਰਦਾ ਰਿਹਾ ਸੀ। ਪਰ ਕੁੱਤੇ ਫੇਰ ਨਹੀਂ ਆਏ ਸੀ। ਦੂਜੇ ਦਿਨ ਭੂੰਡੀ ਦਾ ਸੰਸਕਾਰ ਮੇਰੀ ਨੇ ਕੀਤਾ ਸੀ। ਮੇਰੀ ਨੇ ਬੋਗੀ ਦਾ ਨਾਂ ਪੁੱਛਿਆ, ਬੋਗੀ ਤੋਂ ਛੇਤੀ ਦੱਸਿਆ ਹੀ ਨਹੀਂ ਗਿਆ ਅਤੇ ਮੇਰੀ ਨੇ ਵੀ ਦੂਰੀ ਵਾਰੀ ਨਹੀਂ ਪੁੱਛਿਆ ਸੀ। ਆਪਣੇ ਕੋਲੋਂ ਨਾਂ ਦੇ ਦਿੱਤਾ, ਚੱਲ ਬਈ ਤੇਰਾ ਨਾਂ ਮਹੰਤਾ ਅੱਜ ਤੋਂ, ਮੇਰੀ ਨੇ ਆਖਿਆ। ਬੋਗੀ ਨੇ ਫਿਰ ਹੌਲੀ ਹੌਲੀ ਆਪਣੀ ਮਾਂ ਦਾ ਨਾਂ ਵੀ ਦੱਸਤਾ ਅਤੇ ਬਾਪੂ ਦਾ ਵੀ। ਪਿੰਡ ਦਾ ਨਾਂ ਨਹੀਂ ਦੱਸਿਆ ਗਿਆ ਸੀ, ਦੂਰੋਂ ਵਿਆਹ ਆਏ ਸੀ। ਰੇਲ ਗੱਡੀ 'ਤੇ ਟੁੱਟਦੀ ਜ਼ਬਾਨ ਨਾਲ ਇੰਨਾ ਹੀ ਆਖਿਆ ਸੀ। ਪਿੰਡ ਦਾ ਨਾਂ ਵੀ ਨਹੀਂ ਦੱਸਿਆ ਗਿਆ ਸੀ, ਕਿੱਥੇ ਕਿੱਥੋਂ ਆਏ ਸੀ, ਕਿੱਥੇ ਜਾਣਾ ਸੀ। ਮੇਰੀ ਨੇ ਵੀ ਜ਼ਿਆਦਾ ਪੁੱਛ ਪੜਤਾਲ ਨਹੀਂ ਕੀਤੀ ਸੀ। ਬੋਗੀ ਦੀਆਂ ਗੱਲਾਂ ਤੋਂ ਇੰਨਾ ਪਤਾ ਲੱਗਾ ਸੀ ਕਿ ਉਹ ਜੱਟਾਂ ਦਾ ਮੁੰਡਾ ਸੀ। ਮੇਰੀ ਦੇ ਕੋਈ ਆਪਦੇ ਜਵਾਕ ਨਹੀਂ ਸੀ। ਦੋਹਾਂ ਜੀਆਂ ਦੀ ਉਮਰ ਢਲਦੀ ਜਾਂਦੀ ਸੀ, ਨਾ ਹੀ ਕੋਈ ਹੋਣ ਦੀ ਝਾਕ ਸੀ। ਉਹਨਾਂ ਨੂੰ ਪਲਿਆ ਪਲਾਇਆ ਮੁੰਡਾ ਮਿਲ ਗਿਆ ਸੀ ਤਾਂ ਰੱਬ ਦਾ ਸ਼ੁਕਰ ਕੀਤਾ, ਪਰ ਦੋਹਾਂ ਜੀਆਂ ਨੂੰ ਇਹ ਧੁੜਕੂ ਜ਼ਰੂਰ ਰਹਿੰਦਾ ਕਿ ਜੇ ਕੋਈ ਭਾਲਦਾ ਭਾਲਦਾ ਆ ਗਿਆ ਤਾਂ ਮਹੰਤਾ ਉਹਨਾਂ ਤੋਂ ਖੁਸ਼ ਨਾ ਜਾਵੇ। ਇਸ ਲਈ ਉਹ ਪਿੰਡ ਛੱਡ ਜਨੌਰ ਖੇੜੇ ਆ ਗਿਆ। ਤੂਤੀ ਵੀ ਕਿਹੜਾ ਆਪਦੀ ਜ਼ਮੀਨ ਸੀ, ਅੱਧ 'ਤੇ ਬੀਜਦਾ ਸੀ ਕਈ ਸਾਲਾਂ ਤੋਂ। ਪਿੰਡ ਸ਼ਰੀਕਾ ਕਰਕੇ ਉਹਦੇ ਪਿਓ ਨੇ ਪਿੰਡ ਛੱਡਿਆ ਸੀ ਕਦੀ, ਹੁਣ ਭਾਵੇਂ ਸ਼ਰੀਕਾ ਖਤਮ ਹੋ ਚੁੱਕਾ ਹੋਵੇ, ਪਰ ਉਹ ਤੂਤੀ ਵਸਿਆ ਰਿਹਾ ਅਤੇ ਡੇਰਾ ਡੰਡਾ ਚੱਕ ਦੋਵੇਂ ਜੀ ਮਹੰਤੇ ਨੂੰ ਲੈ ਜਨੌਰ ਖੇੜੇ ਹੀ ਫੇਰ ਆ ਗਏ। ਘਰ ਉਹਨਾਂ ਦਾ ਪਿਆਈ ਸੀ, ਲਿਪ ਪੋਚ ਲਿਆ। ਤਿੰਨ ਘੁਮਾ ਜ਼ਮੀਨ ਆਪਦੀ ਪਈ ਸੀ, ਕੁਝ ਵਟਾਈ ਤੇ ਲੈ ਖੇਤੀ ਕਰ ਲਈ। ਮਹੰਤਾ ਹੌਲੀ ਹੌਲੀ ਉਹਨਾਂ ਨਾਲ ਹੀ ਹਿਲ ਮਿਲ ਗਿਆ। ਜਦ ਕਦੀ ਆਪਣਾ ਪਿਓ ਮਾਂ ਪਿਓ ਯਾਦ ਆਉਂਦਾ ਤਾਂ ਉਦਾਸ ਹੋ ਜਾਂਦਾ, ਆਪਣੀਆਂ ਪੁਰਾਣੀਆਂ ਯਾਦਾਂ ਕਿਸੇ ਨਾਲ ਵੀ ਸਾਂਝੀਆਂ ਨਾ ਕਰਦਾ, ਇਕੱਲਾ ਬੈਠ ਸੋਚਣ ਲੱਗ ਪੈਂਦਾ। ਕੇਰਾਂ ਉਹਦੀ ਵੱਡੀ ਭੈਣ ਸਚਿਆਰੋ ਉਹਦੇ ਬਾਪੂ ਦੀ ਰੀਸੇ ਹੱਥ ਵਾਲੇ ਟੋਕੇ ਨਾਲ ਪੱਠੇ ਕੁਤਰਨ ਲੱਗ ਪਈ ਸੀ। ਨਿੱਕਾ ਜਿਹਾ ਰੁੱਖ ਨਿੱਕੇ ਜਿਹੇ ਹੱਥ 'ਚ ਫੜ ਅੱਡੇ 'ਤੇ ਰੱਖ ਟੋਕਾ ਚਲਾਇਆ ਤਾਂ ਦੋ ਉਂਗਲਾਂ ਬੁੜਕ ਕੇ ਪਰੇ ਜਾ ਵੱਜੀਆਂ ਸੀ ਅਤੇ ਲਹੂ ਦੀ ਧਾਰ ਵਹਿ ਤੁਰੀ ਸੀ। ਉਂਗਲਾਂ ਫੁੱਲ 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 ਭਰ ਵੱਡੀਆਂ ਗਈਆਂ ਸਨ। ਉਹਨੂੰ ਯਾਦ ਸੀ ਕਿ ਨਾਲੇ ਉਹਦੀ ਮਾਂ ਭੂੰਡੀ ਰੋਈ ਗਈ, ਨਾਲੇ ਉਂਗਲਾਂ 'ਤੇ ਲੀਰ ਲਪੇਟੀ ਗਈ। ਉਹਦਾ ਬਾਪੂ ਫਿਰ ਉਹਦੀ ਭੈਣ ਨੂੰ ਚੱਕ ਗੰਡਾਸਿਓਂ ਵਾਲੇ ਡਾਕਟਰ ਵੱਲ ਤੁਰ ਪਿਆ ਸੀ। ਉਹ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਉਹਨੂੰ ਮੇਰੀ ਸਕੂਲ 'ਚ ਦਾਖਲ ਕਰਾ ਆਇਆ ਸੀ। ਸਕੂਲ ਦਾ ਰਜਿਸਟਰ 'ਤੇ ਮਹੰਤਾ ਸਿੰਘ ਵਲਦ ਮੇਰੀ ਸਿੰਘ ਲਿਖਾਇਆ ਗਿਆ ਸੀ। ਸਾਰੇ ਬੱਚਿਆਂ ਨੂੰ ਪਤਾਸੇ ਵੰਡੇ ਸੀ। ਉਦੋਂ ਗੱਲਾਂ ਸਮਝਣ ਲੱਗ ਪਿਆ ਸੀ, ਲੋਕ ਆਜ਼ਾਦੀ ਦੀਆਂ ਗੱਲਾਂ ਕਰਦੇ ਜਿਹੜੀ ਬਹੁਤ ਮਹਿੰਗੇ ਭਾਅ ਲਈ ਸੀ। ਮੁੱਲ ਤਾਰਨ ਵਾਲੇ ਹੋਰ ਸਨ, ਲਈ ਆਜ਼ਾਦੀ ਅਤੇ ਸਿਰ 'ਤੇ ਕੁਰਸੀਆਂ ਸੰਭਾਲਣ ਵਾਲੇ ਹੋਰ। ਇਹ ਗੱਲਾਂ ਉਹਦੀ ਸਕੂਲ 'ਚ ਪੜ੍ਹਾਉਂਦਾ ਮਾਸਟਰ ਕਰਿਆ ਕਰਦਾ ਸੀ, ਕੋਈ ਨਾ ਕੋਈ ਸੁਣਨ ਵਾਲਾ ਜਾਂਦਾ ਸੀ। ਤਾਂ ਆਜ਼ਾਦੀ ਦੀਆਂ ਗੱਲਾਂ ਦਾ ਕੀ ਛੇੜੀਏ ਭਾਈ, ਜ਼ਖਮ ਹੀ ਉੱਚੜਨਗੇ ਅਤੇ ਉਹਨਾਂ ਜ਼ਖਮਾਂ 'ਚੋਂ ਵਗੂ ਪੀਕ ਦਾ ਦਰਿਆ, ਅਤੇ ਉਸ ਦਰਿਆ ਦਾ ਇਹਨਾਂ ਕੁਰਸੀਆਂ 'ਤੇ ਨਾ ਕੋਈ ਅਸਰ ਹੋਇਆ ਨਾ ਹੋਣਾ। ਸਭ ਤੋਂ ਜ਼ਿਆਦਾ ਸੰਤਾਪ ਔਰਤਾਂ ਨੇ ਭੋਗਿਆ। ਹੇ ਧਰਮਾਂ ਦੇ ਨਾਂ 'ਤੇ ਵੰਡੀਆਂ ਪਾਉਣ ਵਾਲੇ, ਉਹ ਤੁਹਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਕਿਉਂ ਮਹਿਫੂਜ਼ ਰਹੀ? ਤੁਸਾਂ ਦੇ ਦਿਲ ਦਿਆਂ ਟੁਕੜਿਆਂ 'ਤੇ ਬਰਛੀਆਂ ਕਿਉਂ ਨਾ ਚੱਲੀਆਂ? ਕਿਉਂਕਿ ਤੁਸੀਂ ਵੱਡੇ ਵੱਡੇ ਕਿਲਿਆਂ 'ਚ ਬੰਦ ਸੀ, ਅਤੇ ਜੇ ਕੋਈ ਇੱਧਰੋਂ ਉੱਧਰੋਂ ਜਾਂ ਉੱਧਰੋਂ ਇੱਧਰ ਆਇਆ ਤਾਂ ਕਾਰਾਂ ਜੀਪਾਂ ਦੇ ਕਾਫਲੇ 'ਚ ਸੰਗੀਨਾਂ ਦੇ ਪਹਿਰੇ ਹੇਠ। ਹੇ ਬੁੱਚੜੋ, ਉਹ ਮਾਸਟਰ ਕਿੰਨਾ ਚਿਰ ਬੋਲੀ ਜਾਂਦਾ ਅਤੇ ਮਹੰਤਾ ਉਹਦੇ ਮੂੰਹ ਵੱਲ ਵੇਖੀ ਜਾਂਦਾ। ਆਜ਼ਾਦੀ ਦੀ ਭੇਟ ਚੜ੍ਹੀ ਆਪਣੀ ਮਾਂ ਦਿਸਦੀ। ਉਹਨੇ 5 ਮਤਾਂ ਪਾਸ ਕਰ ਲਈਆਂ ਸਨ ਤਾਂ ਅੱਗੋਂ 6ਵੀਂ 'ਚ ਜਾਣ ਲਈ
ਸ਼ਹਿਰ ਦੇ ਸਕੂਲ 'ਚ ਜਾਣਾ ਪੈਣਾ ਸੀ। ਹੁਣ ਮੇਰੀ ਦੀ ਸਥਿਤੀ ਵੀ ਉਹਨੂੰ ਅੱਗੇ ਪੜ੍ਹਾਉਣ ਵਾਲੀ ਨਹੀਂ ਸੀ, ਇਸ ਲਈ ਮਹੰਤੇ ਨੂੰ ਹਟਾ ਲਿਆ ਗਿਆ। ਮੇਰੀ ਨੇ ਉਹਨੂੰ ਦੋ ਝੋਟੀਆਂ ਲੈ ਕੇ ਉਹਦੇ ਅੱਗੇ ਲਾ ਦਿੱਤੀਆਂ, ਇੱਕ ਮੱਝ ਅਤੇ ਇੱਕ ਗਾਂ ਪਹਿਲਾਂ ਹੀ ਸੀ। ਉਹ ਪਸ਼ੂਆਂ ਨੂੰ ਆਪਣੇ ਹਾਣੀਆਂ ਨਾਲ ਬਾਹਰ ਅੰਦਰ ਲਈ ਫਿਰਦਾ। ਪੱਠੇ ਡੱਕੇ ਵੱਢਣ ਜੋਗਾ ਹੋਇਆ ਤਾਂ ਸਦਿਆਂ ਹੀ ਦਾਤੀ ਚੱਕ ਅੱਧ ਵੱਲ ਵਾਲੇ ਖੇਤ ਨੂੰ ਨਿਕਲ ਜਾਂਦਾ। ਜਦੋਂ 15 ਸਾਲ ਦਾ ਹੋਇਆ ਤਾਂ ਭਰ ਜਵਾਨ ਲੱਗਦਾ ਸੀ, ਖੇਤੀ ਦਾ ਕੰਮ ਪੂਰਾ ਸੰਭਾਲਣ ਲੱਗ ਪਿਆ ਸੀ। ਦਿਮਾਗ ਵੀ ਉਹਦਾ ਕਾਫੀ ਤੇਜ਼ ਸੀ, ਆਂਢ ਗੁਆਂਢ ਨਾਲ ਵਿਹੜੀ ਕੰਮ ਕਰ ਕੰਮ ਧੂਈ ਫਿਰਦਾ। ਮੇਰੀ ਨੇ 2-4 ਕਿੱਲੇ ਨਾਲ ਰਲਾਉਣੇ ਹੋਰ ਸ਼ੁਰੂ ਕਰਤੇ। ਮੇਰੀ ਅਤੇ ਉਹਦੀ ਮਾਂ ਧੰਨੋ ਇੱਕ ਦਿਨ ਇਕੱਠੇ ਹੀ ਕੂਚ ਕਰ ਗਏ। ਕਿਤੇ ਰਿੜਕਣੇ 'ਚ ਕਿਰਲੀ ਰਿੜਕੀ ਗਈ। ਮਹੰਤੇ ਨੇ ਇਤਫਾਕਨ ਘਰ ਨਾ ਹੋਣ ਕਰਕੇ ਉਹ ਲੱਸੀ ਨਹੀਂ ਪੀਤੀ ਸੀ। ਮੇਰੀ ਅਤੇ ਧੰਨੋ ਲੱਸੀ ਪੀ ਗੂੜੀ ਨੀਂਦ ਸੌਂ ਗਏ। ਮਮਤਾ ਘਰ ਨਹੀਂ ਸੀ, ਵਿੜੀਦਾਰਾਂ ਤੋਂ ਦੇ ਖੇਤੋਂ ਲਿਆਂਦਾ ਸੀ ਸੱਦ ਕੇ। ਉਦੋਂ ਨੂੰ ਤਾਂ ਕਹਾਣੀ ਖਤਮ ਹੋ ਚੁੱਕੀ ਸੀ। ਇਹ ਤਾਂ ਕੋਈ ਗੁਆਂਢਣ ਘਰ ਆਈ ਤਾਂ ਪਤਾ ਲੱਗਾ, ਦੋਹੇ ਸਾਹਾਂ 'ਤੇ ਪਏ ਸੀ, ਕੋਲ ਹੀ ਉੱਪਰ ਛਾਲਾਂ ਹੋਈਆਂ ਪਈਆਂ ਸਨ। ਉਹਨਾਂ ਦੀ ਮੌਤ ਤੋਂ ਬਾਅਦ ਮਹੰਤਾ ਇਕੱਲਾ ਹੀ ਰਹਿ ਗਿਆ। ਐਂ 2 ਸਾਲ ਹੋ ਗਏ ਸਨ ਮੇਰੀ ਹੁਣਾਂ ਨੂੰ ਮਰਿਆ। ਰੋਟੀ ਉਹਨੂੰ ਆਪ ਨੂੰ ਥੱਪਣੀ ਪੈਂਦੀ, ਖੇਤੀ ਚੰਗੀ ਲੱਗਦੀ ਰਹੀ ਸੀ, ਇਕੱਲੀ ਜਾਣ ਦਾ ਕੋਈ ਖਰਚਾ ਹੈ ਹੀ ਨਹੀਂ ਸੀ। 4-6 ਲੜ ਵੀ ਜੁੜ ਗਏ, ਉਹਨੂੰ ਨਾਲ ਦੇ ਪਿੰਡੋਂ ਰਿਸ਼ਤਾ ਹੋ ਗਿਆ। ਵਿਚੋਲੇ ਨਾਲ ਉਹਦੀ ਵਿਹੜੀ ਹੁੰਦੀ ਸੀ, ਪੱਕੀ ਵਿਹੜੀ, ਹਲਾਂ ਦੀ, ਇਕੱਠੇ ਹਲ ਜੋੜਦੇ, ਵੱਡੇ ਤੜਕੇ ਬਲਦ ਸਿਸ ਕਰ ਦਿੰਦੇ। ਕਈ ਵਾਰ ਤਾਂ ਅਜੇ ਅੱਧੀ ਰਾਤ ਹੀ ਹੁੰਦੀ, ਲੀਲੂ ਦੇ ਘਰੋਂ ਗਿਆਨੋਂ ਜਦੋਂ ਉਹਨੂੰ ਰੋਟੀ ਲੈ ਕੇ ਆਉਂਦੀ, ਪੌਣੇ 2 ਘੁਮਾ ਵਾਹਣ ਵਾਹਿਆ ਪਿਆ ਹੁੰਦਾ। ਰਹਿੰਦੇ ਹਲਾਂ ਰੋਟੀ ਖਾ ਕੇ ਕੱਢ ਦਿੰਦੇ। ਕਈ ਵਾਰ ਤਾਂ ਗਿਆਨੋਂ ਅਜੇ ਰਾਹ 'ਚ ਕਿਸੇ ਤੀਵੀਂ ਨਾਲ ਗੱਲੇ ਲੱਗੀ ਹੁੰਦੀ ਜਦੋਂ ਪਹਿਲਾਂ ਪਿੰਡ ਪਹੁੰਚ ਜਾਂਦੇ। ਮਹੰਤਾ ਲੀਲੂ ਨੂੰ ਛੇਡਾਂ ਕਰਦਾ। ਦੂਜੇ ਦਿਨ ਜਦੋਂ ਗਿਆਨੋਂ ਰੋਟੀ ਲੈ ਕੇ ਆਉਂਦੀ ਤਾਂ ਆਖਦਾ, ਹੋਰ ਗੱਲਾਂ ਦੀਆਂ ਗੱਲਾਂ, ਭਰਜਾਈ ਸਾਡੀ ਗੱਲੜੀ ਬਹੁਤ ਆ, ਗੱਲ ਨਹੀਂ ਮੁੱਕਣ ਦਿੰਦੀ, ਗੱਲਾਂ ਗੱਲਾਂ 'ਚ ਰੋਟੀ ਨੂੰ ਵੀ ਕੁਵੇਲਾ ਕਰ ਦਿੰਦੀ ਹੈ। ਵੇਖ ਲੈ ਕਿੱਡਾ ਦਿਨ ਚਾੜਾ ਆ, ਜੋਤਾ ਪੂਰਾ ਕਰੀ ਬੈਠੇ ਹਾਂ ਆਪਾਂ। ਉਹ ਹੱਸ ਕੇ ਆਖਦਾ ਤਾਂ ਲੀਲੂ ਵੀ ਹੱਸ ਪੈਂਦਾ। ਕੋਈ ਨਹੀਂ ਕੋਈ ਨਹੀਂ, ਤੇਰੇ ਵੀ ਪੌਣੇ ਆ ਨੱਥ, ਕਰਦਿਆਂ ਤੇਰਾ ਵੀ ਬੰਨ, ਫਿਰ ਵੇਖਾਂਗੇ ਤੈਨੂੰ, ਗਿਆਨੋਂ ਆਖਦੀ। ਮੈਂ ਤਾਂ ਇਕੱਲੀ ਇਕੱਲੀ ਭਿੰਡੀ ਤੜਕਾਉਂ, ਇਕੱਲੀ ਇਕੱਲੀ, ਮਹੰਤਾ ਅੱਗੋਂ ਆਖਦਾ। ਨਾਲੇ ਉਹ ਰੋਟੀ ਖਾਈ ਜਾਂਦੇ, ਨਾਲੇ ਚੱਖ ਮੱਖੀਆਂ ਕਰੀ ਜਾਂਦੇ। ਵੇਖੂੰਗੀ ਮੈਂ ਤੈਨੂੰ ਇਕੱਲੀ ਇਕੱਲੀ ਭਿੰਡੀ ਤੜਕਾਉਂਦੇ ਨੂੰ, ਤੇਰੇ ਅਰਗੇ ਉਦੋਂ ਹੋਰ ਹੀ ਬਣ ਜਾਂਦੇ ਆ, ਝਾਕਦੇ ਨਹੀਂ ਅੱਗੇ, ਇਹ ਵਹਿਮ ਆ ਤੇਰਾ। ਲੈ ਫਿਰ ਮੈਥੋਂ ਨਹੀਂ ਹੁਣ ਤੇਰੀਆਂ ਖਨੌਰੀਆਂ ਪੱਕਦੀਆਂ, ਵਿਹੜੀ ਕੰਮ ਦੀ ਆ, ਰੋਟੀਆਂ ਦੀ ਨਹੀਂ, ਬਸ ਕਰਦੀਆਂ ਬਨ, ਸਭ ਸੁਭ ਤੇਰਾ ਛੇਤੀ ਕਰਦੀਆਂ। ਫਿਰ ਗਿਆਨੂ ਨੇ ਦੱਸਿਆ ਸੀ ਕਿ ਹੁਣ ਤੂੰ ਤਿਆਰ ਰਹਿ, ਖੋਸਾ ਪਾਂਡੋ ਇੱਕ ਕੁੜੀ ਹੈਗੀ ਆ, ਪਿਓ ਹੀ ਪਿਓ ਸੀ, ਉਹ ਵਿਚਾਰਾ ਮਰ ਗਿਆ, ਕੁੜੀ ਦਾ ਗੁਆਂਢੀਆਂ ਵਿਆਹ ਕਰਨਾ, ਸਕਾ ਸੋਧਰਾ ਵੀ ਕੋਈ ਹੈ ਨਹੀਂ, 2-4 ਘੁਮਾਨ ਜ਼ਮੀਨ ਵੀ ਹੈਗੀ, ਉਧਰੋਂ ਪਾਕਿਸਤਾਨ 'ਚੋਂ ਆਏ ਸੀ। ਮਹੰਤੇ ਨੂੰ ਕੀ ਇਤਰਾਜ਼ ਸੀ, ਉਹ ਤਾਂ ਚਾਹੁੰਦਾ ਹੀ ਸੀ ਕਿ ਰੋਟੀ ਪੱਕਦੀ ਹੋ ਜਾਵੇ। ਕਈ ਵਾਰ ਉਹ ਘਰਾਂ ਦੇ ਕੰਮ 'ਚ ਹੀ ਉਲਝ ਕੇ ਰਹਿ ਜਾਂਦਾ, ਖੇਤ ਵੀ ਨਹੀਂ ਸੀ ਜਾਇਆ ਜਾਂਦਾ। ਜੇ ਖੇਤ ਵੇਲੇ ਵੇਲਾ ਕਵੇਲਾ ਹੋ ਜਾਂਦਾ ਤਾਂ ਪਸ਼ੂ ਧਿਆਏ ਰੰਭੀ ਜਾਂਦੇ। ਉਹਨੂੰ ਹਾਂ ਆਖ ਦਿੱਤੀ, ਵਿਆਹ ਹੋ ਗਿਆ, ਮੁਕਲਾਵਾ ਵੀ ਨਾਲ ਨਾਲ ਦਾ ਹੀ ਸੀ। 2 ਰਾਤਾਂ ਲੰਘ ਗਈਆਂ, 3ਜੀ ਰਾਤ ਸੀ, ਦੋਹਾਂ ਦੇ ਹੱਥਾਂ 'ਚ ਹੱਥ ਸਨ, ਲਾਲਟੈਨ ਦਾ ਮਿੰਨਾ ਮਿੰਨਾ ਚਾਨਣ ਦੋਹਾਂ ਦੇ ਚਿਹਰਿਆਂ 'ਤੇ ਪੈ ਰਿਹਾ ਸੀ। ਮਹੰਤਾ ਆਪਣੀ ਵਹੁਟੀ ਦੀਆਂ ਵੱਡੀਆਂ ਉਂਗਲਾਂ ਵੇਖ ਬੋਲਿਆ ਸੀ, ਤੇਰੀਆਂ ਉਂਗਲਾਂ ਵੇਖ ਯਾਦ ਆ ਗਿਆ, ਧੁੰਦਲੀ ਧੁੰਦਲੀ ਯਾਦ ਆ, ਮੇਰੀ ਭੈਣ ਹੁੰਦੀ ਸੀ, ਉਹਦੀਆਂ ਉਂਗਲਾਂ ਵੀ ਇੱਥੋਂ ਹੀ ਵੱਢੀਆਂ ਗਈਆਂ ਸਨ ਟੋਕੇ ਨਾਲ, ਮੈਂ ਛੋਟਾ ਜਿਹਾ ਸੀ। ਉਹਦਾ ਨਾਂ ਵੀ ਸੱਚੋ ਸੀ ਜਾਂ ਹੋਰ ਕੋਈ ਇਹੋ ਜਿਹਾ ਹੀ, ਉਹ ਆਪਣੀ ਕਹਾਣੀ ਦੱਸਦਾ ਰਿਹਾ ਸੀ। ਵਹੁਟੀ ਦਾ ਚਿਹਰਾ ਫੱਕ ਹੁੰਦਾ ਗਿਆ, ਅੱਖਾਂ ਸੌਣ ਭਾਦੋਂ ਬਣ ਗਈਆਂ। ਤੂੰ ਕਿਉਂ ਇੰਨਾ ਰੋਣ ਲੱਗ ਪਈ, ਜ਼ਿੰਦਗੀ 'ਚ ਬਹੁਤ ਕੁਝ ਵਾਪਰ ਜਾਂਦਾ, ਨਹੀਂ ਨਾ ਲੜਿਆ ਜਾਂਦਾ ਕਿਸਮਤ ਨਾਲ। ਮਹੰਤੇ ਨੇ ਇਹਨੂੰ ਆਪਣੀ ਬੁੱਕਲ 'ਚ ਲੈਣਾ ਚਾਹਿਆ ਤਾਂ ਅਚਾਨਕ ਤਬੀਅਤ ਖਰਾਬ ਹੋਣ ਦਾ ਬਹਾਨਾ ਬਣਾ ਪਾਸੇ ਹੋ ਗਏ। ਦੂਜੇ ਦਿਨ ਸਵੇਰੇ ਸਵਖਤ ਹੀ ਮਹੰਤਾ ਤਾਂ ਖੇਤ ਨੂੰ ਉੱਠ ਗਿਆ। ਦੁਪਹਿਰ ਵੇਲੇ ਘਰ ਆਇਆ ਤਾਂ ਵੇਖ ਲੇਰ ਹੀ ਨਿਕਲ ਗਈ, ਸਾਰਾ ਸਰੀਰ ਪਾਣੀ ਬਣ ਗਿਆ। ਵਹੁਟੀ ਗਲ 'ਚ ਚੁੰਨੀ ਪਾਈ, ਲਟੈਣ ਨਾਲ ਤੋਰੀਆਂ ਵਾਂਗੂ ਲਮਕ ਰਹੀ ਸੀ, ਗਿੱਠ ਜੀਭ ਬਾਹਰ ਸੀ, ਆਨੇ ਫੁੱਲ ਕੇ ਬਾਹਰ ਆਏ ਪਏ ਸਨ। ਕੋਲ ਹੀ ਪੰਜਾਬੀ 'ਚ ਲਿਖੀ ਚਿੱਠੀ ਪਈ ਸੀ ਜੋ ਸਾਦੇ ਜਿਹੇ ਵਰਕੇ 'ਤੇ ਸੀ, ਜਿਸ 'ਚ ਲਿਖਿਆ ਸੀ ਕਿ ਉਹਦੀ ਭੈਣ ਸੱਚੋ ਹੀ ਸੀ। ਬਾਪੂ ਉਹਨਾਂ ਨੂੰ ਕਈ ਦਿਨ ਉਡੀਕਣ ਬਾਅਦ ਇੱਕ ਕਾਫਲੇ ਨਾਲ ਇੱਧਰ ਆ ਗਿਆ ਸੀ। ਬਾਪੂ ਬੂੜ ਸਿੰਘ ਦੱਸਦਾ ਹੁੰਦਾ ਸੀ, ਤੁਹਾਡੇ ਰਿਸ਼ਤੇਦਾਰਾਂ ਤੋਂ ਇੱਧਰ ਆ ਕੇ ਬਹੁਤ ਪੁੱਛ ਪੜਤਾਲ ਕੀਤੀ ਸੀ ਪਰ ਕੋਈ ਉੱਗ ਸੁੱਗ ਨਹੀਂ ਨਿਕਲੀ। ਬੇਬੇ ਦੇ ਨਾਨਕੇ ਫਿਰੋਜ਼ਪੁਰ ਕੋਲ ਕਿਸੇ ਪਿੰਡ ਸਨ, ਗੋਲੇ ਵਾਲੇ ਤੋਂ ਉਤਰਨਾ ਪੈਂਦਾ ਸੀ, ਤੂਤਾਂ ਕੋਲ ਸੀ ਕੋਈ ਪਿੰਡ, ਉਹਨਾਂ ਹੀ ਦੱਸਿਆ ਸੀ ਕਿ ਉਹ ਤਾਂ ਤੈਨੂੰ ਲੈ ਕੇ ਤੁਰ ਗਈ ਸੀ, ਬਾਅਦ 'ਚ ਕੀ ਬਣਿਆ ਉਹਨਾਂ ਨੂੰ ਕੋਈ ਪਤਾ ਨਹੀਂ, ਥੋੜ੍ਹੀ ਘਣੀ ਜਿਹੜੀ ਉੱਧਰ ਜ਼ਮੀਨ ਸੀ ਉਹ ਇੱਥੇ ਅਲਾਟ ਹੋ ਗਈ। ਉਫ ਹੁਣ ਇਹ ਗੱਲਾਂ ਲਿਖਣ ਦਾ ਕੀ ਫਾਇਦਾ,
ਅਣਜਾਣੇ 'ਚ ਜੋ ਹੋਇਆ ਰਿਸ਼ਤਿਆਂ ਦੇ ਨਿਯਮ ਤੋਂ ਉਲਟ ਹੋਇਆ। ਕੁਦਰਤ ਨੇ ਇਹ ਕਹਿਰ ਆਪਣੇ 'ਤੇ ਕਿਉਂ ਵਰਤਾਇਆ ਕੀ ਜਾਣਾ, ਪਰ ਇਹਦਾ ਭਾਂਡਾ ਵੀ ਅਖੌਤੀ ਲੀਡਰਾਂ ਸਿਰ। 1947 ਨੇ ਕਹਿਰ ਖੌਰੇ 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 ਕਿੱਥੇ ਢਾਏ ਹੋਣਗੇ। ਆਪਾਂ ਹੁਣ ਇੱਕ ਦੂਜੇ ਦੇ ਮੱਥੇ ਲੱਗਣ ਦੇ ਕਾਬਲ ਨਹੀਂ ਰਹੇ। ਦੋ ਰਾਤਾਂ ਇਕੱਠੀਆਂ ਬਿਤਾਉਣ ਨਾਲ ਬਹੁਤ ਕੁਝ ਬਦਲ ਗਿਆ। ਕਾਸ਼ ਮੇਰੀਆਂ ਉਂਗਲਾਂ ਪਹਿਲੀ ਰਾਤ ਕਿਤੇ ਤੇਰੀ ਨਜ਼ਰ ਪੈ ਜਾਂਦੀਆਂ। ਇਹ ਭੈਣ ਭਰਾ ਦਾ ਰਿਸ਼ਤਾ ਕਲੰਕ ਨਾ ਹੁੰਦਾ। ਮੈਂ ਜਾ ਰਹੀ ਹਾਂ, ਕੀ ਲਿਖਾਂ? ਨਾ ਵੀਰ ਲਿਖ ਸਕਦੀ ਹਾਂ, ਜਿਸ ਸ਼ਬਦ ਨੂੰ ਸਾਰੀ ਉਮਰ ਤਰਸਦੀ ਰਹੀ, ਨਾ ਕੁਛ ਹੋਰ। ਸੱਚਿਆਰੋ ਚਿੱਠੀ ਪੜ੍ਹ। ਜੋ ਹਾਲ ਮਹੰਤੇ ਦਾ ਹੋਇਆ ਉਹ ਮਹੰਤਾ ਹੀ ਜਾਣਦਾ ਸੀ। ਮਹੰਤੇ ਨੇ ਉਹ ਚਿੱਠੀ ਲੁਕੋ ਲਈ ਸੀ। ਪਿੰਡ 'ਚ ਮੌਤ ਦਾ ਕਾਰਨ ਕੁਝ ਹੋਰ ਦੱਸਿਆ ਸੀ। ਮਹੰਤੇ ਦੇ ਸਾਊ ਸੁਭਾਅ ਬਾਰੇ ਲੋਕਾਂ ਨੂੰ ਪਤਾ ਸੀ, ਇਸ ਲਈ ਲਾਸ਼ ਸਮੇਟਣ ਦੀ ਕੀਤੀ ਸੀ, ਨਹੀਂ ਪੁਲਿਸ ਬੁਲਾਵਾਂ ਹੀ ਪੈ ਜਾਣਾ ਸੀ। ਫਿਰ ਮਹੰਤਾ ਭੋਗ ਤੱਕ ਕੇ ਪਿੰਡ ਟਿਕਿਆ ਸੀ ਅਤੇ ਫਿਰ ਪਿੰਡ ਛੱਡ ਦਿੱਤਾ ਸੀ। ਮਾਨਸਿਕ ਦਬਾਅ ਬਹੁਤ ਵੱਧ ਗਿਆ ਸੀ। ਐਂ ਤੁਰਦਾ ਫਿਰਦਾ ਹਰੀ ਨੌਂ ਆ ਗਿਆ ਸੀ। ਲੋਕਾਂ ਨੂੰ ਸਦਾ ਹੀ ਹੱਸਦਾ ਦਿਸਿਆ ਸੀ, ਪਰ ਉਹਦਾ ਅੰਦਰ ਕਿਵੇਂ ਹਜ਼ਾਰਾਂ ਭੱਠੀਆਂ 'ਚ ਪਿਆ ਸੜਦਾ ਰਹਿੰਦਾ ਸੀ ਕੋਈ ਨਹੀਂ ਜਾਣਦਾ ਸੀ। ਪਿੰਡ ਦਿਆਂ ਲੋਕਾਂ ਲਈ ਉਹ ਕੁਝ ਚਿਰ ਯਾਦ ਰਹਿ ਚੇਤਿਆਂ 'ਚ ਖੁਰਚਿਆ ਗਿਆ ਹੋ, ਪਰ ਉਹ ਮੁੜ ਜਨੇਰ ਵੱਲ ਨਹੀਂ ਗਿਆ ਸੀ। ਡਾਇਰੀ ਪੜ੍ਹ ਕੇ ਹੀ ਗੁਲਾਬਦਾਸ ਨੂੰ ਪਤਾ ਲੱਗਾ ਕਿ ਉਹਨੇ ਸਾਰੀ ਡਾਇਰੀ ਰੋਂਦਿਆਂ ਹੀ ਪੜ੍ਹੀ ਸੀ। ਬਾਹਰ ਅਜੇ ਵੀ ਹਨੇਰਾ ਸੀ, ਮਲਾਗਰ ਹੋਣਾ ਦੇ ਘਰਾੜੇ ਅਜੇ ਵੀ ਚਾਲੂ ਸੀ। ਫਿਰ ਗੁਲਾਬਦਾਸ ਮਹੰਤ ਦਾਸ ਦੇ ਸਿਵੇ ਵੱਲ ਬਿਟਰ ਬਿਟਰ ਝਾਕਦਾ ਰਿਹਾ। 10ਵੀਂ 'ਤੇ ਮਹੰਤ ਦਾਸ ਦਾ ਭੋਗ ਪਾ ਮਹੰਤੀ ਦੀ ਪੱਗ ਗੁਲਾਬਦਾਸ 'ਤੇ ਬਣਾ। ਅੰਗ 11 ਮਹੰਤ ਦਾਸ ਦੇ ਭੋਗ ਤੱਕ ਤਾਂ ਡੇਰੇ 'ਚ ਪਿੰਡ ਵਾਲਿਆਂ ਦੀ ਆਵਾਜ਼ਾਈ ਪੂਰੀ ਬਣੀ ਰਹੀ। ਪਰ ਫਿਰ ਪਹਿਲਾਂ ਵਾਂਗ ਹੀ ਕੋਈ ਸ਼ਰਧਾਵਾਨ ਮੱਥਾ ਟੇਕਣ ਆਉਂਦਾ ਜਾਂ ਕੋਈ ਬੀਬੀ ਧਾਗੇ ਤਵੀਤ ਵਾਲੀ। ਗੁਰਾ ਫੌਜੀ ਅਤੇ ਮਲਾਗਰ ਸੱਥ 'ਚ ਉੱਠ ਕੇ ਆ ਬੈਠਦੇ। ਤਾਸ਼ ਖੇਡਣ ਵਾਲਿਆਂ ਦਾ ਰੌਲਾ ਜਦ ਝੱਲਿਆ ਨਾ ਜਾਂਦਾ ਤਾਂ ਮਲਾਗਰ ਹੀ ਆਖਦਾ, ਆ ਚੱਲੀਏ ਵੀ ਫੌਜੀ ਆ, ਡੇਰੇ 'ਚ ਬਹਿੰਦੇ ਹਾਂ, ਝੱਟ ਇਹਨਾਂ ਰੌਲਾ ਪਾਈ ਜਾਣਾ। ਚੱਜ ਦੀ ਗੱਲ ਕਰਨੀ ਕੋਈ ਨਹੀਂ, ਰੌਲਾ ਪਾਈ ਜਾਣਾ, ਰੋਈ ਜਾਣਾ। ਤਾਸ਼ ਖੇਡਣ ਵਾਲੇ ਰੋਂਦੇ ਹੀ ਹੁੰਦੇ ਆ ਅਤੇ ਉੱਠ ਕੇ ਡੇਰੇ ਆ ਜਾਂਦੇ ਅਤੇ ਪੁਰਾਣੇ ਵੇਲਿਆਂ ਦੀਆਂ ਗੱਲਾਂ ਛੇੜ ਲੈਂਦੇ। ਵੇਖ ਬਾਈ ਮਲਾਗਰ ਸਿਆਂ, ਹੁਣ ਤਾਂ ਸਾਰੀ ਗੱਲ ਹੀ ਹੋਰ ਆ, ਅੱਗੇ ਕੋਈ ਗੱਲ ਹੋਣੀ ਕਿੱਡਾ ਵੀ ਵਕੂਵਾ ਕਿਉਂ ਨਾ ਹੋਣਾ। ਕਿੰਨੇ ਚਿਰਾਂ ਬਾਅਦ ਪਿੰਡ 'ਚ ਪਤਾ ਲੱਗਦਾ ਸੀ, ਹੁਣ ਤਾਂ ਸਾਲੀ ਮਿੰਟੋ ਮਿੰਟ ਹੀ ਖਬਰ ਪਹੁੰਚ ਜਾਂਦੀ ਹੈ। ਜਦੋਂ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ ਸੀ, ਨਾਲੋਂ ਨਾਲ ਟੈਲੀਵਿਜ਼ਨ 'ਤੇ ਵਿਖਾਈ ਵੀ ਜਾਂਦੇ ਸੀ। ਸੁਣਦੇ ਹਾਂ ਪਤਾ ਨਹੀਂ ਫੋਟੋ ਕਿਵੇਂ ਲਾਈ ਹੋ, ਧੜੁੱਕੇ ਪੈਂਦੇ ਹਾਂ 'ਚ। ਗਿਆਨੀ ਜੈਲ ਸਿੰਘ ਦਾ ਉਦੋਂ ਤਾਂ ਹੀ ਪਤਾ ਲੱਗਾ ਸੀ ਵੀ ਹਰਿਮੰਦਰ ਸਾਹਿਬ 'ਚ ਸਣੇ ਜੁੱਤੀ ਗਿਆ ਸੀ, ਕੀ ਪਤਾ ਫੋਟੋ ਬਾਹਰ ਗਈ ਹੋਵੇ। ਗਿਆਨੀ ਗੁਰਮੁਖ ਬੰਦਾ ਸੀ, ਜੁੱਤੀ ਕਿਵੇਂ ਨਾ ਲਾਈ ਹੋਵੇ, ਗੱਲ ਦਿਲ ਨਹੀਂ ਲੱਗਦੀ। ਗੁਰਾ ਸਿਆਂ ਫੋਟੋ ਕਿਤੋਂ ਦੀ ਹੋਰ ਵੀ ਹੋ ਸਕਦੀ ਹੈ, ਮਲਾਗਰ ਇਹ ਗੱਲ ਅੱਜ ਵੀ ਨਹੀਂ ਮੰਨ ਰਿਹਾ ਸੀ, ਉਦੋਂ ਵੀ ਨਹੀਂ ਸੀ ਮੰਨੀ। ਆਹੋ ਹੋ ਸਕਦਾ, ਹੋ ਕੀ ਨਹੀਂ ਸਕਦਾ, ਗੱਲ ਤਾਂ ਆਪਾਂ ਪੁਰਾਣੇ ਵੇਲਿਆਂ ਦੀ ਕਰਦੇ ਸੀ, ਐਵੇਂ ਗੱਲ ਇੱਧਰ ਮੋੜਾ ਖਾ ਗਈ। ਆਪਾਂ ਹੁਣ ਮਹੰਤ ਦਾਸ ਜੀ ਦੇ ਫੁੱਲ ਨਹਿਰ 'ਚ ਪਰਵਾਹ ਆਉਂਦੇ ਸੀ, ਉਹ ਵੀ ਵੇਲਾ ਸੀ ਜਦੋਂ ਗੰਗਾ ਜਾਂਦੇ ਸੀ ਅਤੇ ਜਾਂਦੇ ਵੀ ਤੁਰਕੇ ਸੀ, ਦੋ ਦੋ ਮਹੀਨੇ ਨਹੀਂ ਸੀ ਮੁੜਦੇ। ਮੇਰੀ ਬੇਬੇ ਦੱਸਦੀ ਹੁੰਦੀ ਸੀ, ਮਰੇ ਨੂੰ ਤਾਂ ਰੋਣਾ ਹੀ ਸੀ ਜਿਹੜਾ ਫੁੱਲ ਲੈ ਕੇ ਗਿਆ ਹੋਣਾ, ਮਗਰ ਉਹਨੂੰ ਰੋਈ ਜਾਂਦੇ ਸੀ ਜਿਉਂਦਾ ਮੁੜੂ ਕੇ ਨਾ। ਆਹੋ ਆਪਣੇ ਇੱਕ ਸ਼ਾਮੇ ਨਾਂ ਦਾ ਬੰਦਾ ਹੁੰਦਾ ਸੀ, ਉਹ ਆਪਣੇ ਬਾਪੂ ਦੇ ਫੁੱਲ ਲੈ ਕੇ ਗਿਆ ਅਤੇ ਦੂਜੇ ਦਿਨ ਮੁੜ ਆਇਆ। ਜਦੋਂ ਉਹਨੂੰ ਪੁੱਛਿਆ ਕਿ ਕੀ ਗੱਲ ਹੋ ਗਈ ਮੁੜ ਆਇਆ, ਤਾਂ ਕਹਿੰਦਾ ਖਾਲੀ ਨਹੀਂ ਮੁੜ ਕੇ ਆਇਆ, ਫੁੱਲ ਪਾ ਕੇ ਆਇਆ। ਫਲਾਣੇ ਸੂਏ 'ਤੇ ਜਾ ਕੇ ਬਾਪੂ ਤਾਂ ਵੀਰ ਹੀ ਗਿਆ, ਲੱਤ ਨਾ ਲਾਵੇ ਆਖੇ, ਗੋਡਿਆਂ ਤੋਂ ਮੈਥੋਂ ਨਹੀਂ ਤੁਰ ਹੁੰਦਾ, ਇੱਥੇ ਹੀ ਛੱਡ ਦੇ, ਗੰਗਾ ਗੁੰਗਾ ਮੈਂ ਨਹੀਂ ਜਾਣਾ। ਦੱਸੋ ਫਿਰ ਮੈਂ ਕੀ ਕਰਦਾ, ਬਾਪੂ ਦੇ ਆਖੇ ਤਾਂ ਲੱਗਣਾ ਹੀ ਸੀ। ਮੈਨੂੰ ਕਹਿੰਦਾ ਜਿਹੜਾ ਗੰਗਾ 'ਤੇ ਖਰਚ ਹੋਣਾ ਨਾ ਉਹਦਾ ਘਿਓ ਲੈ ਕੇ ਖਾ ਲਈ, ਮੈਂ ਆਉਂਦਾ ਘਿਓ ਲੈ ਆਇਆ। ਇਹ ਜਾ ਸੀ ਉਹ ਗੁਰੇ ਨੇ ਦੱਸਿਆ ਤਾਂ ਸਾਰੇ ਹੱਸ ਪਏ। ਗੁਲਾਬਦਾਸ ਵੀ ਹੱਸ ਪਿਆ ਅਤੇ ਬੋਲਿਆ, ਉਦੋਂ ਦੱਸਦੇ ਆ ਲੋਕ ਘਿਓ ਬਹੁਤ ਖਾਂਦੇ ਸੀ, ਪੰਜੀਰੀ ਰਲਾ ਲੈਂਦੇ, ਦਾਲ ਪਾਣੀ 'ਚ ਵੀ ਰੁੱਖਾ ਵੀ ਖਾਈ ਜਾਂਦੇ। ਸਹੀ ਗੱਲ ਮਹਾਨ ਜੀ, ਵੇਲੇ ਵੇਲੇ ਦੀਆਂ ਗੱਲਾਂ। ਪਹਿਲਾਂ ਲੋਕ ਬੁੜੇ ਨੂੰ ਵੱਡਾ ਕਰਦੇ ਸੀ ਤਾਂ ਪਿੰਡ 'ਚ ਤੁਲਮਾਂ ਦੇ ਸੀ ਘਿਓ ਦਾ ਕੜਾਹ ਜਾਂਦਾ ਸੀ 3 ਮੇਲ ਦਾ, ਫਿਰ ਸੂਜੀ ਦਾ ਵੀ ਜਾਣ ਲੱਗ ਪਿਆ। ਸੂਜੀ ਘਿਓ ਘੱਟ ਪੀਂਦੀ ਹੈ, ਸਾਰੇ ਪਿੰਡ ਨੇ ਭਾਂਡੇ ਲੈ ਕੇ ਆ ਜਾਣਾ, ਤੜਵਈ ਨੇ ਤੋਲ ਤੋਲ ਭਾਂਡਿਆਂ 'ਚ ਪਾਈ ਜਾਣਾ ਅਤੇ ਕਾਪੀ 'ਤੇ ਲਿਖੀ ਜਾਣਾ। ਤਕੜੇ ਘਰ ਗਦੌੜਾ ਵੀ ਫੇਰਦੇ ਸੀ, ਜਿਹੜਾ ਬੁੜੇ ਬੁੜੀ ਨੂੰ ਵੱਡਾ ਨਹੀਂ ਕਰਦਾ ਸੀ ਸਾਰੀ ਉਮਰ ਦਾ ਮਿਹਣਾ ਹੁੰਦਾ ਸੀ। ਹੁਣ ਲੋਕ ਸੌਖੇ ਸੀ ਉਹਨਾਂ ਵੇਲਿਆਂ 'ਚ, ਨਾ ਰੇਹ ਦਾ ਫਿਕਰ ਨਾ ਸਪਰੇਅ ਦਾ, ਖੇਤੀ 'ਤੇ ਕੋਈ ਖਰਚਾ ਨਹੀਂ ਆਉਂਦਾ ਸੀ। ਮਾਰੂ ਖੇਤਾਂ 'ਚ ਪਹਿਲਾਂ
ਗਿੱਲ ਦਬਾਉਣੀ, ਬਿਜਾਈ ਵੇਲੇ ਛੋਲੇ ਬੀਜਾਉਣੇ, ਇੱਕ ਅੱਧ ਮੀਂਹ ਪੈ ਜਾਣਾ ਤਾਂ ਝਾਲੀ ਬਣ ਜਾਣੇ। ਪਹਿਲਾਂ ਛੋਲੀਏ ਦੀ ਸਬਜ਼ੀ ਖਾਣੀ, ਸਾਲਾ ਮੀਟ ਕਿਹੜਾ ਰੀਸ ਕਰਦਾ ਸੀ, ਫਿਰ ਗੱਦਰ ਜੇ ਹੋ ਜਾਣੇ ਤਾਂ ਹੋਲਾਂ ਭੁੰਨਣੀਆਂ, ਬਲਦਾਂ ਦੀਆਂ ਬੰਨਾਂ ਛੱਡੀਆਂ ਹੋਈਆਂ ਹੋਣੀਆਂ ਖਾ ਖਾ ਛੋਲੇ, ਮਿੱਸੀਆਂ ਰੋਟੀਆਂ ਉੱਤੇ ਮੱਖਣੀ ਪਾ ਕੇ ਲੱਸੀ ਨਾਲ ਖਾਣ ਦਾ ਜਿਹੜਾ ਨਜ਼ਾਰਾ ਹੋਣਾ, ਬੱਲੇ ਬੱਲੇ ਉਹ ਵੇਲੇ ਉਦੋਂ ਹੀ ਸੀ। ਮਲਾਗਰ ਨੇ ਆਖਿਆ, ਮੂੰਹ ਐਂ ਕਰ ਲਿਆ ਜਿਵੇਂ ਪਾਣੀ ਭਰ ਆਇਆ ਹੋਵੇ, ਤਾਂ ਹੀ ਤਾਂ ਬਿਮਾਰੀਆਂ ਨਹੀਂ ਨੇੜੇ ਆਉਂਦੀਆਂ ਸੀ। ਸਾਰੀ ਸਾਰੀ ਰਾਤ ਖੇਤ ਗੰਨੇ ਚੁੱਪੀ ਜਾਣੇ, ਛੱਲੀਆਂ ਚੱਬੀ ਜਾਣੀਆਂ ਭੁੰਨ ਭੁੰਨ, ਹੁਣ ਤਾਂ ਕਮਾਦ ਹੀ ਹੋਰ ਆ, ਪੋਨੇ ਅਰਗਾ ਹੈ ਹੀ ਨਹੀਂ, ਜੇ ਕਿਸੇ ਦੇ ਹੈ ਵੀ ਤਾਂ ਗੰਨਾ ਛਿੱਲ ਹੀ ਨਹੀਂ ਹੁੰਦਾ। ਪਹਿਲੀ ਗੱਲ ਆ, ਕੋਈ ਬੀਜਦਾ ਹੀ ਨਹੀਂ, ਕੀ ਗੱਲਾਂ ਕਰੀਏ। ਦੇਸੀ ਮੇਥੇ ਹੋਣੇ, ਭੁਰਜੀ ਤਾਂ ਭੁਰਜੀ, ਰੋਟੀਆਂ ਦੇ ਸੰਨ 'ਚ ਪਾ ਕੇ ਦੌੜਾਂ ਪਕਾਈਆਂ ਹੋਣੀਆਂ, ਕਿਹੜੀਆਂ ਗੱਲਾਂ ਮਹਿਕਾਂ ਆਉਣੀਆਂ। ਕੇਰਾਂ ਸੀ ਮਲਾਗਰ ਸਿੰਘ, ਘਰਾੜੀ ਅਤੇ ਗੁੜ ਕੱਢੀਏ, ਉਦੋਂ ਅਜੇ ਮੈਂ ਭਰਤੀ ਨਹੀਂ ਹੋਇਆ ਸੀ, ਮਗਰੋਂ ਹੁੰਦਾ ਆਪਣੇ ਚੇਤੂ ਮਹਿਰਾ ਹੁੰਦਾ ਸੀ, ਸੱਚ ਜਾਣਿਓ ਤਿੰਨ ਸਿਰ ਪੱਕਾ ਗੁੜ ਖਾ ਗਿਆ ਪੱਤ ਲੱਥੀ ਤੋਂ, ਹੁਣ ਕੋਈ ਮੈਨੂੰ ਤਿੰਨ ਤੋਲੇ ਖਾ ਕੇ ਵਿਖਾਵੇ। ਗੁਰੇ ਨੇ ਦੱਸਿਆ, ਦੋ ਤਿੰਨ ਜਣੇ ਹੋਰ ਆ ਬੈਠੇ, ਹੁਣ ਤਾਂ ਕਿਸੇ ਦੀ ਚਾਹ 'ਚ ਖੰਡ ਵੱਧ ਪੈ ਜਾਏ ਚੀਕਾਂ ਮਾਰਨ ਲੱਗ ਪੈਂਦਾ, ਨਾ ਨਾ ਮੈਨੂੰ ਸ਼ੂਗਰ ਆ, ਨਾਲੇ ਪੀਣੀ ਇੱਕ ਪਿਆਲੀ ਹੁੰਦੀ ਹੈ ਭਰਾਓ, ਮੈਨੂੰ ਤਾਂ ਸੱਚੀ ਗੱਲ ਆ, ਸਾਲਾ ਜਿੰਨਾ ਚਿਰ ਚਾਹ ਦਾ ਡੋਲ ਭਰਿਆ ਨਾ ਹੋਵੇ ਸ਼ਹਿਦ ਅਰਗੀ ਦਾ ਸਵਾਦ ਹੀ ਨਹੀਂ ਆਉਂਦਾ, ਸੱਚੀ ਗੱਲ। ਇੱਕ ਜਣਾ ਹੋਰ ਬੋਲਿਆ, ਤਰੱਕੀ ਜ਼ਰੂਰ ਕੀਤੀ ਆ, ਕੋਈ ਝੂਠ ਨਹੀਂ, ਪਰ ਗੁਆਇਆ ਵੀ ਬਹੁਤ ਕੁਝ ਆ। ਜਦੋਂ ਕਣਕ ਮੰਗ ਪਾ ਕੇ ਵੱਢਦੇ ਸੀ, ਇਹ ਤਾਂ ਕੱਲ੍ਹ ਦੀਆਂ ਗੱਲਾਂ, ਮੰਗ ਪਾ ਕੇ ਛੱਪੜ 'ਚੋਂ ਗੁੰਮੇ ਕੱਢਣੇ, ਇੱਟਾਂ ਕੱਢਣੀਆਂ, ਪਾਲੀ ਦੀਆਂ ਕਦੀ ਸੈਂਚੇ ਦੀਆਂ, ਜਿਹੋ ਜਿਹਾ ਵੇਲਾ ਹੋਣਾ, ਹੁਣ ਚੱਕ ਲਓ ਕੋਈ ਵਹਿੰਗੀ ਮਿੱਟੀ ਦੀ ਭਰ ਕੇ, ਕਿੱਡੇ ਕਿੱਡੇ ਘਾਣ ਹੋਣੇ। ਆਹੋ ਇੱਟਾਂ ਪੱਥਣ ਤੋਂ ਪਹਿਲਾਂ ਦੱਸਦੇ ਆ, ਕੜੀਆਂ ਵੱਢ ਕੇ ਰੱਖ ਲੈਣੀਆਂ, ਫਿਰ ਮਿਸਤਰੀ ਤੋਂ ਬਣਵਾ ਲੈਣੀਆਂ। ਇਹ ਕੜੀਆਂ ਕੀ ਹੁੰਦੀਆਂ ਸੀ, ਇੱਕ ਮੁੰਡੂ ਜਿਹਾ ਬੋਲਿਆ ਜੋ ਹੁਣੇ ਆ ਬੈਠਾ ਸੀ ਡੇਰੇ 'ਚ, ਵੜਿਆ ਤਾਂ ਤਾਸ਼ ਵਾਲਿਆਂ ਕੋਲੋਂ ਉੱਠ ਪਾਣੀ ਪੀਣ ਸੀ, ਪਰ ਗੱਲਾਂ ਚੰਗੀਆਂ ਲੱਗੀਆਂ ਤਾਂ ਬੈਠ ਗਿਆ। ਦਰਖਤਾਂ ਤੋਂ ਸੋਟੀਆਂ ਜਿਹੀਆਂ ਵੱਡੀਆਂ ਹੁੰਦੀਆਂ ਸੀ ਛਾਂਗ ਕੇ, ਉਹਦਾ ਵਿੰਗ ਕੱਢਣ ਲਈ ਸਿਰੇ 'ਤੇ ਸੱਲ ਪਾ ਕੇ ਗੁੱਲੀ ਜੀ ਪਾਈ ਹੁੰਦੀ ਸੀ, ਤੋੜੇ 'ਤੇ ਟਿਕਾਉਣ ਨੂੰ, ਤੋੜਾ ਲਟੈਨ 'ਤੇ ਟਿਕਿਆ ਹੁੰਦਾ ਸੀ। ਕਾਲੀ ਸਮਿੰਦਰ ਕੇ ਇੱਕ ਕੋਠਾ ਖੜਾ ਹੈ, ਅਜੇ ਤੂੜੀ ਪਾਉਂਦੇ ਆ, ਵੇਖ ਆਈ ਜਾ ਕੇ ਬਹੁਤ ਪੁਰਾਣਾ ਕੋਠਾ, ਉਠਾਇਆ ਨਹੀਂ ਉਹਨਾਂ, ਮਲਾਗਰ ਨੇ ਦੱਸਿਆ। ਅਤੇ ਗੁਰਾਂ ਸਿੰਘ ਉਹਨੇ ਆਖਿਆ ਕਿ ਚਿੜੀਆਂ ਦਾ ਬਸੇਰਾ ਵੀ ਉਦੋਂ ਇਹ ਕੜੀ ਕਾਠ ਵਾਲੇ ਕੋਠੇ ਹੀ ਹੁੰਦੇ ਸੀ। ਵੇਲੇ ਵੇਲੇ ਦਾ ਮੰਗਲ ਆ, ਗੁਲਾਬ ਦਾਸ ਨੇ ਹੁੰਗਾਰਾ ਦਿੱਤਾ, ਛੋਟੇ ਮਹੰਤ ਜੀ ਉਹਨਾਂ ਵੇਲਿਆਂ ਦੀ ਕੀ ਗੱਲ ਕਰੀਏ, ਤੀਵੀਆਂ ਮੰਜਾ ਖੜਾ ਕਰਕੇ ਇਸ਼ਨਾਨ ਕਰਦੀਆਂ ਸੀ, ਇੰਨਾ ਦਿਮਾਗ ਨਹੀਂ ਕਰਦਾ ਸੀ ਲੋਕਾਂ ਦਾ ਕਿ ਮਾੜਾ ਮੋਟਾ ਬਲਗਨ ਜਿਹਾ ਹੀ ਵਲ ਦਈਏ। ਆਪਣੀ ਬੁੜੀ ਨਾਮੋ ਹੁੰਦੀ ਸੀ, ਉਹ ਇਸ਼ਨਾਨ ਪਾਣੀ ਕਰੀ ਜਾਂਦੀ, ਵਿਰੋਲਾ ਪਿਆ, ਖੜਾ ਕੀਤਾ, ਮੰਜਾ ਡਿੱਗ ਪਿਆ, ਲੀੜੇ ਵਿਰੋਲਾ ਲੈ ਗਿਆ, ਦੱਸਦੇ ਆ ਨਾਮੋ ਵਿਹੜੇ 'ਚ ਘੁੱਕੀ ਫਿਰ ਉਵੇਂ ਮੂੰਹ ਜਵਾਨੀ। ਗੁਰੇ ਨੇ ਦੱਸਿਆ ਤਾਂ ਕੌਣ ਥੋੜ੍ਹਾ ਹੱਸੇ। ਫਿਰ ਗੁਲਾਬ ਦਾਸ ਨੇ ਸੇਵਾਦਾਰ ਨੂੰ ਆਵਾਜ਼ ਦਿੱਤੀ ਕਿ ਉਹ ਚਾਹ ਬਣਾਵੇ, ਅਤੇ ਆਪ ਉੱਥੋਂ ਉੱਠ ਵਰਾਂਡੇ 'ਚ ਤਖ਼ਤ ਪੋਸ਼ 'ਤੇ ਆ ਪਿਆ, ਪੈਨੇ ਭੈਣ ਸੀਮਾ ਦੀ ਯਾਦ ਆ ਗਈ। ਗੁਲਾਬ ਦਾਸ ਨੂੰ ਉਹ ਦਿਨ ਅੱਜ ਵੀ ਯਾਦ ਸੀ ਜਦੋਂ ਨੇ ਅਖ਼ਬਾਰ 'ਚ ਖਬਰ ਪੜ੍ਹੀ ਸੀ, ਇਸ ਤਖ਼ਤ ਪੋਸ਼ 'ਤੇ ਬੈਠਾ ਸੀ, ਖਬਰ ਪਿੰਡ ਦੀ ਨਹੀਂ ਉਹਦੇ ਘਰ ਦੀ ਸੀ, ਖਬਰ ਪੜ੍ਹ ਕੇ ਉਹ ਝੰਝੋੜਿਆ ਗਿਆ। ਖਬਰ ਪੂਰੀ ਵੱਡੀ ਸੀ, ਪੂਰੇ ਕੋਲਮ 'ਤੇ, ਅਤੇ ਲਿਖੀ ਵੀ ਵੇਰਵੇ ਨਾਲ ਗਈ ਸੀ, ਪੜ੍ਹ ਕੇ ਉਹ ਤੋਂ ਆਪਣਾ ਰੋਣ ਨਹੀਂ ਥੰਮਿਆ ਗਿਆ ਸੀ। ਖਬਰ ਬਾਰੇ ਮਹੰਤ ਦਾਸ ਨੂੰ ਵੀ ਦੱਸਦਾ ਸੀ, ਮਹੰਤ ਦਾਸ ਨੇ ਦਿਲਾਸਾ ਦਿੱਤਾ ਸੀ ਅਤੇ ਆਖਿਆ ਸੀ ਕਿ ਜੇ ਉਹ ਆਪਣੀ ਭੈਣ ਨੂੰ ਮਿਲਣਾ ਚਾਹੁੰਦਾ ਤਾਂ ਮਿਲ ਆਵੇ, ਪਰ ਉਸ ਵੇਲੇ ਤਾਂ ਗੁਲਾਬ ਦਾਸ ਨੇ ਨਾਂ 'ਚ ਸਿਰ ਫੇਰਤਾ ਸੀ। ਫਿਰ ਉਹ ਆਨੰਦਪੁਰ ਦਾ ਬਹਾਨਾ ਬਣਾ ਕੇ ਆਇਆ ਸੀ, ਸੋਚਿਆ ਸੀ ਮਨਾ ਮਹੰਤ ਦਾਸ ਜੀ ਇਹ ਨਾ ਸੋਚਣ ਕਿ ਜਦ ਘਰ ਬਾਰ ਛੱਡ ਹੀ ਦਿੱਤਾ, ਸਾਕ ਸਕੀਰੀਆਂ ਵਾਲੀਆਂ ਨਾਲ ਕੀ ਲਗਾ, ਬਸ ਦੱਸ ਹੀ ਨਹੀਂ ਹੋਇਆ ਸੀ, ਹੋਲੇ ਮਹੱਲੇ 'ਤੇ ਜਾਣ ਦਾ ਬਹਾਨਾ ਮਾਰਨਾ ਪਿਆ ਸੀ। ਗੁਲਾਬ ਦਾਸ ਬੱਸ ਤੋਂ ਉਤਰਿਆ, ਨਕੋਦਰ ਬੱਸ ਅੱਡੇ 'ਤੇ ਕੋਈ ਜ਼ਿਆਦਾ ਭੀੜ ਨਹੀਂ ਸੀ, ਮਹਿਤਪੁਰ ਨੂੰ ਇੱਕ ਮਿੰਨੀ ਬੱਸ ਲੱਗੀ ਖੜ੍ਹੀ ਸੀ। ਮਹਿਤਪੁਰ ਪਹੁੰਚਿਆ ਸੀ ਤਾਂ ਬੱਸ ਤੋਂ ਉਤਰਨ ਸਾਰ ਇੱਕ ਰੇਹੜੀ 'ਤੇ ਖੜ੍ਹੇ ਆਦਮੀ ਨੂੰ ਪੁੱਛਿਆ ਸੀ, ਅਸੀਂ ਸੰਗੋਵਾਲ ਜਾਣਾ ਹੈ ਗੁਰਮੁਖੋ, ਉਹ ਟੈਂਪੂ ਜਾਣ ਡਿਆ ਬਾਬਾ? ਉਸ ਆਦਮੀ ਨੇ ਆਖਿਆ, ਗੁਲਾਬ ਸੋਹਣਾ ਸੁਨੱਖਾ ਸੀ, ਭਗਵਿਆਂ ਕੱਪੜਿਆਂ 'ਚ ਵੇਖ ਅਕਸਰ ਹੀ ਲੋਕਾਂ ਦਾ ਧਿਆਨ ਖਿੱਚਿਆ ਜਾਂਦਾ ਸੀ, ਕੋਈ ਗੋਰਖਨਾਥ ਦੇ ਟਿੱਲੇ ਤੋਂ ਆਏ ਪੂਰਨ ਨਾਥ ਤੁਲਨਾ ਕਰਦਾ ਸੀ, ਕੋਈ ਜੋਗੀ ਹੋ ਕੇ ਆਏ ਰਾਂਝੇ ਨਾਲ, ਤੀਵੀਆਂ ਤਾਂ ਗੁਲਾਬ ਵੱਲ ਖਾਸ ਨਿਗਾਹ ਨਾਲ ਵੇਖਦੀਆਂ ਹੁੰਦੀਆਂ ਸੀ, ਪਰ ਗੁਲਾਬ ਦਾਸ ਆਪਣੀਆਂ ਨਜ਼ਰਾਂ ਹੋਰ ਨੀਵੀਆਂ ਕਰ ਲੈਂਦਾ, ਕਈ ਵਾਰ ਤਾਂ ਉਹਨੂੰ ਇਉਂ ਲੱਗਦਾ ਜਿਵੇਂ ਉਸ ਨਾਲ ਕੋਈ ਬੀਤੀ ਦੀਆਂ ਜਾਣੂ ਹੋਣ। ਜਾਣਾ ਵਾ ਬਾਬਾ ਜੀ ਸੰਗੋਵਾਲ, ਆਓ ਬੈਠੋ ਭਰਾ, ਤੁਸੀਂ ਮਗਰ ਖੜ੍ਹ ਜਾਓ, ਬਾਬਾ ਜੀ ਨੂੰ ਬੈਠਣ ਦਿਓ, ਬੈਠੋ ਬਾਬਾ ਜੀ ਤੁਸੀਂ।
ਟੈਂਪੂ ਵਾਲੇ ਕਿੱਲੀ ਜਿਹੀ ਵਾਲੀ ਰੱਸੀ ਚੁੱਕ ਲਈ। ਇੱਕ ਮੁੱਛਲ ਜਿਹਾ ਆਦਮੀ ਤੇ ਇੱਕ ਮੁੰਡੜਾ ਜਿਹਾ ਅੱਗੋਂ ਉਤਰ ਆਏ। ਬੈਠੋ ਮਹਾਰਾਜ ਤੁਸੀਂ, ਟੈਂਪੂ ਵਾਲੇ ਨੇ ਫਿਰ ਸਤਿਕਾਰ ਨਾਲ ਆਖਿਆ। ਕਾਹਨੂੰ ਉਠਾਉਣੇ ਸੀ, ਗੁਰਮੁਖਾ ਬੈਠੇ ਰਹਿਣ ਦਿੰਦਾ ਵਿਚਾਰਿਆਂ ਨੂੰ, ਗੁਲਾਬਦਾਸ ਨੇ ਆਖਿਆ ਤੇ ਆਪਣੇ ਆਪ ਨਾਲ ਗੱਲ ਵੀ ਕੀਤੀ। ਇਹ ਭਗਵੇਂ ਕੱਪੜਿਆਂ ਨੂੰ ਸਲਾਮ ਹੋ ਰਹੀ ਹੈ ਗੁਲਾਬ ਸਿਆਂ, ਨਹੀਂ ਤੇਰੇ 'ਚ ਕੀ ਆ ਪੀਰੀ। ਦਿਨ ਚਮਲਾਂਦੇ ਨਾਲ ਟੈਂਪੂ ਸੰਗੋਵਾਲ ਅੱਡੇ 'ਤੇ ਆ ਲੱਗਾ। ਸੰਗੋਵਾਲ ਦਰਮਿਆਨਾ ਜਿਹਾ ਪਿੰਡ ਸੀ। ਉਹ ਟੈਂਪੂ ਵਾਲੇ ਨੂੰ ਕਿਰਾਇਆ ਦੇਣ ਲੱਗਾ। ਟੈਂਪੂ ਵਾਲੇ ਨੇ ਹੱਥ ਜੋੜ ਤੇ, ਨਾ ਮਹਾਰਾਜ, ਨਰਕਾਂ ਦੇ ਭਾਗੀ ਨਾ ਬਣਾਓ, ਪੈਸੇ ਉਹ ਵੀ ਤੁਸਾਂ ਤੋਂ। ਗੁਲਾਬ ਨੇ ਵੀ ਫਿਰ ਜ਼ਿਆਦਾ ਜ਼ਿੱਦ ਨਾ ਕੀਤੀ। ਐਂ ਜ਼ਰੂਰ ਸੋਚਿਆ, ਭਗਵੇਂ ਕੱਪੜੇ ਵਾਲਿਆਂ ਤੋਂ ਇਹ ਲੋਕ ਛੇਤੀ ਠੱਗੇ ਜਾਂਦੇ ਆ, ਅੰਦਰ ਨਹੀਂ ਵਹਿੰਦੇ ਕੀ ਆ ਕੀ ਨਹੀਂ। ਚੋਰ ਰਾਜਾ ਸਾਧ ਕਿੰਨੇ ਭਲੇ ਲੋਕ ਹੈ। ਫਿਰ ਉਸ ਟੈਂਪੂ ਵਾਲੇ ਤੋਂ ਹੀ ਪੁੱਛਿਆ, ਗੁਰਮੁਖਾ ਅਸੀਂ ਭੂਰੇ ਕੇ ਘਰ ਜਾਣਾ ਹੈ। ਗੁਲਾਬ ਨੇ ਅਖਬਾਰ ਵਾਲੀ ਕਟਿੰਗ ਤੋਂ ਹੀ ਨਾਮ ਪੜ ਰੱਟਾ ਲਾਇਆ ਸੀ। ਇਸ ਗੱਲ ਨੂੰ ਵੀ ਸਾਲ ਹੋ ਗਿਆ ਸੀ। ਉਹ ਕਾਕਾ ਮਹਾਰਾਜ ਜੀ ਨੂੰ ਭੂਰੇ ਕੇ ਛੱਡਿਆ। ਟੈਂਪੂ ਵਾਲੇ ਨੇ ਇੱਕ ਮੁੰਡੂ ਨੂੰ ਹਾਕ ਮਾਰੀ, ਭੂਰੇ ਕੇ ਕਿਹੜੇ ਭੂਰੇ ਕੇ, ਮੁੰਡੂ ਬੋਲਿਆ। ਗੁਲਾਬ ਨੇ ਸਾਲ ਭਰ ਪਹਿਲਾਂ ਅਖਬਾਰ 'ਚ ਛਪੀ ਖਬਰ ਦਾ ਜ਼ਿਕਰ ਕੀਤਾ। ਟੈਂਪੂ ਵਾਲਾ ਸਿਰ ਹਿਲਾ ਮੁੰਡੂ ਨੂੰ ਆ ਗਿਆ, ਉਹ ਕਾਣਿਆਂ ਦੇ ਛਾਡਾ, ਬਾਬਾ ਜੀ ਭੂਰੇ ਵਾਲੇ ਆ, ਪਿੰਡ 'ਚ ਐਂ ਨਹੀਂ ਪਤਾ ਲੱਗਦਾ। ਭੂਰੇ ਦਾ ਪਿਓ ਵੀ ਅਤੇ ਚਾਚਾ ਵੀ ਦੋਵੇਂ ਕਾਣੇ ਆ। ਆਖ ਟੈਂਪੂ ਵਾਲਾ ਨੀਵੀਂ ਪਾ ਗਿਆ, ਸ਼ਾਇਦ ਆਖੀ 'ਤੇ ਸ਼ਰਮ ਕੀਤੀ ਹੋਵੇ। ਮੁੰਡੂ ਅੱਗੇ ਲੱਗ ਤੁਰਿਆ, ਬਾਰ ਬਾਰ ਫਿਰਨੀ 'ਤੇ ਹੀ ਘਰ ਸੀ। ਦਲਾਨ 'ਚ ਟਰੈਕਟਰ ਖੜ੍ਹਾ ਸੀ। ਗੁਲਾਬ ਦਲਾਨ ਲੰਘ ਵਿਹੜੇ 'ਚ ਆ ਗਿਆ। ਸੀਮਾ ਮੱਝ ਦੀ ਧਾਰ ਕੱਢ ਕੇ ਉੱਠੀ ਸੀ। ਗੁਲਾਬ ਨੇ ਉਹਨੂੰ ਸਿਆਣਿਆ ਨਾ, ਲੂਈ ਦਾੜੀ ਹੁਣ ਦਾੜੇ 'ਚ ਬਦਲ ਚੁੱਕੀ ਸੀ। ਕਲੀਆਂ ਵਾਲਾ ਭਗਵਾਨ ਚੋਲਾ ਨਵਾਂ ਕੁੜਤਾ ਨਾਲ ਰੇਬ ਕੱਟ ਨਾਲ ਮੇਲ ਖਾਂਦਾ ਪਜਾਮਾ, ਭਗਵੀਂ ਸਿਰ 'ਤੇ ਗੋਲ ਕਰਕੇ ਬੰਨੀ ਕੂਕਿਆਂ ਵਾਂਗ ਪੱਗ, ਹੱਥ 'ਚ ਮਹੰਤ ਦਾਸ ਵਾਲੀ ਪਿੱਤਲ ਮੜੀ ਖੂੰਡੀ। ਸੀਮਾ ਹੈਰਾਨਗੀ ਨਾਲ ਝਾਕੀ, ਸੀਮੇ ਸਿਆਣਿਆ ਨਹੀਂ? ਗੁਲਾਬ ਨੇ ਆਖਿਆ। ਸੀਮਾ ਨੂੰ ਜਿਵੇਂ 440 ਵੋਲਟ ਦਾ ਝਟਕਾ ਲੱਗਾ, ਦਿਲ ਖੁਸ਼ੀ ਨਾਲ ਬੁੜਕ ਕੇ ਬਾਹਰ ਡਿੱਗਣ ਵਾਲਾ ਹੋ ਗਿਆ। ਵੀਰਾ, ਆਖ ਉਹਨੇ ਦੁੱਧ ਵਾਲੀ ਬਾਲਟੀ ਉੱਥੇ ਹੀ ਰੱਖਤੀ ਅਤੇ ਗੁਲਾਬ ਦਾਸ ਨੂੰ ਚਿੰਬੜ ਗਈ। ਵੀਰ ਮੇਰੇ ਵੀਰ, ਅੱਗੇ ਜਿਵੇਂ ਜ਼ਬਾਨ ਸਾਥ ਛੱਡ ਗਈ ਅਤੇ ਉਹ ਘਗਿਆ ਉੱਠੀ। ਬਸ ਭੈਣ ਬਸ, ਗੁਲਾਬ ਨੇ ਪਤਾ ਨਹੀਂ ਕਿਵੇਂ ਆਪਣੇ ਆਪ 'ਤੇ ਜ਼ਬਤ ਰੱਖਿਆ, ਅੱਖਾਂ 'ਚੋਂ ਇੱਕ ਹੰਝੂ ਤੱਕ ਨਾ ਡਿੱਗਣ ਦਿੱਤਾ। ਜਿੰਨਾ ਚਿਰ ਸੀਮਾ ਰੋ ਕੇ ਹੌਲੀ ਨਾ ਹੋ ਗਈ, ਗੁਲਾਬ 'ਚੋਂ ਪੀ ਰਿਹਾ। ਫਿਰ ਸੀਮਾ ਸੰਭਲੀ, ਹੇਠੋਂ ਦੁੱਧ ਦੀ ਬਾਲਟੀ ਚੁੱਕੀ ਅਤੇ ਗੁਲਾਬ ਨੂੰ ਵਰਾਂਡੇ ਵਿਚਲੀ ਬੈਠਕ 'ਚ ਬਿਠਾ ਉਹਦੇ ਕੋਲ ਹੀ ਸਟਕ ਕੇ ਬੈਠ ਗਈ ਅਤੇ ਬਿਟਰ ਬਿਟਰ ਉਹਦੇ ਮੂੰਹ ਵੱਲ ਵੇਖਣ ਲੱਗ ਪਈ, ਜਿਵੇਂ ਸਾਰੇ ਸਵਾਲ ਹੁਣੇ ਪੁੱਛ ਲੈਣਾ ਚਾਹੁੰਦੀ ਹੋਵੇ। ਕੀ ਘਰ ਆਏ ਭਰਾ ਨੂੰ ਪਾਣੀ ਧਾਣੀ ਵੀ ਨਾ ਪੁੱਛੇਂਗੀ? ਗੁਲਾਬ ਨੇ ਉਹਦਾ ਧਿਆਨ ਮੋੜਿਆ, ਮਤਾ ਫਿਰ ਰੋਣ ਲੱਗ ਪਵੇ। ਗੁਲਾਬ ਆਏ ਦੀ ਖੁਸ਼ੀ ਹੰਢਾਏ, ਵੀਰ ਵਿਛੋੜੇ ਦਾ ਦੁੱਖ ਰਲ ਗੱਡ ਹੋ ਕੇ ਉਹਦਾ ਬਲੱਡ ਹਾਈ ਚੱਕਰਾਂ 'ਚ ਲਿਆ ਰਹੇ ਸਨ। ਦਿਲ ਦੀ ਧੜਕਣ ਤੇਜ਼ ਸੀ, ਮੈਂ ਤਾਂ ਕਮਲੀ ਭੁੱਲੀ ਗਈ ਸੀ। ਆਖ ਉਹ ਪਹਿਲਾਂ ਪਾਣੀ ਦਾ ਗਲਾਸ ਲੈ ਕੇ ਆਈ, ਫਿਰ ਦੁੱਧ ਕੱਢਣ ਲਈ ਧਰਤਾ। ਉਹਨੇ ਸੋਚਿਆ, ਭੈਣ ਨਾਨਕੀ ਵੀ ਗੁਰੂ ਨਾਨਕ ਦੇਵ ਜੀ ਆਇਆ ਵੇਖ ਕਦੀ ਐਂ ਖੁਸ਼ ਹੋਈ ਹੋ, ਮੇਰਾ ਵੀਰ ਵੀ ਤਾਂ ਉਸ ਨਾਨਕ ਬਾਣੀ 'ਚ ਆਇਆ, ਅੱਜ ਕਾਂ ਕਰ ਲਾਵੇ ਸਵੇਰ ਤੋਂ, ਮੈਂ ਆਖਾਂ ਮੇਰਾ ਕੌਣ ਆਉਣ ਵਾਲਾ। ਪਰ ਕੀ ਜਾਣਦੀ ਸੀ ਕਾਂ ਸਾਰੀ ਦਾ ਸੱਚਾ ਖਬਰੇ, ਵੀਰ ਪਿਛਲੇ ਜਨਮ 'ਚ ਕੀ ਪਾਪ ਕੀਤੇ ਸੀ, ਸਾਰਾ ਘਰ ਬਾਹਰ ਹੀ ਖੇਰੂੰ ਖੇਰੂੰ ਹੋ ਗਿਆ, ਮਾਪੇ ਨਾ ਹੋਏ, ਜੇਲ੍ਹ 'ਚ ਬੈਠੇ ਆਪਦੀ ਕਰਤੂਤ ਨਾਲ। ਮੇਰੇ ਨਾਲੋਂ ਟੁੱਟਣ ਖੁੱਟ ਤੋਂ ਗੱਲ ਹੋਰ ਵੀ ਅੱਗੇ ਵੱਲ ਲੰਘ ਗਈ, ਤੇਰਾ ਪਤਾ ਨਹੀਂ ਸੀ ਕਿੱਥੇ ਆ, ਹੈ ਕਿ ਵੀ ਨਹੀਂ, ਪਰ ਤੈਨੂੰ ਘਰ ਬਾਰੇ ਕੀ ਪਤਾ। ਸੀਮਾ ਨੇ ਫਿਰ ਅੱਖਾਂ ਭਰ ਲਈਆਂ, ਦੁੱਧ ਗਰਮ ਹੋਇਆ ਤਾਂ ਦੋਹਾਂ ਗਲਾਸਾਂ 'ਚ ਪਾ ਲਿਆ। ਗੁਲਾਬ ਨੇ ਮਾਹੌਲ ਬਦਲਣ ਲਈ ਪੁੱਛਿਆ, ਭਰਪੂਰ ਸਿੰਘ ਆ ਜਾਂਦਾ, ਇੱਥੇ ਹੀ ਹੋਣਾ, ਖੇਤੀ ਦੇ ਨਾਲ ਮੱਝਾਂ ਦਾ ਵਪਾਰ ਵੀ ਕਰਦਾ, ਬਿੱਲੇ ਪਿੰਡਾਂ ਨਾਲ ਹੀ ਉੱਧਰ ਭਾਵੇਂ ਜਾ ਵੜਿਆ ਹੋਵੇ। ਸੀਮਾ ਨੇ ਦੱਸਿਆ ਹੀ ਸੀ ਕਿ ਸਕੂਟਰ ਦਾ ਖੜਕਾ ਹੋਇਆ, ਲਓ ਆ ਗਏ ਆ। ਸੀਮਾ ਨੇ ਆਖਿਆ, 25 ਸਾਲ ਦਾ ਗੋਰਾ ਨੱਛੋ ਭੂਰਾ ਅੰਦਰ ਆਇਆ ਅਤੇ ਬੈਠਕ 'ਚ ਗੁਲਾਬ ਨੂੰ ਵੇਖ ਹੋਰੂੰ ਤੋਰੂੰ ਜੇ ਝਾਕਿਆ ਕਿ ਸੀਮਾ ਸਾਧ ਨੂੰ ਕਿਵੇਂ ਬਿਠਾਈ ਬੈਠੀ ਹੈ। ਗੁਲਾਬ ਉਸ ਵੱਲ ਦੋਵੇਂ ਹੱਥ ਜੋੜ ਸਤਿ ਸ਼੍ਰੀ ਅਕਾਲ ਆਖਦਾ ਵਧਿਆ, ਭੂਰਾ ਸੀਮਾ ਵੱਲ ਝਾਕਿਆ। ਇਹ ਮਾਜਰਾ ਉਹਦੀ ਸਮਝੋ ਬਾਹਰ ਸੀ, ਮੇਰਾ ਗੁਲਾਬ ਵੀਰ ਹੈ। ਅੱਗੇ ਕੁਝ ਆਖਣ ਦੀ ਜਿਵੇਂ ਲੋੜ ਹੀ ਨਾ ਪਈ, ਨਾ ਹੀ ਭੂਰੇ ਨੂੰ ਨਾ ਕੁਝ ਸੁਣਨ ਦੀ, ਉਹਨੇ ਗੁਲਾਬ ਨੂੰ ਕਰੰਗੜੀ ਪਾ ਲਈ, ਦੋਵੇਂ ਬਗਲਗੀਰ ਹੋ ਗਏ। ਤੁਹਾਨੂੰ ਯਾਦ ਕਰ ਕਰ ਸੀਮਾ ਆਥਣ ਸਵੇਰ ਹੀ ਰੋਂਦੀ ਸੀ, ਕੀ ਪਤਾ ਵੀਰ ਕਿਹੜੇ ਹਾਲ ਨਹੀਂ ਹੋਊ ਵੀ ਕਿ ਨਾ, ਪੁੱਠਾ ਸਿੱਧਾ ਵੀ ਸੋਚ ਜਾਂਦੀ ਸੀ। ਉਸ ਰਾਤ
ਉਹ ਸਾਰੀ ਰਾਤ ਉਹ ਤਿੰਨੇ ਨਹੀਂ ਸੁੱਤੇ ਸੀ। ਗੁਲਾਬ ਨੇ ਆਪਣੇ ਬਾਰੇ ਆਪਣੀ ਕਥਾ ਕਹਾਣੀ ਸੁਣਾਤੀ ਸੀ। ਫਿਰ ਸੀਮਾ ਨੇ ਬਿੰਦੋ ਦੇ ਹੋਏ ਵਿਆਹ ਬਾਰੇ ਵੀ ਦੱਸਿਆ। ਇਹ ਨਹੀਂ ਪਤਾ ਪਿੰਡ ਕਿਹੜਾ ਹੈ, ਕੋਟਕਪੂਰੇ ਕੋਲ ਲਾਗੇ ਹੀ ਆ ਕਿਤੇ। ਫਿਰ ਉਹ ਭੂਰੇ ਵੱਲ ਝਾਕੀ ਅਤੇ ਦੱਸ ਕਿ ਦੱਸ ਦੇਵੇ ਉਹਨਾਂ ਦਾ ਵਿਆਹ ਕਿਹੜੇ ਹਾਲਾਤਾਂ 'ਚ ਹੋਇਆ ਸੀ। ਬਾਬਾ ਜੀ ਚਾਹ, ਸੇਵਾਦਾਰ ਨੇ ਗੁਲਾਬਦਾਸ ਨੂੰ ਚਾਹ ਲਿਆ ਰੱਖੀ ਸੀ ਤਾਂ ਧਿਆਨ ਪਲਟਿਆ ਸੀ। ਮਲਾਗਰ ਅਤੇ ਗੁਰੇ ਹੋਣਾ ਵੀ ਚਾਹ ਪੀ ਰਹੇ ਸਨ। ਚਾਹ ਪੀ ਗੁਲਾਬਦਾਸ ਫਿਰ ਖਿਆਲਾਂ 'ਚ ਉਲਝ ਗਿਆ ਸੀ ਅਤੇ ਆਪਣੇ ਆਪ ਨੂੰ ਸੰਗਵਾਲ ਬੈਠਾ ਭੂਰੇ ਤੋਂ ਸੀਮਾ ਅਤੇ ਉਹਦਾ ਵਿਆਹ ਕਿਹੜੇ ਹਾਲਾਤਾਂ 'ਚ ਹੋਇਆ ਸੁਣ ਰਿਹਾ ਸੀ।